ਪੱਲੇ ਕਰਾਉਂਦਾ ਹੈ ਜੋ ਟੌਪ ਲੈਵਲ ਦੀ ਕਬੱਡੀ ਪਾਉਂਦਾ ਹੈ। ਅੱਜ ਕਹਿੰਦੇ ਯਾਮਿਲ ਵਾਲੇ ਦੇ ਸ਼ੁਕਰ ਦੇ ਆਓ ਹੁਣ ਪੱਲੇ ਪੱਲੇ ਹੋਏਗੀ ਔਰ ਕਹਿੰਦੇ ਦੁਨੀਆ ਪੱਪਾ ਭਾਰ ਹੋਏਗੀ। ਸੋ ਰੱਬ ਚੜ੍ਹਦੀ ਕਲਾ ਦੇ ਵਿੱਚ ਰੱਖੇ। ਆਜੋ ਬਾਈ ਜੀ ਵਾਲਾ ਕਬੱਡੀ ਕਲੱਬ ਜੀ ਸੋ ਮਿਹਰਬਾਨੀ ਕਰਕੇ ਹੱਥ ਜੋੜ ਕੇ ਬੇਨਤੀ ਹੈ ਸੋ ਮਿਹਰਬਾਨੀ ਕਰਕੇ ਬਾਈ ਟੀਮਾਂ ਗਰਾਉਂਡੇ ਚਾਹੀਦੀਆਂ ਟੀਮਾਂ ਗਰਾਉਂਡੇ ਚਾਹੀਦੀਆਂ ਟੀਮਾਂ ਦੋਵੇਂ ਜਲਦੀ ਜਲਦੀ ਗਰਾਊਂਡ ਦੇ ਵਿੱਚ ਆ ਜਾਈਏ। ਆਓ ਆ ਗਿਆ ਉਸਤਾਦ ਨਸੀਰ ਜੱਟ ਕਾਦਰਾਬਾਦੀਆ ਉਸਤਾਦ ਨਾਜੀ ਵੜੈਂਚ ਸੋ ਮਾਣ ਕਰਦਾ ਗੁਲਾਮ ਅਬਾਸ ਬੱਟ ਇਸ ਭਰਾ ਦੇ ਉੱਤੇ ਮਾਣ ਕਹਿੰਦੇ ਵੱਡੇ ਵੱਡੇ ਖਿਡਾਰੀਆਂ ਨੂੰ ਇਸ ਦੇ ਉੱਤੇ ਆਹ ਛੋਟਾ ਵੈਸੀ ਵੀ ਕਹਿੰਦੇ ਗਰਾਊਂਡ ਦੇ ਵਿੱਚ ਆ ਗਿਆ। ਇਹ ਕਹਿੰਦੇ ਰਾਇਲ ਕਿੰਗ ਯੂਐਸਏ ਵਾਲੇ ਛੱਪੇ ਥਿਆੜੇ ਨੇ ਬਲਾਲ ਅਸਲਮ ਗੇਲ ਦੇ ਕਹਿੰਦੇ ਜਿਨ੍ਹਾਂ ਨੂੰ 1 to 5 ਨਾਲ ਸਨਮਾਨ ਕੀਤਾ ਹੈ। ਵੱਡਾ ਵੈਸੀ ਛੋਟਾ ਵੈਸੀ ਇਹਨਾਂ ਦਾ ਕਹਿੰਦੇ 1 to 5 ਨਾਲ ਸਨਮਾਨ ਹੋਇਆ ਹੈ। ਆਹ ਟੋਕੇ ਵਰਗੇ ਕਹਿੰਦੇ ਰੇਡਰ ਬੰਨੇ ਪਰਵੰਨੇ ਅੱਜ ਦੇ ਟਾਈਮ ਦੇ ਵਿੱਚ ਕਹਿੰਦੇ ਟੌਪ ਦੇ ਰੇਡਰਾਂ ਵਿੱਚ ਨਾਮ ਆ ਰਿਹਾ ਹੈ। ਅਲੀ ਸਮਰਾ ਵਰਗੇ ਕਹਿੰਦੇ ਜਾਫੀ ਇਹ ਮੁੰਡੇ ਕਹਿੰਦੇ ਇਸ ਇਲਾਕੇ ਦਾ ਮਾਣ ਲੈਂਦੇ ਪੰਜਾਬ ਦੀ ਜਿੰਦ ਜਾਨ ਆ ਕਬੱਡੀ ਦੇ ਵਿੱਚ। ਹੁਣ ਮੈਚ ਸ਼ਾਨੀ ਗੁਜਰ ਬਹੁਤ ਲੰਮੇ ਸਮੇਂ ਤੋਂ ਬਾਅਦ ਦਿਖਿਆ ਹੈ ਤੁਮੀ ਇਹ ਵੀ ਮੁੰਡਾ ਥੋੜਾ ਜਿਹਾ ਕਬੱਡੀ ਤੋਂ ਦੂਰ ਸੀਗਾ। ਕਾਸ਼ੀ ਸੰਧੂ ਨੂੰ ਮਾਣ ਹੈ ਆਪਣੇ ਇਹਨਾਂ ਬੱਬਰ ਸ਼ੇਰਾਂ ਦੇ ਉੱਤੇ। ਆਸ਼ਰ ਭਰਾ ਚੱਕੀ ਮੈਚ ਦੂਸਰੀ ਟੀਮ ਆਪਾਂ ਜਲਦੀ ਕਰੋੜ ਵਿੱਚ ਸੱਦ ਲਈਏ। ਹੁਣ ਬਾਈ ਜੀ ਆਜੋ ਬਾਈ ਜੀ ਅੜਚੱਕ 5 ਗਰਾਈਆਂ ਬਾਬਾ ਵਾਲਾ ਕਬੱਡੀ ਕਲੱਬ ਜੀ ਸੋ ਹੁਣ ਟੀਮ ਗਰਾਉਂਡੇ ਚਾਹੀਦੀ ਆ ਟੀਮ ਗਰਾਉਂਡੇ ਚਾਹੀਦੀ ਹੈ। ਸੋ ਮਿਹਰਬਾਨੀ ਹੱਥ ਜੋੜ ਕੇ ਬੇਨਤੀ ਹੈ ਔਰ ਬਾਈ ਜੀ ਟੀਮ ਗਰਾਉਂਡੇ ਚਾਹੀਦੀ ਹੈ ਔਰ ਐਲਾਨ ਪਹਿਲੇ ਕੀਤੇ ਜਾ ਰਿਹਾ ਬਾਈ ਜੀ ਕੋਈ ਬੰਦਾ ਗਰਾਉਂਡੇ ਨਾ ਹੋਵੇ ਸੋ ਮਿਹਰਬਾਨੀ ਕਰਨੀ ਹੈ। ਜਦੋਂ ਆ ਮੈਚ ਦਾ ਹਾਫ ਸਮਾਂ ਹੋ ਜਾਵੇ ਫਿਰ ਦੂਸਰੇ ਸੈਮੀਫਾਈਨਲ ਦੀ ਟੀਮ ਜਿਹੜੀ ਹਾਫ ਸਮੇਂ ਤੋਂ ਪਹਿਲੇ ਗਰਾਊਂਡ ਵਿੱਚ ਐਂਟਰ ਹੋਣੀ ਚਾਹੀਦੀ ਹੈ। ਇਹ ਆਪਾਂ ਨੋਟ ਕਰ ਲਈਏ। ਸੋ ਹੱਥ ਜੋੜ ਕੇ ਬੇਨਤੀ ਕਰਦੇ ਆਂ ਮੈਚ ਆਪਾਂ ਜਲਦੀ ਜਲਦੀ ਸ਼ੁਰੂ ਕਰਾ ਦਈਏ। ਆਹ ਮੁੰਡਾ ਕਹਿੰਦੇ ਸ਼ੋਰਕੋਟੀਆ ਰਫਾਨ ਫਨ ਸੋ ਉਹ ਵੀ ਮੁੰਡਾ ਕਹਿੰਦੇ ਅੱਜ ਦੇ ਦਿਨ ਲੈਂਦੇ ਪੰਜਾਬ ਦੇ ਕਹਿੰਦੇ 28 ਦੇ ਵਿੱਚ ਕਹਿੰਦੇ ਕਬੱਡੀ ਗਰਾਊਂਡ ਦੇ ਵਿੱਚ ਤਗੜਾ ਪ੍ਰਦਰਸ਼ਨ ਦਿਖਾਊਗਾ ਕਿਉਂਕਿ ਆਵਾਮ ਨਵੇਂ ਖਿਡਾਰੀ ਜਿਹੜੇ ਪੰਜਾਬ ਦੇ ਉੱਠ ਰਹੇ ਆ ਉਹਨਾਂ ਨੂੰ ਵੇਖਣ ਦਾ ਬੇਸਬਰੀ ਤੋਂ ਇੰਤਜ਼ਾਰ ਰੱਖੀ ਫਿਰਦੀ ਆਵਾਮ ਵੀ। ਸੋ ਟੀਮ ਜਿਹੜੀ ਉੱਪਰਲੇ ਮੈਚ ਦੀ ਜਲਦ ਤੋਂ ਜਲਦ ਗਰਾਊਂਡ ਦੇ ਵਿੱਚ ਆ ਜਾਵੇ ਭਾਜੀ ਟੀਮ ਗਰਾਉਂਡੇ ਆ ਜੇ ਔਰ ਜਿਹੜਾ ਦੂਸਰਾ ਮੈਚ ਹੋਏਗਾ ਕਹਿੰਦੇ 51 ਸਜਾਦਾ ਸ਼ੇਰੇ ਪੰਜਾਬ ਕਬੱਡੀ ਕਲੱਬ ਹੋਣਗੇ। मैच आप जल्द जल्द शुरू करा दिए। मैच जल्द तो जल्द मैच भाई जल्दी शुरू करा दिए सो मेहरबानी करनी। और दूसरा मैच होएगा कहते 51 सजादा शेरे पंजाब कबड्डी क्लब और कहते रॉयल किंग मजहबल बूटा कबड्डी क्लब होणगे मुकाबले। मैच है मैं ते पहले गल कीती अज बिना चुल्लियां तो अगे निकलनी है। अज बिना चुल्लियां तो भांबड़ मचने हैं। सो काके वर्गे रामश वर्गे साडे इस पिंड दा मान है। सो रब चढ़दी कला विच रखे ना सारे खिडारियां जिन्ने भी कबड्डी दे खिडारी है सो सारे ने इदां ही प्यार बनया रहे। तनवीर मुगले मेंबल फराज मुजम्मल स्पोर्ट्स वाला भरा साडा फजलिया गुज्जर जी उस्ताद असगर अच्छू जी सैफ संधू ते उस्ताद खाला बद्दल ये साडे सारे ऑफिशियल मौजूद है। आओ 2 सेकंडां दी कबड्डी पाउण वाला महान है जेड़ा कहंदे इंग्लैंड सीजन का भी कहते बेस्ट डिक्लेयर होया है ते मुंडे ने 2 सेकंड की कबड्डी पा के कबड्डी दे विच कहते रिकॉर्ड लाया है। ये राणा हैदर है। सो लैंदे पंजाब दा मान है कबड्डी दी जिंद जान है। सो मैच आपां जल्द तो जल्द जेड़ा शुरू करा दईए। टीम उपरले मैच दी जल्द तो जल्द ग्राउंड दे आ जावे। जी भाई जी हुण शुरू करा दईए। हेलो पहले मैच वाली है टीम जी एक ग्राउंड आ गई है। उस्ताद नसीर जट कादराबाद जो खेडी ना मियां चंदू दे विच उत्थे वड्डियां स्क्रीनां ते वड्डियां तस्वीरां देखण लभियां है। वो कहंदे उत्थे मियां चंदू दे विच बहुत वड्डा कबड्डी कप कहंदे डॉक्टर मुजफ्फर सुभानी गुज्जर जी चौधरी सलमान फयाज वड़ैंच सो साडा वड्डा भरा
ਸੋ ਉਹਨਾਂ ਵੱਲੋਂ ਕਹਿੰਦੇ ਉਸ ਕਬੱਡੀ ਕੱਪ ਤੇ ਵੱਡੇ ਸਨਮਾਨ ਹਰ ਖਿਡਾਰੀ ਦੇ ਕੀਤੇ ਗਏ ਐ। ਟੀਮ ਉੱਪਰਲੇ ਮੈਚ ਦੀ ਜਲਦ ਤੋਂ ਜਲਦ ਆ ਜਾਵੇ ਗਰਾਊਂਡ ਦੇ ਵਿੱਚ। ਕਮੇਟੀ ਵਾਲਿਓ ਭਾਈ ਜੀ ਟਾਈਮ ਦੀ ਪਾਬੰਦੀ ਕਰੋ, ਸਮੇਂ ਦੀ ਕਦਰ ਕਰੋ ਔਰ ਟੀਮ ਗਰਾਊਂਡੇ ਪੇਸ਼ ਕਰੋ। ਸੋ ਮਿਹਰਬਾਨੀ ਕਰਕੇ ਟੀਮ ਗਰਾਊਂਡੇ ਚਾਹੀਦੀ, ਹੱਥ ਜੋੜ ਕੇ ਬੇਨਤੀ ਹੈ। ਸੋ ਭਾਈ ਜੀ ਟੀਮ ਗਰਾਊਂਡੇ ਚਾਹੀਦੀ ਹੈ। ਵਿਸ਼ਾਲ ਮੱਟੂ ਜੀ ਟੀਮ ਗਰਾਊਂਡੇ ਚਾਹੀਦੀ ਹੈ। ਸੋ ਬੜੀ ਮਿਹਰਬਾਨੀ, ਸ਼ੁਕਰੀਆ। ਟੀਮ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਆ ਜਾਵੇ। ਟੀਮ ਜਲਦੀ ਗਰਾਊਂਡ ਦੇ ਵਿੱਚ ਆ ਜਾਵੇ। ਜਿੱਦਾਂ ਕਿ ਪਹਿਲੇ ਗੱਲ ਕੀਤੀ ਹੈ, ਮੀਆਂ ਚੰਨੂ ਦੇ ਵੱਡੇ ਕਬੱਡੀ ਕੱਪ ਤੇ ਜਦੋਂ ਉਸਤਾਦ ਨਸੀਰ ਜੱਟ ਤੇ ਗੁਲਾਮ ਅਬਾਸ ਬੱਟ ਨੇ ਟੀਮ ਕੱਢੀ ਤੇ ਕੱਲੀ ਟੀਮ ਨਹੀਂ ਕੱਢੀ, ਉੱਥੇ ਕਹਿੰਦੇ ਇਦਾਂ ਹੀ ਲੱਗਾ ਜਿਹਦਾ 1 to 5 ਦਾ ਸ਼ੋਰੂਮ ਵੀ ਨਾਲ ਲਈ ਫਿਰਦੇ ਹੋਣ। ਕਹਿੰਦੇ ਇਹ ਸਾਡੇ ਕਾਦਰਾਬਾਦ ਵਾਲੇ ਭਰਾ, ਕਿਉਂਕਿ ਉਸ ਟਾਇਰ ਵਾਲੇ ਮਿੱਠੂ ਜੱਟ ਨੇ ਕਹਿੰਦੇ ਉੱਥੇ ਵੱਡੇ ਕਹਿੰਦੇ ਜੱਫਿਆਂ ਦੇ ਹਰ ਜੱਫੇ ਦੇ ਕਹਿੰਦੇ 1 to 5 ਲਾਉਣ ਦਾ ਦਮ ਰੱਖਦਾ ਹੈ। ਉੱਥੇ ਕਹਿੰਦੇ ਅੱਧੇ ਲੱਖ ਦਾ ਲੱਖ ਦੇ ਜੱਫੇ ਲੱਗੇ ਹੈ। ਮਹਾਨ ਪ੍ਰਮੋਟਰ ਹੈ, ਇੰਟਰਨੈਸ਼ਨਲ ਪੰਜਾਬੀ ਸਪੋਰਟਸ ਕਬੱਡੀ ਕਲੱਬ ਦੇ ਪ੍ਰਧਾਨ ਹੈ ਹਾਊਸ ਆਫ ਟਾਇਰ ਵਾਲੇ ਭਾਈ ਮਿੱਠੂ ਜੱਟ ਦਾ ਬਹੁਤ ਵੱਡਾ ਧੰਨਵਾਦ ਹੈ। ਸੋ ਵੱਡੇ ਭਰਾ ਹੈ, ਗੁਲਾਮ ਅਬਾਸ ਬੱਟ ਨਾਲ ਯਾਰੀ ਆ, ਫੱਟੇ ਚ ਗੱਡੇ ਕਿਲ ਵਰਗੀ ਆਸ਼ਰ ਟੀਮਾਂ ਮਾ ਜਲਦੀ ਸੱਦ ਲਈਏ ਗਰਾਊਂਡ ਦੇ ਵਿੱਚ। ਟੀਮ ਗਰਾਊਂਡੇ ਚਾਹੀਦੀ ਹੈ ਕਿ ਯਾਰੀ ਕਹਿੰਦੇ ਬਹੁਤ ਪੱਕੀ ਹੈ। ਜਨਾਬ ਬੜੀ ਮਿਹਰਬਾਨੀ, ਸ਼ੁਕਰੀਆ, ਜ਼ਿੰਦਾਬਾਦ ਭਾਜੀ। ਟੀਮ ਗਰਾਊਂਡੇ ਬਿਲਕੁਲ ਤਿਆਰ ਪਰ ਤਿਆਰ ਹੈ। ਆਓ ਆ ਗਿਆ ਕਹਿੰਦੇ ਫਾਰੀ ਗੁੱਜਰ, ਜਿਹੜੇ ਕਹਿੰਦੇ ਉਸਤਾਦ ਫਾਰੀ ਗੁੱਜਰ ਤੇ ਉਸਤਾਦ ਤਾਰਾ ਗੁੱਜਰ ਜੀ, ਜੋ ਕਹਿੰਦੇ ਉਸਤਾਦ ਬਾਰੀ ਗੁੱਜਰ ਮੈਮੋਰੀਅਲ ਕਬੱਡੀ ਕੱਪ ਦੇ ਕਹਿੰਦੇ ਪਹਿਲੇ ਨੰਬਰ ਤੇ ਟੀਮ ਆਈ ਜਿਹੜੀ ਹੈ, ਉਹ ਕਹਿੰਦੇ ਉਸਤਾਦ ਫਾਰੀ ਗੁੱਜਰ ਵੀ ਜੁਪੜ ਗਏ ਹੈ। ਇਧਰਲੇ ਪਾਸੇ ਟੀਮ ਜਿਹੜੀ ਕਹਿੰਦੇ ਗਰਾਊਂਡ ਵਿੱਚ ਐਂਟਰ ਹੋਣ ਜਾ ਰਹੀ ਹੈ, ਚੋਰ ਸੁਫਿਆਨ ਗਿੱਲ 54 ਢੋਟੀ ਵਾਲੇ, ਬਾਬਾ ਖਾਲਦ ਵਾਲਾ, ਤਾਰਕ ਵਾਲਾ, ਇਹ ਉਹਨਾਂ ਦੀ ਟੀਮ ਹੈ। ਨਾਲ ਕਹਿੰਦੇ ਆਮਰ ਬੱਟ ਟੀਮ ਜਲਦੀ ਗਰਾਊਂਡ ਵਿੱਚ ਲੈ ਕੇ ਐਂਟਰ ਹੋ ਜਾਈਏ। ਟੀਮ ਗਰਾਊਂਡ ਐਂਟਰ ਕਰੀਏ ਜੀ ਭਾਈ ਜੀ। ਇਬਰਾਹਿਮ ਜੀ ਬੜੀ ਮਿਹਰਬਾਨੀ, ਸ਼ੁਕਰੀਆ, ਜ਼ਿੰਦਾਬਾਦ। ਆਓ ਆ ਗਿਆ ਕਹਿੰਦੇ 8 ਚੱਕ 5 ਕਰਾਈਆਂ। ਆਓ ਆ ਗਿਆ ਕਹਿੰਦੇ ਬਾਬਾ ਵਾਲਾ ਕਬੱਡੀ ਕਲੱਬ। ਆਓ ਆ ਗਿਆ ਕਹਿੰਦੇ ਚੋਰੀ ਸੁਫਿਆਨ ਗਿੱਲ ਕਬੱਡੀ ਕਲੱਬ। ਹੁਣ ਬੱਲੇ ਬੱਲੇ ਹੁਣ ਯਾਰੀ ਹੈ। ਹੁਣ ਕਹਿੰਦੇ ਆ ਦੁਨੀਆ ਪੱਪਾ ਭਾਰ ਹੋਣੀ ਹੈ। ਹੁਣ ਬਿਨਾ ਚੁੱਲ੍ਹੇ ਅੱਗ ਬਲਣੀ ਹੈ ਔਰ ਗਰਾਊਂਡ ਦੇ ਵਿੱਚ ਦੇਖਾਂਗੇ। ਸੋ ਬੱਲੇ ਬੱਲੇ ਹੋਏਗੀ ਔਰ ਇਹ ਮਾਵਾਂ ਦੇ ਗੱਭਰੂ ਸ਼ੇਰ ਜਵਾਨ ਦੇਖਾਂਗੇ ਗਰਾਊਂਡਾਂ ਦੇ ਵਿੱਚ। ਟੀਮ ਜਿਹੜੀ ਆ ਜਲਦੀ ਤੋਂ ਜਲਦੀ ਗਰਾਊਂਡ ਦੇ ਜੀ ਆ ਜਾਵੇ। ਬਾਬਾ ਖਾਲਦ ਵਾਲਾ ਜੀ, ਵਾਲਾ ਕਬੱਡੀ ਕਲੱਬ 8 ਚੱਕ 5 ਕਰਾਈ, ਜਲਦ ਤੋਂ ਜਲਦ ਟੀਮ ਲੈ ਕੇ ਗਰਾਊਂਡ ਦੇ ਜੀ ਆ ਜੀ। ਆਪਾਂ ਮੈਚ ਜਲਦੀ ਤੋਂ ਜਲਦੀ ਸ਼ੁਰੂ ਕਰਾ ਦਈਏ। ਦੋਵੇਂ ਟੀਮਾਂ ਉਸਤਾਦ ਫਾਰੀ ਗੁੱਜਰ ਜੀ ਲੱਖ ਮੁਬਾਰਕਾਂ ਹੈ, ਜੋ ਤੁਸੀਂ ਨੌਲ ਦੇ ਵਿੱਚ ਕੱਪ ਜਿਹੜਾ ਜਿੱਤ ਕੇ ਅੱਜ ਦੁਨੀਆ ਭਰ ਦੀ ਸਕਰੀਨ ਤੇ ਕਹਿੰਦੇ ਛਾਇਆ ਹੋਇਆ ਕਬੱਡੀ ਕੱਪ। ਸੋ ਉਸਤਾਦ ਫਾਰੀ ਗੁੱਜਰ ਮੈਮੋਰੀਅਲ ਕਬੱਡੀ ਟੂਰਨਾਮੈਂਟ ਪਹਿਲੇ ਨੰਬਰ ਦੀ ਟੀਮ ਆਉਣ ਵਾਲੀ ਉਸਤਾਦ ਤਾਰਾ ਗੁੱਜਰ 78 ਵਾਲੇ ਤੇ ਉਸਤਾਦ ਫਾਰੀ ਗੁੱਜਰ ਉਹਨਾਂ ਦੀ ਕਹਿੰਦੇ ਸੋ ਸਾਂਝੀ ਟੀਮ ਜਿਹੜੀ ਬਣੀ ਹੋਈ ਸੀ, ਉਹ ਟੀਮ ਦੀ ਕਹਿੰਦੇ ਜੇਤੂ ਕੋਚ ਜਿਹੜੇ ਉਸਤਾਦ ਫਾਰੀ ਗੁੱਜਰ ਜੀ ਕਹਿੰਦੇ ਉੱਪੜੇ ਹੋਏ ਐ। ਮੈਚ ਬਾਬਾ ਖਾਲਦ ਵਾਲਾ ਜੀ ਟੀਮ ਲੈ ਕੇ ਆਪਾਂ ਜਲਦ ਤੋਂ ਜਲਦ ਗਰਾਊਂਡ ਦੇ ਵਿੱਚ ਲੈ ਕੇ ਆ ਜਾਈਏ। ਭਰਾ ਆਮਰ ਬੱਟ ਜੀ, ਤਾਰਕ ਵਾਲਾ ਜੀ, ਚੋਰੀ ਸੁਫਿਆਨ ਗਿੱਲ ਜੀ, ਟੀਮ ਜਲਦੀ ਗਰਾਊਂਡ ਵਿੱਚ ਲੈ ਕੇ ਐਂਟਰ ਹੋ ਜਾਈਏ। ਸਭ ਬੜੀ ਮਿਹਰਬਾਨੀ, ਸ਼ੁਕਰੀਆ। ਔਰ 28 ਚੱਕ ਵਾਲਿਓ ਇੱਕ ਐਲਾਨ ਪਹਿਲੇ ਗੌਰ ਨਾਲ ਸੁਣੋ। ਇਬਰਾਹਿਮ ਜੀ ਵੈਲਕਮ, ਜ਼ਿੰਦਾਬਾਦ, ਜੀ ਆਏ ਨੂੰ ਭਾਈ ਜੀ। ਐਲਾਨ ਸੁਣ ਲਈਏ ਕਿ ਪਿੰਡ ਵਾਲਿਓ ਇਹ ਬਹੁਤ ਵੱਡਾ ਕਬੱਡੀ ਕੱਪ ਹੋ ਰਿਹਾ ਹੈ ਔਰ ਜਿੰਨੀ ਦੇਰ ਤੁਹਾਡਾ ਮੋਢਾ ਨਹੀਂ ਨਾ ਜੁੜਨਾ ਮੋਢੇ ਦੇ ਨਾਲ, ਇਹ ਸਫਲ ਨਹੀਂ ਹੋਣਾ। ਪਿਆਰ ਕਰਨਾ, ਇਸ ਕੱਪ ਨੂੰ ਸਫਲ ਕਰਾਣਾ ਹੈ। ਆਓ ਆ ਗਿਆ ਅਮਜਦ ਸ਼ੀਨਾ ਜੱਟ, ਇੱਕ ਵਾਰੀ ਤਾੜੀ ਮਾਰ ਦਈਏ ਮੇਰੇ ਪੰਜਾਬੀ ਵੀਰੋ। ਮੈਂ ਪਹਿਲੇ ਗੱਲ ਕੀਤੀ ਜੀ ਭਾਈ ਜੀ। ਆਓ ਆ ਗਿਆ ਕਹਿੰਦੇ ਅਮਜਦ ਸ਼ੀਨਾ ਸਿੱਧੂਪੁਰੀਆ ਔਰ ਜਨਾਬ ਕਹਿੰਦੇ ਜਿਹਦਾ ਅਵੈਸ ਕਿੰਗ ਚੇਲਾ ਹੈ, जनाब मियां मुकद्दस चेला है और छोटा वैसी चेला है और बल्ले बल्ले कराउंदे है। आओ अमजद शीना जट, अमजद शीना जट ने जेड़े जेड़े मुंडे चंडी है, ये गल ते पक्की है, उन्होंने जहाजां दीयां बारियां नूं वड्डा हथ पाया है। पहले अवैस किंग दे कनेडा विच खेडिया, फिर कहंदे पिछले साल मियां मुकद्दस खेडिया, हुण छोटे वैसी दो चल गए, हुण तेरी तैयारी है। ਇਹ ਕਹਿੰਦੇ ਅਵੈਸ ਕਿੰਗ ਦੇ ਗੁਰੂ ਜੀ ਪੜੇ ਹੋਏ ਐ। ਬਹੁਤ ਬਹੁਤ ਵੱਡਾ ਧੰਨਵਾਦ ਅਮਜਦ ਸ਼ੀਨਾ ਜੱਟ, ਇਸ ਇਲਾਕੇ ਦਾ ਨਹੀਂ ਲੈਂਦੇ ਪੰਜਾਬ ਦੀ ਕਬੱਡੀ ਦੇ ਵਿੱਚ ਇੱਕ ਵੱਡਾ ਨਾਮ ਹੋਇਆ ਅਮਜਦ ਸ਼ੀਨਾ ਜੱਟ, ਜੱਟ ਪਰਿਵਾਰ ਦਾ ਮਾਣ ਹੈ ਜੀ। ਬੜੀ ਮਿਹਰਬਾਨੀ, ਸ਼ੁਕਰੀਆ। ਆਓ ਆ ਗਿਆ ਗਰਾਊਂਡ ਦੇ ਵਿੱਚ ਕਹਿੰਦੇ ਆ ਵੱਡਾ ਕਬੱਡੀ ਕੱਪ ਕਰਾਉਣ ਵਾਲਾ ਆ ਗਿਆ। ਆਓ ਆ ਗਿਆ ਚੋਰੀ ਹਾਰਿਸ ਗੁੱਜਰ USA ਵਾਲਾ। ਇੱਕ ਵਾਰੀ ਤਾਲੀ ਮਾਰੋ ਯਾਰ ਹਾਰਿਸ ਗੁੱਜਰ ਵਾਸਤੇ।
ਜਿੰਨੇ ਦਾ ਵੱਡਾ ਕਬੱਡੀ ਕੱਪ ਕਰਾਇਆ ਹੈ। ਸੋ ਲੈਂਦੇ ਪੰਜਾਬ ਦੇ ਵਿੱਚ ਟੌਪ ਲੈਵਲ ਦਾ ਕਬੱਡੀ ਕੱਪ ਏ। ਆਓ ਕਹਿੰਦੇ ਆ ਗਿਆ ਹਾਰਸ ਗੁੱਜਰ, ਗੁੱਜਰ ਪਰਿਵਾਰ ਦਾ ਬੱਬਰ ਸ਼ੇਰ ਇਹ ਆ ਚੋਰੀ ਹਾਰਸ ਗੁੱਜਰ ਜੀ USA ਵਾਲੇ। ਇਹ ਤਾਜ ਗੁੱਜਰ ਦਾ ਕਹਿੰਦੇ ਪੁੱਤ ਹੈ। ਤਾਜ ਗੁੱਜਰ ਨੂੰ ਵੀ ਮਾਣ ਹੋਣਾ ਚਾਹੀਦਾ ਆਪਣੇ ਪੁੱਤ ਦੇ ਉੱਤੇ ਕਿ ਉਹਦੇ ਪੁੱਤ ਨੇ ਅੱਜ ਕਹਿੰਦੇ ਆ ਲਾਗੇ ਛਾਗੇ ਦੇ 15-16 ਪਿੰਡ ਇਕੱਠੇ ਕੀਤੇ ਆਪਣੇ ਪਿੰਡ ਦੇ ਵਿੱਚ। ਇਹ ਕਹਿੰਦੇ ਚੋਰੀ ਹਾਰਸ ਗੁੱਜਰ ਜੀ USA ਵਾਲੇ ਬਹੁਤ ਬਹੁਤ ਵੱਡਾ ਧੰਨਵਾਦ ਹੈ ਚੋਰੀ ਹਾਰਸ ਗੁੱਜਰ ਜੀ ਤੁਹਾਡੇ ਪਿਆਰ ਦਾ ਸਤਿਕਾਰ ਦਾ। ਆਓ ਮਸ਼ੀਨੇ ਜੱਟ ਨਾਲ ਕਹਿੰਦੇ ਯਾਦਗਾਰੀ ਤਸਵੀਰ ਏ ਉਸਤਾਦ ਨਸੀਰ ਜੱਟ ਤੇ ਨਾਲ ਕਹਿੰਦੇ ਅਫਜ਼ਲ ਢਿੱਲੋਂ ਜੀ ਉਹਨਾਂ ਨਾਲ ਕਹਿੰਦੇ ਯਾਦਗਾਰ ਤਸਵੀਰ ਖਿਚਾਈ ਜਾ ਰਹੀ ਹੈ। ਆਓ ਕਹਿੰਦੇ ਚੋਰੀ ਹਾਰਸ ਗੁੱਜਰ ਚੋਰੀ ਤਾਜ ਗੁੱਜਰ ਦਾ ਕਹਿੰਦੇ ਪੁੱਤ ਗਰਾਊਂਡ ਦੇ ਵਿੱਚ ਉੱਪੜ ਗਿਆ ਹੈ। ਆਓ ਕਹਿੰਦੇ ਆ ਗਿਆ ਹਾਰਸ ਗੁੱਜਰ USA ਵਾਲਾ ਔਰ ਕਹਿੰਦੇ ਪੱਲੇ ਪੱਲੇ ਹੈ ਆ ਯਾਰੀ ਨਿਭਾਉਂਦਾ ਹੈ ਔਰ ਜਿਹਦੇ ਨਾਲ ਬੈਠਦਾ ਹੈ ਉਹਦੇ ਨਾਲ ਖਲੋਤਾ ਵੀ ਹੈ। ਇਹ ਕਹਿੰਦੇ ਜਿਹਦੇ ਨਾਲ ਬੈਠਦਾ ਹੈ ਉਹਦੇ ਨਾਲ ਖਲੋਤਾ ਵੀ ਹੈ। ਸੁਰਬ ਚੜ੍ਹਦੀ ਕਲਾ ਦੇ ਵਿੱਚ ਰੱਖੇ ਕਿ ਹਾਰਸ ਗੁੱਜਰ ਕਿ ਕਹਿੰਦਾ ਜਿੰਦਬਾਜ਼ੀ ਵਿੱਚ ਛੱਡੇ ਤਖਤ ਹਜ਼ਾਰੇ ਜਾਂਦੇ ਨੇ ਕਿ ਮਾੜਾ ਹੋਵੇ ਟਾਈਮ ਤੇ ਮਿਰਜ਼ੇ ਮਾਰੇ ਜਾਂਦੇ ਨੇ। ਬਾਲੇ ਗਰਮ ਤਵੇ 'ਚ ਰੋਟੀ ਸੜਦੀ ਹੁੰਦੀ ਹੈ ਕਿ ਤੁਣਕਾ ਕਰਕੇ ਗੁੱਡੀ ਚੜਦੀ ਹੁੰਦੀ ਹੈ। ਆਓ ਤੁਣਕਾ ਕਰਕੇ ਗੁੱਡੀ ਚੜਦੀ ਹੁੰਦੀ ਹੈ। ਚੋਰੀ ਹਾਰਸ ਗੁੱਜਰ ਜੀ ਉੱਪੜੇ ਹੋਏ ਹੈ। ਬਹੁਤ ਵੱਡਾ ਧੰਨਵਾਦ ਹੈ ਗੁੱਜਰ ਪਰਿਵਾਰ ਦੇ ਉੱਪਰ ਸ਼ੇਰ ਦਾ। ਪਰ ਭਰਾ ਬਣਿਆ ਆਪਾਂ ਪਹਿਲੇ ਮੈਚ ਸ਼ੁਰੂ ਕਰਾ ਦਈਏ। ਪਹਿਲੇ ਮੈਚ ਬਾਕੀ ਗੱਲ ਸਾਰੀ ਜਿਹੜੀ ਆਪਾਂ ਉਹ ਬਾਅਦ ਵਿੱਚੋਂ ਸਾਂਝੀ ਕਰਾਂਗੇ ਪਰ ਪਹਿਲੇ ਮੈਚ ਜ਼ਰੂਰੀ ਹੈ। ਪਹਿਲੇ ਕਬੱਡੀ ਜ਼ਰੂਰੀ ਹੈ। ਪਹਿਲੇ ਕਬੱਡੀ ਆਪਾਂ ਪਵਾ ਦਈਏ। ਪਹਿਲੇ ਕਬੱਡੀ ਆਜੋ ਭਾਈ ਜੀ ਟੀਮ ਗਰਾਊਂਡੇ ਚਾਹੀਦੀ ਹੈ। ਮਿਹਰਬਾਨੀ ਕਰਕੇ 8 ਚੱਕ 5 ਕਰਾਈਆਂ ਸਬਾਈ ਜੀ ਬਾਬਾ ਵਾਲਾ ਕਬੱਡੀ ਕਲੱਬੇ। ਸੋ ਮਿਹਰਬਾਨੀ ਕਰਕੇ ਟੀਮ ਗਰਾਊਂਡੇ ਚਾਹੀਦੀ ਹੈ। ਬਾਬਾ ਖਾਲਦ ਵਾਲਾ ਜੀ ਟੀਮ ਗਰਾਊਂਡੇ ਚਾਹੀਦੀ ਹੈ। ਟੀਮ ਜਲਦੀ ਤੋਂ ਜਲਦੀ ਗਰਾਊਂਡ 'ਚ ਲੈ ਕੇ ਆ ਜਾਈਏ। ਆਓ ਟੀਮ ਕਹਿੰਦੇ ਅੱਗੇ ਵੱਲ ਆ ਰਹੀ ਹੈ ਗਰਾਊਂਡ ਵੱਲ ਨੂੰ। ਬਾਬਾ ਖਾਲਦ ਵਾਲਾ ਦੀ ਟੀਮ ਲੈ ਕੇ ਕਹਿੰਦੇ ਐਂਟਰ ਹੋਣ ਜਾ ਰਹੀ ਹੈ। ਟੀਮ ਗਰਾਊਂਡ ਦੇ ਵਿੱਚ ਯਾਰਾ ਗੱਲ ਸੁਣ ਲਓ ਟੀਮਾਂ ਵਾਲਿਓ ਜਿਹੜਾ ਰੈਫਰੀ ਫੈਸਲਾ ਕਰੇਗੀ ਉਹੀ ਅੰਪਾਇਰ ਦਾ ਫੈਸਲਾ ਹੋਊਗਾ। ਇਹ ਨਹੀਂ ਹੋਏਗਾ ਕਿ ਹੁਣ ਫੈਸਲਾ ਬਦਲਿਆ ਜਾਏ। ਨਹੀਂ, ਜੋ ਰੈਫਰੀ ਫੈਸਲਾ ਕੀਤਾ ਉਹ ਹਰ ਕੋਚ ਨੂੰ ਮੰਨਣਾ ਪਏਗਾ। ਉਸ ਤੋਂ ਬਾਅਦ ਕੋਈ ਕਹੇ ਮੈਂ ਟੀਮ ਬਾਹਰ ਲੈ ਕੇ ਚੱਲਾਂ ਉਹਦੀ ਜ਼ਿਆਦਤੀ ਹੋਏਗੀ। ਜੋ ਰੈਫਰੀ ਫੈਸਲਾ ਕਰ ਦੇਣਾ ਉਹ ਟੀਮ ਨੂੰ ਕੋਚ ਨੂੰ ਤੇ ਟੀਮ ਨੂੰ ਮੰਨਣਾ ਪਏਗਾ। ਟੀਮ ਆ ਗਈ ਆ ਗਰਾਊਂਡ ਦੇ ਵਿੱਚ। ਚੋਰੀ ਹਾਰਸ ਗੁੱਜਰ ਜੀ ਅੱਜ ਵੇਖੋ ਤੁਹਾਡੇ ਪਿੰਡ ਵਿੱਚ ਕਿੱਡਾ ਇਕੱਠ ਲੱਗਾ ਆ। ਇਹ USA ਵਾਲਾ ਭਰਾ ਸਾਡਾ ਲੈਂਦੇ ਪੰਜਾਬ ਦਾ ਮਾਣ ਹੈ। ਟੀਮ ਆ ਗਈ ਬਾਬਾ ਖਾਲਦ ਵਾਲਾ ਟੀਮ ਲੈ ਕੇ ਆ ਗਿਆ। ਸਭ ਤੋਂ ਮੂਰੇ ਕਹਿੰਦੇ ਹਮਈਓ ਵਾਲਾ ਉੱਪਰ ਗਿਆ ਕਹਿੰਦੇ ਗਰਾਊਂਡ ਦੇ ਵਿੱਚ। ਫਿਰ ਕਹਿੰਦੇ ਛੋਟੇ ਦੁੱਲੇ ਵਰਗੇ ਅਲੀ ਵਰਗੇ। ਆਓ ਆ ਗਿਆ ਕਹਿੰਦੇ ਨਬੀਲ ਬੰਦੇਸ਼ਾ ਅੱਜ ਦੇ ਟਾਈਮ ਦਾ ਚੋਟੀ ਦਾ। ਆਓ ਆ ਗਿਆ ਜਾਨੀ ਜਾਟੇ। ਆਓ ਆ ਗਿਆ ਨੱਤੀਆਂ ਦਾ ਡੋਗਰ ਸ਼ਾਨੇ ਡੋਗਰ ਕੈਨੇਡਾ ਦਾ ਬਾਈ ਆ ਗਿਆ ਹੈ। ਆਓ ਆ ਗਿਆ ਕਹਿੰਦੇ ਪਿੱਛੇ ਮੁੰਡਾ ਕਹਿੰਦੇ ਉਮਰ ਖਤਾਬ ਨਾਲ ਕਹਿੰਦੇ ਅਸਰ ਵਰਗੇ ਆ ਤੇ ਆ ਗਿਆ ਫਜ਼ੈਨ ਰਾਜਾ। ਹਲੋ ਭਾਈ ਜੀ ਇੱਕ ਟੀਮ ਦੇ ਨਾਲ ਸਿਰਫ ਇੱਕ ਕੋਚ ਹੋਣਾ ਚਾਹੀਦਾ ਹੈ। ਜੇ ਤੇ ਗੱਲ ਸੁਣ ਕੇ ਵਧੀਆ ਲੱਗੀ ਤੇ ਤਾੜੀ ਮਾਰਨੀ ਹੈ। ਤੁਹਾਡਾ ਦਿਲ ਕਰੇ ਤੇ ਮਾਰ ਦੇਣਾ ਪਰ ਗੱਲ ਵੱਡੀ ਹੈ। ਚੋਰੀ ਹਾਰਸ ਗੁੱਜਰ ਜੀ ਕਹਿੰਦੇ ਜੇ ਤੁਹਾਡਾ ਦੇਖਣ ਵਾਲੇ ਦਾ ਤਾਵਨ ਸਾਡੇ ਨਾਲ ਵਧੀਆ ਰਿਹਾ ਮੈਚ ਵਧੀਆ ਰਿਹਾ ਤੇ ਆਉਂਦੇ ਸਾਲ ਨੂੰ ਇਸ ਤੋਂ ਵੀ ਵੱਡਾ ਕਬੱਡੀ ਕੱਪ ਕਰਾਵਾਂਗੇ। ਇੱਕ ਵਾਰੀ ਤਾੜੀ ਮਾਰ ਕੇ ਦੱਸ ਦਈਏ ਮੇਰੇ ਪੰਜਾਬੀ ਵੀਰੋ। ਹਾਰਸ ਗੁੱਜਰ ਜੀ ਕਹਿੰਦੇ ਜੇ ਅੱਜ ਦਾ ਕੱਪ ਸਫਲ ਹੋ ਗਿਆ ਤੇ ਆਉਂਦੇ ਸਾਲ ਨੂੰ ਇਹ ਤੋਂ ਵੀ ਵੱਡਾ ਕਬੱਡੀ ਕੱਪ ਕਰਾਵਾਂਗੇ। ਆਉਂਦੇ ਸਾਲ ਨੂੰ ਕਹਿੰਦੇ ਵੱਡਾ ਕਬੱਡੀ ਕੱਪ ਕਰਾਵਾਂਗੇ ਜਿਹਦੇ ਵਿੱਚ ਕਹਿੰਦੇ ਰਜ਼ਵਾਨ ਕਾਕੇ ਦਾ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਕੀਤਾ ਜਾਏਗਾ ਔਰ ਚੋਰੀ ਹਾਰਸ ਗੁੱਜਰ ਵਾਲੋ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਕੀਤਾ ਜਾਏਗਾ। ਰਜ਼ਵਾਨ ਕਾਕੇ ਦਾ
ਆਓ ਆ ਗਿਆ ਕਹਿੰਦੇ ਅਮਜਦ ਹਰਲੇ ਇਸ ਸਮੇਂ ਕਹਿੰਦੇ ਪੱਲੇ ਪੱਲੇ ਪਾਕਿਸਤਾਨ ਆਰਮੀ ਦੇ ਨਾਲ ਤਲਕ ਕਿ ਕਹਿੰਦਾ ਪੁੱਤ ਗੱਭਰੂ ਮਾਵਾ ਸ਼ੇਰਨੀਆਂ ਨੇ ਲੱਗਦਾ ਕੋਈ ਨਹੀਂ ਕਿਸੇ ਤੋਂ ਘੱਟ ਦੇਖੋ ਕਿਸੇ ਨੇ ਡੋਲੇ ਦੇ ਸ਼ੇਰ ਬਣਵਾ ਲਿਆ ਕਿਸੇ ਨੇ ਪੱਟ ਤੇ ਪਵਾ ਲਿਆ ਸੱਪ ਦੇਖੋ ਰੇਡਰ ਕਹਿੰਦੇ ਮੱਖੀ ਨਹੀਂ ਬੈਣ ਦੇਣੀ ਜਾਫੀ ਕਹਿੰਦੇ ਵਿਖਾਵਾਂਗੇ ਡੱਕ ਦੇਖੋ ਜਾਫੀ ਕਹਿੰਦੇ ਵਿਖਾਵਾਂਗੇ ਡੱਕ ਦੇਖੋ ਇਹ ਅੱਜ ਕਹਿੰਦੇ ਵੱਡੇ ਵੱਡੇ ਉਲਟ ਫੇਰ ਹੋਣੇ ਕਹਿੰਦੇ ਅੱਜ ਦੀ ਗਰਾਊਂਡ ਦੇ ਵਿੱਚ ਆਓ ਕਹਿੰਦੇ ਦੋਵਾਂ ਪਾਸੇ ਟੀਮਾਂ ਸਿਰੇ ਦੀਆਂ ਬਣ ਕੇ ਆਈਆਂ ਐ ਨਵੇਂ ਮੁੰਡੇ ਜਿਹੜੇ ਅੱਜ ਕੱਲ ਦੇ ਟਾਈਮ ਵਿੱਚ ਸਕਰੀਨਾਂ ਤੇ ਛਾਏ ਹੋਏ ਐ ਸ਼ਕੀਲ ਟੋਕੇ ਵਰਗੇ ਅਮਜਦ ਹਰਲ ਵਰਗੇ ਪਰਵੇਜ਼ ਗੁੱਜਰ ਤੇਰੀ ਤੇ ਕਿਆ ਬਾਤ ਹੈ ਅੱਜ ਦੇ ਟਾਈਮ ਦੇ ਵਿੱਚ ਇਹ ਗੱਲ ਕਰੀਏ ਨਾ ਨਵੇਂ ਜਾਫੀਆਂ ਦੀ ਪਹਿਲੇ ਨੰਬਰ ਦੇ ਵਿੱਚ ਕਹਿੰਦੇ ਪਰਵੇਜ਼ ਗੁੱਜਰ ਕਹਿੰਦੇ ਛਾਇਆ ਹੋਇਆ ਕਾਸ਼ੀ ਸੰਧੂ ਦਾ ਚੇਲਾ ਕਿਉਂਕਿ ਮੁੰਡੇ ਦੀ ਲੱਗ ਵੱਖਰੀ ਹੈ ਹਸਨ ਵਰਗੇ ਕਹਿੰਦੇ ਮੁੰਡੇ ਇਹ ਟੋਪਰ ਆ ਕਹਿੰਦੇ ਅੱਜ ਦੇ ਟਾਈਮ ਦੇ ਕਹਿੰਦੇ ਪੰਜਾਬ ਦੇ ਵਿੱਚ ਆ ਕਹਿੰਦੇ ਨਬੀਲ ਮਧੇਸ਼ਾ ਜਿਹਨੂੰ ਸੁੱਖਾ ਮਾਨ ਜੀ ਸੋ ਸਾਡੇ ਅੰਟਾਰੀਓ ਕਬੱਡੀ ਫੈਡਰੇਸ਼ਨ ਦੇ ਪ੍ਰਧਾਨ ਉਹਨਾਂ ਵੱਲੋਂ ਕਹਿੰਦੇ ਝੋਟਾ ਦਿੱਤਾ ਗਿਆ ਕੰਗ ਕਲਾਂ ਦੇ ਕੱਪ ਦੇ ਉੱਤੇ ਕਹਿੰਦੇ ਇਹ ਮੁੰਡਾ ਕਹਿੰਦੇ ਉੱਥੇ ਦਾ ਬੈਸਟ ਰੇਡਰ ਵੀ ਹੋਇਆ 1 ਲੱਖ ਬੈਸਟ ਹੋਣ ਦੇ ਲੱਭਿਆ ਤੇ ਇੱਕ ਝੋਟਾ ਉਹ ਦਿੱਤਾ ਗਿਆ ਜਿਹਦੇ ਵਿੱਚ 5000 ਦਾ ਤੇਲ ਪੈਂਦਾ ਹੈ ਸੋ ਸੁੱਖੇ ਮਾਨ ਜੀ ਉਹਨਾਂ ਵੱਲੋਂ ਮੈਚ ਆਪਾਂ ਜਲਦ ਤੋਂ ਜਲਦ ਸ਼ੁਰੂ ਕਰਾ ਦਈਏ ਪਹਿਲਾ ਮੈਚ ਜਲਦੀ ਉੱਪਰਲੇ ਮੈਚ ਦੀਆਂ ਟੀਮਾਂ ਹਾਫ ਸਮੇਂ ਤੋਂ ਪਹਿਲੇ ਵੇਲੇ ਗਰਾਊਂਡ ਦੇ ਵਿੱਚ ਆ ਜਾਈਏ ਔਰ ਮੈਚ ਸ਼ੁਰੂ ਕਰਾ ਦਈਏ बड़ी मेहरबानी शुक्रिया जनाब राणा अरशद साहब जनाब 63 बेनती वाले सो बड़ी मेहरबानी शुक्रिया जनाब थोड़े प्यार मोहब्बत प्रीत का सत्कार दा सो जो चेचा परौने पहुंचे है और बल्ले बल्ले हुण आ रही है और पिंड वालिओ इस कप दे कहंदे थोड़े मोढे दे नाल मोढा चाहिदा है और भाई जी कोई भी बंदा ग्राउंड ना आवे सो मेहरबानी करनी है एहतियात करना है अगर कहंदे सफल हो गया ते आंदे सारे एक होर ਵੱਡਾ ਕਬੱਡੀ ਕੱਪ ਕਰਾਵਾਂਗੇ ਇਹ ਵੱਡੇ ਐਲਾਨ ਹੈ ਹੁਣ ਪਹਿਲੀ ਕਬੱਡੀ ਆਪਾਂ ਖਾਲੇ ਭਰਾ ਬਣਿਆ ਪਹਿਲੀ ਕੌਡੀ ਫਜ਼ਲੇ ਆ ਗੁਜਰ ਜੀ ਪਹਿਲੀ ਕਬੱਡੀ ਆਪਾਂ ਜਲਦ ਤੋਂ ਜਲਦ ਪਵਾ ਦਈਏ ਮੈਚ ਆਪਾਂ ਜਲਦ ਤੋਂ ਜਲਦ ਸ਼ੁਰੂ ਕਰਾ ਦਈਏ ਸੋ ਬਹੁਤ ਬੜੇ ਪਿਆਰ ਰੁਪੜਿਆ ਜਨਾਬ जनाब राणा अरशद मोठू वालिया परेड मेहते वाले जिन्होंने वालों बहुत बड़े प्यार सत्कार उपड़िया है बहुत बहुत बड़ा धन्यवाद इन्होंने प्यार प्रीत आशरे तेरे पिंड दा कापिया करदे लोकां नाल गल सांझी कि मैच किहो जे होने हैं हुण मैच होने आ कहंदे आ पल्ले बल्ले वाले हुण कहंदे बिना चुल्लियों अगल बननी है और टॉप लेवल दा रेडर है और भाई जी हाफिज गिल दी शान जनाब लेंदे पंजाब वाले और उस्मान गिल भाई जी स्टेज ते आ जाओ सब बड़ी मेहरबानी हाफिज जी अज कहंदे टॉप लेवल दा कबड्डी कप जो अज 28 जग दे विच सजण जा रहा है और जनाब चौधरी उस्मान गिल जी आजो स्टेज ते भाई जी और साडी परे दे प्रधान आई पल्ले बल्ले हुण आ रही है ओ भाई जेड़े जेड़े कहंदे भी अवैस किंग फिर ग्राउंडां विच जल्दी वापसी करे एक बारी ताड़ी मार के दस दिओ अमजद छीना जट बड़े बड़े कहते चेले चंडे अमजद छीने जट दे कहते छोटे वैसी वर्गे पर मियां मुकद्दस ते वैस किंग ਇਹ ਅੱਜ ਦੇ ਟਾਈਮ ਦੇ ਵਿੱਚ ਕਹਿੰਦੇ ਸੁਪਰ ਡੂਪਰ ਰਿਆ ਮੁੰਡੇ ਕਿਤੇ ਲੈਂਦੇ ਪੰਜਾਬ ਦੇ ਵੱਡੇ ਵੱਡੇ ਪ੍ਰਮੋਟਰ ਸੋ ਇਹਨਾਂ ਖਿਡਾਰੀਆਂ ਦੀ ਚੋਣ ਕਰਦੇ ਐ ਵੀ ਸਾਡੀਆਂ ਕਲੱਬਾਂ ਲੋ ਖੇਡਣ ਮੁੰਡੇ ਸਾਡੀਆਂ ਕਲੱਬਾਂ ਲੋ ਖੇਡਣੇ ਉਧਰਲੇ ਪਾਸੇ ਕਹਿੰਦੇ ਤਾਰਕ ਵਾਲਾ ਜੀ ਬਾਬਾ ਖਾਲਦ ਵਾਲਾ ਜੀ ਉਹਨਾਂ ਦੀ ਟੀਮ ਕਹਿੰਦੇ ਪ੍ਰੋਪਰ ਗਰਾਊਂਡ ਦੇ ਵਿੱਚ ਬਣ ਕੇ ਆਈ ਹੈ ਜਿਹਦੇ ਵਿੱਚ ਹਸਨ ਵਰਗੇ ਹੈ ਹਾਫਿਜ਼ ਰਾਜਾ ਮੁੰਡਾ ਵਸੀਮ ਰਾਜਾ ਕਹਿੰਦੇ ਮਾਣ ਕਰਦਾ ਹੈ ਚੋਰੀ ਸ਼ਬਾਇ ਅਲੀ ਬੰਦੇਸ਼ਾ ਇਹ ਕਹਿੰਦੇ ਉਹਨਾਂ ਦਾ ਚੇਲਾ ਮੁੰਡਾ ਅਸਲ ਕੈਨੇਡਾ ਵਿੱਚ ਵੀ ਤਕੜਾ ਖੇਡ ਕੇ ਆਇਆ ਹੈ ਨਬੀਲ ਬੰਦੇਸ਼ਾ ਮੁੰਡਾ ਗਵਾਂਡ ਪਿੰਡ ਕਹਿੰਦੇ ਮੁੰਡਾ ਪਿੰਡ ਹੈ ਪਰ ਕਹਿੰਦੇ BRB ਮੈਟਰੋ ਵਾਲਿਆਂ ਨੇ ਚੋਣ ਕੀਤੀ ਇਸ ਖਿਡਾਰੀ ਦੀ ਇਹ ਮੁੰਡਾ ਕਹਿੰਦੇ ਅੱਜ ਦੇ ਟਾਈਮ ਦਾ ਸੁਪਰ ਹੈ ਆਓ ਕਹਿੰਦੇ ਸ਼ਰਸ਼ਨੀਰ ਵਾਲਾ ਜਾਂਦੀ ਜੱਟ ਕਹਿੰਦੇ ਇਹ ਵੀ ਕਹਿੰਦੇ ਮੁੰਡਾ ਟੌਪ ਦਾ ਜਾਫੀ ਆ ਜਾਨੀ ਜੱਟੇ ਇੱਕ ਸਾਲ ਜਦੋਂ ਟੈਕਨੀਕਲ ਸਕੂਲ ਵਿੱਚ 80 ਕਿਲੋ ਭਾਰ ਦੇ ਵਿੱਚ ਕੱਪ ਹੋਏ ਤੇ ਜ਼ਬੈਰ ਬਲੋਚ ਨੇ ਰੇਡਾਂ ਪਾਉਣ ਵਾਲੀ ਕਹਿੰਦੇ ਐਂਡ ਕਰ ਦਿੱਤੀ ਤੇ ਜਾਨੀ ਨੇ ਜੱਫੇ ਲਾਉਣ ਵਾਲੀ ਐਂਡ ਕਰਤੀ ਜਾਨੀ ਯਾਦ ਹੈ ਉਦੋਂ ਜਾਨੀ ਦੇ ਥੋੜੀ ਸੱਟ ਵੀ ਲੱਗੀ ਸੀ ਪਰ ਜਾਨੀ ਚੈਨ ਤੋਂ ਨਹੀਂ ਸੀ ਨਿਕਲਿਆ ਇਹੋ ਜਿਹੇ ਕਬੱਡੀ ਕੱਪ ਵੀ ਜਾਨੀ ਨੇ ਖੇਡਿਆ ਇਹ ਟੀਮ ਲਈ ਖੇਡਣ ਵਾਲੇ ਖਿਡਾਰੀ ਆ ਜਿੰਨੇ ਵੀ ਖੇਡ ਰਹੇ ਆ ਇਹ ਜਿੱਤ ਲਈ ਖੇਡਣ ਵਾਲੇ ਆ ਆਓ ਜ਼ੁਲਕਰਨੈਨ ਡੋਗਰੀਆ ਇਹ ਮੁੰਡਾ ਵੀ ਖੇਡਿਆ ਯੰਗ ਕਬੱਡੀ ਕਲੱਬ ਕੈਨੇਡਾ ਵੱਲੋਂ ਕਹਿੰਦੇ ਆਪਣੀ ਟੀਮ ਲਈ ਮੈਚ ਆਪਾਂ ਜਲਦੀ ਜਲਦੀ ਸ਼ੁਰੂ ਕਰਾ ਦਈਏ
ਮੈਚ ਆਓ ਆ ਗਿਆ ਕਹਿੰਦੇ ਹਾਜੀ ਫਰਿਆਦ ਚੱਠੇ ਦਾ ਕਹਿੰਦੇ ਚੇਤਾ ਇਬਰਾਰ ਖਰਲ ਕਹਿੰਦੇ 55 ਬੁਰਜ ਵਾਲਾ ਨਾਲ ਹਮਾਦ ਜੱਟ ਆਓ ਕਹਿੰਦੇ ਰਫਾਨ ਮਾਨਾ ਜੱਟ ਕੇ ਲੈਣਾ ਸਿਆਣਾ ਰੇਡਰ ਉਹਦਾ ਕਹਿੰਦੇ ਸ਼ਗਿਰਦ ਹੈ ਆਓ ਆ ਗਿਆ ਅਸਲ ਕਸਾਈ ਤੇ ਟੀਮ ਚੋਟੀ ਦੀ ਬਣ ਕੇ ਆਈ ਆ ਵਾਲਾ ਕਬੱਡੀ ਕਲੱਬ ਆਓ ਆ ਗਿਆ ਕਹਿੰਦੇ ਕਸਾਈ ਆਓ ਕਸਾਈ ਪਰਿਵਾਰ ਦਾ ਹੈ ਆਓ ਕਹਿੰਦੇ ਜ਼ੁਲਕਰਨੈਨ ਡੋਗਰ ਹੈ ਜੋ ਕਹਿੰਦੇ ਅੱਜ 28 ਚੱਕ ਵਾਲੀ ਭਾਗਾਂ ਵਾਲੀ ਧਰਤੀ ਹੋਈ ਹੈ ਜਿਸ ਧਰਤੀ ਤੇ ਕਹਿੰਦੇ ਆ ਕਹਿੰਦੇ ਇੰਟਰਨੈਸ਼ਨਲ ਪਲੇਅਰਾਂ ਦੇ ਕਦਮ ਪਏ ਐ ਔਰ ਕਹਿੰਦੇ ਗੱਲ ਹੁੰਦੀ ਹੈ ਔਰ ਰਾਣੇ ਹੈਦਰ ਦੀ ਜੋ ਕਹਿੰਦੇ ਵੱਖ-ਵੱਖ ਮੁਲਕਾਂ ਦੇ ਜਾ ਕੇ ਪਾਕਿਸਤਾਨ ਦਾ ਝੰਡਾ ਗੱਡਿਆ ਔਰ ਪਾਕਿਸਤਾਨ ਦਾ ਝੰਡਾ ਗੱਡਿਆ ਔਰ ਉਮਰ ਖਤਾਬ ਹੀ ਸਾਡਾ ਹੈ ਜਿਹਦਾ ਪਾਕਿਸਤਾਨ ਵਾਲੀ ਨਾਲ ਤਲਕ ਆ ਗਿਆ ਕਹਿੰਦੇ ਦਨਾਨ ਗਰੇਵਾਲ ਵੀ ਇਹ ਭਰਾ ਬਣਿਆ ਟੀਮਾਂ ਸਿਰੇ ਦੀਆਂ ਕਹਿੰਦੇ ਬਣ ਕੇ ਅੱਜ ਉਪੜੀਆਂ ਐ ਅਦਨਾਨ ਨੂੰ ਗਰਾਊਂਡ ਵਿੱਚ ਵੇਖ ਕੇ ਨਾ ਚਿੱਤ ਜਿਹਾ ਖੁਸ਼ ਹੁੰਦਾ ਹੈ ਕਿਉਂਕਿ ਭਰਾ ਇੱਕ ਕਬੱਡੀ ਵਿੱਚ ਉਹ ਆ ਜਿਨ੍ਹਾਂ ਨੇ ਵਾਪਸੀ ਕੀਤੀ ਹੈ ਸਟਰਗਲ ਕੀਤੀ ਹੈ ਮਿਹਨਤ ਕੀਤੀ ਹੈ ਸੋ ਦਨਾਨ ਭਰਾ ਰੱਬ ਚੜ੍ਹਦੀ ਕਲਾ 'ਚ ਰੱਖੇ ਥੋੜੇ ਵਰਗੇ ਖਿਡਾਰੀਆਂ ਨੂੰ ਮੈਚ ਬਾਈ ਕਮੇਟੀ ਵਾਲਿਓ ਆਪਾਂ ਵੀ ਇਕੱਠ ਘੱਟ ਕਰਨਾ ਗਰਾਊਂਡ ਦੇ ਵਿੱਚ ਆਪਾਂ ਇੱਥੋਂ ਥੋੜਾ ਜਿਹਾ ਕਲੀਅਰ ਕਰ ਦਈਏ ਕੰਮ ਇੱਥੋਂ ਥੋੜਾ ਜਿਹਾ ਕੰਮ ਆਪਾਂ ਕਲੀਅਰ ਕਰ ਦਈਏ ਅਸੀਂ ਵੀ ਥੋੜੇ ਜਿਹਾ ਪਿੱਛੇ ਹੋਏ ਨੇ ਆ ਹਣਾ ਅਰਫ ਜੀ ਤੁਹਾਡਾ ਕੱਪ ਆਪਾਂ ਆਉਂਦੇ ਸਾਲ ਦੀ ਚਰਚਾ ਕਰਾਉਣੀ ਇਸ ਕੱਪ ਦੀ ਹੁਣ ਮੈਚ ਆਪਾਂ ਜਲਦੀ ਤੋਂ ਜਲਦੀ ਪਹਿਲੀ ਰੇਡ ਆਸ਼ਰ ਜਲਦੀ ਪਵਾ ਦਈਏ ਚੱਲ ਵੀ ਪਹਿਲੀ ਕਬੱਡੀ ਪਾਉਣ ਵਾਸਤੇ ਉਧਰਲੇ ਪਾਸੇ ਕਹਿੰਦੇ ਨਬੀਲ ਬੰਦੇ ਸ਼ਾਹ ਹਲੋ ਬਾਈ ਜੀ 1 ਮਿੰਟ ਦੋਵੇਂ ਟੀਮਾਂ ਨੋਟ ਕਰ ਲਈਏ ਪਹਿਲੀ ਕੌਡੀ 1.5 ਨੰਬਰ ਦੀ ਤੇ ਪਾਣੀ ਜਿਹੜਾ ਵਾਟਰ ਬ੍ਰੇਕ ਦੇ ਵਿੱਚ ਪੀਤਾ ਜਾਣਾ ਹੈ ਇਹ ਆਪਾਂ ਨੋਟ ਕਰ ਲਈਏ ਪਹਿਲੀ ਰੇਡ ਆਸ਼ਰ ਚੱਕ ਮੈਕ ਤੇ ਕਰਦੇ ਗੱਲ ਪੈਂਦੀ ਰੇਡ ਨਬੀਲ ਦੀ ਚੱਲ ਵੀ ਕਬੱਡੀ ਪਾਉਣ ਵਾਸਤੇ ਨਬੀਲ ਬੰਦੇ ਸ਼ਾਹ ਤੇ ਹੌਸਲਾ ਬੁਲੰਦ ਸੀਨਾ ਜੋੜਾ ਜੱਟ ਦਾ ਐਵਨਿਊ ਪਿੰਡ ਰੋਲਾ ਜੱਟ ਦਾ ਐਵਨਿਊ ਪਿੰਡ ਰੋਲਾ ਜੱਟ ਦਾ ਉਧਰਲੇ ਪਾਸੇ ਵੇ ਕਬੱਡੀ ਪਾਉਣ ਵਾਸਤੇ ਅਗਲੇ ਵੱਲ ਵੱਧਾ ਹੋਇਆ ਔਰ ਲੱਗਾ ਮੁੰਡਾ 2 ਨੰਬਰ ਤੋਂ ਔਰ ਪੁਆਇੰਟ ਨਬੀਲ ਬੰਦੇ ਸ਼ਾਹ ਦੇ ਖਾਤੇ ਜੋੜਦਾ ਹੋਇਆ ਸਿੱਖ ਹੋਰ ਅਨਕਦਾ ਕਰਦਾ ਹੋਇਆ ਵਾਧਾ ਆਓ ਨੰਬਰ ਕਹਿੰਦੇ ਆਓ ਨਬੀਲ ਨੇ ਜੋੜਿਆ ਆਪਣੀ ਟੀਮ ਲਈ ਆਓ ਆ ਗਿਆ ਟੋਕਾ ਉੱਚੇ ਲੰਮੇ ਕੱਦ ਵਾਲਾ ਮੁੰਡਾ ਅੱਜ ਦੇ ਟਾਈਮ 'ਤੇ ਸਕਰੀਨਾਂ ਦੇ ਛਾਇਆ ਹੋਇਆ ਹੈ ਆਓ ਰੇਡ ਕਹਿੰਦੇ ਟੋਕੇ ਦੀ ਪੈ ਗਈ ਹੈ ਇਬਰਾਰ ਹੈ ਨਾਲ ਫਸਿਆ ਰਾਜਾ ਹੈ ਨਾਲ ਜਾਨੀ ਜੱਟਿਆ ਮੁੰਡਾ ਕਹਿੰਦੇ ਆਓ ਸਰਸ਼ਮੀਰੀਆ ਤੇ ਨਾਲ ਕਹਿੰਦੇ ਨੱਤੀਆਂ ਦਾ ਡੋਗਰ ਇਹ ਆਇਆ ਇਬਰਾਰ ਖਰਲੇ ਇਹ ਫਰਿਆਦ ਚੱਠੇ ਦਾ ਚੇਤਾ ਹੈ ਇਹ ਮਾਨ ਕਰਦਾ ਗੋਸ਼ਾ ਖਰਲੇ ਦੀ ਖੇਡ ਉੱਤੇ ਇਹ 55 ਬੁਰਜ ਵਾਲਾ ਇਹ ਮੁੰਡਾ ਵੀ ਕਹਿੰਦੇ ਕੈਨੇਡਾ ਵਿੱਚ ਖੇਡਿਆ ਹਾਜੀ ਖੁਰਸ਼ੀਦ ਅਲਮ ਸੰਧੂ ਚੇਅਰਮੈਨ ਨੇ ਸਹਾਰਾ ਪ੍ਰਾਪਰਟੀ ਕੈਨੇਡਾ ਕੈਲਗਰੀ ਉਹਨਾਂ ਵੱਲੋਂ ਪੈਂਦੀ ਰੇਡ ਚੱਲ ਵੀ ਕਬੱਡੀ ਕਹਿੰਦੇ ਅਮਜਦ ਹਰਲ ਦੀ ਪਾਕਿਸਤਾਨ ਆਰਮੀ ਦੇ ਨਾਲ ਤਲਕ ਉਧਰਲੇ ਪਾਸੇ ਜਾ ਰਿਹਾ ਚਾਰੇ ਤਿਆਰ ਹੈ ਤੇ ਕਿਹਦੇ ਨਾਲ ਹੁੰਦੀ ਹੈ ਟੱਕਰ ਆਉ ਲੱਗਾ ਮੁੰਡਾ ਕੰਨੀ ਤੋਂ ਕਿ ਚਿੱਟੇ ਰੰਗ ਦੀ ਕਿੱਟ ਕੀਤੀ ਹੈ ਕਿ ਚਿੱਟੀ ਚਾਦਰ ਲਾ ਛੜ ਕੁੜੀਏ ਲੈ ਫਕੀਰਾਂ ਵਾਲੀ ਲੋਈ ਚਿੱਟੀ ਚਾਦਰ ਨੂੰ ਦਾਗ ਹਜ਼ਾਰਾ ਤੇ ਲੋਈ ਨੂੰ ਦਾਗ ਨਾ ਕੋਈ ਆ ਵੇਖ ਪੱਲੇ ਆ ਨਬੀਲ ਆਓ ਵੇਖਿੰਦੇ ਟੋਪ ਲੈਵਲ ਦਾ ਯੱਫਾ ਕਰਦਾ ਤਾਲੀ ਮਾਰ ਦਿਓ ਭਾਈ ਤਾਲੀ ਬਣਦੀ ਐ ਤੇ ਇੱਕ ਵਾਰੀ ਜ਼ੋਰਦਾਰ ਮਾਰ ਦਿਓ ਇਹ ਕੱਪ ਕਹਿੰਦੇ ਜਨਾਬ ਰਾਣਾ ਅਰਫ ਜੀ ਉਸਤਾਦ ਰਾਣਾ ਅਰਫ ਜੀ ਝਾਰੇ ਭਰਾਉਣ ਦਾ ਅਰਸ਼ਦ ਗੁੱਜਰ ਹੋਣਾ ਦਾ ਬਿੱਲੇ ਬਲੋਚ ਹੋਣੀ ਉਸਤਾਦ ਅਰਸ਼ਦ ਹੋਣਾ ਦਾ ਕਹਿੰਦੇ ਕੱਪ ਚੱਲ ਰਿਹਾ ਹੈ ਇਹ ਕਹਿੰਦੇ ਰੇਡ ਪਾਉਣ ਨੂੰ ਆ ਗਿਆ ਇਰਫਾਨ ਫਾਦਾ ਕਹਿੰਦੇ ਸ਼ੋਰ ਕੋਟੀਆ ਮੁੰਡਾ ਕਬੱਡੀ ਪਾ ਰਿਹਾ ਹੈ ਜਾਫੀ ਚਾ ਰਿਹਾ ਆਓ ਲੱਗ ਗਿਆ ਨਤੀਆਂ ਦਾ ਡੋਗਰ ਇਹ ਮੁੰਡਾ ਵੀ ਅੱਜ ਦੇ ਟਾਈਮ ਵਿੱਚ ਵੱਡੇ ਉਲਟ ਫੇਰ ਕਰਦਾ ਹੈ ਇਹ ਮੁੰਡਾ ਕਹਿੰਦੇ ਉਸਤਾਦ ਬਾਹਰੀ ਗੁੱਜਰ ਕਬੱਡੀ ਕੱਪ ਦਾ ਕਹਿੰਦੇ ਬੈਸਟ ਹੋਇਆ ਹੈ ਪਰ ਨੰਬਰ ਕਹਿੰਦੇ ਉਧਰਲੇ ਪਾਸੇ ਇਰਫਾਨ ਫਾਦ ਨੇ ਜੋੜਿਆ ਆਪਣੀ ਟੀਮ ਲਈ ਪੈਂਦੀ ਰੇਡ ਹਮਾਦ ਜੱਟ ਬੰਟੂ ਕਬੱਡੀ ਪਾ ਰਿਹਾ ਇਰਫਾਨ ਮਾਨੇ ਦਾ ਚੇਲਾ ਚੱਲ ਵੀ ਕਬੱਡੀ ਕਹਿੰਦੇ ਬੰਟੂ ਦੀ ਹੈ ਇਧਰਲੇ ਪਾਸੇ ਜਨਾਬ ਸਾਡੀ ਪੰਜਾਬ ਪੁਲਿਸ ਵੈਲਕਮ ਜ਼ਿੰਦਾਬਾਦ ਜੀ ਆਇਆਂ ਨੂੰ ਜਨਾਬ ਪੰਜਾਬ ਪੁਲਿਸ ਵੈਲਕਮ ਜ਼ਿੰਦਾਬਾਦ ਜੀ ਆਇਆਂ ਨੂੰ ਕਬੱਡੀ ਕਹਿੰਦੇ ਬੰਟੂ ਦੀ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਬੱਲੇ ਕਰਾਉਂਦਾ ਹੋਇਆ ਉਧਰਲੇ ਪਾਸੇ ਵੇ ਨਬੀਲ ਹੈ ਔਰ ਲੱਗਾ ਮੁੰਡਾ ਕੰਨੀ ਤੋਂ ਪਰਵੇਜ਼ ਗੁੱਜਰ ਪਰ ਕੰਦੇ ਔਰ ਨੰਬਰ ਜੋੜਦਾ ਹੋਇਆ ਬੰਟੂ ਆਪਣੇ ਖਾਤੇ ਸੋ ਲੈਂਦੇ ਪੰਜਾਬ ਦੇ ਵਿੱਚ ਕਹਿੰਦੇ ਟੌਪ ਲੈਵਲ ਦਾ ਕਬੱਡੀ ਕਾਪੇ ਆ ਗਿਆ ਕਹਿੰਦੇ ਕਾਸ਼ੀ ਸੰਧੂ ਦਾ ਚੇਲਾ ਕਹਿੰਦੇ ਕਬੱਡੀ ਪਾ ਰਿਹਾ ਰਾਣਾ ਹੈਦਰ ਇਹਨੇ ਮੁੰਡੇ ਨੇ ਕਹਿੰਦੇ ਇੰਗਲੈਂਡ ਸੀਜ਼ਨ ਦੇ ਵਿੱਚ 2 ਸੈਕਿੰਡਾਂ ਦੀ ਕਬੱਡੀ ਪਾ ਕੇ ਵੱਡਾ ਰਿਕਾਰਡ ਲਾਇਆ ਹੈ
ਪੈਂਦੀ ਰੇਡ। ਇਹ ਇੰਗਲੈਂਡ ਸੀਜ਼ਨ ਦਾ ਬੈਸਟ ਰੇਡਰ ਵੀ ਹੈ। ਇਹ ਰਾਣਾ ਹੈਦਰ ਕਬੱਡੀ ਪਾ ਰਿਹਾ ਹੈ। ਜਾਫੀ ਚਾ ਰਿਹਾ ਹੈ, ਮਾਰ ਕਰਦਾ ਗੁਲਾਮ ਅਬਾਸ ਬਾਟੇ ਦੀ ਖੇਡ ਦੇ ਉੱਤੇ, ਮਾਰ ਕਰਦਾ ਕਹਿੰਦੇ ਉਸਫ ਟੈਰ ਵਾਲਾ ਮਿੱਠੂ ਜਾਂਟੇ ਦੀ ਖੇਡ ਦੇ ਉੱਤੇ। ਆ ਪੈਂਦੀ ਰੇਡ, ਆ ਨਤੀਆਂ ਨਾਲ ਡੋਗਰ ਹੈ ਜ਼ੁਲਕਰਨੈਨ ਡੋਗਰ ਤੇ ਰਾਣਾ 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 ਆ ਚੱਕ ਕੇ ਨੰਬਰ ਜ਼ੁਲਕਰਨੈਨ ਡੋਗਰ ਦਾ ਨੰਬਰ ਬਾਬੇ ਖਾਲਦ ਵਾਲਾ ਸਫਿਆਨ ਗੇਲੇ ਉਹਦੀ ਟੀਮ ਦਾ। ਚੱਲ ਵੀ ਕਬੱਡੀ ਪਾਉਣ ਵਾਸਤੇ ਉਮਰ ਖਤਾਬ ਬਿਰਕ ਆ ਵੇਖ ਬਿਰਕਾਂ ਦਾ ਸ਼ੇਰ ਪੋਤੇ ਉਸਤਾਦ ਅਰਸ਼ਦ ਬਿਰਕ ਜੀ ਆ ਕਿੰਡੇ ਬਿਰਕਾਂ ਦਾ ਪੋਤੀ ਹੈ ਔਰ ਪਾਕਿਸਤਾਨ ਆਰਮੀ ਦੇ ਨਾਲ ਤਲਕ ਹੈ ਮੁੰਡੇ ਦਾ। ਉਧਰਲੇ ਪਾਸੇ ਵੇ ਲੱਗਾ ਜਾਣ ਵਾਲਾ ਬਾੜ ਜੀ ਪੇ ਚੱਲਣ ਕੇ ਪਿੰਡ ਮੁੰਡਾ ਔਰ ਬੱਲੇ ਬੱਲੇ ਕਰਾਉਂਦਾ ਹੋਇਆ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਕਹਿੰਦੇ ਬੱਲੇ ਬੱਲੇ ਕਰਾਉਂਦਾ ਹੋਇਆ। ਆਓ ਵੇਖ ਲੱਕ ਫੜਿਆ ਕਿ ਲੱਕ ਟੁੱਟ ਜੂ ਚਰੀ ਦਾ ਟਾਂਡਾ ਮਰੋੜੇ ਨਾ ਤੂੰ ਦੇ ਵੈਰੀਆ ਲੱਕ ਟੁੱਟ ਜੂ ਚਰੀ ਦਾ ਟਾਂਡਾ। ਆਓ ਨੰਬਰ ਕਿਹੜੇ ਆਜ਼ਾਨ ਵਾਲੇ ਨੇ ਜੋੜਿਆ ਆਪਣੀ ਟੀਮ ਲਈ। ਇਹ ਬਾਹਰ ਚੱਲਣਗੇ ਵਾਲਾ ਕਹਿੰਦੇ ਮੁੰਡਾ ਕਰ ਗਿਆ ਰਾਜ ਕਹਿੰਦੇ ਜਫਾ ਲਾ ਕੇ ਆ 28 ਦੀ ਗਰਾਊਂਡ ਦੇ ਵਿੱਚ ਆ ਪੈਂਦੀ ਰੇਡ ਆ ਸ਼ਾਨੀ ਗੁਜਰਿਆ ਕਿ ਗੁਜਰਿਆ ਪਹਾੜ ਵਰਗਾ ਜਦੋਂ ਦਿਲ ਕਰੇ ਉਦੋਂ ਟਕਰਾਰੀ। ਇਹ ਉਸਤਾਦ ਨਸੀਰ ਜੱਟ ਕਾਦਰਾਬਾਦ ਉਹਨਾਂ ਦੀ ਟੀਮ ਕਹਿੰਦੇ ਖੇਡ ਰਹੀ ਗਰਾਊਂਡ ਦੇ ਵਿੱਚ। ਆਓ ਲੱਗ ਗਿਆ ਹੁਸੈਨ ਰਾਜਾ ਪਰ ਛਾਨੀ ਵੀ ਸਿਆਣਾ ਰੇਡਰ ਹੈ। ਇਹ ਛਾਨੀ ਕਹਿੰਦੇ ਛਾਨੀ ਗੁਜਰੇ ਇਹ ਗੁਜਰਾਂ ਦਾ ਪੋਤੇ ਹੈ। ਇਹ ਆਓ ਚੱਕ ਨੰਬਰ ਕਹਿੰਦੇ ਸ਼ਾਨੀ ਦਾ ਹੋ ਗਿਆ। ਨੰਬਰ ਕਹਿੰਦੇ ਉਸਤਾਦ ਨਸੀਰ ਜੱਟ ਕਾਦਰਾਬਾਦੀਏ ਉਹਨਾਂ ਦੀ ਟੀਮ ਨਾਲ ਹੋ ਗਿਆ। ਪੈਂਦੀ ਰੇਡ ਚੱਲ ਵੀ ਕਬੱਡੀ ਕਹਿੰਦੇ ਨਬੀਲ ਬੰਦੇ ਸ਼ੇਦੀ ਚੱਲ ਵੀ ਕਬੱਡੀ ਪਾਉਣ ਵਾਸਤੇ ਅਗਲੇ ਵੱਲ ਵਧਦਾ ਹੋਇਆ ਕਿ ਜਿੱਥੇ ਮਾਇਆ ਬੱਬ ਧਰਦਾ ਉੱਥੇ ਉਗਦਾ ਸਰੋਂ ਦਾ ਬੂਟਾ ਤੇ ਮਹਿਲਾਂ ਨੂੰ ਮੈਂ ਅੱਗ ਲਾਵਾਂ ਕੁੱਲੀ ਯਾਰ ਦੀ ਸਵਰਗ ਦਾ ਝੂਟਾ ਕਿ ਮਹਿਲਾਂ ਨੂੰ ਮੈਂ ਅੱਗ ਲਾਵਾਂ ਕੁੱਲੀ ਯਾਰ ਦੀ ਸਵਰਗ ਦਾ ਝੂਟਾ। ਆਉ ਲੱਗਾ ਹੀ ਮੁੰਡਾ ਉਧਰਲੇ ਪਾਸੇ ਬੱਲੇ ਬੱਲੇ ਕਰਾਉਂਦਾ ਹੋਇਆ। ਆਓ ਪਰਵੇਜ਼ ਗੁੱਜਰੇ ਹਾਰਸ ਗੁੱਜਰ ਜੀ ਆ ਕਹਿੰਦੇ ਗੁੱਜਰ ਦਾ ਪੋਤਿਆ ਪਰ ਪੁਆਇੰਟ ਕਹਿੰਦੇ ਰੇਡਰ ਦੇ ਖਾਤੇ ਕਰਦਾ ਹੋਇਆ ਵਾਦਾ ਅਗਲੀ ਕਬੱਡੀ ਪਾਉਣ ਵਾਸਤੇ ਬਿਲਕੁਲ ਤਿਆਰ ਪਰ ਤਿਆਰ ਏ। ਆਓ ਵੇ ਕਹਿੰਦੇ ਡੋਲੇ ਚ ਬੰਨੀ ਸੁੱਖਾਂ ਵਾਲੀ ਤਵੀਤੜੀ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਾਉਂਦਾ ਹੋਇਆ। ਆਓ ਵੇ ਕਹਿੰਦੇ ਹਾਗਾ ਜ ਟੱਚ ਕੀਤਾ ਜ਼ੁਲਕਰਨੈਨ ਡੋਗਰ ਨੂੰ ਔਰ ਪੁਆਇੰਟ ਜੋੜਦਾ ਹੋਇਆ ਆਪਣੇ ਖਾਤੇ। ਆਹ ਨੰਬਰ ਕਿਹੜੇ ਟੋਕੇ ਦਾ ਹੋ ਗਿਆ ਹੈ। ਆ ਗਿਆ ਕਿ ਮਾਨੇ ਜੱਟ ਦਾ ਕਹਿੰਦੇ ਸ਼ਿਗਰ ਦਾ ਮੁੰਡਾ ਅਮੀ ਦਾ ਹਰਲ ਕਬੱਡੀ ਪਾ ਰਿਹਾ। ਆ ਪੈਂਦੀ ਰੇਡ ਕਿ ਜ਼ੋਰ ਬਿਨਾ ਪੱਟਾਂ ਤੋਂ ਥਾਪੀ ਵੱਜਦੀ ਨਾ ਹੰਕਾਰ ਨਹੀਂ ਔਰ ਰੁਤਬਾ ਮੂਸੇ ਵਾਲੇ ਦਾ। ਆ ਨੰਬਰ ਕਹਿੰਦੇ ਅਮੀ ਨੇ ਜੋੜਿਆ। ਆ ਗਿਆ ਰੂਹਾਨ ਫਾਨਾ ਕਹਿੰਦੇ ਮੁੰਡਾ ਸ਼ੋਰ ਕੋਟੀਆ ਆ ਰੇਡ ਕਹਿੰਦੇ ਸ਼ੋਰ ਕੋਟੀਆ ਰੂਹਾਨ ਫਾਨਾ ਕਬੱਡੀ ਪਾ ਰਿਹਾ ਹੈ। ਇਮਰਾਨ ਆਓ ਜੱਫੇ ਲਾਉਣੇ ਪੈਣੇ ਆ ਜਾਂ ਕਹਿ ਹੁਸੈਨ ਨੂੰ ਆ ਕੁਝ ਨਾ ਕੁਝ ਕਰਨਾ ਪੈਣਾ। ਆ ਨੰਬਰ ਕਹਿੰਦੇ ਫੇਰੇ ਫਾਨਾ ਆ ਕਰਦਾ ਹੈ ਟਰਾਈ ਪਰ ਨੰਬਰ ਕਹਿੰਦੇ ਇਰਫਾਨ ਫਾਨੇ ਨੇ ਜੋੜਿਆ ਆਪਣੀ ਟੀਮ ਲਈ। ਉਧਰਲੇ ਪਾਸੇ ਕਬੱਡੀ ਪਾਉਣ ਵਾਸਤੇ ਕਹਿੰਦੇ ਆ ਕਬੱਡੀ ਪੰਟੂ ਦੀ ਹੈ। ਚੱਲ ਵੀ ਮੁੰਡਿਆ ਪਾ ਕਬੱਡੀ ਉਧਰਲੇ ਪਾਸੇ ਨਬੀਲ ਆਓ ਵੇ ਗੁਜਰ ਪਰਿਵਾਰ ਕਦੇ ਖੱਬੇ ਆ ਪੰਟੂ ਹੈ ਔਰ ਨਬੀਲ ਲੱਗਾ ਨਬੀਲ ਤੇ ਪੰਟੂ ਆਓ ਵੇਖ ਲੱਕ ਵਾਲੇ ਬਾਵਾ ਤੇ ਔਖੀਆਂ ਕਰਦੀਆਂ ਰਾਵਾਂ। ਆਓ ਵੇ ਕਹਿੰਦੇ ਆ ਬੱਲੇ ਬੱਲੇ ਕਰਾਉਂਦਾ ਹੋਇਆ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਦਾ ਮਾਹੌਲ ਹੈ ਔਰ ਕਹਿੰਦੇ ਨੰਬਰ ਦਾ ਇਸ਼ਾਰਾ ਟੱਲ ਹੋਊਗਾ ਕਿ ਹੱਥ ਜਿਹਦੇ ਵੱਲ ਨੰਬਰ ਉਹਦੇ ਵੱਲ ਹੋਊਗਾ। ਆਓ ਆ ਚੱਕ ਮੁੰਡੇ ਨੇ ਗਿਣ ਕੇ 4 ਮਾਰੀਆਂ ਐ। ਮਾਹੌਲ ਬਣ ਗਿਆ ਹੈ। ਆ ਮਾਹੌਲ ਕਿਤੇ ਬਣ ਗਿਆ। ਨੰਬਰ ਕਿਤੇ ਨਬੀਲ ਨੇ ਚੋਟੀ ਦਾ ਜੱਫਾ ਲਾਇਆ। ਉਸਤਾਦ ਨਸੀਰ ਜੱਟ ਕਾਦਰਾਬਾਦ ਵਾਲੇ ਉਹਨਾਂ ਦੀ ਟੀਮ ਲਈ ਪੈਂਦੀ ਰੇਡ। ਆ ਮੁੰਡੇ ਨੇ 2 ਸੈਕਿੰਡ ਦੀ ਕਬੱਡੀ ਕੱਪ ਕਰਕੇ ਰੇਡ ਪਾ ਕੇ ਇੱਕ ਵੱਡਾ ਰਿਕਾਰਡ ਲਾਇਆ। ਕਹਿੰਦੇ ਆ ਪੈਂਦੀ ਰੇਡ ਇਹ ਰਾਣਾ ਹੈਦਰ ਕਬੱਡੀ ਪਾ ਰਿਹਾ ਹੈ। ਜਾਫੀ 4 ਮੰਨੇ ਪਰਵਨੇ ਤਿਆਰ ਪਰ ਤਿਆਰ ਹੈ। ਆ ਲੱਗ ਗਿਆ ਕਹਿੰਦੇ ਹਮਈਓ ਮਾਲਾ ਕਰਦਾ ਹੈ ਟਰਾਈ ਤੱਕ ਪਾਉਣ ਦੀ ਪਰ ਨੰਬਰ ਕਹਿੰਦੇ ਰਾਣੇ ਹੈਦਰ ਨੇ ਜੋੜਿਆ ਆਪਣੀ ਟੀਮ ਲਈ। ਪੈਂਦੀ ਰੇਡ ਇਹ ਕਹਿੰਦੇ ਫਿਰ ਕਬੱਡੀ ਪਾਉਣ ਨੂੰ ਮੁੰਡਾ ਨਬੀਲ ਮਧੇਸ਼ਾ ਕਬੱਡੀ ਪਾ ਰਿਹਾ ਹੈ। ਬੜੀ ਮਿਹਰਬਾਨੀ ਸ਼ੁਕਰੀਆ ਜਨਾਬ ਇਨਾਮ ਲਾਈਟਿੰਗ ਡੈਕੋਰੇਸ਼ਨ ਵੈਲਕਮ ਜ਼ਿੰਦਾਬਾਦ। ਕਬੱਡੀ ਪਾਉਣ ਵਾਸਤੇ ਅਮਜਦ ਹਰਲ ਉਧਰਲੇ ਪਾਸੇ ਲਗਾ ਜਾਣ ਵਾਲਾ ਪੱਲੇ ਪੱਲੇ ਇੱਕ ਪਾਸੇ ਇਰਫਾਨ। ਆਓ ਆ ਗਿਆ ਰੇਡ ਪਾਉਣ ਨੂੰ ਕਹਿੰਦੇ ਸ਼ਾਨੀ ਆ ਮੁੰਡਾ ਇਹ ਗੁੱਜਰ ਪਰਿਵਾਰ ਦਾ ਕਬੱਡੀ ਪਾ ਰਿਹਾ। ਸ਼ਾਨੀ ਗੁੱਜਰੇ ਕਿ ਉਹ ਰਾਤਾਂ ਨੂੰ ਨਹੀਂ ਸੌਂਦੇ ਜਿਨ੍ਹਾਂ ਨੇ ਦਿਨੇ ਅੱਗ ਲਾਉਣੀ ਆ ਡਰਦੇ ਨਹੀਂ ਉਹ ਜਿਨ੍ਹਾਂ ਨੇ ਦੁਨੀਆ ਡਰਾਉਣੀ ਆ। ਅੱਖਾਂ ਉੱਤੇ ਬੰਨ ਪੱਟੀਆਂ ਧਾਗੇ ਸੂਈ ਵਾਲੇ ਨੱਕੇ ਜੋ ਲਗਾਉਣੇ ਪੈਂਦੇ ਆ। ਚੰਗੇ ਦਿਨ ਜ਼ਿੰਦਗੀ 'ਚ
ਕਹਿੰਦੇ ਲਿਆਉਣੇ ਪੈਂਦੇ ਆ। ਇਹ ਜਾਨੀ ਜੱਟ ਆ ਮੁੰਡਾ ਜੱਟਾਂ ਦਾ। ਆਓ ਪਰ ਨੰਬਰ ਕਹਿੰਦੇ ਸ਼ਾਨੀ ਨੇ ਜੋੜਿਆ ਆਪਣੀ ਟੀਮ ਲਈ, ਨੰਬਰ ਸ਼ਾਨੀ ਦਾ ਤੇ ਬੋਲ ਆਸ਼ਰ ਦੇ। ਚੱਲ ਵੀ ਕਬੱਡੀ ਪਾਉਣ ਵਾਸਤੇ ਸਮੇਂ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਾਉਂਦਾ ਹੋਇਆ ਆ ਵੇਖ ਜੱਟ ਪਰਿਵਾਰ ਦਾ ਨੌਜਵਾਨ ਨਬੀਲ ਬੰਦੇਸ਼ਾ ਉਧਰਲੇ ਪਾਸੇ ਲੱਗਾ ਮੁੰਡਾ ਪਰ ਪੁਆਇੰਟ ਨਬੀਲ ਬੰਦੇਸ਼ੇ ਦੇ ਖਾਤੇ ਜੁੜਦਾ ਹੋਇਆ ਸਿੱਖ ਹੋਰ ਰਣਕਦਾ ਕਰਦਾ ਹੋਇਆ ਵਾਧਾ ਸੋ ਲੱਖਾਂ ਜੇ ਪੁਆਇੰਟ ਜੋੜਦਾ ਹੋਇਆ ਆਪਣੇ ਖਾਤੇ। ਆਓ ਆ ਗਿਆ ਰੇਡ ਪਾਉਣ ਕਹਿੰਦੇ ਸ਼ਕੀਲ ਟੋਕਾ ਕਬੱਡੀ ਪਾ ਰਿਹਾ ਹੈ। ਆਹ ਮੁੰਡੇ ਦੀ ਮੈਂ ਪਹਿਲੇ ਗੱਲ ਕੀਤੀ ਹੈ, ਇਹ ਮੁੰਡੇ ਨੇ ਵੀ ਕਹਿੰਦੇ ਨਵੀਂ ਕਬੱਡੀ ਵਿੱਚ ਐਂਟਰੀ ਕਰਕੇ ਪੰਜਾਬ ਦੇ ਵੱਡੇ ਕੱਪਾਂ ਦੇ ਕਹਿੰਦੇ ਛਾਇਆ ਹੋਇਆ ਹੈ। ਪਰ ਆ ਆਇਆ ਕਹਿੰਦੇ 28 ਦੇ ਵਿੱਚ ਇਬਰਾਰ ਖਰਲ ਆਇਆ ਹੋਇਆ ਹੈ। ਹਾਂ ਇਬਰਾਰ ਖਰਲ ਮੁੰਡਾ ਕਹਿੰਦੇ 55 ਬੁਰਜ ਵਾਲਾ ਇਹ ਕਹਿੰਦੇ ਕਮਾਲ ਕਰ ਗਿਆ ਪੈਦਾ 28 ਵਿੱਚ ਆਪਣੀ ਮਿਸਾਲ ਕਰ ਗਿਆ। ਉਹ ਗੱਭਰੂ 55 ਬੁਰਜ ਦਾ ਕਮਾਲ ਕਰ ਗਿਆ। ਆਹ ਨੰਬਰ ਕਹਿੰਦੇ ਇਬਰਾਰ ਖਰਲ ਨੇ ਜੋੜਿਆ ਆਪਣੀ ਟੀਮ ਲਈ। ਪੈਂਦੀ ਰੇਡ ਵਾਟਰ ਬ੍ਰੇਕ ਦੇ ਸਕੋਰ 9.5 ਪੁਆਇੰਟ 8 ਚੱਕ ਵਾਲਾ ਕਬੱਡੀ ਕਲੱਬ ਦੇ ਤੇ 9 ਪੁਆਇੰਟ ਕਾਦਰਾਬਾਦ ਦੇ। ਇੱਕ ਵਾਰੀ ਤਾੜੀ ਜ਼ੋਰਦਾਰ ਤਾਲੀ ਮਾਰ ਦਿਓ ਜੀ, ਬੜੀ ਮਿਹਰਬਾਨੀ ਸ਼ੁਕਰੀਆ ਜਨਾਬ। ਪੰਜਾਬ ਪੁਲਿਸ जनाब ASI आजाद साहब वेलकम जिंदाबाद जी आया जनाब और जनाब साडे वीर मोहम्मद यूनुस सो बड़ी मेहरबानी शुक्रिया पंजाब पुलिस वाले वेलकम जिंदाबाद जी आया हुण भाई जी हाफ दे समय ते भाई दोवें टीमां ग्राउंडे आ जाओ सो बड़ी मेहरबानी शुक्रिया 51 सजादा शेरे पंजाब कबड्डी क्लब और जनाब मुजम्मल बूटा रॉयल किंग सो मेहरबानी करके दोवें टीमां ग्राउंडे आ जाओ दोवें टीमां आ जी आपां ग्राउंड दे च आ जाइए भाई अदनान ग्रेवाल दा ड्राइवर गड्डी दा भाई जी ओदे कोल आ जे गड्डी दे कोल आ जे अदनान ग्रेवाल दा भाई जी जेड़ा ड्राइवर है टीम जेड़ी है उपरले मैच दी शेरे पंजाब 51 सजादा ग्राउंड दे च आ जावे मुजम्मल बूटा रॉयल किंग कबड्डी क्लब चोरी इमरान जी उन्होंने टीम जल्दी तो जल्दी ग्राउंड दे च आ जावे सो जल्द टीमां दोवें समय सिर आपां खेड दे मैदान विच आ जाइए 9 ते 9:30 दा चलदा मुकाबला अद्धे नंबर का कहते फर्क है अद्धे नंबर का फर्क चलता है कहते मैच दे विच अद्धे नंबर का फर्क अद्धे सेकंड का भी बहुत फर्क हुंदा है फर्क की गल कीती जावे और कहते इधर नंबर का फर्क है अद्धे नंबर का फर्क है इस करके कहते इस कारण 1.5 पॉइंट रखा गया सी पहली कबड्डी का और भाई किते किते जिन्नियां कबड्डियां होंदियां बराबर होंदियां होंदियां रात हो जाती है और बराबरी नहीं मुकदी चोरी आरस गुज्जर जी आज दा कबड्डी कप कहते चोरी उमर गुज्जर गोरसी सो एक बड़ा कबड्डी कप कहते करा गए अपने पिंड दे विच आओ हमाद जट बंटू ने कहते मारिया टच कहते नबील दी हिक दे विच आओ नंबर कहते हमाद जट बंटू दा हो गया है बंटू भी कहते वेरिया फिरदा बंटू ਨੂੰ ਵੀ ਕਹਿੰਦੇ ਸਾਂਝਾ ਪੰਜਾਬ ਵਾਲੇ ਹਾਜੀ ਗੁਰਸ਼ੀਦ ਅਲਮ ਸੰਧੂਣਾ ਨੇ ਕਹਿੰਦੇ ਝੋਟਾ ਦਿੱਤਾ ਕਸ਼ਮੀਰ ਕਬੱਡੀ ਕੱਪ ਤੇ ਆ ਪੈਂਦੀ ਰੇੜੇ ਇਹਨੂੰ ਫਾਨਾ ਕਹਿੰਦੇ ਸ਼ੋਰਕੋਟੀ ਦਾ ਮੁੰਡਾ ਕਬੱਡੀ ਪਾ ਰਿਹਾ ਹੈ ਜਾਂ ਫਿੱਚ ਆ ਰਿਹਾ ਹੈ ਬੰਦੇ ਪਰ ਬੰਦੇ ਤਿਆਰ ਆ ਰਿਹਾ ਹੈ ਇਬਰਾਰ ਚਰਚੇ ਬਾੜੇ ਆਈ ਦੇ ਟਾਈਮ ਦੇ ਵਿੱਚ ਪਰ ਆਇਆ ਫਜ਼ੈਰ ਰਾਜਾ ਇਹ ਮੁੰਡਾ ਵੀ ਕੈਨੇਡਾ ਵਿੱਚ ਕਹਿੰਦੇ ਚੋਟੀ ਦੇ ਜਫੇ ਲਾ ਕੇ ਆਇਆ ਪੈਂਦੀ ਰੇੜੇ ਚੱਲ ਵੀ ਕਬੱਡੀ ਕਹਿੰਦੇ ਅਮਜਦ ਹਰਲਦੀ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਾਉਂਦਾ ਹੋਇਆ 237 ਲਗਰਾਣੇ ਦੀ ਧਰਤੀ ਦਾ ਬੱਬਰ ਸ਼ੇਰ ਆਉ ਲੱਗਾ ਇਜ਼ਾਨ ਵਾਲਾ ਆ ਕਹਿੰਦੇ ਕੈਨੇਡਾ ਦੇ ਵਿੱਚ ਆ ਟੌਪ ਲੈਵਲ ਦੇ ਜਫੇ ਕਰਨ ਵਾਲਾ ਮੁੰਡਾ ਆਓ ਵੇ ਕੈਂਚੀ ਮਾਰੀ ਹੈ ਕਿ ਸਫਰ ਲਈ ਗੱਡੀ ਚੰਗੀ ਰੇਲ ਹੁੰਦੀ ਹੈ ਆ ਕੋਡੀ 'ਚ ਵੱਜੀ ਕੈਂਚੀ ਸੈਂਟਰ जेल हुंदी है कि कोडी च वजी कैंची सेंटर जेल हुंदी है पैंदी रेड कहते फेरे आया राणा हैदर कबड्डी पा रहे है रेड कहते राणे हैदर दी पै गई है काही संधू मान करदा जी खेड दे उत्ते क्योंकि मेहनत कराई है राणे हैदर नू आ पैंदी रेड इमरान खरल वर्गे डोगर वर्गे जैन राजे वर्गे आओ लग गया इमरान खरले आ मुंडा भी आई दे टाइम में छाया है इमरान खरले ये 55 बुर्ज वाला खरले है पर राणा हैदर ते इमरान ते कहते राणा हैदर पर कहते राणा भी अज तक ही तुरिया होता है हाँ नंबर कहते इमरान दा आ ए
ਕਿ ਥੋੜੀ ਥੋੜੀ ਮੈਂ ਵਿਗੜੀ ਬਹੁਤਾ ਵਿੜ ਗਿਆ ਤੂੰ। ਆਹ ਨੰਬਰ ਇਬਰਾਰ ਦਾ ਹੋ ਗਿਆ। ਚੱਲ ਵੀ ਕਬੱਡੀ ਕਹਿੰਦੇ ਨਬੀਲ ਬੰਦੇ ਸ਼ੈਦੀ ਬੜੀ ਮਿਹਰਬਾਨੀ ਸ਼ੁਕਰੀਆ ਦਾ ਕਰੀਮੀ ਬਾਈਟਸ। ਉਧਰਲੇ ਪਾਸੇ ਵੇ ਕਹਿੰਦੇ ਆ ਨਬੀਲ ਬੰਦੇ ਸਾਇਆ ਆ ਕਹਿੰਦੇ ਜੱਟ ਪਰਿਵਾਰ ਦਾ ਹੈ ਆ ਬੱਲੇ ਬੱਲੇ ਕਰਾਉਂਦਾ ਹੈ ਆ ਕਹਿੰਦੇ ਨਬੀਲ ਬੰਦੇ ਸ਼ਾਹ ਆ ਟੌਪ ਲੈਵਲ ਦਾ ਰੇਡਰ ਹੈ ਆ ਕਹਿੰਦੇ ਟੌਪ ਲੈਵਲ ਦਾ ਰੇਡਰ ਹੈ। ਉਧਰਲੇ ਪਾਸੇ ਵੇਖ ਆ ਕੀ ਬਣ ਗਿਆ ਆ ਪੁਆਇੰਟ ਰੇਡਰ ਦਾ ਹੋ ਗਿਆ ਔਰ ਪੁਆਇੰਟ ਨਬੀਲ ਬੰਦੇ ਸ਼ਾਹ ਦਾ ਹੋ ਗਿਆ। ਕੀ ਬਣਿਆ ਨਹੀਂ ਅੱਜ ਕੀ ਤੋਂ ਕੀ ਬਣਾਇਆ ਗਿਆ ਆ 28 ਵਾਲਿਓ। ਉਸਤਾਦ ਆਰਵ ਜੀ ਉਸਤਾਦ ਅਰਸ਼ਦ ਜੀ ਅੱਜ ਕੀ ਤੋਂ ਕੀ ਬਣਾਇਆ ਗਿਆ ਹੈ। ਪੈਂਦੀ ਰੇੜੇ ਆਓ ਆ ਗਿਆ ਕਹਿੰਦੇ ਸ਼ਾਨੀ ਕਬੱਡੀ ਪਾਉਣ ਨੂੰ ਫਿਰ ਖੇਡ ਦੇ ਮੈਦਾਨ ਵਿੱਚ ਰੇਡ ਕਹਿੰਦੇ ਸ਼ਾਨੀ ਦੀ ਪੈ ਗਈ ਹੈ। ਆਓ ਟੱਕਰ ਸਿਰੇ ਦੀ ਹੈ ਹਸਨ ਵਰਗੀ ਹੈ ਜਾਨੀ ਵਰਗੀ ਹੈ ਹਾਫਜ਼ ਰਾਜਾ ਹੈ ਤੇ ਨਾਲ ਜ਼ੁਲਕਰਨੈਨ ਡੋਗਰ ਹੈ। ਆਓ ਟੱਕਰ ਸਿਰੇ ਦੀ ਹੈ ਡੋਗਰ ਆ ਫੜਨਾ ਪੈਣਾ ਹੈ ਜ਼ੁਲਕਰਨੈਨ ਡੋਗਰ ਤੇ ਸ਼ਾਨੀ ਗੁੱਜਰ ਕਿ ਰਾਹ ਵਿੱਚ ਬੈਠੀ ਬੋਲੀ ਜਾਣਗੇ ਡੋਗਰਾਂ ਵਿੱਚ ਟੋਕਰਾ ਚਕਾਦੇ ਆਣਗੇ। ਨੰਬਰ ਕਹਿੰਦੇ ਜ਼ੁਲਕਰਨੈਨ ਡੋਗਰ ਦਾ ਹੋ ਗਿਆ ਹੈ। ਇਹ ਨੰਬਰ ਕਹਿੰਦੇ ਜ਼ੁਲਕਰਨੈਨ ਡੋਗਰ ਤੇ ਬਾਬੇ ਖਾਲਦ ਦਾ ਚੌਰੀ ਤਾਰਕ ਵਾਲਾ ਜੀ ਤੇ ਨਾਲ ਕਹਿੰਦੇ ਸਫਿਆਨ ਗਿੱਲ 54 ਢੋਟੀਆਂ ਦੀ ਟੀਮ ਦਾ ਹੋ ਗਿਆ। ਚੱਲ ਵੀ ਕਬੱਡੀ ਪਾਉਣ ਵਾਸਤੇ ਪੰਟੂ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਾਉਂਦਾ ਹੋਇਆ ਉਸਤਾਦ ਅਮਜਦ ਜੀ ਵੈਲਕਮ ਜ਼ਿੰਦਾਬਾਦ। ਸਿੱਧੂਪੁਰੀਆ ਕਹਿੰਦੇ ਲੈਂਦੇ ਪੰਜਾਬ ਦੇ ਵਿੱਚ ਟੌਪ ਲੈਵਲ ਦਾ ਕੋਚ ਹੈ। ਉਧਰਲੇ ਪਾਸੇ ਕੀ ਬਣ ਗਿਆ ਇੱਕ ਪਾਸੇ ਨਬੀਲ ਇੱਕ ਪਾਸੇ ਕਹਿੰਦੇ ਪੰਟੂ ਔਰ ਪੁਆਇੰਟ ਪੰਟੂ ਦੇ ਖਾਤੇ ਜੁੜਦਾ ਹੋਇਆ ਜਨਾਬ ਚੌਰੀ ਅਲਮਾਸ ਗੁਜਰ ਜੀ ਵੈਲਕਮ ਜ਼ਿੰਦਾਬਾਦ ਜੀ ਆਇਆਂ ਨੂੰ। ਆਓ ਆ ਗਿਆ ਰੇਡ ਪਾਉਣ ਕਹਿੰਦੇ ਫੇਰੇ ਆ ਇਰਫਾਨ ਫਾਨਾ ਕਹਿੰਦੇ ਕਬੱਡੀ ਪਾ ਰਿਹਾ ਪਰ ਨੰਬਰ ਕਹਿੰਦੇ ਇਰਫਾਨ ਫਾਨੇ ਨੇ ਜੋੜਿਆ ਆਪਣੀ ਟੀਮ ਲਈ। ਇੱਕ ਲੱਖਾ ਜੰਗ ਦਾ ਕੀਤਾ ਵਾਧਾ ਮੁੰਡਾ ਸ਼ੋਰ ਕੋਟੀਆ ਉਸਤਾਦ ਨਸੀਰ ਉਹਨਾਂ ਦੀ ਕਹਿੰਦੇ ਟੀਮ ਦਾ ਨੰਬਰ ਹੋ ਗਿਆ। ਆ ਪੈਂਦੀ ਰੇਡ ਖੇਡ ਦੇ ਮੈਦਾਨ ਵਿੱਚ ਆ ਅਮਜਦ ਕਬੱਡੀ ਪਾ ਰਿਹਾ ਜਾਂ ਫਿਰ ਚਾਰ ਬੰਦੇ ਪਰ ਬੰਦੇ ਤਿਆਰ ਹੈ। ਉਧਰਲੇ ਪਾਸੇ ਕੀ ਬਣ ਗਿਆ ਭਾਈ ਜੀ ਔਰ ਪੁਆਇੰਟ ਕਹਿੰਦੇ ਜੁੜ ਗਿਆ। ਆਓ ਵੇ ਕਹਿੰਦੇ ਯਾਫਲਨ ਦੇ ਖਾਤੇ ਜੁੜਿਆ ਔਰ ਪੁਆਇੰਟ ਕਹਿੰਦੇ ਯਾਫਲਨ ਦਾ ਹੋ ਗਿਆ। ਉਧਰਲੇ ਪਾਸੇ ਜਨਾਬ ਜੀ ਕੈਸਰ ਸੋਦਰਾ ਜੀ ਵੈਲਕਮ ਜ਼ਿੰਦਾਬਾਦ ਜੀ ਆਇਆਂ ਨੂੰ 28 ਚੱਕ ਅਮੀਰਪੁਰ ਰੋਡ ਫੈਸਲਾਬਾਦ ਕਬੱਡੀ ਪਾਉਣ ਵਾਸਤੇ ਸਮੇਂ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਾਉਂਦਾ ਹੋਇਆ। ਚੱਲ ਵੀ ਮੁੰਡਿਆ ਪਾ ਕਬੱਡੀ ਔਰ ਲੱਗਾ ਕਹਿੰਦੇ ਆ ਕਹਿੰਦੇ ਅਮਜਦ ਸ਼ੀਨੇ ਦਾ ਸ਼ਾਗਿਰਦ ਮੁੰਡਾ ਔਰ ਪੁਆਇੰਟ ਜੋੜਦਾ ਹੋਇਆ ਰੇਡਰ ਆਪਣੇ ਖਾਤੇ। ਅਗਲੀ ਕਬੱਡੀ ਕਿਹੜਾ ਮੁੰਡਾ ਪਾਏਗਾ ਕਬੱਡੀ ਪਾਉਣ ਵਾਸਤੇ ਨਬੀਲ ਬੰਦੇ ਸ਼ਾਹ ਅਦਨਾਨ ਗਰੇਵਾਲ ਦੇ ਕਹਿੰਦੇ ਡਰਾਈਵਰ ਜਿੱਥੇ ਕਿਤੇ ਵੀ ਇਹ ਗੱਡੀ ਦੇ ਕੋਲ ਉੱਪਰ ਜਾਣੇ ਅਦਨਾਨ ਗਰੇਵਾਲ ਭਰਾ ਸਾਡਾ ਸੋ ਕਬੱਡੀ ਖਿਡਾਰੀ ਉਹਦਾ ਡਰਾਈਵਰ ਜਿੱਥੇ ਕਿਤੇ ਵੀ ਉੱਪਰ ਜਾਵੇ। ਆਹ ਪੈਂਦੀ ਰੇਡ ਕਹਿੰਦੇ ਨਬੀਲ ਬੰਦੇ ਸ਼ਾਹ ਕਬੱਡੀ ਪਾ ਰਿਹਾ ਹੈ। ਮੁੰਡਾ ਪਿੰਡ ਆ ਮੁੰਡੇ ਦਾ ਜਿਹਨੇ ਹੁਣ ਵੱਧ ਕੇ ਕਬੱਡੀ ਪਾ ਦਿੱਤੀ ਹੈ ਜਾਂ ਫਿਰ ਜਾ ਰਿਹਾ ਆਹ ਹੋ ਗਿਆ ਕਹਿੰਦੇ ਆ ਦਾਨ ਵਾਲਾ ਕਹਿੰਦੇ ਹੋਇਆ ਮੂਰੇ ਪਰ ਨਬੀਲ ਦੀਆਂ ਬ੍ਰੇਕਾਂ ਬਹੁਤ ਘੱਟ ਲੱਗਦੀਆਂ ਐ। ਆਹ ਨੰਬਰ ਕਹਿੰਦੇ ਨਬੀਲ ਬੰਦੇਸ਼ੇ ਦਾ ਹੋ ਗਿਆ। ਪੈਂਦੀ ਰੇਡ ਖੇਡ ਦੇ ਮੈਦਾਨ ਵਿੱਚ ਇਰਫਾਨ ਫਾਨਾ ਕਬੱਡੀ ਪਾਉਣ ਨੂੰ ਕਹਿੰਦੇ ਵਧਿਆ ਹੋਇਆ ਜ਼ੁਲਕਰਨੈਨ ਡੋਗਰ ਹੁਣ ਤੋਂ ਹੀ ਕਹਿੰਦੇ ਮੁੰਡਿਆਂ ਨੇ ਹਰ ਨੀਤੀ ਬਣਾ ਲਈ ਐ। ਇਹ ਸ਼ਾਨੇ ਡੋਗਰ ਦਾ ਬਾਈ ਆ ਕਹਿੰਦੇ ਮੁੰਡਾ ਕੈਨੇਡਾ ਵਾਲੇ ਦਾ ਭਰਾ ਐ ਕਬੱਡੀ ਕਰਕੇ ਕੈਨੇਡਾ ਗਿਆ ਹੁਣ ਕੈਨੇਡਾ ਵਿੱਚ ਕਹਿੰਦੇ ਸੈਟਲ ਹੋ ਗਿਆ ਭਰਾ ਸਾਡਾ। ਆਹ ਰੇਡ ਕਹਿੰਦੇ ਪੈ ਗਈ ਐ। ਮੈਂ ਪਹਿਲੇ ਗੱਲ ਕੀਤੀ ਸੀ ਇਹਨੇ ਨੇ ਪਹਿਲੇ ਹੀ ਮਿੱਥ ਲਿਆ ਸੀ ਵੀ ਐਤਕੀ ਫਾਨਾ ਮੈਂ ਫੜਦਾ ਡੋਗਰ ਇਹ ਨੱਤੀਆਂ ਵਾਲਾ ਡੋਗਰ ਹੈ। ਆਹ ਕੰਨਾਂ ਵਿੱਚ ਕਹਿੰਦੇ ਪਾਈਆਂ ਨੱਤੀਆਂ ਡੋਗਰ ਕਰਦਾ ਕਬੱਡੀ ਵਿੱਚ ਗੱਲਾਂ ਸੱਚੀਆਂ। ਚੱਲ ਵੀ ਕਬੱਡੀ ਕਿਹੜਾ ਮੁੰਡਾ ਪਾਏਗਾ ਕਬੱਡੀ ਪਾਉਣ ਵਾਸਤੇ ਪੰਟੂ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਾਉਂਦਾ ਹੋਇਆ ਮੀਆਂ ਦੀਲ ਜੀ ਰਾਣਾ ਸ਼ਰਾਮ ਜੀ ਮੁੰਡੇ ਦੀ ਕਬੱਡੀ ਦੇਖੋ ਆ ਵੇਖ ਬੱਲੇ ਬੱਲੇ ਕਰਾਉਂਦਾ ਹੋਇਆ ਆ ਪੰਟੂ ਮੁੰਡੇ ਦਾ ਨਾਮ ਹੈ। ਉਧਰਲੇ ਪਾਸੇ ਨਬੀਲ ਹੈ ਹੁਣ ਵੇ ਕਿਹੜਾ ਡੈਕ ਲੈਣ ਦੀ ਕੋਸ਼ਿਸ਼ ਕਰਦਾ ਹੈ। ਇਸ ਸਮੇਂ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਦਾ ਮਾਹੌਲ ਹੈ। ਆਓ ਲੱਗਾ ਮੁੰਡਾ 2 ਨੰਬਰ ਤੋਂ ਕਿ ਕਹਿੰਦੇ 2 ਨੰਬਰ ਦਾ ਬੰਦਾ ਤੇ 2 ਨੰਬਰ ਦਾ ਧੰਦਾ ਦੋਏ ਮਾੜੇ ਹੁੰਦੇ ਆ ਕਿ ਦੋਏ ਮਾੜੇ ਹੁੰਦੇ ਆ। बाबा खालद जी स्टेज की तरफ आओ जरा बाबा खालद जी मेहरबानी करके जरा स्टेज की तरफ आओ।
ਆਪਾਂ ਥੋੜਾ ਜਿਹਾ ਸਟੇਜ ਵਾਲੇ ਪਾਸੇ ਆ ਜਾਈਏ ਬਾਬਾ ਖਲਦ ਵਾਲਾ ਜੀ। ਸੋ ਸਾਡੀ ਪੰਜਾਬ ਪੁਲਿਸ ਵਾਲਿਆਂ ਨਾਲ ਬਹੁਤ ਵੱਡਾ ਪਿਆਰ ਹੈ। ਸੋ ਉੱਪਰਲੇ ਮੈਚ ਦੀਆਂ ਟੀਮਾਂ ਆ ਜਿਆ ਗਰਾਊਂਡ ਦੇ ਵਿੱਚ ਕੋਈ ਭਾਇਆ ਜੀ ਤੇ ਨਾਲ ਸ਼ਾਕਰ ਸ਼ੇਰਦਿਲ ਜੀ। ਆਪਾਂ ਦੋਵੇਂ ਟੀਮਾਂ ਜਲਦੀ ਗਰਾਊਂਡ ਵਿੱਚ ਲੈ ਕੇ ਆ ਜਾਈਏ। ਆ ਪੈਂਦੀ ਰੇੜੇ ਆਇਆ ਕਹਿੰਦੇ ਰਾਣਾ ਹੈਦਰ ਕਬੱਡੀ ਮਾਰਿਆ ਪਰ ਰੈਫਰੀ ਦਾ ਫੈਸਲਾ ਕਿ ਨੰਬਰ ਜਿਹੜਾ ਹੈ ਉਹ ਰਾਣੇ ਹੈਦਰ ਨੇ ਜੋੜਿਆ ਆਪਣੀ ਟੀਮ ਲਈ। ਨੰਬਰ ਕਾਸ਼ੀ ਸੰਧੂ ਦਾ ਚੇਲਾ ਕਹਿੰਦੇ ਆਪਣੀ ਟੀਮ ਨੂੰ ਜੋੜ ਗਿਆ। ਆ ਪੈਂਦੀ ਰੇੜੇ ਇਹ ਉਮਰ ਖਿਤਾਬ ਬਿਰਕ ਕਬੱਡੀ ਪਾਉਣ ਨੂੰ ਖੇਡ ਦੇ ਮੈਦਾਨ ਵਿੱਚ ਵਧਿਆ ਹੋਇਆ ਹੈ। ਚਲਵੀ ਕਬੱਡੀ ਪਾਉਣ ਵਾਸਤੇ ਉਮਰ ਖਤਾਬ ਬਿਰਕਾਂ ਦਾ ਸ਼ੇਰ ਪੁੱਤ ਪਿੰਡ ਮੁੰਡਾ ਕਹਿੰਦੇ 26 ਜੀਪੇ ਇਸ ਸਮੇਂ ਖੇਡ ਮੈਦਾਨ ਵਿੱਚ ਬੱਲੇ ਬੱਲੇ ਕਰਾਉਂਦਾ ਹੋਇਆ। ਇਧਰਲੇ ਪਾਸੇ ਵੇਖ ਆਓ ਲੱਗਾ ਕਹਿੰਦੇ ਜਾਣ ਵਾਲਾ ਡਬਲ ਟੱਚ ਦਾ ਇਸ਼ਾਰਾ ਪੁਆਇੰਟ ਰੇਡਰ ਦਾ ਹੋ ਗਿਆ। ਰੈਫਰੀ ਦਾ ਫੈਸਲਾ ਟੱਲ ਸੋ ਮੰਨਣਯੋਗ ਹੋਣਾ ਹੈ। ਉਸਤਾਦ ਫਾਰੀ ਗੁੱਜਰ ਜੀ ਟੀਮ ਲੈ ਕੇ ਆ ਜਾਈਏ ਮਜ਼ੰਬਲ ਬੂਟਾ ਰਾਇਲ ਕਿੰਗ ਕਬੱਡੀ ਕਲੱਬ ਜਲਦ ਤੋਂ ਜਲਦ ਗਰਾਊਂਡ ਵਿੱਚ ਲੈ ਕੇ ਆ ਜਾਈਏ। ਪੈਂਦੀ ਰੇੜੇ ਆ ਕਦੇ ਆ ਗਿਆ ਫਿਰ ਮੁੰਡਾ ਕਦੇ ਸ਼ਾਨੀ ਕਬੱਡੀ ਪਾ ਰਿਹਾ ਹੈ। ਇਹ ਕਾਸ਼ੀ ਸੰਧੂ ਦਾ ਮਾਣ ਆ ਮੁੰਡਾ ਜਿਹਨੇ ਵੱਧ ਕੇ ਕਬੱਡੀ ਪਾ ਦਿੱਤੀ ਹੈ ਜਾਂ ਫਿਰ ਆ ਰਿਹਾ ਹੈ। ਇਮਰਾਨ ਖਰ ਲੱਗੇ ਤੇ ਅੱਜ ਟੁੱਟ ਲੱਗਦਾ ਹੈ। ਆ ਕਦੇ ਰੇਡ ਪੈ ਗਈ ਹੈ ਤੇ ਨੰਬਰ ਇਹ ਸਦਕੇ ਖਾਲਿਆ ਤੇਰੇ ਐਕਸ਼ਨ ਨੇ। ਆਓ ਆ ਗਿਆ ਕਹਿੰਦੇ ਚੋਰੀ ਹਾਰਿਸ ਗੁੱਜਰ ਯੂਐਸਏ ਵਾਲਾ ਆ ਗਿਆ। ਇੱਕ ਵਾਰੀ ਤਾਲੀ ਮਾਰੋ ਗੁੱਜਰ ਵਾਸਤੇ ਬਾਈ ਜੀ। ਆਓ ਆ ਗਏ ਕਹਿੰਦੇ ਉਮਰ ਗੁੱਜਰ ਗੋਰਸੀ ਯੂਐਸਏ ਵਾਲਾ। ਆਓ ਆ ਗਿਆ ਕਹਿੰਦੇ ਚਾਚਾ ਰਮਜ਼ਾਨ ਯੂਐਸਏ ਵਾਲਾ। ਹੁਣ ਬੱਲੇ ਬੱਲੇ ਹੁਣ ਹੀ ਆ ਰਹੀ ਹੈ ਬਾਈ ਜੀ। ਜਰਾ ਸਟੇਜ ਕਲੀਅਰ ਕਰ ਦਈਏ ਬਾਈ ਜੀ। ਆ ਬੱਚੇ ਜਰਾ ਥੋੜੇ ਥੱਲੇ ਆਓ ਯਾਰ, ਥੱਲੇ ਆਓ ਯਾਰ, ਸਟੇਜ ਕਲੀਅਰ ਕਰੀਏ। ਰਿਜ਼ਵਾਨ ਕਾਕਾ ਜਰਾ ਸਟੇਜ ਕਲੀਅਰ, ਸਾਜਿਦ ਭਾਈ ਸਟੇਜ ਕਲੀਅਰ ਕਰਾ ਦਿਓ ਯਾਰ, ਸਟੇਜ ਕਲੀਅਰ ਕਰਾ ਦਈਏ। ਆਓ ਆ ਗਏ ਸਾਡੇ ਚੇਚਾ ਪਰੋੜੇ। ਆਓ ਆ ਗਈ ਸਾਡੀ ਪਰਿਆ ਦੇ ਪ੍ਰਧਾਨ। ਆਓ ਆ ਗਿਆ ਕਹਿੰਦੇ ਚੋਰੀ ਹਾਰਿਸ ਗੁੱਜਰ। ਆਓ ਆ ਗਿਆ ਕਹਿੰਦੇ ਯੂਐਸਏ ਵਾਲਾ। ਆਓ ਆ ਗਿਆ ਕਹਿੰਦੇ ਚੋਰੀ ਉਮਰ ਗੁੱਜਰ ਗੋਰਸੀ ਯੂਐਸਏ ਵਾਲਾ। ਆਪ ਸਮਾਂ ਚੱਲਦੇ ਹੋਏ ਮੈਚ ਦਾ ਆਪ ਸਮਾਂ ਲੋ ਜੀ ਕਾਦਰਾਬਾਦ ਦੇ ਪੁਆਇੰਟ ਹੈਗੇ 17 ਔਰ 8 ਚੱਕ 5 ਗਰਾਈਆਂ ਦੇ ਪੁਆਇੰਟ ਹੈਗੇ 18.5। ਭਾਈ ਜੀ ਰਿਜ਼ਵਾਨ ਕਿੱਥੇ ਆ ਯਾਰ ਉਰੇ ਆ ਯਾਰ ਪੌੜੀ ਆਪਾਂ ਪਹੁੰਚਾ ਦਈਏ ਇਧਰਲੇ ਪਾਸੇ ਸਟੇਜ ਦੇ ਕੋਲ। ਸੋ ਜਨਾਬ ਸਾਡੇ ਚੋਰੀ ਹਾਰਿਸ ਗੁੱਜਰ ਜੀ ਯੂਐਸਏ ਵਾਲੇ ਰਿਜ਼ਵਾਨ ਕਾਕਾ ਹਾਰਿਸ ਭਾਈ ਕਹਿੰਦਾ ਆ ਜਾ जनाब हैदर गिल सब बड़ी मेहरबानी शुक्रिया। शुक्रिया। आप तो बाद आप खेड जल्द तो जल्द शुरू करा दिए। आप तो बाद यार आप ग्राउंड दे विच कट्ठ बड़ा कर लिया, कट्ठ घटा दिए ग्राउंड दे विचों यार, रश घटा दिए ग्राउंड दे विचों। बेनती हथ जोड़ के आप ग्राउंड का डिसिपलिन बनिया रहन दईए। जी बड़ी मेहरबानी शुक्रिया। कबड्डी पढ़ वास्ते इरफान फाना चल भी इरफान पा कबड्डी इधरले पासे में सुलकर नैन डोगर और कहते हाफिज सैन आओ वेकड़े डकलैंड की कोशिश करता मुंडा अगे होके लगा। आओ कहते हरला दया और बल्ले बल्ले करांदा होया और पॉइंट इरफान फाने दे खाते जुड़दा होया। आओ नंबर कहते इरफान फाना जोड़ गया अपनी टीम ली।
ਟੀਮ ਯਾਰ ਉੱਪਰਲੇ ਮੈਚ ਦੀਆਂ ਟੀਮਾਂ ਆ ਜੀਏ ਦੋਵੇਂ। ਮੁਜ਼ੱਬਲ ਬੂਟਾ ਰਾਇਲ ਕਿੰਗ ਕਬੱਡੀ ਕਲੱਬ ਉਸਤਾਦ ਫਾਰੀ ਗੁੱਜਰ ਦੀ ਟੀਮ ਲੈ ਕੇ ਆਪਾਂ ਗਰਾਊਂਡ ਵਿੱਚ ਆ ਜੀਏ। ਨਾਲ ਉੱਪਰਲੇ ਪਾਸੇ ਸ਼ਾਕਰ ਸ਼ੇਰਦੇਲ ਜੀ ਸ਼ੇਰੇ ਪੰਜਾਬ 51 ਸਜਾਦਾ ਪੀਰ ਯਾਸੀਨ ਹੁਣੀ ਉਹਨਾਂ ਦੀ ਟੀਮ ਲੱਕੀ ਜੱਟ ਭਰਾ ਹੋਣੀ ਟੀਮ ਆ ਜਾਵੇ ਗਰਾਊਂਡ ਦੇ ਵਿੱਚ। ਆ ਪੈਂਦੀ ਰੇੜੇ ਆ ਨਬੀਲ ਮਧੇਸ਼ਾ ਕਬੱਡੀ ਪਾ ਰਿਹਾ। ਆਹ ਟੱਕਰ ਕਹਿੰਦੇ ਹੋਈ ਆ ਪ੍ਰਵੇਸ਼ ਗੁੱਜਰ ਦੇ ਨਾਲ ਤੇ ਨੰਬਰ ਕਹਿੰਦੇ ਆ ਬਾਬਾ ਖਾਲਦ ਵਾਲਾ ਉਹਨਾਂ ਦੀ ਟੀਮ ਦਾ ਨੰਬਰ ਹੋ ਗਿਆ। ਪੈਂਦੀ ਰੇਡ ਸ਼ਾਨੀ ਦੀ ਚੱਲ ਵੀ ਕਬੱਡੀ ਸ਼ਾਨੀ ਦੀ ਚੱਲ ਵੀ ਮੁੰਡਿਆ ਪਾ ਕਬੱਡੀ। ਇਸ ਸਮੇਂ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਾਉਂਦਾ ਹੋਇਆ ਕਿ ਦੂਸਰ ਤੇ ਕੋਡੀ ਘੇੜੀ ਜਾਂਦਾ ਹਰ ਤਗੜੇ ਮਾੜੇ ਜਾਫੀ ਨੂੰ ਛੇੜੀ ਜਾਂਦਾ। ਉਧਰਲੇ ਪਾਸੇ ਵੇਖ ਕੇ ਆ 2 ਨੰਬਰ ਤੇ ਕਹਿੰਦੇ ਜ਼ੁਲਕਰਨੈਨ ਡੋਗਰੀਆ ਆਓ ਵੇ ਕਹਿੰਦੇ ਆ ਜ਼ੈਨ ਨੂੰ ਕੀਤਾ ਟੱਚ ਸੋ ਪੁਆਇੰਟ ਜੋੜਦਾ ਹੋਇਆ ਆਪਣੇ ਖਾਤੇ ਔਰ ਇੱਕ ਹੋਰ ਨੰਬਰ ਦਾ ਕਰ ਗਿਆ ਵਾਧਾ। ਉਧਰਲੇ ਪਾਸੇ ਆ ਪੱਲੇ ਪੱਲੇ ਹੁੰਦੀ ਹੋਈ ਹੁਣ ਕਬੱਡੀ ਕਿਹੜਾ ਮੁੰਡਾ ਪਾਏਗਾ। ਆਹ ਕਬੱਡੀ ਪਾਉਣ ਵਾਸਤੇ ਬਿਲਕੁਲ ਤਿਆਰ ਪਰ ਤਿਆਰ ਹੈ ਔਰ ਬਿਲਕੁਲ ਆ ਰੈਡੀ ਹੈ। ਆਓ ਕਹਿੰਦੇ ਕਬੱਡੀ ਪਾਉਣ ਲਈ ਬੰਟੂ ਖੇਡ ਮੈਦਾਨ ਦੇ ਵਿੱਚ ਬਿਲਕੁਲ ਤਿਆਰ ਪਰ ਤਿਆਰ ਹੈ। ਪਰ ਉਧਰ ਰੇਡਰ ਦੇ ਸੱਟ ਲੱਗੀ ਹੈ ਹਲਕੀ ਜੀ ਸੱਟ ਮਹਿਸੂਸ ਕੀਤੀ ਹੈ। ਇਹ ਕਹਿੰਦੇ ਸ਼ਾਨੀ ਗੁਜਰਿਆ ਇਹਨੇ ਹਲਕੀ ਜੀ ਸੱਟ ਮਹਿਸੂਸ ਕੀਤੀ ਹੈ ਕਿ ਉਹਨਾਂ ਫੁੱਲਾਂ ਦੀ ਰਾਖੀ ਕੌਣ ਕਰਦਾ ਜਿਹੜੇ ਉੱਗ ਪੈਂਦੇ ਬਾਹਰ ਕਿਆਰੀਆਂ ਦੇ ਤੇ ਮੱਖਣ ਬਰਾੜ ਦੀ ਦੁਆ ਰੱਬ ਅੱਗੇ ਕਦੇ ਸੱਟ ਨਾ ਵੱਜੇ ਇਹਨਾਂ ਖਿਡਾਰੀਆਂ ਦੇ। ਇਹ ਮਾਵਾਂ ਦੇ ਬਲੀ ਪੁੱਤ ਮਾਵਾਂ ਦੇ ਬਲਵਾਨ ਯੋਧੇ ਨਸ਼ਿਆਂ ਤੋਂ ਪਾਕ ਜਵਾਨੀਆਂ ਰੇਡ ਪਾਉਣ ਲਈ ਕਹਿੰਦੇ ਬੰਟੂ ਆ ਗਿਆ ਆ। ਆਹ ਕਬੱਡੀ ਪਾਉਣ ਵਾਸਤੇ ਕਹਿੰਦੇ ਬੰਟੂ ਆ ਵੇ ਕਹਿੰਦੇ ਬੰਟੂ ਆ ਗਿਆ। ਆ ਪੱਲੇ ਪੱਲੇ ਕਰਾਉਂਦਾ ਹੋਇਆ ਉਧਰਲੇ ਪਾਸੇ ਭਾਈ ਸਾਡੇ ਚੇਚਾ ਪਰੌਣੇ ਆ ਗਿਆ। ਆਓ ਆ ਗਿਆ ਕਹਿੰਦੇ ਚੋਰੀ ਉਮਰ ਗੁਜਰ ਗੌਰ ਸੀ। ਆਓ ਕਹਿੰਦੇ ਯੂਐਸਏ ਵਾਲਾ ਆਓ ਆ ਗਿਆ ਕਹਿੰਦੇ ਚਾਚਾ ਰਮਜ਼ਾਨ ਯੂਐਸਏ ਵਾਲਾ ਆਓ ਆ ਗਿਆ ਕਹਿੰਦੇ ਚਾਚਾ ਇਫਤਕਾਰ ਗੁਜਰ ਯੂਐਸਏ ਵਾਲਾ ਆਓ ਆ ਗਿਆ ਕਹਿੰਦੇ ਅਯੂਬ ਗੁਜਰ ਜੀ ਆ ਗਏ ਹੈ। वेलकम जिंदाबाद जनाब चौरी ताज गुजर सो बड़ी मेहरबानी शुक्रिया और कहते चौरी हारिस गुजर यूएस वाले वेलकम जिंदाबाद। आओ आ गया कहते चौरी अलमास गुजर आओ आ गया कहते आ रहमान गुजर अल मरूफ माना गुजर आओ आ गया कहते तैयब गुजर आओ आ गया कहते वसीम गुजर एक सुनो वाला है और कबड्डी कहते उमर खिताब बिरकदी है। आओ कहते उमर खिताब बिरक ਵੱਧ ਗਿਆ ਰੇਡ ਪਾਉਣ ਲਈ ਖੇਡ ਦੇ ਮੈਦਾਨ ਦੇ ਵਿੱਚ। ਇਹ ਕਹਿੰਦੇ ਮੋਹਸਨ ਸਿੱਧੂ ਦਾ ਕਜ਼ਨ ਬ੍ਰਦਰ ਹੈ ਆ ਟੱਕਰ ਕਹਿੰਦੇ ਆਜ਼ਾਦ ਵਾਲੇ ਦੇ ਨਾਲ ਹੋ ਗਈ ਖੇਡ ਦੇ ਮੈਦਾਨ ਵਿੱਚ ਉਮਰ ਖਿਤਾਬ ਤੇ ਆਜ਼ਾਦ ਵਾਲਾ। ਪਰ ਆਓ ਕਹਿੰਦੇ ਉਮਰ ਖਿਤਾਬ ਵਾਟਾ ਵੜਦਾ ਤੁਰਿਆ ਜਾਂਦਾ ਹੈ। ਨੰਬਰ ਆਪਣੀ ਟੀਮ ਦੇ ਖਾਤੇ ਇੱਕ ਚੋਟੀ ਦਾ ਆ ਸਿਰੇ ਦਾ ਨੰਬਰ ਜੋੜਿਆ ਹੈ। ਅਗਲੀ ਰੇਡ ਪਾਉਣ ਲਈ ਕਹਿੰਦੇ ਰਫਾਨ ਫਾਨਾ ਸ਼ੋਰਕੋਟ ਵਾਲਾ ਵੱਧ ਗਿਆ ਰੇਡ ਪਾਉਣ ਲਈ ਖੇਡ ਦੇ ਮੈਦਾਨ ਦੇ ਵਿੱਚ। ਪੂਰੇ 4 ਸਰਕਾਰੀ ਸਕੂਲ ਦੇ ਥੰਮਾ ਵਰਗੇ ਚਾਰੇ ਦੇ ਚਾਰੇ ਤਿਆਰ ਹੈ। ਆ ਕਹਿੰਦੇ ਨੱਤੀ ਵਾਲਾ ਡੋਗਰ ਜ਼ੁਲਕਰਨੈਨ ਡੋਗਰ ਇਹ ਕਹਿੰਦੇ ਸ਼ਾਨੇ ਡੋਗਰ ਦਾ ਭਾਈ ਪੱਕੇ ਕੈਨੇਡਾ ਵਾਲੇ ਦਾ ਟੱਕਰ ਪਰ ਨੰਬਰ ਆ ਕਹਿੰਦੇ ਫਾਨੇ ਸ਼ੋਰਕੋਟ ਵਾਲੇ ਦਾ ਹੈ। ਅਗਲੀ ਰੇਡ ਤੇ ਕਹਿੰਦੇ ਨਬੀਲ ਮਧੇਸ਼ਾ ਆ ਗਿਆ ਹੈ। ਸੋ ਬੜੀ ਮਿਹਰਬਾਨੀ ਸ਼ੁਕਰੀਆ जनाब चौरी उमर गुजर गौरसी यूएस वाले और जनाब चौरी हारिस गुजर और जनाब चौरी चाचा रमजान यूएस वाला वेलकम जिंदाबाद जी आए और जनाब चौरी इफ्तिकार गुजर गुजर यूएस वाला बड़ी मेहरबानी शुक्रिया जनाब उस्ताद अयूब गुजर बड़ी मेहरबानी शुक्रिया जिंदाबाद जी आए और रेड पाउन ਲਈ ਕਹਿੰਦੇ ਟੋਕਾ ਵੱਧ ਗਿਆ ਖੇਡ ਦੇ ਮੈਦਾਨ ਦੇ ਵਿੱਚ। ਇਹ ਕਹਿੰਦੇ ਉੱਚੇ ਲੰਮੇ ਕੱਦ ਵਾਲੇ ਖਿਡਾਰੀ ਨੇ ਅੱਗੇ ਵੱਲ ਵੱਧ ਕੇ ਰੇਡ ਪਾਈ ਹੋਈ ਹੈ। ਪੂਰੇ 4 ਬਰਾਰ ਖਰਲ ਵਰਗੇ ਜ਼ੈਨ ਰਾਜੇ ਵਰਗੇ ਜ਼ੁਲਕਰਨੈਨ ਡੋਗਰ ਵਰਗੇ ਜਾਨੀ ਜੱਟ ਵਰਗੇ ਚਾਰੇ ਦੇ ਚਾਰੇ ਤਿਆਰ ਹੈ। ਆਇਆ ਕਹਿੰਦੇ ਜਾਨੀ ओके जी जी ओके सर चल भी कबड्डी कबड्डी पाउण वास्ते पंटू इस समय खेड मैदान दे विच बल्ले बल्ले कराउंदा होया आओ वे कबड्डी कहंदे पंटू दी है उधरले पासे आजान वाला है आओ वे कहंदे बल्ले बल्ले कराउंदा होया। सो वेलकम जिंदाबाद जनाब चौरी उमर गुजर गौरसी यूएस वाले और जनाब चौरी हारिस गुजर यूएस वाले और लगे जान वाला ते पंटू और पॉइंट पंटू दे खाते जुड़दा होया जनाब बड़ी मेहरबानी शुक्रिया जनाब चौरी उमर गुजर गौरसी यूएस वाले आओ आए कहंदे साडे
ਚੇਚਾ ਪਰੌਣੇ ਆਓ ਆਏ ਕਹਿੰਦੇ ਅਮਰੀਕਾ ਵਾਲੇ ਆਓ ਆਏ ਕਹਿੰਦੇ ਚੋਰੀ ਉਮਰ ਗੁੱਜਰ ਗੋਰਸੀ ਆ ਵੇਖ ਬੱਲੇ ਬੱਲੇ ਕਰਾਉਂਦੇ ਹੋਏ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਾਉਂਦਾ ਹੋਇਆ ਆਓ ਨੰਬਰ ਕਹਿੰਦੇ ਸਿਰ ਦਾ ਜੋੜਿਆ ਮੁੰਡੇ ਨੇ ਆਪਣੀ ਟੀਮ ਲਈ ਆ ਗਿਆ ਰੇਡ ਪਾਉਣ ਨੂੰ ਕਹਿੰਦੇ ਉਮਰ ਖਿਤਾਬ ਬਿਰਗੇ ਚੋਰੀ ਉਮਰ ਗੁੱਜਰ ਗੋਰਸੀ ਆ ਯੂਐਸਏ ਵਾਲੇ ਵੱਡਾ ਭਰਾ ਉੱਪਰ ਗਿਆ ਕਹਿੰਦੇ ਪੈਂਦੀ ਰੇਡ ਇਹ ਉਮਰ ਖਿਤਾਬ ਬਿਰਗ ਕਬੱਡੀ ਪਾ ਰਿਹਾ ਹੈ ਜਾਂ ਫੀਚ ਆ ਰਿਹਾ ਆ ਬੰਦੇ ਪਰ ਬੰਦੇ ਤਿਆਰ ਬਰ ਤਿਆਰ ਹੈ ਪੈਂਦੀ ਰੇਡ ਇਹ ਕਹਿੰਦੇ ਫੇਰੇ ਕਿ ਲੱਖ ਲੱਖ ਦੀ ਪਊ ਕਬੱਡੀ ਜੱਫਾ ਲੱਖ ਲੱਖ ਦਾ ਵਿਆਹ ਜੀ ਦਾ ਚਾਹ ਹੁੰਦਾ ਕਮਲਗੇ 28 ਚੱਕ ਦੇ ਕਬੱਡੀ ਕੱਪ ਦਾ 28 ਵਾਲੇ ਕਬੱਡੀ ਕੱਪ ਦਾ ਆਜੋ ਭਾਈ ਜੀ 51 ਸਜਾਦਾ ਔਰ ਬਾ ਮੁਕਾਬਲਾ ਰਾਇਲ ਗੈਂਗ ਮੁਜ਼ੱਫਲ ਬੂਟਾ ਭਾਈ ਜੀ ਦੋਵੇਂ ਕਬੱਡੀ ਕਲੱਬ ਗਰਾਊਂਡੇ ਆਜੋ ਮਿਹਰਬਾਨੀ ਕਰਕੇ ਦੋਵੇਂ ਕਲੱਬ ਗਰਾਊਂਡੇ ਆਜੋ ਬੜੀ ਮਿਹਰਬਾਨੀ ਸ਼ੁਕਰੀਆ ਜਨਾਬ ਚੌਰੀ ਉਮਰ ਗੁੱਜਰ ਗੋਰਸੀ ਯੂਐਸਏ ਵਾਲੇ ਅੱਜ ਬੱਲੇ ਬੱਲੇ ਕਰਵਾ ਰਿਹਾ ਅੱਜ 28 ਚੱਕ ਦੇ ਵਿੱਚ ਕਹਿੰਦੇ ਆ ਟੌਪ ਲੈਵਲ ਦਾ ਕਬੱਡੀ ਕੱਪ ਕਰਾਇਆ ਔਰ ਲੱਗਾ ਸੁਲਕਰ ਨੇ ਟੋਕਰ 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 ਟਿਕ ਟਿਕ ਕਰਦੀ ਸਮੇਂ ਦੀ ਘੜੀ ਔਰ ਗੁਜ਼ਰਦਾ ਹੋਇਆ ਵੇਲਾ ਔਰ ਪੁਆਇੰਟ ਦੇਖਾਂਗੇ ਕਿਤੇ ਖਾਤੇ ਜੁੜਦਾ ਹੈ ਆਓ ਵੇ ਕਹਿੰਦੇ ਆ ਕਾਬੂ ਕੀਤਾ ਹੈ ਔਰ ਪੁਆਇੰਟ ਜਾ ਬਲਣ ਦਾ ਹੋ ਗਿਆ ਜੀ ਜਨਾਬ ਬੜੀ ਮਿਹਰਬਾਨੀ ਸ਼ੁਕਰੀਆ ਜ਼ਿੰਦਾਬਾਦ ਔਰ ਸਾਡੇ ਵੀਆਈਪੀ ਪਰੌਣੇ ਜਨਾਬ ਚੇਚਾ ਪਰੌਣੇ ਸਾਡੀ ਪ੍ਰਿਆ ਦੇ ਪ੍ਰਧਾਨ ਸਾਡੇ ਚੀਫ ਗੈਸਟ ਦੀ ਵੱਡਾ ਨਾ ਵੱਡੀ ਪੱਗ ਵੱਡੀ ਚੰਦਰਾ ਜਨਾਬ ਬੜੀ ਮਿਹਰਬਾਨੀ ਸ਼ੁਕਰੀਆ ਚੌਰੀ ਉਮਰ ਗੁੱਜਰ ਗੋਰਸੀ ਯੂਐਸਏ ਵਾਲੇ ਔਰ ਜਨਾਬ ਚਾਚਾ ਰਮਜ਼ਾਨ ਯੂਐਸਏ ਵਾਲੇ ਬੜੀ ਮਿਹਰਬਾਨੀ ਸ਼ੁਕਰੀਆ ਜਨਾਬ ਚੌਰੀ ਇਫਤਕਾਰ ਗੁੱਜਰ ਯੂਐਸਏ ਵਾਲੇ ਔਰ ਜਨਾਬ ਚੌਰੀ ਅਯੂਬ ਗੁੱਜਰ ਜਨਾਬ ਬੜੀ ਮਿਹਰਬਾਨੀ ਸ਼ੁਕਰੀਆ ਜ਼ਿੰਦਾਬਾਦ ਔਰ ਭਾਈ ਸਾਡਾ ਅਲਮਾਸ ਗੁੱਜਰ बड़ी मेहरबानी शुक्रिया जिंदाबाद और मजर गुजर जी बड़ी मेहरबानी शुक्रिया जिंदाबाद और फदूल गुजर यूएसए आज कहते पल्ले पल्ले करा रहे हैं ਅੱਜ ਕਹਿੰਦੇ ਟੌਪ ਲੈਵਲ ਦਾ ਕਬੱਡੀ ਕੱਪ ਕਰਾ ਰਿਹਾ ਹੈ ਅੱਜ 28 ਚੱਕ ਦੇ ਵਿੱਚ ਕਹਿੰਦੇ ਅੱਜ ਝੰਡੇ ਕੱਢੇ ਆ ਅੱਜ ਕਹਿੰਦੇ ਝੰਡੇ ਕੱਢੇ ਆ ਤੇ ਇਹ ਗੁੱਜਰ ਜੀ ਬੜੀ ਮਿਹਰਬਾਨੀ ਸ਼ੁਕਰੀਆ ਵਸੀਮ ਗੁੱਜਰ 109 ਵਾਲੇ ਬੜੀ ਮਿਹਰਬਾਨੀ ਸ਼ੁਕਰੀਆ ਜਨਾਬ ਤੁਹਾਡੇ ਪਿਆਰ ਮੁਹੱਬਤ ਪ੍ਰੀਤ ਦਾ ਔਰ ਅਲੀ ਗੁੱਜਰ ਜੀ ਬਹੁਤ ਧੰਨਵਾਦ ਹੈ और रेड पौली कहते हमाद पंटू बढ़ गया खेड दे मैदान विच रेड पौली मुरे चार ते चारे दे चारे तैयार ने और कहते हमाद पंटू दी पई हो रेड मुरे जान बाले वर्गे परवेज गुजर वर्गे अली वर्गे और कहते चारे दे चारे तैयार है आया कहते परवेज गुजर ते पंटू सट लगी है खिडारी दे किसे खिडारी दे सट ना लगे क्योंकि मावा दे बली पुत मावा दे बलवान जोधे आ ये जिद्दां घरों खेडणे आए ने उदां ही खेड के सुखी सादी घरां नूं जाण क्योंकि मावा नूं उडीक हुंदी है मावा नूं आस हुंदी है कि साडे पुत घरों खेडण गए ने जिद्दां खेडण गए ने उदां ही खेड के सुखी सादी घरां नूं आउण कि आप धुप्पां विच रह के मैनूं शाह करदी है मैं किद्दां पै जा माड़े कम्मां 'च मेरी फिक्र मेरी मां करदी है ये कहंदे मापियां नूं फिक्र होती है क्योंकि एडे एडे बड़े मल पालने कोई सौखे नहीं खाला जी का बाड़ा नहीं ये कहंदे इन्हां ने मापियां दे घर खादे हुंदे आ ये घर दीयां कंधां तिकर खा जांदे आ ये मावां दे बली पुत मावां दे बलवान जोधे मालक अपनी किरपा इन्हां खेड मैदानां दे बनाई रखे अपनी रहमत इन्हां खेड मैदानां दे बनाई रखे किसे खिडारी दे सट ना वजे और भाई जी उधर फार्म दे के जिन्हां दे मोटरसाइकिल लगे ना मेहरबानी पीछे कर लो गड्डी आ गई कहंदी साडी खुराक वाली मेहरबानी करके जिन्हां दे मोटरसाइकिल लगे ना फार्म दे अगे परे कर लो जी बड़ी मेहरबानी शुक्रिया जनाब चौरी उमर गुजर गौरसी अज बल्ले बल्ले कराने जा रहे हैं और कहंदे 28 जग दे विच टॉप लेवल दा कबड्डी कप कराया है सो बड़ी मेहरबानी शुक्रिया और साडा भाई बंटू हल्क जी सट महसूस कीती है बड़ी मेहरबानी शुक्रिया जिंदाबाद अज भाई जी लहिंदे पंजाब दे विच टॉप लेवल दा कबड्डी कप 28 जग दे विच करा रहे हैं जनाब चौरी उमर गुजर गौरसी यूएसए वाले अज बल्ले बल्ले कराउंदे होए हुण भाई जी कबड्डी दे नाल जोड़दे आ कबड्डी देखांगे कबड्डी कौन पाएगा किदे हिस्से आएगी केड़े खिडारी अगे बल बध के रेड पाएगा चौरी उमर गुजर गौरसी ਇਹ ਕਹਿੰਦੇ ਦੁਨੀਆ ਦੇ ਸਰਪੰਚ ਦੇਸ਼ ਤੋਂ ਆਇਆ ਹੈ
USA ਕਹਿੰਦੇ ਦੁਨੀਆ ਦਾ ਸਰਪੰਚ ਦੇਸ਼ ਮੰਨਿਆ ਗਿਆ। ਕਹਿੰਦੇ USA ਵਾਲੇ ਜਨਾਬ ਚੋਰੀ ਉਮਰ ਗੁੱਜਰ ਖੋਰਸੀ ਇਹ ਦੁਨੀਆ ਦੇ ਸਰਪੰਚ ਦੇਸ਼ ਤੋਂ ਪੁੱਜੇ ਨੇ ਅੱਜ ਦੇ ਇਸ ਕਬੱਡੀ ਕੱਪ ਦੇ। ਸੋ ਮੈਚ ਆਪਾਂ ਸ਼ੁਰੂ ਕਰਾ ਦਈਏ। ਚੱਲਦੇ ਹੋ ਮੈਚ ਦੇ ਪੁਆਇੰਟ ਕਾਦਰਾਬਾਦ ਕਬੱਡੀ ਕਲੱਬ ਦੇ ਪੁਆਇੰਟ 25 ਤੇ 6 ਚੱਕਦੇ 26.5। ਇੱਕ ਵਾਰੀ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਔਰ ਰੇਡ ਖੇਡ ਦੇ ਮੈਦਾਨ ਵਿੱਚ ਪਈ ਡਬਲ ਟੱਚ ਸਾਰਾ ਟੱਬਰ ਟੁੱਟ ਪੈਂਦਾ ਆ। ਆਹ ਨੰਬਰ ਕਹਿੰਦੇ ਰੇਡਰ ਦਾ ਹੋ ਗਿਆ ਆ। ਆਹ ਨੰਬਰ ਕਹਿੰਦੇ ਕਾਦਰਾਬਾਦ ਦੀ ਟੀਮ ਦੇ ਖਾਤੇ ਅਗਲੀ ਰੇਡ ਪਾਉਣ ਲਈ ਆ ਕਹਿੰਦੇ ਨਬੀਲ ਮਦੇਸ਼ਾ 49 ਮੁੰਡੇ ਪਿੰਡ ਵਾਲਾ ਖੇਡ ਦੇ ਮੈਦਾਨ ਵਿੱਚ ਵੱਧ ਗਿਆ ਜਿਹਦੀ ਖੇਡ ਉੱਤੇ ਚੋਰੀ ਸੁਫਿਆਨ ਗਿੱਲ ਮਾਣ ਕਰਦਾ ਆ। ਇਹ ਕਹਿੰਦੇ ਚੋਰੀ ਸੁਫਿਆਨ ਗਿੱਲ ਦਾ ਚਿਹਤਾ ਜਿਹੜੀ ਅੱਗੇ ਵੱਲ ਵੱਧ ਕੇ ਰੇਡ ਖੇਡ ਦੇ ਮੈਦਾਨ ਵਿੱਚ ਪਾਈ ਹੋਈ ਹੈ। ਇਹ ਨਬੀਲ ਮਦੇਸ਼ਾ ਪੂਰੇ 4 ਨਬੀਲ ਮਦੇਸ਼ੇ ਵਰਗੇ ਆ ਕਹਿੰਦੇ ਨਬੀਲ ਮਦੇਸ਼ੇ ਦੀ ਟੱਕਰ ਮਦੇਸ਼ੇ ਦੇ ਨਾਲ। ਪਰ ਆ ਆਇਆ ਮੁੰਡਾ ਕਹਿੰਦੇ 49 ਮੁੰਡੇ ਪਿੰਡ ਵਾਲਾ ਨੰਬਰ ਆਪਣੀ ਟੀਮ ਦੇ ਖਾਤੇ ਚੋਟੀ ਦਾ ਆ ਸਿਰੇ ਦਾ ਨੰਬਰ ਜੋੜ ਗਿਆ ਆ। ਅਗਲੀ ਰੇਡ ਪਾਉਣ ਲਈ ਰਾਣਾ ਹੈਦਰ ਆ ਗਿਆ ਹੈ। ਇਹ ਕਹਿੰਦੇ ਰਾਣਾ ਹੈਦਰ 3 ਸਾਲ ਲਗਾਤਾਰ ਇੰਗਲੈਂਡ ਦੇ ਮੈਦਾਨਾਂ ਵਿੱਚ ਤਕੜਾ ਖੇਡਿਆ ਤੇ ਇੰਗਲੈਂਡ ਦੇ ਵਿੱਚ 2 ਸੈਕਿੰਡਾਂ ਦੇ ਵਿੱਚ ਰੇਡ ਪਾ ਕੇ ਇਹਨੇ ਰਿਕਾਰਡ ਲਾਇਆ ਹੈ। ਇਹ ਕਹਿੰਦੇ ਰਾਣਾ ਹੈਦਰ ਰੇਡ ਪਾਉਣ ਲਈ ਤੇ ਟੱਕਰ ਅਬਰਾਰ ਖਰਲ 55 ਬੁਰਜ ਵਾਲਾ ਰਾਣਾ ਹੈਦਰ। ਇੱਧਰ ਆ ਰਹੀ ਆਪਾਂ ਆ ਹਾਰਸ ਗੁੱਜਰ ਜੀ ਰਾਣਾ ਹੈਦਰ ਭਰਾ ਬਣਿਆ। ਇੱਧਰ ਆ ਜਾ ਆਣ ਕੇ ਆਪਾਂ ਮਾਣ ਸਤਿਕਾਰ ਲੈ ਲਈਏ। ਹਾਰਸ ਗੁੱਜਰ ਜੀ ਗੁੱਜਰ ਪਰ ਹਾਰਸ ਗੁੱਜਰ ਕਹਿੰਦਾ ਰਾਣਾ ਹੈਦਰ ਜੀ ਇੱਧਰ ਆ ਮਾਣ ਸਨਮਾਨ ਕਰੀਏ। ਹੁਣ ਕਬੱਡੀ ਦੇਖਾਂਗੇ। ਹੋ ਕਬੱਡੀ ਬਣ ਵਾਸਤੇ ਕਹਿੰਦੇ ਅਗਲੇ ਵੱਲ ਵਾਧਾ ਹੋਇਆ। ਚੱਲ ਬਈ ਉਮਰ ਖਤਾਬ ਪਿਰਕਾ ਦਾ ਸ਼ਹਿਰ ਪੁੱਤਰ ਆਉ ਲੱਗਾ ਜਾਣ ਵਾਲਾ ਪਰ ਪੁਆਇੰਟ ਉਮਰ ਖਤਾਬ ਪਿਰਕ ਦੇ ਖਾਤੇ ਜੁੜਦਾ ਹੋਇਆ। ਉਮਰ ਖਤਾਬ ਪਿਰਕ ਦੇ ਖਾਤੇ ਭਾਈ ਇੱਥੋਂ ਰਸਤਾ ਦੇ ਦਿਓ ਮੱਜੀ ਭਾਈ ਇੱਥੋਂ ਰਸਤਾ ਦੇ ਦਿਓ। ਟੀਮ ਇੰਟਰ ਹੋਣ ਲੱਗੀ ਇਧਰੋਂ ਸ਼ਾਕਨ ਸ਼ੇਰਦਿਲ 51 ਸਜਾਦਾ ਆਓ ਵੇ ਕਹਿੰਦੇ ਟੀਮ ਲੈ ਕੇ ਗਰਾਊਂਡੇ ਆਉਣ ਨੂੰ ਬਿਲਕੁਲ ਤਿਆਰ ਭਾਜੀ। ਜਗ੍ਹਾ ਦੇ ਦਿਓ ਯਾਰੇ ਮਿਹਰਬਾਨੀ ਭਾਜੀ ਗੁਜ਼ਰਨ ਵਾਸਤੇ ਜਗ੍ਹਾ ਦੇ ਦਿਓ। ਆ ਗਰਾਊਂਡ ਆਪਾਂ ਕਲੀਅਰ ਕਰ ਦਈਏ ਜਗ੍ਹਾ ਕਲੀਅਰ ਕਰ ਦਈਏ। ਟੀਮ ਖੇਡ ਦੇ ਮੈਦਾਨ ਵਿੱਚ ਜ਼ੁਲਕਰਨਾਨ ਡੋਗਰ ਜੇ ਜਫਾ ਲਾਵੇ। ਹਾਰਸ ਗੁੱਜਰ ਜੀ ਉਹਨਾਂ ਵੱਲੋਂ 2000 ਆਇਆ ਕਹਿੰਦੇ ਜ਼ੈਨ ਰਾਜਾ ਤੇ ਰੇਡ ਕਹਿੰਦੇ ਫਾਦੇ ਸ਼ੋਰਕੋਟ ਵਾਲੇ ਦੀ। ਜ਼ੈਨ ਰਾਜਾ ਇਹ ਕਹਿੰਦੇ ਇੰਜੀਨੀਅਰ ਹੈ ਇਹ ਪੜਿਆ ਲਿਖਿਆ। ਇੱਧਰ ਆ ਜੀ ਆਪਾਂ ਜ਼ੈਨ ਰਾਜਾ ਜੀ ਆਇਆ ਕਹਿੰਦੇ ਗੁੱਜਰ ਪਰਿਵਾਰ ਦੇ ਬੱਬਰ ਸ਼ੇਰ ਹਾਰਸ ਗੁੱਜਰ ਤੇ ਨਾਲ ਕਹਿੰਦੇ ਲਿਬਾਸ ਗੁੱਜਰ ਜੀ ਉਹਨਾਂ ਵੱਲੋਂ ਵੱਡੇ ਮਾਣ ਸਤਿਕਾਰ ਦਿੱਤੇ ਜਾ ਰਹੇ ਆ। ਤੇ ਰੇਡ ਪਾਉਣ ਲਈ ਨਬੀਲ ਮਦੇਸ਼ਾ ਆ ਗਿਆ ਹੈ। ਚੱਲ ਵੀ ਕਬੱਡੀ ਨਬੀਲ ਮਦੇਸ਼ੇ ਦੀ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਾਉਂਦਾ ਹੋਇਆ। ਉਧਰਲੇ ਪਾਸੇ ਨਬੀਲ ਔਰ ਕਹਿੰਦੇ ਆਜ਼ਾਨ ਵਾਲਾ ਹੈ। ਆਓ ਵੇਖ ਟੱਕ ਲੈਣ ਦੀ ਕੋਸ਼ਿਸ਼ ਕਰਦਾ ਵੇ ਕਿੰਨੂੰ ਟੱਚ ਕਰਦਾ। ਆਓ 2 ਨੰਬਰ ਤੋਂ ਲੱਗਾ ਮੁੰਡਾ ਔਰ ਪੁਆਇੰਟ ਆ ਇਧਰ ਨਬੀਲ ਮਦੇਸ਼ਾ ਜੀ ਇਧਰ ਕੀ ਜਨਾਬ ਚੋਰੀ ਹਾਰਸ ਗੁੱਜਰ ਕਹਿੰਦੇ ਇੱਧਰ ਆ ਤੇਰੀ ਮਾਨ ਸੇਵਾ ਕਰੀਏ। ਆ ਕਹਿੰਦੇ ਮੁੱਲ ਪਾਣੇ ਕਬੱਡੀ ਦੇ ਅੱਜ ਕਹਿੰਦੇ ਬੱਲੇ ਬੱਲੇ ਕਰਾਉਣੀ ਯਾਰ ਕਬੱਡੀ ਕਹਿੰਦੇ। ਇਹ ਕਹਿੰਦੇ ਹਾਰਸ ਗੁੱਜਰ ਜੀ ਹੈ ਕਿ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਦੇ ਆ ਜਿਹੜੀ ਝੁਕਦੀ ਨਹੀਂ ਅਸੀਂ ਉਹ ਦੌੜ ਹੁੰਦੇ ਆ। ਇਹ ਕਹਿੰਦੇ ਹਾਰਸ ਗੁੱਜਰ ਜੀ ਇੱਧਰ ਕਹਿੰਦੇ ਰਾਜਾ ਫੇਰ ਗਿਆ ਰਾਜਾ ਤੇ ਰਾਣਾ ਹੈਦਰ। ਆ ਨੰਬਰ ਕਹਿੰਦੇ ਰਾਜੇ ਜ਼ੈਨ ਦਾ ਆਇਆ। ਰਾਜਾ ਜੀ ਇੱਧਰ ਆ ਰਹੀ ਆਪਾਂ। ਇਹ ਕਹਿੰਦੇ ਆ ਗੁੱਜਰ ਪਰਿਵਾਰ ਦੇ ਪ੍ਰਧਾਨ ਪੋਤੇ ਆ। ਇਹ ਕਹਿੰਦੇ ਖਿਡਾਰੀਆਂ ਦਾ ਮੁੱਲ ਪਾਉਂਦੇ ਆ। ਹਾਰਸ ਜੀ ਗੁੱਜਰ ਸਾਹਿਬ ਉਹਨਾਂ ਵੱਲੋਂ ਵੱਡੇ ਮਾਣ ਸਤਿਕਾਰ। ਇੱਧਰੋਂ ਆਪਾਂ ਸਟੇਜ ਤੋਂ ਵੀ ਲੈ ਲਈਏ। ਆਓ ਕਹਿੰਦੇ USA ਵਾਲਾ ਉਮਰ ਗੁੱਜਰ ਗੋਰਸੀ ਇਹ ਕਹਿੰਦੇ ਦੁਨੀਆ ਦੇ ਸਰਪੰਚ ਦੇਸ਼ ਤੋਂ ਪੁੱਜਿਆ ਹੋਇਆ। ਨਾਲ ਕਹਿੰਦੇ ਅਯੂਬ ਗੁੱਜਰ ਇਫਤਖਾਰ ਗੁੱਜਰ ਜੀ ਉਹਨਾਂ ਵੱਲੋਂ ਵੀ ਵੱਡੇ ਮਾਣ ਦਿੱਤੇ ਜਾ ਰਹੇ ਆ। ਰੇਡ ਕਹਿੰਦੇ ਉਮਰ ਖਿਤਾਬ ਬਿਰਕ ਦੀ ਪੈ ਗਈ ਹੈ। ਇਹ ਕਹਿੰਦੇ 26 ਚੱਕ ਵਾਲਾ ਇਹ ਗਵਾਂਢੀ ਪਿੰਡ ਵਾਲੇ ਦੀ ਪਈ ਹੋ ਰੇਡ ਤੇ ਟੱਕਰ ਕਹਿੰਦੇ ਨਬੀਲ ਮਦੇਸ਼ੇ ਦੇ ਨਾਲ ਹੋਈ ਹੈ। ਪਰ ਨੰਬਰ ਉਮਰ ਖਿਤਾਬ ਬਿਰਕ ਦਾ ਆ। ਆਸ਼ਰਪੁਰਾ ਚੱਕ ਬੈਗ ਤੇ ਆ ਜਾ ਉੱਥੇ ਹੀ। ਉਧਰਲੇ ਪਾਸੇ ਕਬੱਡੀ ਪਣ ਵਾਸਤੇ ਅਗਲੇ ਵੱਲ ਵਾਧਾ ਹੋਇਆ। ਆਓ ਵੇ ਕਹਿੰਦੇ ਜ਼ੁਲਕਰਨਾਨ ਡੋਗਰ ਨੂੰ ਟੱਚ ਕੀਤਾ। ਹੁਣ ਕਹਿੰਦੇ ਕਿ ਵਿਸਣ ਦਾ ਇਸ਼ਾਰਾ ਦੇਖਾਂਗੇ। ਉਹ ਪੁਆਇੰਟ ਕਿਤੇ ਖਾਤੇ ਜੁੜਦਾ ਹੈ। ਆ ਯਾਫਲੈਂਡ ਦਾ ਪੁਆਇੰਟ ਹੈ ਔਰ ਪੁਆਇੰਟ ਆ ਯਾਫਲੈਂਡ ਦਾ ਹੈ। ਸਭ ਬੜੀ ਮਿਹਰਬਾਨੀ ਸ਼ੁਕਰੀਆ ਜਨਾਬ ਉਸਤਾਦ ਅਯੂਬ ਗੁਜਰ ਜੀ ਬੜੀ ਮਿਹਰਬਾਨੀ ਸ਼ੁਕਰੀਆ ਉਸਤਾਦ ਦੇ ਮੁਹਤਰਮ ਜਨਾਬ 28 ਚੱਕ ਦਾ ਮਾਣ
ਬੜੀ ਮਿਹਰਬਾਨੀ ਸ਼ੁਕਰੀਆ ਜ਼ਿੰਦਾਬਾਦ ਭਾਈ ਯਾਰ ਇਧਰਲੇ ਪਾਸੇ ਜੋ ਰਸਤਾ ਦਵਾਂਗੇ ਫੇਰ ਹੀ ਆਪਾਂ ਕਬੱਡੀ ਦੇਖਾਂਗੇ ਯਾਰ ਢੋਲ ਵਾਲਾ ਥੋੜਾ ਜਿਹਾ ਰਸਤਾ ਦੇ ਗਿਆ ਟੀਮ ਆਉਣ ਲੱਗੀ ਗਰਾਊਂਡ ਦੇ ਵਿੱਚ ਟੀਮ ਗਰਾਊਂਡ ਦੇ ਵਿੱਚ ਐਂਟਰ ਹੋਣ ਜਾ ਰਹੀ ਹੈ ਜਨਾਬ ਚੋਰੀ ਹਾਰਸ ਗੁੱਜਰ ਜੀ ਉਹਨਾਂ ਦਾ ਤਾਇਆ ਜੀ ਜਨਾਬ ਚੋਰੀ ਅਯੂਬ ਗੁੱਜਰ ਜੀ ਬਹੁਤ ਵੱਡਾ ਧੰਨਵਾਦ ਹੈ ਤਾਜ ਗੁੱਜਰ ਦੇ ਕਹਿੰਦੇ ਬ੍ਰਦਰ ਹਾਰਸ ਗੁੱਜਰ ਦੇ ਕਹਿੰਦੇ ਫਾਦਰ ਸਾਹਿਬ ਤਾਜ ਗੁੱਜਰ ਜੀ ਬਹੁਤ ਵੱਡਾ ਧੰਨਵਾਦ ਹੈ ਉਧਰ ਕਹਿੰਦੇ ਚੋਰੀ ਉਮਰ ਗੁੱਜਰ ਗੋਰਸੀ ਯੂਐਸਏ ਵਾਲੇ ਵੱਡਾ ਨਾਮ ਹੈ ਲੈਂਦੇ ਪੰਜਾਬ ਦੇ ਵਿੱਚ ਤੇ ਮੈਚ ਆਪਾਂ ਸ਼ੁਰੂ ਕਰਾ ਦਈਏ ਜਲਦ ਤੋਂ ਜਲਦ ਜਿਹੜਾ ਵੀ ਕੋਈ ਰੌਲਾ ਆਪਾਂ ਪਿਆਰ ਦੇ ਨਾਲ ਨਿਬੇੜ ਲਈਏ ਦੋ ਚੋਟੀ ਦੀਆਂ ਟੀਮਾਂ ਦਰਮਿਆਨ ਸਿਰੇ ਦੀ ਟੱਕਰ ਖੇਡੀ ਜਾ ਰਹੀ ਹੈ ਇੱਕ ਪਾਸੇ ਕਹਿੰਦੇ ਬਾਲਾ ਕਬੱਡੀ ਕਲੱਬ ਹੈ 8 ਚੱਕ ਚੋਰੀ ਸੁਫਿਆਨ ਗਿੱਲ ਬਾਬਾ ਖਾਲਦ ਵਾਲਾ ਤਾਰਕ ਵਾਲਾ ਤੇ ਸਾਜਿਦ ਵਾਲਾ ਤੇ ਨਾਲ ਕਹਿੰਦੇ ਆਮਰ ਬੱਟ ਹੋਣਾ ਦੀ ਟੀਮ ਹੈ ਤੇ ਦੂਜੇ ਬੰਨੇ ਟੀਮ ਕਹਿੰਦੇ ਕਾਦਰਾਬਾਦ ਆ ਉਸਤਾਦ ਨਸੀਰ ਤੇ ਨਾਜੀ ਵੜਾ ਹੋਣਾ ਦੀ ਟੀਮ ਆ ਦੋ ਚੋਟੀ ਦੀਆਂ ਟੀਮਾਂ ਦਰਮਿਆਨ ਸਿਰੇ ਦੀ ਟੱਕਰ ਖੇਡੀ ਜਾ ਰਹੀ ਹੈ ਇਹ ਕਹਿੰਦੇ 28 ਚੱਕ ਪਿੰਡ ਵਿੱਚ ਵੱਡੀਆਂ ਰੌਣਕਾਂ ਲੱਗੀਆਂ ਨੇ ਇਹ ਕਹਿੰਦੇ ਹਾਰਸ ਗੁੱਜਰ ਤੇ ਨਾਲ ਕਹਿੰਦੇ ਉਮਰ ਗੁੱਜਰ ਗੋਰਸੀ ਉਹਨਾਂ ਦਾ ਕਰਕੇ ਚੋਟੀ ਦੇ ਮਾਲਾਂ 'ਚ ਕਹਿੰਦੇ 28 ਚੱਕ ਦੇ ਵਿੱਚ ਇਕੱਠੇ ਹੋਏ ਆ ਫੈਸਲੀ ਰੈਫਰੀ ਦਾ ਫੈਸਲਾ ਟਾਲਿਆ ਇੰਤਜ਼ਾਮੀਆ ਕਮੇਟੀ ਵੱਲੋਂ ਐਲਾਨ ਆ ਵੀ ਜਿਹੜਾ ਰੈਫਰੀ ਨੇ ਫੈਸਲਾ ਕਰਤਾ ਉਹ ਮੰਨਣਯੋਗ ਹੈ ਨੰਬਰ ਆਪਾਂ ਜਲਦ ਕਲੀਅਰ ਕਰ ਦਈਏ ਜਿਹੜਾ ਵੀ ਕੋਈ ਰੌਲਾ ਆਪਾਂ ਪਿਆਰ ਦੇ ਨਾਲ ਨਿਬੇੜ ਲਈਏ ਅਵੈਸ ਕਿੰਗ ਭਰਾ ਬਣਿਆ ਜਿਹੜਾ ਵੀ ਕੋਈ ਰੌਲਾ ਪਿਆਰ ਦੇ ਨਾਲ ਨਿਬੇੜ ਦੇ ਅਵੈਸ ਕਿੰਗ ਇਹ ਕਹਿੰਦੇ ਸਾਡੇ ਇਲਾਕੇ ਦਾ ਮਾਣ ਹੈ ਸਾਡੇ ਇਲਾਕੇ ਦੀ ਸ਼ਾਨ ਹੈ ਅਵੈਸ ਕਿੰਗ 56 ਛੋਟੇ ਘਿਆਲੇ ਵਾਲਾ ਰੌਲਾ ਆਪਾਂ ਜਲਦ ਜੀ ਬੜੀ ਮਿਹਰਬਾਨੀ ਸ਼ੁਕਰੀਆ ਜ਼ਿੰਦਾਬਾਦ ਜਨਾਬ ਸਾਡੇ ਵੀਆਈਪੀ ਮਹਿਮਾਨ ਚੜ੍ਹਦੀ ਕਲਾ ਦੇ ਵਿੱਚ ਵੱਡਾ ਨਾਮ ਜਨਾਬ ਉਸਤਾਦ ਨਸੀਰ ਸਾਹਿਬ ਜੀ ਜਿਹੜਾ ਦੁਪਹਿਰ ਨੇ ਫੈਸਲਾ ਕਰਨਾ ਨਾ ਮੰਨਿਆ ਹੋ ਹੀ ਜਾਣਾ ਆ ਸੋ ਮਿਹਰਬਾਨੀ ਕਰਨੀ ਹੈ ਇਹ ਰੈਫਰੀ ਨੇ ਜਿਹੜੇ ਸਾਡੇ ਬ੍ਰਾਂਡ ਰੈਫਰੀ ਹੈ ਸੋ ਮਿਹਰਬਾਨੀ ਕਰਨੀ ਹੈ ਸੋ ਬੜੀ ਮਿਹਰਬਾਨੀ ਸ਼ੁਕਰੀਆ ਜਨਾਬ ਚੌਰੀ ਇਫਤਕਾਰ ਗੁੱਜਰ ਯੂਐਸਏ ਵਾਲੇ ਬਾਜੀ ਦੋਵਾਂ ਕਮੈਂਟੇਟਰਾਂ ਦਾ ਮਾਣ ਸਨਮਾਨ ਪਿਆਰ ਮੁਹੱਬਤ ਪ੍ਰੀਤ ਕਰਦੇ ਹੋਏ ਸੋ ਬੜੀ ਮਿਹਰਬਾਨੀ ਸ਼ੁਕਰੀਆ ਜਨਾਬ ਚੌਰੀ ਇਫਤਕਾਰ ਗੁੱਜਰ ਜੀ ਬਹੁਤ ਮਿਹਰਬਾਨੀ ਸ਼ੁਕਰੀਆ ਪਿਆਰ ਨਾਲ ਜਿਹੜਾ ਇੱਕ ਰੌਲਾ ਆਪਾਂ ਪਿਆਰ ਦੇ ਨਾਲ ਨਿਬੇੜ ਲਈਏ ਆਪਾਂ ਇਦਾਂ ਟਾਈਮ ਜਾਇਆ ਨਾ ਕਰੀਏ ਕਿਉਂਕਿ ਲੋਕ ਜਿਹੜੇ ਦੂਰੋਂ ਆਏ ਹੋਏ ਨੇ ਕਬੱਡੀ ਦੇਖਣ ਲਈ ਹੌਲੀ ਇਕੱਠ ਵਧਦਾ ਜਾ ਰਿਹਾ ਆ ਟੀਮ ਕਹਿੰਦੇ ਮੁਜੰਮਲ ਬੂਟਾ ਰਾਇਲ ਕਿੰਗ ਖੇਡ ਦੇ ਮੈਦਾਨ ਵਿੱਚ ਆ ਕੇ ਉਸਤਾਦ ਫਾਰੀ ਗੁੱਜਰ ਸਭ ਤੋਂ ਅੱਗੇ ਕਹਿੰਦੇ ਮੁੰਡਾ ਰਾਣਾ ਚਾਂਦ ਆ ਰਾਣਾ ਅੱਤਾ ਰਾਣਾ ਕਾਮੀ ਐਸਰ ਕਸਾਈ ਤਿੰਨ ਰਾਣੇ ਕਹਿੰਦੇ ਅੱਗੇ ਲੱਗੇ ਹੋਏ ਆ ਤੇ ਪਿੱਛੇ ਕਹਿੰਦੇ ਰਾਣਾ ਭੈਰੀ ਵੀ ਆ ਗਿਆ ਆ ਨਾਲ ਕਹਿੰਦੇ ਦਾਨਾ ਗਿਰੇ ਵਾਲਿਆ ਤੇ ਨਾਲ ਮੀਆਂ ਮੁਕੱਦਸ ਆ ਐਸਨ ਕਸਾਈ ਵਰਗੇ ਆਨ ਕਹਿੰਦੇ ਚੋਟੀ ਦੀ ਟੀਮ ਖੇਡਦੇ ਮੈਦਾਨ ਦੇ ਵਿੱਚ ਧਾਰੀ ਆ ਮੀਆਂ ਮੁਕੱਦਸ ਵੀ ਕਹਿੰਦੇ ਨੈਸ਼ਨਲ ਕਬੱਡੀ ਐਸੋਸੀਏਸ਼ਨ ਆਫ ਪੀਸੀ ਦੇ ਪੂਰੇ ਸੀਜ਼ਨ ਦਾ ਬੈਸਟ ਜਾਫੀ ਬਣਿਆ ਆ ਇਹਨੇ ਵੱਡਾ ਰਿਕਾਰਡ ਲਾਇਆ ਕੈਨੇਡਾ ਦੇ ਵਿੱਚ ਪਹਿਲੇ ਸਾਲ ਗਿਆ ਤੇ ਪਹਿਲੇ ਸਾਲ ਹੀ ਪੂਰੇ ਸੀਜ਼ਨ ਦਾ ਬੈਸਟ ਬਣਿਆ ਆ ਔਰ ਬਾਈ ਜੀ ਅੱਗੇ ਵੀ ਗੱਲ ਹੋਈ ਸੀ ਗਰਾਊਂਡ ਦੇ ਵਿੱਚ ਰਸ਼ ਨਹੀਂ ਪਾਣਾ ਮਿਹਰਬਾਨੀ ਕਰਨੀ ਆ ਇੱਜ਼ਤ ਆਪਣੇ ਹੱਥ ਹੁੰਦੀ ਹੈ ਮਿਹਰਬਾਨੀ ਕਰਕੇ ਇੱਕ ਵਾਰੀ ਗਰਾਊਂਡ ਕਲੀਅਰ ਕਰੋ ਯਾਰ ਮਿਹਰਬਾਨੀ ਕਰਕੇ ਗਰਾਊਂਡ ਕਲੀਅਰ ਕਰੋ ਬਾਈ ਜੀ ਯਾਰ ਆਪਾਂ ਇਦਾਂ ਨਾ ਕਰਿਆ ਕਰੀਏ ਹਾਰਸ ਗੁੱਜਰ ਜੀ ਜਿਨ੍ਹਾਂ ਨੇ ਪਹਿਲੇ ਐਲਾਨ ਕੀਤਾ ਜੇ ਕੱਪ ਸਫਲ ਹੋਇਆ ਤੇ ਆਉਂਦੇ ਸਾਲ ਇਸ ਤੋਂ ਵੱਡਾ ਕੱਪ ਕਰਾਵਾਂਗੇ ਭਰਾਵਣਿਆ ਬਾਹਰ ਹੋ ਜਾਈਏ ਯਾਰ ਜਿਹੜਾ ਕੋਈ ਸਪੇਅਰ ਨੁਮਾਇੰਦਾ ਐਕਸ਼ਨ ਦੇ ਵਿੱਚ ਨਹੀਂ ਖਿਡਾਰੀ ਬਾਹਰ ਹੋ ਜੀ ਹੱਥ ਜੋੜ ਕੇ ਬੇਨਤੀ ਕਰਦੇ ਆ ਕਿਉਂਕਿ ਵੱਡਾ ਕੱਪ ਚੱਲ ਰਿਹਾ 28 ਦੇ ਵਿੱਚ ਸੋ ਆਪਾਂ ਜਿਹੜਾ ਹੈ ਮਾਹੌਲ ਖਰਾਬ ਨਾ ਕਰੀਏ ਮਾਹੌਲ ਬਣਿਆ ਰਹਿਣ ਦਈਏ ਡਿਸਪਲਿਨ ਜਿਹੜਾ ਟੀਮ ਆ ਗਈ ਆ ਗਰਾਊਂਡ ਦੇ ਸ਼ਾਗਰ ਸ਼ੇਰ ਦੇ ਲਈ ਆਓ ਆ ਗਿਆ ਕਹਿੰਦੇ ਹਸਨੈਨ ਤੈਯਬ ਆਓ ਆ ਗਿਆ ਸ਼ਬਾਦ ਆ ਸ਼ਹਜ਼ਾਦ ਆ ਗਿਆ ਆ ਨੁਕਰਾ ਕੋੜਾ ਤਾਲੀ ਮਾਰੋ ਹਾਜੀ ਸਲਮਾਨ ਮੁਗਲ ਔਰ ਵਾਰਸ ਆ ਗਿਆ ਆਓ ਆ ਗਿਆ ਕਹਿੰਦੇ ਮੱਛੋ ਜਾਦੂਗਰ ਆ ਭੂਬੇ ਵਾਲੇ ਵਰਗੇ ਹਾਮੀ ਅੰਬਰ ਸੰਧੂ ਆ ਗਿਆ ਬੈਦੁੱਲਾ ਕਹਿੰਦੇ
ਸਗੇੜੇ ਪਰਿਵਾਰ ਦਾ ਬੱਬਰ ਸ਼ੇਰ ਹਾਓ ਟੀਮ ਚੋਟੀ ਦੀ ਕਹਿੰਦੇ ਤਨਵੀਰ ਮੱਛੋ ਦਾ ਛੋਟਾ ਵੀਰ ਹਾਓ ਟੀਮ ਲੈ ਕੇ ਕਹਿੰਦੇ ਸਿਰ ਦੀ ਗਰਾਊਂਡ ਵਿੱਚ ਕਹਿੰਦੇ ਐਂਟਰ ਹੋ ਗਏ ਆ ਇਹ ਕਹਿੰਦੇ ਸਰੈਨ ਤਈਆ ਮੁੱਲਾਪੁਰੀਆ ਹਾਓ ਟੀਮ ਕਹਿੰਦੇ ਚੋਟੀ ਦੀ ਗਰਾਊਂਡ ਵਿੱਚ ਆ ਗਈ ਆ ਤੇ ਹਾਰਿਸ ਗੁੱਜਰ ਜੀ ਉਧਰ ਟਰਾਲੇ ਵੀ ਦੇਖੋ ਕਿੰਨਾ ਭਰ ਭਰ ਆ ਰਹੇ ਆ ਐਡਾ ਇਕੱਠ ਹੈ ਜਿਨ੍ਹਾਂ ਨੂੰ ਅੱਜ ਦਾ ਕਬੱਡੀ ਕੰਮ ਵਧੀਆ ਲੱਗਾ ਇੱਕ ਵਾਰੀ ਤਾੜੀ ਮਾਰ ਦਈਏ ਮੇਰੇ ਪੰਜਾਬੀ ਵੀਰੋ ਇਹ ਤਾੜੀ ਵੱਜਦੀ ਤੋਂ ਪਤਾ ਲੱਗਦਾ ਆ ਲੋਕਾਂ ਦੇ ਮਨ ਲੱਗਿਆਂ ਦਾ ਇਹ ਦੁਨੀਆ ਪੁੱਜਦੀ ਯੋਧਿਆਂ ਨੂੰ ਕੋਈ ਨਾਂ ਨਹੀਂ ਲੈਂਦਾ ਭੱਜਿਆਂ ਦਾ ਚੌਰੀ ਹਾਰਿਸ ਗੁੱਜਰ ਜੀ USA ਵਾਲੇ ਕਹਿੰਦੇ ਪੰਜਾਬ ਦਾ ਇੱਕ ਵੱਡਾ ਨਾਮ ਹੈ ਚੌਰੀ ਉਮਰ ਗੁੱਜਰ ਗੋਰਸੀ USA ਵਾਲੇ ਬਹੁਤ ਵੱਡਾ ਧੰਨਵਾਦ ਇਹਨਾਂ ਭਰਾਵਾਂ ਦਾ ਤਾਜ ਗੁੱਜਰ ਜੀ ਬਹੁਤ ਵੱਡਾ ਧੰਨਵਾਦ ਹੈ ਚੌਰੀ ਅਯੂਬ ਗੁੱਜਰ ਹਾਰਿਸ ਗੁੱਜਰ ਦੇ ਕਹਿੰਦੇ ਤਾਇਆ ਜੀ ਬਹੁਤ ਬਹੁਤ ਵੱਡਾ ਧੰਨਵਾਦ ਹੈ ਵੱਡਿਆਂ ਭਰਾਵਾਂ ਦਾ ਰੌਲਾ ਅਵੈਸ ਕਹਿੰਗੇ ਆਪਾਂ ਰੌਲਾ ਜਿਹੜਾ ਕਲੀਅਰ ਕਰ ਦਈਏ ਜਲਦ ਤੋਂ ਜਲਦੀ ਹੱਥ ਜੋੜ ਕੇ ਬੇਨਤੀ ਕਰਦੇ ਆ ਗਰਾਊਂਡ ਜਿਹੜਾ ਹੈ ਉਹ ਬਣਿਆ ਰਹਿਣ ਦਈਏ ਮਾਹੌਲ ਖਰਾਬ ਨਾ ਹੋਣ ਦਈਏ ਅਜ਼ਲਿਆ ਗੁੱਜਰ ਜਿਹੜਾ ਫੈਸਲਾ ਆ ਉਸਤਾਦ ਅਰਸ਼ਦ ਜੀ ਆਪਾਂ ਰਲ ਮਿਲ ਕੇ ਇੱਕ ਹੋ ਕੇ ਤਾਰਕ ਵਾਲਾ ਜੀ ਜੋ ਵੀ ਡਿਸੀਜਨ ਹੈ ਉਹ ਆਪਾਂ ਕਬੂਲ ਕਰੀਏ ਜਿਹੜੀਆਂ ਟੀਮਾਂ ਦੋਵੇਂ ਗਰਾਊਂਡ ਦੇ ਵਿੱਚ ਆਈਆਂ ਆਪਾਂ ਲਾਈਨ ਤੋਂ ਥੋੜਾ ਜਿਹਾ ਪਿੱਛੇ ਹਟ ਕੇ ਬੈਠ ਗਏ ਉਸਤਾਦ ਫਾਰੀ ਜੀ ਟੀਮ ਆਪਾਂ ਇੱਕ ਲਾਈਨ ਤੇ ਖਿਲਾਰ ਕੇ ਬਹਾ ਦਈਏ ਥੱਲੇ ਦੂਸਰੇ ਪਾਸੇ ਸ਼ਾਕਰ ਸ਼ੇਰ ਦੇ ਲੈ 51 ਸਜਾਦਾ ਵਾਲਾ ਵੱਡਾ ਭਰਾ ਸਾਡਾ ਉਹ ਟੀਮ ਆਪਾਂ ਇੱਕ ਸਾਈਡ ਤੇ ਲੈ ਕੇ ਬਹਿ ਜਾਈਏ ਦੋਵੇਂ ਟੀਮਾਂ ਤਾਂ ਕਿ ਟੂਰਨਾਮੈਂਟ ਜਿਹੜਾ ਸਫਲ ਹੋ ਜਾਵੇ ਪੈਂਦੀ ਰੇੜੇ ਹਾਂ ਨਬੀਲ ਬੰਦੇ ਸ਼ਾਕਰ ਤੇ ਕਬੱਡੀ ਪਾ ਰਿਹਾ ਹੈ ਜਾਂ ਫਿਰ ਚਾਰ ਮਨੇ ਪਰਵਨੇ ਤਿਆਰ ਰਿਹਾ ਹੈ ਹਾਂ ਚੋਟੀ ਦੇ ਕਿਤੇ ਚਾਰ ਖੜੇ ਹੈ ਪਰਵੇਜ਼ ਗੁੱਜਰ ਹੈ ਨਾਲ ਕਿਤੇ ਨਬੀਲ ਹੈ ਆਓ ਲੱਗ ਗਿਆ ਕਿਤੇ ਪਰਵੇਜ਼ ਗੁੱਜਰ ਤੇ ਕਿਤੇ ਟੱਕਰ ਨਬੀਲ ਦੇ ਨਾਲ ਹੋਈ ਹੈ ਨੰਬਰ ਕਿਤੇ ਨਬੀਲ ਦਾ ਹਾਂ ਕੱਪ ਕਹਿੰਦੇ ਦੋਵੇਂ ਟੀਮਾਂ ਯਾਰ ਥੋੜੀਆਂ ਜਿਹੀਆਂ ਪਿੱਛੇ ਹੋ ਜਾਈਏ ਟੀਮਾਂ ਦੋਵੇਂ ਜਿਹੜੀਆਂ ਨਵੀਆਂ ਆਈਆਂ ਅਸ਼ਰ ਥੋੜਾ ਆਪਾਂ ਮਿਹਰਬਾਨੀ ਕਰਕੇ ਬਈ ਦੋਵੇਂ ਟੀਮਾਂ ਥੋੜੀਆਂ ਪਿੱਛੇ ਹੋ ਕੇ ਬਹਿ ਜਾਈਏ ਹੱਥ ਜੋੜ ਕੇ ਬੇਨਤੀ ਆ ਸਾਡੀ ਕਿ ਬਈ ਟੀਮਾਂ ਥੋੜੀਆਂ ਪਿੱਛੇ ਹੋ ਕੇ ਬਹਿ ਜਾਈਏ ਹੁਣ ਕਬੱਡੀ ਕਹਿੰਦੇ ਰਾਣਾ ਹੈਦਰ ਆ ਜ਼ੁਲਕਰਨੈਨ ਡੋਗਰ ਜੀ ਜੱਫਾ ਲਾਵੇਂ ਤੇ 2000 ਰੁਪਿਆ ਹੋਣਾ ਆ ਚੋਰੀ ਹਾਰਿਸ ਗੁੱਜਰ USA ਵਾਲੋ ਬਾਜੀ ਜ਼ੁਲਕਰਨੈਨ ਜੱਫਾ ਕਰੇ ਤੇ 2000 ਰੁਪਿਆ ਹੋਣਾ ਔਰ ਕਬੱਡੀ ਪਾਉਣ ਵਾਸਤੇ ਕਹਿੰਦੇ ਰਾਣਾ ਹੈਦਰ ਆਹ ਲਗਾਈ ਉਸਨੇ ਆ ਕਹਿੰਦੇ ਸਾ ਸਿੱਧੂਪੁਰੀਏ ਦਾ ਸ਼ਾਗਿਰਦ ਮੁੰਡਾ ਆ ਕਹਿੰਦੇ ਵੈਸ ਕਿੰਗ ਦੇ ਨਾਲ ਤਿਆਰੀਆਂ ਆ ਕਹਿੰਦੇ ਛੋਟੇ ਵੈਸੀ ਦੇ ਨਾਲ ਤਿਆਰੀਆਂ ਔਰ ਪੁਆਇੰਟ ਜੋੜਦਾ ਹੋਇਆ ਕਹਿੰਦੇ ਸਿੱਧੂਪੁਰੀਏ ਦਾ ਸ਼ਾਗਿਰਦ ਮੁੰਡਾ ਹਸਨ ਕਹਿੰਦੇ ਪੁਆਇੰਟ ਜੋੜਦਾ ਹੋਇਆ ਇਧਰ ਆਪ ਜਾਫੀਆ ਇਧਰ ਆ ਇਧਰਲੇ ਪਾਸੇ ਆ ਕੇ ਆਪਣਾ ਨਾਮ ਲਿਆ ਜੀਏ ਜਨਾਬੇ ਚੋਰੀ ਹਾਰਿਸ ਗੁੱਜਰ ਜੀ ਉਹਨਾਂ ਵੱਲੋਂ ਕਹਿੰਦੇ ਹਰ ਜੱਫੇ ਦੇ ਵੱਡੇ ਮਾਨਤਾਨ ਕੀਤੇ ਜਾ ਰਹੇ ਆ ਹਾਂ USA ਵਾਲੇ ਕਹਿੰਦੇ ਗੁੱਜਰਾਂ ਦਾ ਕੱਪ ਸਿਰ ਦਾ ਹੋ ਗਿਆ ਹੈ ਪੈਂਦੀ ਰੇੜੇ ਉਮਰ ਖਿਤਾਬ ਕਹਿੰਦੇ ਫਿਰਕ ਕਬੱਡੀ ਪਾ ਰਿਹਾ ਉਧਰਲੇ ਪਾਸੇ ਸਟੇਜ ਤੋਂ ਵੀ ਲੈਣਾ ਹੈ ਸੋ ਸਾਡੇ ਵੱਡੇ ਗੁੱਜਰਾਂ ਵੱਲੋਂ ਵੀ ਨਾਮ ਜ਼ਰੂਰ ਲੈਣਾ ਹੈ ਹਾਂ ਪੈਂਦੀ ਰੇਡ ਉਮਰ ਖਿਤਾਬ ਫਿਰ ਕੇ ਇਹ ਕਹਿੰਦੇ ਮੋਸਰ ਤਾਂ ਆ ਰਿਹਾ ਜਿਹਨੇ ਵੱਧ ਕੇ ਕਬੱਡੀ ਪਾਈ ਹੈ ਇਹ ਜੱਜੀ ਦਾ ਕਹਿੰਦੇ ਕਈ ਬ੍ਰਦਰ ਹੈ ਹਾਂ ਨੰਬਰ ਕਹਿੰਦੇ ਉਮਰ ਖਿਤਾਬ ਫਿਰਕ ਦਾ ਹੋ ਗਿਆ ਹੈ ਉਮਰ ਖਿਤਾਬ ਇਧਰਲੇ ਪਾਸੇ ਚੋਰੀ ਹਾਰਿਸ ਗੁੱਜਰ ਜੀ ਹਰ ਰੇਡ ਹਰ ਜੱਫੇ ਤੇ ਕਹਿੰਦੇ 1-1000 ਦੇ ਮਾਨਤਾਨ ਕਰਦੇ ਹੋਏ ਪੈਂਦੀ ਰੇੜੇ ਤੇ ਬੋਲ ਵੱਡੇ ਭਰਾ ਦੇ ਆਓ ਵੇ ਕਬੱਡੀ ਪਾਉਣ ਵਾਸਤੇ ਇੱਕ ਲੈਵਲ ਵੱਧ ਹੋਇਆ ਆਓ ਲਗਾਈ ਹਾਫਿਜ਼ ਰਾਜਾ ਆਓ ਵੇਖ ਪੁਆਇੰਟ ਕਿਤੇ ਖਾਤੇ ਜੁੜਦਾ ਹੈ ਔਰ ਪੁਆਇੰਟ ਰੇਡਰ ਦਾ ਹੋ ਗਿਆ ਔਰ ਇੱਕ ਹੋਰ ਅੰਕ ਦਾ ਕਰਦਾ ਹੋਇਆ ਪਾਤਾ ਹੈ ਸੋ ਪੱਲੇ ਹੁੰਦੀ ਹੋਈ ਆ ਚੋਰੀ ਹਾਰਿਸ ਗੁੱਜਰ ਕਹਿੰਦਾ ਅੱਜ ਟੌਪ ਲੈਵਲ ਦਾ ਕਬੱਡੀ ਕਾਪਿਆ ਉਧਰਲੇ ਪਾਸੇ ਕਬੱਡੀ ਕਹਿੰਦੇ ਆ ਮੁੰਡਾ ਲੈਵਲ ਵੱਧਾ ਹੋਇਆ ਅਬ ਜਦ ਹਰਲ ਔਰ ਲਗਾਈ ਜਾਣ ਵਾਲਾ ਤੇ ਹਰਲ ਆ ਪੱਲੇ ਹੈ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਬੱਲੇ ਹੁੰਦੀ ਹੋਈ ਆ ਵੇਖ ਲੱਗਦੇ ਹੋਈ ਔਰ ਭੱਜਦੇ ਹੋਏ ਧੱਕੇ ਫਾਜ ਆਇਓ ਰੱਬਾ ਮੇਰਿਆ ਹਲੋ ਆ ਰੇਡ ਤੋਂ ਬਾਅਦ ਖਾਲਾ ਬੱਦਲ ਜੀ ਕਹਿੰਦੇ ਮੈਚ ਰੋਕ ਦੇਣਾ ਜਿਹੜੇ ਇਧਰਲੇ ਪਾਸੇ ਜਿਹੜੇ ਆ ਸੋ ਜਿਹੜੇ ਖਿਡਾਰੀ ਐਕਸ਼ਨ ਦੇ ਵਿੱਚ ਨਹੀਂ ਉਹ ਵੀ ਥੱਲੇ ਪਾਉਣੇ ਜਿਹੜੇ ਬਾਹਰੋਂ ਬੰਦੇ ਐਂਟਰ ਹੋਏ ਉਹ ਵੀ ਪਿੱਛੇ ਕੱਢਣੇ ਆ ਮੈਚ ਰੋਕ ਰਹੀ ਹੈ ਫਜ਼ਲਿਆ ਗੁੱਜਰੀ ਉਸਤਾਦ ਅਰਸ਼ਦ ਜੀ ਆਪ ਕੱਢੋ ਜਿਹੜੇ ਬੰਦੇ ਬਾਹਰੋਂ ਆਏ ਆ ਦੁਬਾਰਾ ਗਰਾਊਂਡ ਦੇ ਵਿੱਚ ਉਸਤਾਦ ਇਜਾਜ਼ ਜੀ ASI ਜਨਾਬ ਪੰਜਾਬ ਪੁਲਿਸ ਮਿਹਰਬਾਨੀ ਕਰਕੇ ਸਟੇਜ ਤੇ ਬੁਲਾ ਰਹੀ ਹੈ
ਜੀ ਬੜੀ ਮਿਹਰਬਾਨੀ ਸ਼ੁਕਰੀਆ ਜਨਾਬ ਚੌਰੀ ਨਦੀਮ ਗੁੱਜਰ ਡੇਅਰੀ ਫਾਰਮ ਵਾਲੇ ਅੱਜ ਕਹਿੰਦੇ ਮੋਢਾ ਜੋੜਿਆ ਅੱਜ ਬੱਲੇ ਬੱਲੇ ਹੋਣੀ ਹੈ ਅੱਜ ਕਹਿੰਦੇ ਆਪਣੇ ਸੰਗੀਆਂ ਦੇ ਨਾਲ ਆਏ ਹੈ ਓਕੇ ਭਾਈ ਜੀ ਓਕੇ ਇਟਸ ਓਕੇ ਭਾਈ ਜਾਜ਼ ਪੰਜਾਬ ਪੁਲਿਸ ASI ਸਾਹਿਬ ਬੜੀ ਮਿਹਰਬਾਨੀ ਮੈਚ ਸਮਾਪਤ और भाई जी कहते कादराबाद के पॉइंट है 30 और कहते अड़चक के पॉइंट 38.5 ताली मार दियो और कहते अड़चक 5 कराइया विन कर गया जोरदार ताली मार दियो बड़ी मेहरबानी शुक्रिया जनाब चौरी नदीम गुज्जर डेयरी फार्म वाले बड़ी मेहरबानी शुक्रिया चौरी उमर गुज्जर कोरसी US वाले और जनाब चौरी अयूब गुज्जर चौरी नदीम गुज्जर जी सो जनाब डेयरी फार्म वाले बहुत बड़ा धन्यवाद करते हैं चौरी नदीम जी थोड़े प्यार का जनाब चाचा रमजान गुज्जर जी USA वाले बहुत बड़ा धन्यवाद करते चाचा रमजान जी थोड़े प्यार का सत्कार का तुसी इत्थे आके कबड्डी नूं इन्नी सेवा दी है इन्नी सेवा बख्शी है सो जनाब चौरी उमर गुज्जर गोरसी USA वाले लेंदे पंजाब दी कबड्डी दे विच वड्डा कप करा के गलबात ऐन टकाने लाई है जनाब इफ्तिखार गुज्जर जी USA वाले बहुत बहुत बड़ा धन्यवाद अयूब गुज्जर जी अलमास गुज्जर सो साडे वड्डे जिन्ने भी स्टेज दे प्रधान बैठे है चौरी उमर गुज्जर जी जेड़ा रोटी पिछे महफल बदल जे ओ कदे भी यार नहीं हुंदा ढिड विच पलीती ते मन विच बेईमानी ओ बंदा कदे भी सरदार नहीं हुंदा जेड़ा मुंह ते गल करदा दम रखे ओ बंदा कदे भी गरदार नहीं हुंदा दान संसारी कौन समझावे इन्हां कमलियां नूं यारी विच कदे भी कारोबार नहीं हुंदा चौरी आरस गुज्जर जी ये USA वाले गुज्जर दा कप चलदा होया ग्राउंड दे विच सब बड़ी मेहरबानी शुक्रिया जिंदाबाद और कहते जनाब चौरी उमर गुज्जर गोरसी US वाले आज कहते पल्ले पल्ले कराउंदे होए और 28 जग दे विच कहते आ तगड़ा कबड्डी कप कराउंदे होए सब बड़ी मेहरबानी शुक्रिया जिंदाबाद जी आए नो कि जनाब चौरी उमर गुज्जर गोरसी जी के कहंदा औखा वेला पर करावे अपना कौन बगाना मुंह किसे दा फड़ नहीं हुंदा गल्ला करे जमाना अपने भी साथ छड़ जांदे फिर दूर हो के ने बहिंदे जे मंग लेंदा ते जान भी देंदे पिछों आण सत्थर ते हुण मैच जेड़ा ਆਪਾਂ जल्दी जल्दी शुरू करा दईए कप गुजरां दा चल रहा है कप गुजरां दा चल रहा मैच हुण ਆਪਾਂ जल्द तो जल्द शुरू करा दईए दूजा सेमीफाइनल मैच मैच आप जल्दी जल्दी शुरू करा दिए एक पासे टीम है सो शाकन शेर दे 51 सजादा वाला होई भी कहते कदी आस्ट्रेलिया खेडदे है कदी कनेडा खेडदे है कदी न्यूजीलैंड खेडदे है कदी इंग्लैंड खेडदे है दूसरे पासे कहते मियां मुकद्दस आज दे टाइम दा कहते टॉपर आ मुंडा स्क्रीनां दे छाया होया है अबैदुल्ला सगेड़ा अज 28 ज आया होया है ये अबैदुल्ला भी कहते कमाल ला कहते स्टॉपर या लेंदे पंजाब दे विच ये कहते मन्ने परवन्ने जाण वाले राणे म्यारी वर्गे राणे कामी वर्गे बूबे वाले वर्गे ये कमाल करदे आ मुंडे कहते अज दे टाइम विच हुण पहली कबड्डी आपां जल्द तो जल्द बुआ दईए जनाब चौरी अयूब गुज्जर जी काका ग्राउंड दे विच आ जावे काका रिजवान काका भाई जी ग्राउंड में आ जाओ सब बड़ी मेहरबानी शुक्रिया जिंदाबाद हुण भाई जी कबड्डी जल्दा जल्द शुरू करा दिए कबड्डी जल्दा जल्द शुरू करा दिए सब बड़ी मेहरबानी शुक्रिया जनाब मुजाहिद अली छप्पी चक वाले वेलकम जिंदाबाद जी आनो जनाब शहबाज गुज्जर गुज्जरां दे भाई ब्रांड और जनाब कहते चौरी उमर गुज्जर गोरसी USA वाले जी बड़ी मेहरबानी शुक्रिया जिंदाबाद थाडे प्यार मोहब्बत प्रीत दा सत्कार दा जनाब चौरी अयूब गुज्जर बड़ी मेहरबानी शुक्रिया जिंदाबाद जनाब चौरी ताज गुज्जर और जनाब चाचा रमजान USA वाले आज कहंदे 28 जग दे विच तगड़ा कबड्डी कप कराया ओ कहंदे ओ देश दे कहंदे बेटे अपना कारोबार सेट करी बैठे आ जिस देश नूं कहंदे लोग देखण नूं तरसदे आ कहंदे अमरीका सरपंच मुल्क आ कहंदे कंट्रियां दा
ਇਹ ਉਸ ਕੰਟਰੀ ਵਾਲੇ ਕਹਿੰਦੇ USA ਵਾਲੇ ਕਹਿੰਦੇ ਗੁੱਜਰੇ ਬਹੁਤ ਵੱਡਾ ਧੰਨਵਾਦ ਹੈ ਚੋਰ ਨਦੀਮ ਹੁਣੀ ਸੋ ਡੇਰੀ ਫਾਰਮ ਵਾਲੇ ਬਹੁਤ ਵੱਡਾ ਧੰਨਵਾਦ ਹੈ ਕਹਿੰਦੇ ਚੋਰੀ ਉਮਰ ਗੁੱਜਰੇ ਗੋਰਸੀ USA ਵਾਲੇ ਚੋਰੀ ਹਰਸ ਗੁੱਜਰ ਜੀ ਚਾਚਾ ਰਮਜ਼ਾਨ ਗੁੱਜਰ ਜੀ ਬਹੁਤ ਬਹੁਤ ਵੱਡਾ ਧੰਨਵਾਦ ਇਹਨਾਂ ਭਰਾਵਾਂ ਦਾ ਤੇ ਮੈਚ ਆਸ਼ਰ ਆਪਾਂ ਜਲਦ ਤੋਂ ਜਲਦ ਸ਼ੁਰੂ ਕਰਾ ਦਈਏ मैच भाई जी जल्दा जल्दी शुरू करा दिए हुण कबड्डी पाउण वास्ते केड़ा मुंडा आएगा और भाई जी आ किंदे दोवां ने तगड़े सैड जोड़े है और किंदे याफलैंड दे विच ओ आया भारी हुण किंदे पल्ले पल्ले होएगी और मुजम्मल संधू दियां गल्लां होणगीਆਂ और गल्लां होणगीਆਂ ਕਹਿੰਦੇ आ संगेड़े दियां हुण ਕਹਿੰਦੇ पल्ले पल्ले होण जा रही है मैच शुरू करा दईए भरा ਬਣਿਆ मैच ਵਾਟਰ ਬ੍ਰੇਕ ਤੋਂ ਪਹਿਲੇ ਇਹਨੇ ਪਾਣੀ ਪੀਤਾ ਦੇ ਖਿਲਾਫ ਜਿਹੜਾ ਆ ਪੁਆਇੰਟ ਦਿੱਤਾ ਜਾਣਾ ਆ ਤੇ ਫਾਈਨਲ ਮੈਚ ਜਿਹੜਾ 80 ਨੰਬਰਾਂ ਦਾ ਹੋਣਾ ਹੈ ਇਹ ਆਪਾਂ ਨੋਟ ਕਰ ਲਈਏ ਫਾਈਨਲ ਮੈਚ 80 ਨੰਬਰਾਂ ਦਾ ਹੀ ਹੈ ਔਰ ਚੋਰੀ ਹਾਰਸ ਗੁੱਜਰ ਕਹਿੰਦੇ ਐਸ ਕਬੱਡੀ ਕੱਪ ਤੇ ਮਾਇਆ ਖਰਚੀ ਹੈ ਔਰ ਚੋਰੀ ਉਮਰ ਗੁੱਜਰ ਗੋਰਸੀ ਕਹਿੰਦੇ ਆ ਮਾਇਆ ਖਰਚੀ ਹੈ और जनाब जी साडे वीर मुजाहिद अली छप्पी वाले और शहबाज गुज्जर और जनाब असद गोरसी और जनाब अब्दुल्ला गुज्जर जी वेलकम जिंदाबाद जल्द तो जल्द शुरू करा दिए टाइम बहुत हुंदा जांदा या भरा बनया मैच काकिया ओ काकिया तेरियां मेहनतां रंग लिया गईयां अज दे कबड्डी कप दे विच चोरी अरस गुज्जर जी गुज्जर फैमिली दे उपर शेरे चोरी उमर गुज्जरे गोरसी USA वाले चाचा रमजान गुज्जर जी USA वाले बहुत बड़ा धन्यवाद चोरी अयूब गुज्जर जी बहुत बहुत बड़ा धन्यवाद है सारे गुज्जर फैमिली उपर शेरां दा पहली रेड आओ आ गया हाजी सलमान मुगल नुकरा घोड़ा कबड्डी पा रहा है आओ कहंदे मुंडे पिंड वाला नुकरा घोड़ा इस समय खेल मैदान दे विच बल्ले बल्ले करांदा होया आओ लगा ही मुंडा आओ वेख आ डक लैण दी कोशिश करदा होया पर पॉइंट आ नुकरे घोड़े दे खाते जुड़दा होया नुकरिया संभल के जरा चलना क्योंकि लोग बहुत प्यार करते हैं हाँ नुकरे घोड़े की खेड नूं पैंदी रेड खेड दे मैदान विच हाँ कबड्डी पाउण नूं रन अद्धा कबड्डी पा रहा है ये कहंदे मुंडा अज दे टाइम दे विच छाया होया आ और रन अद्धा कहंदे कबड्डी कबड्डी करदा होया ते फिर चार बंदे पर बंदे तैयार बर तैयार है आओ कहंदे फेरे टक्कर सिरे दी है ये विकास बसरा कहंदे 51 सजादा वाला कि जेड़े पानियां च लोग लाउण तारियां वो पानी साडे पीते होया सिर कढवे रिकॉर्ड पैदा कीते होया कप USA वाले गुजरना चलदा है इधर आया विकास इधर 1000 दा जफा चोरी हरस गुज्जर जी उन्हां वल्लों कहंदे अलमास गुज्जर जी सो गुज्जर भरा वल्लों 1000 दा जफा आ पैंदी रेड हसनैन तैयब जी कबड्डी पै गई है और कबड्डी कहंदे हसनैन तैयब दी है हुण पल्ले पल्ले हुण जा रही है और चोरी उमर गुज्जर गौरसी कहते आए USA वाले कहते अगर एक टूर्नामेंट सफल होया ते आंदे साल एक बड़ा कबड्डी कप करावांगे जिस कबड्डी कप च कहते रिजवान काके नू मोटरसाइकिल दे नाल मान सम्मान करांगे आओ कहंदे बड़े बड़े लाने पैंदी रेड हसनैन तैयब दी ए हरस गुज्जर जी कहंदे अज जो कुछ भी है अज एडा कप आ ये चोरी उमर गुज्जर गोरसी वाले ओदा करके है हां पैंदी रेड आया हसनैन तैयब ओए अमजद शीने जट दा मान अमजद शीना जी आओ थोड़ा चेला जे आई दी आया है ये कहते 1000 दा जफा चोरी हरस गुज्जर जी ओना वल्लों इधर आया भी मुकद्दस से उधरले पासे कबड्डी कहते राणे चांदी राजपूतां दा पुੱਤ इस समय खेल मैदान दे विच बल्ले बल्ले करांदा होया चोरी नदीम गुज्जर जी आ मुंडे दी कबड्डी देखणी आ कहते राणा चांदी है आ कहते बल्ले बल्ले करांदा है आओ वेख लगा मुंडा आओ लक भरिया आओ वो छोटा वीर है और पॉइंट जाफलैंड दा हो गया और पॉइंट आओ जाफलैंड दा हो गया अगली कबड्डी केड़ा मुंडा पाएगा आओ वे कबड्डी भूपे दी है आओ कबड्डी भूपा इस समय खेल मैदान दे विच बल्ले करांदा होया और रेड कहंदे भूबा वाला कहंदे पंच कमालपुरिया कबड्डी पा रहे हैं रेड कहंदे भूपे दी पै गई आओ लग गया कहंदे मैरी मुंडा 40 वाला और राणा मैरी कहंदे आया होया है ए आ मैरी ते मैरी है आ इधर आ मैरी इधर चोरी हारस गुजर कहंदा इधर आ
ਆਓ ਆਇਆ ਕਹਿੰਦੇ ਮਿਆਰੀ ਬੱਲੇ ਬੱਲੇ ਔਰ ਅਲਮਾਸ ਗੁੱਜਰ ਵੀ ਕਹਿੰਦੇ ਮੁੱਲ ਪਾਉਂਦਾ ਉੱਤੇ ਵੀ ਚੱਲ ਜਾ ਉਹਨਾਂ ਦੇ ਪੈਸੇ ਦੇ ਵੀ ਬਾਬਾ ਹੈਗਾ ਉਧਰ ਵੀ ਕਹਿੰਦੇ ਆ ਪੈਸੇ ਲੈ ਕੇ ਬੈਠੇ ਆ ਔਰ ਬੱਲੇ ਬੱਲੇ ਕਰਾਉਂਦੇ ਆ ਆਓ ਕਬੱਡੀ ਕਹਿੰਦੇ ਪਾਣ ਵਾਸਤੇ ਆਇਆ ਆਓ ਵੇਖ ਮੁੰਡਾ ਆਓ ਬੱਲੇ ਬੱਲੇ ਕਰਾਉਂਦਾ ਹੋਇਆ ਸੋ ਉਧਰਲੇ ਪਾਸੇ ਦੇਖਾਂਗੇ ਮਜ਼ੰਬਲ ਸੰਧੂ ਔਰ ਪੁਆਇੰਟ ਰੇਡਰ ਦਾ ਹੋ ਗਿਆ ਆਓ ਨੰਬਰ ਕਹਿੰਦੇ ਆਓ ਐਸਰ ਕਸਾਈ ਨੇ ਜੋੜਿਆ ਆਪਣੀ ਟੀਮ ਲਈ ਪੈਂਦੀ ਰੇੜੇ ਇਹ ਸ਼ਦਾਦ ਹੈ ਇਹਨੂੰ ਕਬੱਡੀ ਵਿੱਚ ਪਿਆਰ ਨਾਲ ਕਹਿੰਦੇ ਸ਼ਦਾਦ ਬਾਂਗਾ ਕਹਿੰਦੇ ਆ ਆਓ ਰੇਡ ਕਹਿੰਦੇ ਸ਼ਦਾਦ ਦੀ ਪੈ ਗਈ ਜਾਂ ਫਿਰ 4 ਬੰਦੇ ਪਰ ਬੰਦੇ ਤਿਆਰ ਹੈ ਹਾਂ ਟੱਕਰ ਸਿਰੇ ਦੀ ਹੈ ਆਓ ਲਾ ਗਿਆ ਕਹਿੰਦੇ ਅਮੀਰ ਸ਼ੀਨੇ ਜੱਟ ਦਾ ਕਹਿੰਦੇ ਮਾਰਿਆ ਇਹ ਮੀਆਂ ਮੁਕੱਦਸ ਇਹ ਕਮਾਲ ਕਰੀ ਜਾ ਰਿਹਾ ਭਈਆ ਫੱਟਾ ਜਿਹੜਾ ਖਾਲੀ ਕਰ ਦਈਏ ਤੇ ਕੁਰਸੀਆਂ ਲੱਗਣੀਆਂ ਮਹਿਮਾਨਾਂ ਲਈ ਕਾਕੇ ਆਪ ਮੂਰੇ ਹੋ ਜਾਈਏ ਪੈਂਦੀ ਰੇਡ ਰਾਣੇ ਅੱਧੇ ਦੀ ਕਬੱਡੀ ਪੈ ਗਈ ਚੱਲ ਕਬੱਡੀ ਰਾਣੇ ਅੱਧੇ ਦੀ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਖਰੋਂਦਾ ਹੋਇਆ ਉਧਰਲੇ ਪਾਸੇ ਮਜ਼ੰਬਲ ਸੰਧੂ ਹੈ ਔਰ ਸੰਘੇੜਾ ਹੈ ਔਰ ਬੱਲੇ ਬੱਲੇ ਹੋਏਗੀ ਔਰ ਵਿਕਾਸ ਪਸਰਾ ਲਗਾਈ ਅੱਗੇ ਵੱਧ ਕੇ ਆਓ ਵੇਖ ਬੱਲੇ ਬੱਲੇ ਇੱਕ ਪਾਸੇ ਰਾਣਾ ਅੱਧਾ ਔਰ ਕਹਿੰਦੇ ਵਿਕਾਸ ਪਸਰਾ ਹੈ ਆਓ ਵੇਖ ਲੱਗ ਦਿਓ ਹੋਈ ਹੋਰ ਆ ਪਗਲ ਭਰੀ ਹੈ ਔਰ ਪੁਆਇੰਟ ਰੇਡਰ ਦਾ ਹੋ ਗਿਆ ਤਾਲੀ ਮਾਰ ਦਿਓ ਔਰ ਪੁਆਇੰਟ ਰੇਡਰ ਦਾ ਹੋ ਗਿਆ ਤਾਲੀ ਮਾਰ ਦਿਓ इधर आया राते इधर आया चोरी हारिस गुज्जर जी यूएसए वाले उन्होंने अपना के नाम ले आइए हाँ पैंदी रेड़ ये हाजी सलमान मुगल कहने नुकरा घोड़ा कबड्डी मारिया कापे चोरी उमर गुज्जर यूएसए वाले ये अज उन्होंने चल रहा है पैंदी रेड़ खेड दे मैदान में ये नुकरा घोड़ा ते मियां मुकद्दस हो गया मुरे आओ छीने जड़दा कहने चेला ਇਹ ਵੈਸ ਕਿੰਗ ਦਾ ਕਹਿੰਦੇ ਭਰਾਵਾਂ ਵੱਧ ਕੇ ਪਿਆਰ ਆ ਹਾਜੀ ਇਧਰ ਆਇਆ ਘੋੜਿਆ ਚੋਰੀ ਹਾਰਿਸ ਗੁੱਜਰ ਜੀ ਉਹਨਾਂ ਵੱਲੋਂ ਕਹਿੰਦੇ ਹਰ ਰੇਡ ਤੇ ਵੱਡੇ ਸਤਿਕਾਰ ਕੀਤੇ ਜਾ ਰਹੇ ਆ ਔਰ ਸਤਿਕਾਰ ਵੱਡੇ ਕੀਤੇ ਜਾ ਰਹੇ ਆ ਔਰ ਕਬੱਡੀ ਦੇ ਨਾਲ ਜੁੜਦੇ ਆ ਇੱਧਰ ਚੋਰੀ ਲਮਾਸ ਗੁੱਜਰ ਜੀ ਮੁੰਡੇ ਦੀ ਕਬੱਡੀ ਦੇਖੋ ਆ ਕਬੱਡੀ ਕਹਿੰਦੇ ਰਾਣੇ ਚਾਂਦ ਦੀ ਹੈ ਆਓ ਲੱਗਾ ਸੰਘੇੜਿਆਂ ਦੇ ਸ਼ੇਰ ਪੁੱਤ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਾਉਂਦਾ ਹੋਇਆ ਅੱਜ ਕਹਿੰਦੇ 28 ਚੱਕ ਦੀ ਧਰਤੀ ਆ ਭਾਗਾਂ ਵਾਲੀ ਧਰਤੀ ਹੋਈ ਹੈ ਜਿੱਥੇ ਟੌਪ ਲੈਵਲ ਦੇ ਰੇਡਰ ਆਏ ਆ ਇਧਰ ਆ ਜੀ ਭਾਈ ਇਧਰ ਆ ਇਧਰ ਚੋਰੀ ਅਲਮਾਸ ਗੁੱਜਰ ਕਹਿੰਦਾ ਇਧਰ ਆ ਤੇਰਾ ਕਬੱਡੀ ਦਾ ਮੁੱਲ ਪਾਈਏ ਆਓ ਆ ਗਿਆ ਰੇਡ ਮੋਨ ਕਹਿੰਦੇ ਅਲਮਾਸ ਗੁੱਜਰ ਵੀ ਕਹਿੰਦੇ ਵੱਡੇ ਸਰਕਾਰ ਕਰੀ ਜਾ ਰਿਹਾ ਹੈ ਪੈਂਦੀ ਰੇਡ ਸਨੈਨ ਤੈਯਬ ਦੀ ਕੱਪ 28 ਦਾ ਚੱਲ ਰਿਹਾ ਹੈ ਆਓ ਸ਼ੱਕ ਤੇ ਰਹਿਣੀ ਹੈ ਕਿਹੜੀ ਟੀਮ ਨੇ ਜਿੱਤਣਾ ਤੇ ਕਿਹੜੀ ਨੇ ਹਾਰਨਾ ਸ਼ੱਕ ਤੇ ਰਹਿਣੀ ਹੈ ਕੱਪ 28 ਦਾ ਚੱਲ ਰਿਹਾ ਧੱਕ ਤੇ ਪੈਣੀ ਹੈ ਹਾਓ ਕੱਪ ਯੂਐਸਏ ਵਾਲੇ ਗੁਜਰਾਂ ਦਾ ਚੱਲ ਰਿਹਾ ਹੈ ਧੱਕ ਤੇ ਪੈਣੀ ਹੈ ਇਧਰ ਆ ਬਾਈ ਜੀ ਇਧਰ ਆ ਹਸਨੈਨ ਤੈਯਬ ਇਧਰ ਆ ਹਾਰਿਸ ਗੁੱਜਰ ਕਹਿੰਦਾ ਇਧਰ ਆ ਤੇਰਾ ਕਬੱਡੀ ਦਾ ਮੁੱਲ ਪਾਈਏ ਅੱਜ ਕਹਿੰਦੇ ਆ ਬੱਲੇ ਬੱਲੇ ਹੋਣੀ ਆ ਕਹਿੰਦੇ ਗੁਜਰਾਂ ਦਾ ਕਬੱਡੀ ਕੱਪ ਹੈ ਚੋਰੀ ਨਦੀਮ ਗੁੱਜਰ ਜੀ ਆ ਕਹਿੰਦੇ ਗੁਜਰਾਂ ਨੇ ਤਗੜਾ ਕਬੱਡੀ ਕੱਪ ਸਜਾਇਆ ਇਧਰ ਹਾਰਿਸ ਗੁੱਜਰ ਕਹਿੰਦੇ ਜੀ ਇਧਰ ਆਓ ਉਧਰਲੇ ਪਾਸੇ ਕਬੱਡੀ ਬਣ ਵਾਸਤੇ ਅਗਲਾ ਲੈਵਲ ਵੱਧਾ ਹੋਇਆ ਔਰ ਲਗਾਈ ਮੁੰਡਾ ਮਜ਼ੰਬਲ ਸੰਧੂ ਲਗਾਈ ਆ ਕਹਿੰਦੇ 51 ਸਜਾਦਾ ਦਾ ਬੱਬਰ ਸ਼ੇਰ ਹਸਤਾ ਸ਼ਾਕਰ ਸ਼ੇਰ ਦੇ ਦਿਲ ਦਾ ਬੱਬਰ ਸ਼ੇਰ ਆਓ ਵੇਖ ਬੱਲੇ ਬੱਲੇ ਕਰਾਉਂਦਾ ਹੋਇਆ ਔਰ ਪੁਆਇੰਟ ਜੁੜਦਾ ਹੋਇਆ ਆਪਣੇ ਖਾਤੇ ਔਰ ਪੁਆਇੰਟ ਹੋ ਗਿਆ ਪਿਆਰ ਨਾਲ ਮੀਆਂਪੁਰ ਸੰਧੂ ਇੱਧਰ ਆ ਗਿਆ ਆਪਣਾ ਨਾਮ ਲਈਏ ਪਿਆਰ ਨਾਲ ਮੀਆਂਪੁਰ ਸੰਧੂ ਪਿਆਰ ਨਾਲ ਸੰਧੂ ਇੱਧਰ ਆਇਆ अपना नाम ले आइए यूएसए वाले गुजरे चोरी हारिस गुज्जर जी सो बाकी स्टेज के जिन्ने साडे जनाब चाचा रमजान गुज्जर जी चोरी उमर गुजरे गोरसी यूएसए वाले सो उन्हां वालों चोरी अयूब गुज्जर जी आ पैंदी रेड़े भूबा वाला कहदे पंच कमालपुरिया खेडिया आस्ट्रेलिया खेडिया कनेडा ये भूबा वाला आया कमालपुर दी कहदे कौडी ने बड़े बड़े खिडारी ने जन्म दिता है ये उत्थू दा आया कहदे पैंदी रेड़ राणे अद्धे दी कबड्डी पै गई है चल भी कबड्डी राणे अद्धे दी इस समय खेल मैदान ਬੱਲੇ ਬੱਲੇ ਕਰਾਉਂਦਾ ਹੋਇਆ ਉਧਰ ਲੱਗਾ ਮੱਛੋ ਜਾਦੂਗਰ ਆਇਆ ਮੱਛੋ ਜਾਦੂਗਰ ਉੱਪਰ ਲੱਗਾ ਸੰਘੇੜਿਆਂ ਦਾ ਸ਼ੇਰ ਪੁੱਤ ਔਰ ਕਹਿੰਦੇ ਇੱਕ ਪਾਸੇ ਰਾਣਾ ਅੱਧਾ ਔਰ ਸੰਘੇੜਾ ਆਇਆ ਉਹ ਬੱਲੇ ਬੱਲੇ ਕਰਾਉਂਦਾ ਹੋਇਆ ਆਓ ਵੇਖ ਟੱਕ ਲੈਣ ਦੀ ਕੋਸ਼ਿਸ਼ ਕਰਦਾ ਹੋਇਆ ਪਰ ਪੁਆਇੰਟ ਆ ਹੋ ਗਿਆ ਰੇਡਰ ਦਾ ਆਓ ਪੁਆਇੰਟ ਰੇਡਰ ਦਾ ਹੋ ਗਿਆ आओ आ गया रेड पाउन के शहजाद बांगा कबड्डी पा रहा शेरे पंजाब 51 शहजादा वालों के कबड्डी पा रहा ये शाकर शेर दिल दे क्लब वालों कबड्डी पा रहा आ पैंदी रेड खेड दे मैदान विच पर आ लग गया कहने मेहरी ये 40 वाला है आ नंबर कहने खेड दे मैदान विच शहजाद दा भाई जी जरा फट्टा क्लियर कर दो भाई जी आ फट्टा क्लियर कर दो अली भाई
ਅਲੀ ਬਾਈ ਜੀ ਰਾਣਾ ਅਲੀ ਜੀ ਫੱਟਾ ਕਲੀਅਰ ਕਰਾ ਕੇ ਚੇਅਰ ਲਾ ਦੋ। ਅੱਜ ਸਾਡੇ ਮਹਿਮਾਨ ਕਹਿੰਦੇ ਅੱਜ ਫੱਟਾ ਕਬੱਡੀ ਕੱਪ ਹੈ ਔਰ ਵੱਡੇ ਵੱਡੇ ਮਹਿਮਾਨ ਹੋਣਗੇ। ਫੱਟਾ ਕਲੀਅਰ ਕਰ ਦਿਓ ਬਾਈ ਜੀ ਜ਼ਰਾ। ਬਾਈ ਜੀ ਹਾਜੀ ਸਲਮਾਨ ਮੁਗਲ ਨੂੰ ਕਾਮੀ ਬਾਈ ਜੱਫਾ ਲਾਵੇ ਤੇ ਅਲੀ ਗੁੱਜਰ ਵਾਲਾ 2000 ਰੁਪਇਆ ਹੋਣਾ ਆ। ਹਾਉ ਸਿਰ ਦਾ ਜੋੜਿਆ ਕਹਿੰਦੇ ਆਪਣੀ ਟੀਮ ਲਈ ਨੰਬਰ ਕਹਿੰਦੇ ਮਯੰਬਰ ਬੂਟਾ ਰਾਇਲ ਕਿੰਗ ਕਬੱਡੀ ਕਲੱਬ ਦਾ ਪੈਂਦੀ ਰੇਡ ਕਹਿੰਦੇ ਨੁਕਰੇ ਘੋੜੇ ਦੀ ਕਬੱਡੀ ਪੈ ਗਈ ਹੈ। ਹਾਜੀ ਸਲਮਾਨ ਨਾਮ ਆ ਕਬੱਡੀ ਵਿੱਚ ਕਹਿੰਦੇ ਨੁਕਰਾ ਘੋੜਾ ਕਹਿੰਦੇ ਆ। ਹਾਉ ਰੇਡ ਕਹਿੰਦੇ ਨੁਕਰੇ ਘੋੜੇ ਦੀ ਹਾਉ ਖੇਡ ਦੇ ਮੈਦਾਨ ਵਿੱਚ ਕਹਿੰਦੇ ਕਬੱਡੀ ਪੈਣ ਜਾ ਰਹੀ ਹੈ। ਇਹ ਨੁਕਰਾ ਘੋੜਾ ਕਬੱਡੀ ਪਾ ਰਿਹਾ। ਹਾਉ ਜਾਫੀ 4 ਬੰਦੇ ਪਰ ਬੰਦੇ ਤਿਆਰ ਬਰ ਤਿਆਰ ਹੈ। ਕਾਮੀ ਜਾਂ ਕੈ ਇਬਰਾਦ ਨੂੰ ਹਾਉ ਲੱਗ ਗਿਆ ਰਾਣਾ ਕਾਮੀ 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 ਕੇ ਪਾਸੇ ਹਟ ਕੇ ਬਹਿ ਜਾਣੀ ਫੁੱਲ ਝੜੀਏ ਨੁਕਰੇ ਦੀਆਂ ਹੋ ਗਈਆਂ ਬਰੇਕਾਂ ਫੇਲੀ। ਆਓ ਬਰੇਕਾਂ ਫੇਲੀ ਆਓ ਬੱਲੇ ਬੱਲੇ ਹੋਦੀ ਹੋਏ। ਇਧਰ ਆ ਹਾਜੀ ਸਲਮਾਨ ਮੁਗਲ ਇਧਰ ਆ ਇਧਰ ਚੋਰੀ ਹਾਰਸ ਗੁਜਰ ਕਹਿੰਦੇ ਇਧਰ ਆ। ਨੁਕਰਾ ਘੋੜਾ ਆ ਗਿਆ ਆਪਣਾ ਨਾਮ ਆ ਜਾਵੇ ਕੱਪ ਯੂਐਸਏ ਵਾਲੇ ਗੁਜਰਾਂ ਦਾ ਚੱਲ ਰਿਹਾ ਹੈ। ਕਹਿੰਦੇ ਮਯੰਬਰ ਬੂਟਾ ਰਾਇਲ ਕਿੰਗ ਕਬੱਡੀ ਕਲੱਬ ਦੇ ਪੁਆਇੰਟ ਆ 7 ਤੇ 10.5 ਪੁਆਇੰਟ ਸ਼ੇਰੇ ਪੰਜਾਬ 51 ਸਜਾਦਾਂ ਦੇ। ਆਓ ਸ਼ੇਰੇ ਪੰਜਾਬ 51 ਸਜਾਦਾਂ ਦੇ ਪੁਆਇੰਟ ਸੋ ਬੱਲੇ ਬੱਲੇ ਹੋਣ ਜਾ ਰਹੀ ਹੈ। ਅੱਜ ਕਹਿੰਦੇ ਆ ਵੱਡਾ ਕਬੱਡੀ ਕੱਪ ਹੈ ਸੋ ਬੜੀ ਮਿਹਰਬਾਨੀ ਸ਼ੁਕਰੀਆ ਜ਼ਿੰਦਾਬਾਦ ਜੀ। ਕੈਮਰਾਮੈਨ ਜੀ ਕਹਿੰਦੇ ਜਰਾ ਥੋੜਾ ਮਿਹਰਬਾਨੀ ਆ ਫੱਟਾ ਕਲੀਅਰ ਕਰ ਦਿਓ ਬਾਈ ਜੀ ਆ ਕਲੀਅਰ ਕਰ ਦਿਓ ਕਿ ਕਹਿੰਦਾ ਮੇਰੇ ਪਿੰਡ ਦੀਆਂ ਥਾਵਾਂ ਚੰਗੀਆਂ ਮੇਰੇ ਪਿੰਡ ਦੀਆਂ ਥਾਵਾਂ ਚੰਗੀਆਂ ਦੇਸ਼ ਮੇਰੇ ਦੀਆਂ ਮਾਵਾਂ ਚੰਗੀਆਂ ਤੇ ਉਹਦੇ 버ਗਰ ਪੀਜ਼ੇ ਨਾਲੋਂ ਮੇਰੇ ਪਿੰਡ ਦੀਆਂ ਚਾਹਾਂ ਚੰਗੀਆਂ ਤੇ ਉਹਦੀ ਸ਼ਹਿਰ ਦੀ ਸੜਕ ਨਾਲੋਂ ਮੇਰੇ ਪਿੰਡ ਦੀਆਂ ਟੁੱਟੀਆਂ ਰਾਹਾਂ ਚੰਗੀਆਂ ਉਹਦੇ ਕਮਰੇ ਦੇ ਏਸੀ ਨਾਲੋਂ ਆ ਸਾਡੇ ਪਿੰਡ ਦੇ ਬੋਰਡ ਦੀਆਂ ਛਾਵਾਂ ਚੰਗੀਆਂ। ਔਰ ਦਾਨਿਸ਼ ਅੰਸਾਰੀ ਜੋ ਲਿਖਦਾ ਏ ਸਾਨੂੰ ਤੇ ਲੱਗਦੀਆਂ ਉਹ ਦਾਵਾਂ ਚੰਗੀਆਂ। ਦਾਨਿਸ਼ ਅੰਸਾਰੀ ਜੋ ਲਿਖਦਾ ਏ ਸਾਨੂੰ ਲੱਗਦੀਆਂ ਉਹ ਦਾਵਾਂ ਚੰਗੀਆਂ। ਆਓ ਪੈਂਦੀ ਰੇਡ ਖੇਡ ਦੇ ਮੈਦਾਨ ਵਿੱਚ ਆਓ ਆ ਗਿਆ ਕਹਿੰਦੇ ਅਸਰ ਕਸਾਈ ਕਹਿੰਦੇ ਕਬੱਡੀ ਪਾ ਰਿਹਾ। ਆਓ ਜਾਫੀ 4 ਬੰਦੇ ਪਰ ਬੰਦੇ ਤਿਆਰ ਬਰ ਤਿਆਰ ਹੈ। ਆਓ ਲੱਗ ਗਿਆ ਮਯੰਬਰ ਸੰਧੂ ਪਰਿਵਾਰ ਦਾ ਉੱਪਰ ਸ਼ੇਰ ਅਲਮਾਸ ਗੁੱਜਰ ਕੱਪ ਤੁਹਾਡਾ ਆ ਇੱਥੇ ਵਿੱਚ ਕੋਈ ਸ਼ੱਕ ਨਹੀਂ। ਇੱਥੇ ਪੈਣੀ ਤੱਕ ਬਈ ਇਹ ਇਧਰ ਆਇਆ ਇਸਨੇ ਇਧਰ ਆਇਆ ਅਲਮਾਸ ਗੁੱਜਰ ਉਹਨਾਂ ਕੋ ਬਣਾ ਕੇ ਨਾਮ ਲਿਆਈਏ। ਆਓ ਪੈਂਦੀ ਰੇਡ ਹਸਨੈਨ ਤੈਯਬ ਦੀ ਚੱਲ ਵੀ ਕਬੱਡੀ ਹਸਨੈਨ ਤੈਯਬ ਦੀ ਅਦਰ ਜਨਾਬ ਚੌਰੀ ਤਾਜ ਗੁੱਜਰ ਸਾਡੇ ਵਿੱਚ ਪੁੱਜੇ ਆ। ਵੈਲਕਮ ਜ਼ਿੰਦਾਬਾਦ ਹੋ ਗਿਆ ਜੀ। ਆ ਜਾ ਬਾਈ ਇੱਧਰ ਵੀ ਆ ਬਾਈ ਇਹਨਾਂ ਦੇ ਪੈਸਿਆਂ ਤੇ ਵੀ ਬਾਬਾ ਹੈਗਾ। ਆ ਜਾ ਉੱਤੇ ਆ ਜਾ ਬਾਈ ਜੀ। ਉਧਰਲੇ ਪਾਸੇ ਕਬੱਡੀ ਕਹਿੰਦੇ ਹਸਨੈਨ ਤੈਯਬ ਦੀ ਹੈ। ਆਓ ਵੇਖ ਮੈਰੀ ਆਓ ਵੇਖ ਮੈਰੀ ਆ ਗਿਆ। ਆਓ ਮੈਰੀ ਛਾ ਗਿਆ। ਆਓ ਪੁਆਇੰਟ ਕਿਤੇ ਕਿਤੇ ਖਾਤੇ ਜੁੜਦਾ ਹੈ। ਆਓ ਵੇਖ ਬੱਲੇ ਬੱਲੇ ਕਰਦਾ ਹੋਇਆ ਆ ਮੈਰੀ ਇੱਕ ਬ੍ਰਾਂਡ ਆ। ਆਓ ਵੇਖ ਮੈਰੀ ਕਹਿੰਦੇ ਜੱਫਾ ਲਾਂਦਾ ਪਤਾ ਲੱਗਦਾ ਹੈ। ਆਓ ਵੇਖ ਪੁਆਇੰਟ ਤਾਲੀ ਮਾਰ ਦਿਓ। आजा मैरी इधर आ मैरी ओए बाहर यार पैसे नहीं सुटने पास पैसे नहीं सुटने ओए उधर बाहर आ एक बंदा यार उस्ताद अरशद जी एक बंदा कला जे ਚੱਕ ਕੇ ਫੜਾ ਦੇਣਾ ਮੈਰੀ ਨੂੰ मैरी ਨੂੰ देने आ पैसे भाई यार इधर ਆਪਾਂ ਨਾ ਅਲਮਾਸ जी बड़ी मेहरबानी शुक्रिया जिंदाबाद। सो कबड्डी केड़ा मुंडा पाएगा कबड्डी पढ़ वास्ते राणा चांद इस समय खेड मैदान विच बल्ले बल्ले कराउंदा होया उधरले पासे वेख आ विकास पसरा आओ कहंदे लगा मुंडा आओ वेख पॉइंट आ रेडर दा हो गया है और पॉइंट रेडर दा हो गया। ताली मार दियो भाजी जोरदार ताली मार दियो। वेलकम जिंदाबाद हाजी ताज गुजर जी जिंदाबाद जी आए नो। आओ पैंदी रेड खेड दे मैदान विच एक कबड्डी पाउंड कहने आ गया। आओ कबड्डी पा गया। आओ रेड कहने पै गई शराद बांगा कबड्डी पा रहा। चौरी ताज गुजर जी बहुत बड़ा धन्यवाद है। चौरी अरस गुजर दे कहने फादर साहब पर इधर कहने मियां मुकद्दस है अमजद शीना जट जी के गुरु जिन्हां दे टपणे चेले जान छड़ापे अमजद शीना जट जी क्या चेला चंडिया है ओए मुंडा कहने
ਪੰਜਾਬ 'ਚ ਛਾਇਆ ਨੰਬਰ ਮੀਏ ਮੁਕੱਦਸ ਦਾ ਨੰਬਰ ਕਹਿੰਦੇ ਮੀਏ ਮੁਕੱਦਸ ਦਾ ਹੈ। ਇਹ ਕਹਿੰਦੇ ਕੱਪ USA ਵਾਲੇ ਗੁੱਜਰਾਂ ਦਾ ਚੱਲ ਰਿਹਾ ਹੈ। ਆ ਪੈਂਦੀ ਰੇੜੇ ਇਹ ਐਸਨ ਕਸਾਈ ਕਬੱਡੀ ਪਾ ਰਿਹਾ ਤੇ ਬੋਲ ਆਸ਼ਰ ਦੇ ਚੱਲ ਵੀ ਕਬੱਡੀ ਪਾਉਣ ਵਾਸਤੇ ਕਹਿੰਦੇ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਾਉਂਦਾ ਹੋਇਆ। ਆਓ ਕਹਿੰਦੇ ਆਸਨ ਕਸਾਈ ਹੈ, ਆ ਕਹਿੰਦੇ ਕਸਾਈ ਪਰਿਵਾਰ ਦਾ ਹੈ। ਉਧਰਲੇ ਪਾਸੇ ਲਗਾਈ ਸੰਘੇੜਾ ਸੰਘੇੜਾ ਤੇ ਕਸਾਈ ਪਰਿਵਾਰ ਦਾ। ਆਓ ਵੇ ਕਹਿੰਦੇ ਬੱਲੇ ਬੱਲੇ ਕਰਾਉਂਦਾ ਹੋਇਆ। ਆਓ ਵੇ ਕਹਿੰਦੇ ਆ ਯੂੜ ਮਾਰਿਆ ਔਰ ਪੁਆਇੰਟ ਹੋ ਗਿਆ ਯਾਵਲੈਂਡ ਦਾ। ਤਾਲੀ ਮਾਰ ਦਿਓ ਔਰ ਤਾਲੀ ਮਾਰ ਦਿਓ। ਮੈਚ ਐਨ ਕਹਿੰਦੇ ਬਰਾਬਰੀ ਦੇ ਚੱਲਦਾ ਹੋਇਆ ਮੈਚ। ਇੱਕ ਵਾਰੀ ਤਾਰੀ ਆ ਪੈਂਦੀ ਰੇੜੇ ਨੁਕਰਾ ਘੋੜਾ ਹੈ ਕਿ ਗੁੱਟ ਫੜਦਾ ਨਹੀਂ ਸੋਖਾ ਪਲੇਅਰ ਬੰਦੇ ਦਾ ਕੰਮ ਘੋੜੀਆਂ ਦੇ ਅਸਲਾ ਦਲੇਰ ਬੰਦੇ ਦਾ। ਆਹ 40 ਵਾਲਾ ਕਹਿੰਦੇ ਮਹਿਰੀ ਕਰਦਾ ਹੈ ਟਰਾਈ ਡੱਕ ਪਾਉਣ ਦੀ ਤੇ ਨੰਬਰ ਕਹਿੰਦੇ ਆਹ ਨੁਕਰਾ ਘੋੜਾ ਹਾਜੀ ਸਲਮਾਨ ਮੁਗਲ ਕਹਿੰਦੇ ਆਪਣੀ ਟੀਮ ਨੂੰ ਜੋੜਦਾ ਆ। ਆਸ ਭੰਦੇਸ਼ਾ ਕਹਿੰਦੇ ਮਾਣ ਕਰਦਾ ਮੁੰਡੇ ਦੀ ਖੇਡ ਉੱਤੇ ਪੈਂਦੀ ਰੇੜੇ। ਆਹ ਰਾਣਾ ਅੱਤਾ ਕਹਿੰਦੇ ਆਹ ਕਬੱਡੀ ਕਰਦਾ ਆ। ਇਹ ਰਾਣਾ ਅੱਤਾ ਕਹਿੰਦੇ ਕਬੱਡੀ ਪਾ ਰਿਹਾ ਪਰ ਆ ਅਵਕਾਸ਼ ਬਸਰਾ ਕਹਿੰਦੇ ਸ਼ਾਗਿਰਦ ਸ਼ੇਰ ਦੇ ਲਾਚੇਲਾ ਇਹ ਗੁਰੂ ਜੀ ਨਾਲ ਦੇ ਟੱਪਣੇ ਚੇਲੇ ਜਾਣ ਛੜਾਪੇ। ਹਾਏ ਰੱਬਾ ਮੇਰਿਆ ਰੱਬ ਉੱਤੇ ਧਰਤੀ ਥੱਲੇ 28 ਵਿੱਚ ਹੁੰਦੀ ਅਮਜਦ ਸੀਨਾ ਜੀ ਬੱਲੇ ਬੱਲੇ। ਭਾਈ ਥੋੜੇ ਪਿੱਛੇ ਹੋ ਜਾਓ ਯਾਰ, ਜਗ੍ਹਾ ਕਲੀਅਰ ਕਰ ਦਿਓ ਮਿਹਰਬਾਨੀ ਹੈ। ਹੱਥ ਜੋੜ ਕੇ ਬੇਨਤੀ ਹੈ ਮਹਿਮਾਨ ਲੰਘਣ ਦਿਓ, ਮਹਿਮਾਨ ਗੁਜ਼ਰਨ ਦਿਓ, ਮਿਹਰਬਾਨੀ ਹੈ ਭਾਈ ਜੀ। ਰਸਤਾ ਕਲੀਅਰ ਕਰ ਦਿਓ। ਉਧਰਲੇ ਪਾਸੇ ਬੱਲੇ ਬੱਲੇ ਕਰਾਉਂਦਾ ਹੋਇਆ ਬੂਬਾ ਪਾਲਾ ਔਰ ਪੁਆਇੰਟ ਆਓ ਜੋੜ ਗਿਆ ਰੇਡਰ ਆਪਣੇ ਖਾਤੇ। ਇਸ ਸਮੇਂ ਟੌਪ ਲੈਵਲ ਦਾ ਖਿੰਦੇ ਰੇਡਰ ਹੈ ਸੁਰਬ ਚੜ੍ਹਦੀ ਕਲਾ ਦੇ ਵਿੱਚ ਰੱਖਿਆ ਭਾਈ ਜੀ। ਰਾਸਤਾ ਕਲੀਅਰ ਕਰ ਦਿਓ ਯਾਰ, ਰਾਸਤਾ ਕਲੀਅਰ ਕਰ ਦਿਓ। ਪੈਦਾਨੇ ਸੰਸਾਰੀ ਕਬੱਡੀ ਗਿਲੀ ਪੈ ਗਈ ਹੈ। ਆਓ ਰੇਡ ਕਿਹੜੇ ਪਾਉਣ ਨੂੰ ਆ ਗਿਆ ਰਾਣਾ ਚਾਂਦ। ਇਹ ਨਵੇਂ ਮੁੰਡੇ ਅੱਜ ਦੇ ਟਾਈਮ ਵਿੱਚ ਛਾਏ ਹੋਏ ਐ। ਆਓ ਪੈਂਦੀ ਰੇੜੇ ਇਹ ਰਾਣਾ ਚਾਂਦ ਕਬੱਡੀ ਪਾ ਰਿਹਾ ਪਰ ਆ 2 ਨੰਬਰ 'ਚ ਮੁੰਡਾ ਨਿਕਲ ਕੇ ਲੱਗਾ ਹੋਇਆ। ਇਹ ਕਹਿੰਦੇ ਤਨਵੀਰ ਐ, ਇਹ ਮੱਛੋ ਦਾ ਛੋਟਾ ਵੀਰ ਐ। ਇਹ ਤਨਵੀਰ ਐ, ਇਹ ਮੱਛੋ ਦਾ ਛੋਟਾ ਵੀਰ ਐ। ਬੜੇ ਮੀਆਂ ਤੋਂ ਬੜੇ ਮੀਆਂ ਛੋਟੇ ਮੀਆਂ ਸੁਭਾਨ ਅੱਲਾ। ਇਧਰ ਆਇਆ ਤਨਵੀਰ ਚੋਰੀ ਹਰਸ ਗੁੱਜਰ ਜੀ ਉਹਨਾਂ ਕਾ ਬਣਾ ਕੇ ਨਾਮ ਲੈ ਜਾਈਏ। ਇਹ USA ਵਾਲੇ ਗੁੱਜਰਾਂ ਦਾ ਕੰਮ ਚੱਲ ਰਿਹਾ ਹੈ। ਪੈਂਦੀ ਰੇੜੇ ਤੇ ਬੋਲ ਆਸ਼ਰ ਦੇ। ਚੱਲ ਵੀ ਕਬੱਡੀ ਸ਼ਹਜ਼ਾਦ ਪਾਡੇ ਦੀ, ਚੱਲ ਵੀ ਸ਼ਹਜ਼ਾਦ ਦੀ ਕਬੱਡੀ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਾਉਂਦਾ ਹੋਇਆ। ਇੱਕ ਕੰਨੀ 'ਚ ਕਹਿੰਦੇ ਮੀਆਂ ਮੁਕੱਦਸ ਔਰ ਦੂਸਰੀ ਕੰਨੀ 'ਚ ਰਾਣਾ ਮਹਿਰੀ ਔਰ ਕਹਿੰਦੇ ਕਾਮੀ। ਆਓ ਬੱਲੇ ਬੱਲੇ ਕਰਾਉਣ ਜਾ ਰਿਹਾ ਹੈ। ਹੁਣ ਮੇਰਾ ਕਿਹੜਾ ਡੱਕ ਲੈਣ ਦੀ ਕੋਸ਼ਿਸ਼ ਕਰਦਾ। ਆਓ ਲੱਗਾ ਕਹਿੰਦੇ ਕਾਮੀ ਔਰ ਕਹਿੰਦੇ ਡਬਲ ਟੱਚ ਦਾ ਇਸ਼ਾਰਾ ਪੁਆਇੰਟ ਰੇਡਰ ਦਾ ਹੋ ਗਿਆ। ਪੁਆਇੰਟ ਰੇਡਰ ਦਾ ਹੋ ਗਿਆ ਔਰ ਪੁਆਇੰਟ ਰੇਡਰ ਦਾ ਹੋ ਗਿਆ। ਪਿਆਰ ਨਾਲ ਬਾਈ ਜੀ ਪਿਆਰ ਦੀ ਖੇੜਿਆ ਪਿਆਰ ਬਣਾ ਕੇ ਰੱਖੀਏ। ਕਿ ਕਹਿੰਦੇ ਨਪੈਰ ਦਾ ਇਸ਼ਾਰਾ ਟੱਲ ਹੋਊਗਾ ਕਿ ਹੱਥ ਜਿਹਦੇ ਵਾਲੇ ਨੰਬਰ ਉਹਦੇ ਵੱਲ ਹੋਊਗਾ। ਬਾਈ ਜੀ ਜਿਹੜਾ ਨਪੈਰ ਨੇ ਫੈਸਲਾ ਕਰਨਾ ਹੈ ਨਾ ਮੰਨੀ ਉਹੀ ਜਾਣੀ ਆ। ਮਿਹਰਬਾਨੀ ਕਰਕੇ ਜਿਹੜਾ ਨਪੈਰ ਨੇ ਫੈਸਲਾ ਕਰਨਾ ਨਾ ਬਾਈ ਮੰਨਿਆ ਉਹੀ ਜਾਣਾ। ਮੈਰੀ ਨਹੀਂ ਮੈਰੀ ਨਹੀਂ। ਪੁਆਇੰਟ ਬਾਈ ਜਿਹੜਾ ਨਪੈਰ ਦਾ ਇਸ਼ਾਰਾ ਹੋਣਾ ਹੈ ਨਾ ਉਹੀ ਮੰਨਿਆ ਜਾਣਾ ਹੈ। ਠੀਕ ਹੈ ਜੀ ਬਾਈ, ਬੜੀ ਮਿਹਰਬਾਨੀ ਸ਼ੁਕਰੀਆ। ਅੱਜ ਚੋਰੀ ਹਾਰਸ ਗੁੱਜਰ ਕਹਿੰਦਾ ਅੱਜ ਬੱਲੇ ਬੱਲੇ ਐ। ਅੱਜ ਕਹਿੰਦੇ ਆਂਦੇ ਸਾਲ ਕਹਿੰਦੇ ਟੌਪ ਲੈਵਲ ਦਾ ਕਬੱਡੀ ਕੱਪ ਕਰਾਵਾਂਗੇ। ਓਏ ਆਉਂਦੇ ਸਾਲ ਦਾ USA ਵਾਲੇ ਗੁੱਜਰ ਕਹਿੰਦੇ ਜੇ ਤੁਹਾਡਾ ਸਾਥ ਹੋਇਆ ਪਹਿਲਾ ਨਾਮ ਹੈ 2 ਲੱਖ ਤੇ ਦੂਜਾ ਨਾਮ 1.5 ਲੱਖ ਤੀਜਾ ਚੌਥਾ 70,000 ਇਹ USA ਵਾਲੇ ਗੁੱਜਰਾਂ ਵੱਲੋਂ ਐਲਾਨ ਹੋ ਗਿਆ ਹੈ। ਲੋ ਜੀ ਬਾਈ ਜਿਹੜਾ ਵੀ ਫੈਸਲਾ ਨਾ ਨਿਬੇੜੋ ਯਾਰ, ਕਬੱਡੀ ਸ਼ੁਰੂ ਕਰਾਈਏ। PRF ਜੀ ਜਿਹੜਾ ਵੀ ਰੌਲਾ ਨਾ ਨਿਬੇੜੀਏ ਕਬੱਡੀ ਸ਼ੁਰੂ ਕਰਾਈਏ। ਬੜੀ ਮਿਹਰਬਾਨੀ ਸ਼ੁਕਰੀਆ ਜ਼ਿੰਦਾਬਾਦ। ਕਿ ਕਹਿੰਦਾ ਜੇ ਨਾ ਚੜਦਾ ਪੁੱਟੋ ਫਾਂਸੀ ਨਾ ਦੁਨੀਆ ਚੇਤੇ ਕਰਦੀ। ਰਾਣੀ ਜਾਤੀ ਕੌਣ ਕਹਿੰਦਾ ਜੇ ਵਿੱਚ ਮੈਦਾਨ ਨਾ ਲੜਦੀ। ਰਾਂਝੇ ਦਾ ਇਤਿਹਾਸ ਨਾ ਹੁੰਦਾ ਹੀਰ ਕਦੇ ਇਸ਼ਕ ਨਾ ਕਰਦੀ।
ਤੇ ਬੁੱਲੇ ਸ਼ਾਹ ਨੇ ਨੱਚਣਾ ਨਹੀਂ ਸੀ ਜੇ ਕਲਮ ਹੱਥ ਨਾ ਫੜਦੀ ਮਜ਼ੰਬਲ ਬੂਟਾ ਕਦੇ ਨਾ ਮਰਦਾ ਜੇ ਮੌਤ ਹੁੰਦੀ ਉਹਦੇ ਘਰ ਦੀ ਸ਼ਕੀਲਾ ਜੱਟ ਕਦੇ ਨਾ ਮਰਦਾ ਜੇ ਮੌਤ ਹੁੰਦੀ ਉਹਦੇ ਘਰ ਦੀ ਤੇ ਮਾਖਾ ਜੱਟ ਕਦੇ ਨਾ ਮਰਦਾ ਜੇ ਮੌਤ ਹੁੰਦੀ ਉਹਦੇ ਘਰ ਦੀ ਜੇ ਸੀਨੇ ਦੇ ਵਿੱਚ ਵਾਲਾ ਹੋਵੇ ਤੇ ਦੁਨੀਆ ਕਦੇ ਨਹੀਂ ਚੇਤੇ ਕਰਦੀ ਜੇ ਸੀਨੇ ਦੇ ਵਿੱਚ ਵਾਲਾ ਹੋਵੇ ਤੇ ਦੁਨੀਆ ਕਦੇ ਨਹੀਂ ਚੇਤੇ ਕਰਦੀ ਜਿਹੜੇ ਸ਼ਕੀਲ ਜੱਟ ਨੂੰ ਮਜ਼ੰਬਲ ਬੂਟੇ ਨੂੰ ਅੱਜ ਵੀ ਪਿਆਰ ਕਰਦੇ ਇੱਕ ਵਾਰੀ ਤਾੜੀ ਮਾਰ ਕੇ ਦੱਸ ਦਈਏ ਮੇਰੇ ਪੰਜਾਬੀ ਵੀਰੋ ਇਹ ਪਿਆਰ ਆ ਮਾਖੇ ਜੱਟਾਂ ਨਾਲੇ ਸ਼ਕੀਲ ਜੱਟ ਨਾਲ ਨਵਾਜ਼ ਮਾਜੂ ਨਾਲ ਜ਼ਬੈਰ ਬਲੋਚ ਨਾਲ ਇਹ ਪਿਆਰ ਆ ਮਜ਼ੰਬਲ ਬੂਟੇ ਨਾਲ ਕਹਿੰਦੇ ਲੋਕਾਂ ਦਾ ਚੋਰੀ ਅਰਸ ਗੁੱਜਰ ਜੀ ਯੂਐਸਏ ਵਾਲੇ ਆ ਪੈਂਦੀ ਰੇੜੇ ਇਹ ਅਸਰ ਕਸਾਈ ਕਬੱਡੀ ਭਾਰਿਆ ਤੇ ਵੱਡੇ ਬਾਈ ਚੱਕੀ ਮੈਕ ਦੇ ਕਰਦੇ ਗੱਲ ਉਧਰਲੇ ਪਾਸੇ ਵੇਖੇ ਆਉ ਲੱਗਦੇ ਹੋਈ ਔਰ ਚੋਰੀ ਨਦੀਮ ਗੁਜਰ ਕਹਿੰਦੇ ਆ ਮਜ਼ੰਬਲ ਸੰਧੂ ਹੈ ਆ ਮਜ਼ੰਬਲ ਸੰਧੂ ਹੈ ਔਰ ਕਸਾਈ ਪਰਿਵਾਰ ਦਾ ਨੌਜਵਾਨ ਹੈ ਅੱਜ ਬੱਲੇ ਬੱਲੇ ਹੁੰਦੀ ਹੋਈ ਆਓ ਬਹੁਤ ਧੰਨਵਾਦ ਹੈ ਆਓ ਪੁਆਇੰਟ ਰੇਡਰ ਦਾ ਹੋ ਗਿਆ ਸੋ ਬੜੀ ਮਿਹਰਬਾਨੀ ਸ਼ੁਕਰੀਆ ਜਨਾਬ ਚੋਰੀ ਨਦੀਮ ਗੁਜਰ ਪੱਟੇ ਮਾਨ ਸਰਵਾ ਉਧਰਲੇ ਪਾਸੇ ਕਬੱਡੀ ਨੁਕਰੇ ਘੋੜੇ ਦੀ ਆਓ ਰੇਡ ਕੇ ਨੁਕਰੇ ਘੋੜੇ ਦੀ ਹੈ ਇਹ ਰੇਡ ਕੇ ਘੋੜੇ ਦੀ ਕਿ ਗੁੱਟ ਫੜਨਾ ਨਹੀਂ ਸੌਖਾ ਪਲੇਅਰ ਬੰਦੇ ਦਾ ਕੰਮ ਘੋੜੀਆਂ ਦੇ ਅਸਲਾ ਦਲੇਰ ਬੰਦੇ ਦਾ ਚੋਰੀ ਉਮਰ ਗੁੱਜਰ ਗੋਰਸੀ ਯੂਐਸਏ ਵਾਲੇ ਇੱਕ ਵੱਡਾ ਕੱਪ ਕਹਿੰਦੇ 28 ਵਿੱਚ ਘਰਾ ਗਏ ਆ ਉਧਰ ਕਹਿੰਦੇ ਮੀਆਂ ਮੁਕੱਦਸ ਆਓ ਮੀਆਂ ਮੁਕੱਦਸ ਇਹ ਕਮਾਲ ਦਾ ਜਾਫੀ ਹੈ ਪਰ ਨੁਕਰਾ ਘੋੜਾ ਵੀ ਬੁੱਲੀਆਂ ਦੇ ਆਸਾ ਲਈ ਫਿਰਦਾ ਹੈ ਨੰਬਰ ਨੁਕਰੇ ਘੋੜੇ ਦਾ ਤੇ ਪੈਂਦੀ ਰੇੜੇ ਇਹ ਰਣਾ ਅੱਧਾ ਕਬੱਡੀ ਭਾਰਿਆ ਚੱਲ ਵੀ ਕਬੱਡੀ ਰਾਣੇ ਅੱਧੇ ਦੀ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਾਉਂਦਾ ਹੋਇਆ ਆਓ ਵੇਖ ਸੰਘੇੜਾ ਲਗਾਈ 2 ਨੰਬਰ ਤੋਂ ਵੱਧ ਕੇ ਕਿ ਕਹਿੰਦਾ ਤੈਨੂੰ ਡੱਕ ਕੇ ਵਿਖਾਊਗਾ ਆਓ ਵੇਖੇ ਇੱਕ ਪਾਸੇ ਰਾਜਪੂਤਾਂ ਦਾ ਪੋਤੇ ਆਓ ਪੁਆਇੰਟ ਜੋੜਦਾ ਹੋਇਆ ਆਪਣੇ ਖਾਤੇ ਸੋ ਪੁਆਇੰਟ ਰੇਡਰ ਦਾ ਹੋ ਗਿਆ ਆਓ ਆ ਗਿਆ ਰੇਡ ਪਾਉਣ ਨੂੰ ਕਹਿੰਦੇ ਖੇਡ ਦੇ ਮੈਦਾਨ ਵਿੱਚ ਇਹ ਬੂਬਾ ਵਾਲਾ ਹੈ ਕਿ ਬਲੀਏ ਬਣਾਗੇ ਝਾਂਜਰ ਤੇਰੀ ਨਾਲ ਨਾਲ ਤੇਰੇ ਤੁਰਨਾ ਜਾਂ ਮਿੱਤਰਾਂ ਨੇ ਕੋਕਾ ਬਣਨਾ ਜਾਂ ਬਣ ਜਾਣਾ ਸੁਰਮਾ ਨਹੀਂ ਤੇ ਪੱਕੇ ਬਣ ਜਾਣਾ ਏ ਗਾਦੀ ਤੇਰੀ ਦੇ ਮਣ ਕੇ ਓਏ ਮੀਆਂ ਮੁਕੱਦਸ ਕਹਿੰਦਾ ਤੈਨੂੰ ਟੱਕਰਾਂਗੇ ਸੱਜਰੇ ਸ਼ਰੀਕ ਤੇਰੇ ਬਣ ਕੇ ਏ ਆ ਮੀਆਂ ਮੁਕੱਦਸ ਹੈ ਅਮਜਦ ਸ਼ੀਨੇ ਚੜਦਾ ਕਹਿੰਦੇ ਚੇਲਾ ਲੁੱਟ ਗਿਆ ਮੇਲਾ ਕਿ ਕਹਿੰਦੇ ਚੇਲਾ ਲੁੱਟ ਮੀਆਂ ਗਿਆ ਮੁਕੱਦਸ ਇੱਧਰ ਆ ਜਾ ਇਧਰ ਚੋਰੀ ਅਰਸ ਗੁੱਜਰ ਜੀ ਨੂੰ ਕਪੜਾ ਕੇ ਨਾਮ ਲੈ ਜਾਈਏ ਆ ਜਫੇ ਦਾ ਪੈਂਦੀ ਰੇਡ ਚੱਲ ਵੀ ਕਬੱਡੀ ਕਹਿੰਦੇ ਰਾਣੇ ਚਾਂਦ ਦੀ ਆਓ ਮੱਛੋ ਜਾਦੂਗਰ ਆ 51 ਸਜਾਦਾ ਵਾਲਾ ਇੱਕ ਵਾਰੀ ਤਾਲੀ ਮਾਰੋ ਬਸ ਰਾਣੇ ਚਾਂਦ ਵਾਸਤੇ ਤਾਲੀ ਮਾਰ ਦਿਓ ਯਾਰ ਬਹੁਤ ਤਗੜਾ ਜੱਫਾ और बहुत तगड़ी रेड पाई है और पॉइंट आ कहते रेडर दे खाते जुड़िया है और अगली कबड्डी पन वास्ते सनैन तैयब और कबड्डी भारिया कहते सनैन तैयब उधरले पासे कहते मुंडा कामी और लगाई कामी ते हसनैन तैयब है उधर बल्ले बल्ले हुडी हुई और पॉइंट कहते खाते जुड़ेगा और पॉइंट रेडर दा हो गया आओ पॉइंट कहते रेडर दा हो गया अलमास गुज्जर भी कहते आज ਆ ਰੇਡ ਹਰ ਜਫੇ ਦੇ ਕਹਿੰਦੇ ਵੱਡੇ ਮਾਨਤਾਨ ਕਰ ਰਿਹਾ ਹੈ ਕੱਪ ਕਹਿੰਦੇ ਯੂਐਸ ਵਾਲੇ ਗੁਜਰਾਤ ਚੱਲ ਰਿਹਾ ਸੋ ਐਨ ਕਹਿੰਦੇ ਵਾਟਰ ਬ੍ਰੇਕ ਹਾਫ ਸਮੇਂ ਦੇ ਸਕੋਰ 18.5 ਸ਼ੇਰੇ ਪੰਜਾਬ 51 ਸਜਾਦਾਂ ਦੇ ਤੇ 17 ਪੁਆਇੰਟ ਮਯੰਬਰ ਬੂਟਾ ਰਾਇਲ ਕਿੰਗ ਕਬੱਡੀ ਕਲੱਬ ਦੇ 17 ਦੇ 18.5 ਦਾ ਚੱਲ ਰਿਹਾ ਮੁਕਾਬਲਾ और होती हुई बल्ले बल्ले अलमास गुजर जी आज धन पा गया चोरी उमर गुजर गौरसी जी आज धन पा गया आज और ताज गुजर जी आज बल्ले बल्ले है आज कहते थोड़े मुंडे नु टॉप लेवल का कबड्डी कप कराया है उस्ताद अयूब गुजर जी आज पूरी बल्ले बल्ले चाचा रमजान जी आज बल्ले बल्ले है और जनाब इफ्तिकार गुजर यूएसए वाले उमर गुजर गौरसी यूएसए वाले आज बल्ले बल्ले कराते हुए जीपरा फरूके ਬੱਲੇ ਬੱਲੇ ਕਰਾਉਂਦੇ ਹੋਏ ਇਹ ਕਹਿੰਦੇ ਯੂਐਸਏ ਗੁਜਰਾਂ ਦਾ ਕੱਪ ਚੱਲਦਾ ਆ ਐਨ ਕਹਿੰਦੇ ਇਕੱਠ ਵੱਧਦਾ ਜਾ ਰਿਹਾ ਆ
ਲੋਕ ਢਕੋ ਢਕੀ ਜਿਹੜੇ ਉਹ ਖੇਡਦੇ ਮੈਦਾਨ ਦੇ ਨਾਲ ਜੁੜਦੇ ਜਾ ਰਹੇ ਨੇ। ਇਕੱਠ ਵੱਡਾ ਲੱਗਾ ਹੋਇਆ। ਇਹ ਕਹਿੰਦੇ ਉਮਰ ਗੁੱਜਰ ਗੋਰਸੀ USA ਵਾਲੇ, ਇਹ ਕਹਿੰਦੇ ਦੁਨੀਆ ਦੇ ਸਰਪੰਚ ਦੇਸ਼ ਤੋਂ ਪੁੱਜੇ ਨੇ ਉਮਰ ਗੁੱਜਰ ਜੀ ਗੋਰਸੀ ਵਾਲੇ। ਉਹਨਾਂ ਦਾ ਵੱਡਾ ਕੱਪ ਕਰਵਾਇਆ ਜਾ ਰਿਹਾ। ਨਾਲ ਕਹਿੰਦੇ ਹਾਰਿਸ ਗੁੱਜਰ ਤੇ ਨਾਲ ਕਹਿੰਦੇ ਲਮਾਸ ਗੁੱਜਰ ਹੋਣੀ ਇਕਜੁੱਟ ਹੋ ਕੇ ਇਹ ਵੱਡਾ ਕੱਪ ਕਰਵਾ ਰਹੇ ਨੇ। ਆਹ ਸਮਾਂ ਹੋਇਆ ਚੱਲਦੇ ਮੈਚ ਦਾ 17 ਤੇ 18.5 ਡੇਢ ਨੰਬਰ ਦਾ ਫਰਕ ਹੈ। ਫਾਈਨਲ ਦੇ ਵਿੱਚ ਕੀ ਰਿਜ਼ਲਟ ਹੋਏਗਾ, ਕਿਹੜੀ ਟੀਮ ਜੇਤੂ ਬਣਦੀ ਹੈ, ਕਿਹੜੀ ਟੀਮ ਜਿੱਤ ਕੇ ਫਾਈਨਲ ਦੇ ਵਿੱਚ ਜਾਊਗੀ, ਇਹ ਸਮੇਂ ਨੇ ਫੈਸਲਾ ਕਰਨਾ ਹੈ। ਇਹ ਹਾਫ ਸਮਾਂ ਹੋਇਆ ਚੱਲਦਾ। आओ कहते विच मुदस्सर मच्छो जादूगर और भाई जी छोटी छप्पी और मुकाबला 28 चक चतराल दोवें टीमां ग्राउंडे आ जाओ। हुण फाइनल तो पहले ही फाइनल विखाए जाणगे। आ जाओ भाई छोटी छप्पी और मुकाबला 28 जीपे चतराल शेरे चतराल कबड्डी क्लब उस्ताद अरशद विरक दे चेले भाई जी किट्टा करके ग्राउंडे आ जाओ। और उमर गुज्जर 14 वाला उमर गुज्जर 14 वाला आ जाए भाई जी। उमर गुज्जर 14 वाला हुण पल्ले पल्ले हुण आ रही है बल्ले बल्ले है। ये कहंदे कप गुजरां दा चलदा है। ए दानिश भरा कप कप किना दा है? USA वाले गुजरां दा है। USA वाले कहते गुजरां दा कप चल रहा मैच जल्द तो जल्द शुरू करा दिए। मैच आपा जल्द तो जल्द शुरू करा दिए। मैच आपा जल्द तो जल्द शुरू करा दिए। दानिश भरा मुंडे किना दे आ? ये गुजरां दे आ, गुजरां दे पोते आ USA वाले। आ गुजरां दा कप चल रहा है। ये साडे कहते चोरी हारिस गुज्जर जी, चोरी उमर गुज्जर गौरसी USA वाले, चोरी अयूब गुज्जर जी, चाचा रमजान गुज्जर, चोरी ताज गुज्जर, अलमास गुज्जर। एक गुज्जर अज आई दी आए हुए हैं। ये गुज्जर कहते अज वहम ते भलेखे कड्ढण नूं आए है कि कामकार तेरा दस की चोबरा। ओए हल्ला गुल्ला रखी ना कर्रा के पतलो, हल्ला गुल्ला रखी ना करा के पतलो। मैच आप शुरू करा दिए। जल्द तो जल्द खेडते मैदान दे विच जो बिनियामीन गुज्जर 114 वाला किट करके भरा पा खेडते मैदान दे विच आ जाइए। बिनियामीन गुज्जर 114 वाला अलमास गुज्जर जी कहते किट करके आपां खेडते मैदान दे विच आ जाइए। सफियान जट 126 वाली नाल कहते जी दीमा गुज्जर बहुत बड़ा धन्यवाद। नाल कहते मुजाहिद बाडा भरा साडा बहुत बड़ा धन्यवाद है। यारिया चोरी हारिस गुज्जर नाल फट्टे च गड्डे किल वर्गी यारी है। गुज्जर परिवार दा मुंबर शेर है। हारिस गुज्जर कहना मान है मैनू इन्हां भरावां वर्गे यारां दे मान है। हमेशा यारां नूं यारां दे हुंदा है। मैच जल्द तो जल्द शुरू करा दिए। शो मैच वालियां टीमां आ रही है खेडते मैदान दे विच। आ कहंदे खेडते मैदान दे विच फिरदा ये कहंदे मियां मुकद्दस है जेड़ा कहंदे नेशनल कबड्डी एसोसीएशन ऑफ पीसी दे पूरे सीजन दा बेस्ट बनया है। ते कहंदे जेड़ा पिछले साल लक्की ने कप कराया ओदा भी बेस्ट है। ये कहंदे मियां मुकद्दस 56 छोटे घियाले वाला। ये कहंदे अमजद जट छीने दा चेला आया। ये कहते बड़े बड़े कप्पां दा बेस्ट होया। ये कहते कनेडा दे BC दे सीजन दा भी बेस्ट बन के आया। ते दूजे बन्ने कहते मुदस्सर मच्छो जादूगर आ जेड़ा बहरीन दे विच कप खेडिया गया ना। मैच शुरू करा दिए। बारिश आ गई है। मैच आप जल्द तो जल्द शुरू करा दिए। मैच आप शुरू करा दिए। दानिश फराज तो पहले साल बहरीन दे विच कप खेडिया गया ना ते मच्छो जादूगर ओदा बेस्ट बनया है। जेड़ा लक्की ने 2017 दे विच ननकाना कप करवाया ना पहली बार ओदा भी बेस्ट कहंदे मुदस्सर मच्छो जादूगर बनया है। 51 सजादा वाला ते नाल कहंदे अवैस किंग है
ਇਹ ਕਹਿੰਦੇ ਸਾਡੇ ਇਲਾਕੇ ਦੀ ਸ਼ਾਨ ਆ, ਸਾਡੇ ਇਲਾਕੇ ਦੀ ਜਿੱਦ ਜਾਨ ਆ। ਅਵੈਸ ਕਿੰਗ ਕਹਿੰਦੇ ਜਦੋਂ ਕੈਨੇਡਾ ਖੇਡਣ ਗਿਆ ਨਾ ਤੇ ਜਦੋਂ ਟੱਕਰ ਸ਼ੰਕਰ ਜਹਾਜ਼ ਦੇ ਨਾਲ ਹੋਈ ਤੇ ਉਦੋਂ ਖੁਸ਼ੀ ਦੁੱਗਾ ਵਾਲੇ ਨੇ ਆਖਿਆ ਵੀ ਆਹ ਜਾਫੀ ਦਾ ਕੋਈ ਤੋੜ ਨਹੀਂ, ਆਹ ਜਾਫੀ ਦਾ ਕੋਈ ਜੋੜ ਨਹੀਂ। ਇਹ ਕਹਿੰਦੇ ਅਵੈਸ ਕਿੰਗ ਆ, ਵੱਡੇ ਵੱਡੇ ਮੱਲਾਂ ਦੇ ਮੂੰਹੋਂ ਇਹਦੀ ਤਾਰੀਫ ਸੁਣੀ ਹੈ। ਇਹ ਕਹਿੰਦੇ ਅਵੈਸ ਕਿੰਗ ਸੱਟਾਂ ਲੱਗੀਆਂ ਨੇ ਯਾਰ ਬਾਰਿਸ਼ ਆ ਗਈ ਤਾਂ ਹੈ, ਕਰਕੇ ਬਾਰਿਸ਼ ਆ ਗਈ ਹੈ। ਮੈਚ ਸ਼ੁਰੂ ਕਰਾ ਦਈਏ। ਮੈਚ ਸ਼ੁਰੂ ਜਲਦ ਤੋਂ ਜਲਦ ਆਪਾਂ ਕਰਾ ਦਈਏ। ਮੈਚ ਆਪਾਂ ਸ਼ੁਰੂ ਕਰਾ ਦਈਏ। ਮੈਚ ਖੇਡ ਦੇ ਮੈਦਾਨ ਦੇ ਵਿੱਚ ਜਲਦ ਤੋਂ ਜਲਦ ਮਯਮਲ ਸੰਧੂ ਵਰਗੇ ਆ, ਹਾਜੀ ਸਲਮਾਨ ਮੁਗਲ, ਇਹ ਵੀ ਮੁੰਡਾ ਕਹਿੰਦੇ ਬਹਿਰੀਨ ਖੇਡ ਆਇਆ। ਇਦੋਂ ਇਹਨੇ ਪਹਿਲੀ ਰੇਡ ਪਾਈ ਨਾ ਬਹਿਰੀਨ ਦੇ ਕੱਪ ਦੀ ਤੇ ਇਹਦੀ ਟੱਕਰ ਕਹਿੰਦੇ ਫਰਿਆਦ ਦੇ ਨਾਲ ਹੋਈ ਤੇ ਉਦੋਂ ਕਹਿੰਦੇ ਕਲੀਮੁੱਲਾ ਜੱਟ ਨੇ ਆਖਿਆ ਵੀ ਅੱਜ ਹਾਜੀ ਸਲਮਾਨ ਮੁਗਲ ਰੁਕਣ ਦੇ ਮੂਡ 'ਚ ਨਹੀਂ ਆ। ਇਹ ਕਹਿੰਦੇ ਹਾਜੀ ਸਲਮਾਨ ਮੁਗਲ 49 ਮੁੰਡੇ ਪਿੰਡ ਵਾਲਾ। ਮੈਚ ਆਪਾਂ ਸ਼ੁਰੂ ਕਰਾ ਦਈਏ। ਮੀਆਂ ਮੁਕੱਦਸ ਹੈ, ਇਹਨੇ ਵੀ ਕਹਿੰਦੇ ਰਿਕਾਰਡ ਪੈਦਾ ਕੀਤਾ। ਪਹਿਲੇ ਸਾਲ ਕੈਨੇਡਾ ਖੇਡਣ ਗਿਆ ਤੇ ਪਹਿਲੇ ਸਾਲ ਹੀ ਕਹਿੰਦੇ ਨੈਸ਼ਨਲ ਕਬੱਡੀ ਐਸੋਸੀਏਸ਼ਨ ਆਫ BC ਦਾ ਬੈਸਟ ਜਾਫੀ ਜਲਦ ਤੋਂ ਬਣਿਆ। ਜਲਦ ਆਪਾਂ ਸ਼ੁਰੂ ਕਰਾ ਦਈਏ। ਮੰਜ਼ਰ ਗੁੱਜਰ ਭਰਾ ਸਾਡਾ ਛੋਟਾ ਵੀਰ ਹੈ USA ਵਾਲੇ, ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਕਹਿੰਦਾ ਟੋਪਰ ਕਲੱਬ ਅਸੀਂ ਕਰਾਵਾਂਗੇ ਆਪਣੇ ਪਿੰਡ ਦੇ ਵਿੱਚ। ਸੋ ਮੰਜ਼ਰ ਗੁੱਜਰ ਵੱਡੇ ਭਰਾ ਹੋਣੀ ਸਾਡੇ, ਬਹੁਤ ਬਹੁਤ ਵੱਡਾ ਧੰਨਵਾਦ। ਛੋਟਾ ਵੀਰ ਹੈ। ਮੈਚ ਕਬੱਡੀ ਸ਼ੁਰੂ ਹੋਣ ਲੱਗੀ ਆ ਫਰੂਕੇ। ਮੈਚ ਆਪਾਂ ਸ਼ੁਰੂ ਕਰਾ ਦਈਏ। ਇਹ ਕਹਿੰਦੇ 28 ਚੱਕ ਦੇ ਵਿੱਚ ਪੰਜਾਬੀਆਂ ਦੀ ਮਹਿਬੂਬ ਖੇਡ ਕਬੱਡੀ, ਪੰਜਾਬੀਆਂ ਦੀ ਮਾਂ ਖੇਡ ਕਬੱਡੀ ਦਾ ਵੱਡਾ ਮੇਲਾ ਕਹਿੰਦੇ ਗੁੱਜਰਾਂ ਦੇ ਮੁੰਡਿਆਂ ਨੇ ਲਾਇਆ ਹੋਇਆ। ਇਹ ਕਹਿੰਦੇ ਗੁੱਜਰ USA ਤੋਂ ਆਏ ਹੋਏ ਨੇ। ਉਮਰ ਗੁੱਜਰ ਗੋਰਸੀ ਤੇ ਨਾਲ ਕਹਿੰਦੇ ਹਾਰਸ ਗੁੱਜਰ, ਅਲਮਾਸ ਗੁੱਜਰ। ਮੈਚ ਹਾਫ ਸਪੋਰਟਸ ਆਲੇ ਸਾਡੇ ਵੀਰ ਆਵੇ ਮਜ਼ੰਬਲ ਜੀ ਉਪਰੇ ਹੈ, ਬਹੁਤ ਵੱਡਾ ਧੰਨਵਾਦ ਹੈ। ਮਹਾਨ ਇਨਸਾਨ ਹੈ, ਵੱਡੇ ਦਿਲ ਦਾ ਮਾਲਕ ਹੈ। ਪੈਂਦੀ ਰੇੜੇ ਇਹ ਰਣਾ ਅੱਧਾ ਕਬੱਡੀ ਪਾ ਰਿਹਾ ਹੈ। ਇਹ ਰਣਾ ਅੱਧਾ ਵੀ ਅੱਜ ਦੇ ਟਾਈਮ ਵਿੱਚ ਇਹ ਟੌਪਰ ਰੇਡਰ ਹੈ, ਇਹ ਸੁਪਰ ਡੂਪਰ ਹੈ। ਆਓ ਮਾਣ ਕਰਦਾ ਨਈਵੇਂ ਦੀ ਖੇਡ ਦੇ ਉੱਤੇ ਪੈਂਦੀ ਰੇੜੇ ਇਹ ਨੁਕਰਾ ਘੋੜਾ ਕਬੱਡੀ ਪਾ ਰਿਹਾ। ਇਹ ਕਹਿੰਦੇ ਨੁਕਰਾ ਘੋੜਾ ਆ ਗਿਆ ਹੈ। ਸ਼ੋ ਮੈਚ ਵਾਲੀਆਂ ਟੀਮਾਂ ਦੋਵੇਂ ਛੋਟੀ 26 ਤੇ 28 ਚੱਕ ਟੀਮਾਂ ਆਪਾਂ ਦੋਵੇਂ ਜਲਦ ਤੋਂ ਜਲਦ ਖੇਡ ਦੇ ਮੈਦਾਨ ਵਿੱਚ ਆ ਜਾਈਏ। ਰੇਡ ਪਾਉਣ ਲਈ ਕਹਿੰਦੇ ਹਾਜੀ ਸਲਮਾਨ ਮੁਗਲ। ਉਧਰ ਇਸ਼ਾਰਾ ਕੀ ਹੈ ਅੰਪਾਇਰ ਦੀ ਵਿਸਲ ਦੱਸੇਗੀ। ਨੰਬਰ ਕਿਹਦਾ ਆ, ਕਿਹਦੇ ਖਾਤੇ ਜੁੜਦਾ ਆ। ਨੰਬਰਾਂ ਦੀ ਜੰਗ ਹੈ। ਉਦਾਂ ਤਾਂ ਸਾਰੇ ਭਰਾ ਨੇ, ਇਹ ਕਹਿੰਦੇ ਨੰਬਰਾਂ ਦੀ ਜੰਗ ਚੱਲਦੀ ਹੈ ਖੇਡ ਦੇ ਮੈਦਾਨ ਦੇ ਵਿੱਚ। ਰੇਡ ਕਹਿੰਦੇ ਹਾਜੀ ਸਲਮਾਨ ਮੁਗਲ ਨੇ ਪਾਈ ਹੈ, ਪਰ ਅੰਪਾਇਰ ਦਾ ਫੈਸਲਾ ਕੀ ਹੋਏਗਾ, ਨੰਬਰ ਕਿਹਦਾ ਤੇ ਕਿਹਦੇ ਖਾਤੇ ਜੁੜਦਾ ਆ। ਇੱਕ ਪਾਸੇ ਕਹਿੰਦੇ 51 ਸਜਾਦਾ ਸ਼ੇਰੇ ਪੰਜਾਬ ਕਬੱਡੀ ਕਲੱਬ, ਅਸ਼ਫਾਕ ਸ਼ਾਕੜ ਸ਼ੇਰਦਿਲ, ਲੱਕੀ ਜੱਟ ਕਰਾਲੀ ਵਾਲਾ ਤੇ ਪੀਰ ਯਾਸੀਨ। ਅੰਪਾਇਰ ਦਾ ਫੈਸਲਾ ਟਾਲਿਆ, ਅੰਪਾਇਰ ਦਾ ਫੈਸਲਾ ਟਾਲਿਆ। ਇੰਤਜ਼ਾਮੀਆ ਕਮੇਟੀ ਵੱਲੋਂ ਐਲਾਨ ਆ, ਜਿਹੜਾ ਫੈਸਲਾ ਅੰਪਾਇਰ ਨੇ ਕਰ ਦਿੱਤਾ ਯਾਰ ਉਹ ਮੰਨਣਯੋਗ ਆ। ਇੰਤਜ਼ਾਮੀਆ ਕਮੇਟੀ ਵੱਲੋਂ ਐਲਾਨ ਆਪਾਂ ਨੋਟ ਕਰ ਲਈਏ। ਮੇਲਾ ਭਰਾ ਬਣਿਆ ਨੰਬਰ ਮੈਚ ਆਪਾਂ ਸ਼ੁਰੂ ਕਰਾ ਦਈਏ। ਜਲਦ ਤੋਂ ਜਲਦ ਖੇਡ ਦੇ ਮੈਦਾਨ ਦੇ ਵਿੱਚ ਰੇਡ ਪਾਉਣ ਲਈ ਇਹ ਕਹਿੰਦੇ ਰਾਣਾ ਚਾਂਦ ਆ ਹੰਦਿਆਂ ਦੇ ਵਿੱਚ ਖੜ ਗਿਆ। ਇਹ ਕਹਿੰਦੇ ਚੜ੍ਹਦੀ ਜੀ ਰੇਸ ਦਾ ਮੁੰਡਾ ਆ, ਨਵਾਂ ਉੱਠਿਆ, ਇਹਦੀ ਫੁੱਲ ਚਰਚਾ ਆ ਕਬੱਡੀ ਦੇ ਵਿੱਚ। ਮੈਚ ਆਪਾਂ ਸ਼ੁਰੂ ਕਰਾ ਦਈਏ। ਮੈਚ ਮੌਸਮ ਖਰਾਬ ਆ, ਮੈਚ ਆਪਾਂ ਸ਼ੁਰੂ ਕਰਾ ਦਈਏ। ਜਲਦ ਤੋਂ ਜਲਦ ਖੇਡ ਦੇ ਮੈਦਾਨ ਦੇ ਵਿੱਚ ਇੱਕ ਸਿਰੇ ਦਾ ਚੋਟੀ ਦਾ ਮੈਚ ਖੇਡਿਆ ਜਾ ਰਿਹਾ। ਖੇਡ ਦੇ ਮੈਦਾਨ ਦੇ ਵਿੱਚ ਦੋ ਸਿਰੇ ਦੀਆਂ ਟੀਮਾਂ ਦੇ ਦਰਮਿਆਨ ਅਮਜਦ ਜੱਟ ਸ਼ੀਨਾ ਆ, ਅਮਜਦ ਜੱਟ ਸ਼ੀਨਾ। ਇਹਨੇ ਵੀ ਕਹਿੰਦੇ ਵੱਡੇ ਕਹਿੰਦੇ ਕਬੱਡੀ ਦੇ ਹੀਰੇ ਤਰਾਸ਼ ਕੇ ਕਬੱਡੀ ਦੀ ਝੋਲੀ ਪਾਏ ਨੇ। ਅਵੈਸ ਕਿੰਗ ਵਰਗੇ, ਮੀਏ ਮੁਕੱਦਸ ਵਰਗੇ, ਬਲਾਲ
ਸ਼ਮਸੀ ਵਰਗੇ ਛੋਟੇ ਵੈਸੀ ਵਰਗੇ ਇਹ ਕਹਿੰਦੇ ਹੀਰੇ ਤਰਾਸ਼ੇ ਆ ਐਨ ਕਹਿੰਦੇ ਅਮਜਦ ਜੱਟ ਸ਼ੀਨਾ ਇਹਦੇ ਚੇਲਿਆਂ ਨੇ ਵੀ ਕਹਿੰਦੇ ਇਹਦਾ ਨਾਂ ਅੰਬਰਾਂ ਦੀ ਹੇਕੀ ਉੱਤੇ ਲਿਖ ਦਿੱਤਾ ਹੈ। ਕਾਕਾ ਭਰਾ ਜਿੱਥੇ ਕਿਤੇ ਵੀ ਆ ਪਾਣੀ ਲੈ ਕੇ ਜ਼ਰੂਰ ਇੱਧਰਲੇ ਪਾਸੇ ਆ ਜਾਵੇ। ਅਲਮਾਸ ਗੁੱਜਰ ਜੀ ਕਹਿੰਦੇ ਪਾਣੀ ਯਾਰ 28 ਚੱਕ ਲਿਓ ਛੋਟੀ 26 ਔਰ 28 ਚੱਕ ਮਿਹਰਬਾਨੀ ਕਰਕੇ ਬਈ ਕਿੱਟਾ ਕਰਕੇ ਗਰਾਉਂਡੇ ਆ ਜੋ ਮੌਸਮ ਖਰਾਬ ਹੈ ਔਰ ਫਾਈਨਲ ਅਸੀਂ ਅੱਜ ਹੀ ਕਰਾਣਾ ਹੈ। ਸੋ ਮਿਹਰਬਾਨੀ ਕਰੋ ਦੋਵੇਂ ਟੀਮਾਂ ਗਰਾਉਂਡੇ ਲੈ ਕੇ ਆ ਜਾਓ। ਛੋਟੀ 26 ਔਰ ਬਾ ਮੁਕਾਬਲਾ ਸ਼ੇਰੇ ਜਤਰਾਲ ਕਬੱਡੀ ਕਲੱਬ 28 ਚੱਕ ਆਓ ਕਬੱਡੀ ਬਣ ਵਾਸਤੇ ਕਹਿੰਦੇ ਆ ਕਹਿੰਦੇ ਰਾਣਾ ਚਾਹੁੰਦੇ ਆ ਬੱਲੇ ਬੱਲੇ ਕਰਾਉਂਦਾ ਹੋਇਆ ਔਰ ਕਿਤੇ ਖਾਦੇ ਪੁਆਇੰਟ ਦੁਪਹਿਰ ਦਾ ਇਸ਼ਾਰਾ ਪੁਆਇੰਟ ਜਾਂ ਫਲੈਂਡ ਦਾ ਹੋ ਗਿਆ। ਆਓ ਪੁਆਇੰਟ ਕਿਤੇ ਚੋਟੀ ਦਾ ਜੋੜਿਆ। ਸੋ ਰੈਫਰੀ ਦਾ ਫੈਸਲਾ ਸੋ ਰੋਲਾ ਪਿਆਰ ਨਾਲ ਇਹ ਪਿਆਰ ਦੀ ਖੇਡ ਆ। ਕੂਲਡੋ ਨੇ ਪਿਆਰ ਦੀ ਖੇਡ ਆ ਠੰਡੇ ਪਿਆਰ ਦੀ ਖੇਡ ਆ। ਨੰਬਰ ਕਹਿੰਦੇ ਸਿਰ ਦਾ ਜੋੜਿਆ ਸ਼ੇਰਾ ਪੰਜਾਬ 51 ਸ਼ੇਰੇ ਪੰਜਾਬ 51 ਸਜਾਦਾ ਟੀਮ ਨੇ ਕਹਿੰਦੇ ਸ਼ਾਕਰ ਸ਼ੇਰਦਿਲ ਦੀ ਟੀਮ ਨੇ ਆ ਪੈਂਦੀ ਰੇੜੇ ਆ ਬੂਬਾ ਵਾਲਾ ਕਹਿੰਦੇ ਪੰਜ ਚੱਕੇ ਕਮਾਲਪੁਰੀਆ ਕਬੱਡੀ ਪਾ ਰਿਆ ਆ ਮੂਰੇ ਕਹਿੰਦੇ ਰਾਣੇ ਮਹਿਰੀ ਵਰਗੇ ਐ ਮੀਏ ਮੁਕੱਦਸ ਵਰਗੇ ਐ ਆਪ ਦੇ ਛੀਨੇ ਜੜਦਾ ਕਹਿੰਦੇ ਸ਼ਿਗਿਰਦੇ ਇਹ ਚੋਟੀ ਚੋਟੀ ਦੇ ਚ ਫੇਲ ਹੋਣ ਦਾ ਦਮ ਰੱਖਦਾ ਐ। ਆਓ ਵੇ ਕਹਿੰਦੇ ਪੁਆਇੰਟ ਜੋੜਦਾ ਹੋਇਆ ਆਪਣੇ ਖਾਤੇ ਔਰ ਬਾਈ ਜੀ ਆ ਜਿਹੜਾ ਇੱਕ ਮਿੰਟ ਜਿਹੜਾ ਆਊਟ ਮੰਗ ਟਾਈਮ ਆਊਟ ਮੰਗ ਕੀਤੀ ਜਾਂਦੀ ਹੈ ਨਾ ਮਿਹਰਬਾਨੀ ਕਰਕੇ ਬੰਦ ਕਰ ਦਿਓ ਔਰ ਜੋ ਦੁਪਹਿਰ ਨੇ ਇੱਕ ਵਾਰੀ ਫੈਸਲਾ ਕਰਨਾ ਨਾ ਹੋਣਾ ਹੋਈ ਹੈ। ਸੋ ਮਿਹਰਬਾਨੀ ਕਰਕੇ ਬਾਈ ਜੀ ਹੁਣ ਟਾਈਮ ਆਊਟ ਦੀ ਮੰਗ ਨਾ ਕੀਤੀ ਜਾਵੇ ਔਰ ਪੁਆਇੰਟ ਰੇਡਰ ਦਾ ਹੋ ਗਿਆ ਔਰ ਜਨਾਬ ਚੋਰੀ ਉਸਤਾਦ ਜਨਾਬ ਆਰਫ ਜੀ ਅੱਜ ਬੱਲੇ ਬੱਲੇ ਹੈ ਅੱਜ ਕਿਤੇ ਟੌਪ ਲੈਵਲ ਦਾ ਕਬੱਡੀ ਕਾਪਿਆ ਅੱਜ ਯਾਰ ਸ਼ੇਰੇ ਜਤਰਾਲ ਵਾਲਿਓ ਦੋਵੇਂ ਛੋਟੀਆਂ ਟੀਮਾਂ ਬਾਈ ਜੀ ਗਰਾਉਂਡੇ ਆ ਜਾਓ ਨਹੀਂ ਤੇ ਫਾਈਨਲ ਕਰਾ ਦਿੰਦੇ ਆ। ਦੋਵੇਂ ਟੀਮਾਂ ਗਰਾਉਂਡੇ ਆ ਜਾਓ ਨਹੀਂ ਤੇ ਫਾਈਨਲ ਬਿਲਕੁਲ ਤਿਆਰ ਪਰ ਤਿਆਰ ਹੈ ਜੀ। ਦਾਨਿਸ਼ ਭਾਜੀ ਹੁਣ ਗੱਲ ਕਰ ਦਿਓ। ਮੈਚ ਸਿਰੇ ਦਾ ਖੇਡਿਆ ਜਾ ਰਿਹਾ ਹੈ ਉਧਰ ਕਹਿੰਦੇ ਟੱਕਰ ਸਿਰੇ ਦੀ ਹੋ ਗਈ ਹੈ ਪਰ ਆਓ ਦੇ ਕਹਿੰਦੇ ਫਿਰ ਕਾਮੀ ਲੱਗ ਗਿਆ ਰਾਣਾ ਕਾਮੀ ਕਹਿੰਦੇ ਇਹ ਮੁੰਡਾ ਬਹਿਰੀਨ ਕੈਨੇਡਾ ਖੇਡਿਆ ਆ ਪਰ ਸ਼ਦਾਦ ਬਾਂਗੇ ਦੀ ਕਹਿੰਦੇ ਭਾਜ ਵਖਰੀ ਜੀ ਹੈ। ਆਓ ਨੰਬਰ ਕਹਿੰਦੇ ਸ਼ਦਾਦ ਬਾਂਗੇ ਇੱਧਰ ਆਇਆ ਚੋਰੀ ਹਰਸ ਗੁੱਜਰ ਜੀ ਉਦੋਂ ਕੋ ਆਪਣਾ ਕੇ ਨਾਮ ਲਿਆ ਜੀਏ ਆ ਪੈਂਦੀ ਰੇੜੇ ਇਹ ਰਾਣਾ ਚਾਂਦ ਕਬੱਡੀ ਪਾ ਰਿਹਾ ਚੱਲ ਵੀ ਕਬੱਡੀ ਕਹਿੰਦੇ ਰਾਣੇ ਚਾਂਦ ਦੀ ਹੈ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਾਉਂਦਾ ਹੈ। ਉਧਰਲੇ ਪਾਸੇ ਕਹਿੰਦੇ ਆ ਮਜ਼ੰਬਲ ਸੰਧੂ ਹੈ ਆਓ ਲੱਗਾ ਸੰਘੇੜਿਆਂ ਦਾ ਸ਼ੇਰ ਪੁੱਤਰ ਆਓ ਵੇਖ ਲੱਗਦੇ ਹੋਈ ਔਰ ਵੱਜਦੇ ਹੋਏ ਧੱਕੇ ਔਰ ਪੁਆਇੰਟ ਕਹਿੰਦੇ ਜਾਂ ਫਲੈਂਡ ਦਾ ਹੋ ਗਿਆ ਤਾਲੀ ਮਾਰ ਦਿਓ ਪੁਆਇੰਟ ਕਹਿੰਦੇ ਸੰਘੇੜੇ ਦੇ ਖਾਤੇ ਔਰ ਪੁਆਇੰਟ ਸੰਘੇੜੇ ਦਾ ਹੋ ਗਿਆ। ਅਗਲੀ ਕਬੱਡੀ ਪਾਏਗਾ ਨੁਕਰਾ ਘੋੜਾ ਆਓ ਰੇਡ ਕਹਿੰਦੇ ਨੁਕਰੇ ਘੋੜੇ ਦੀ ਕਬੱਡੀ ਪੈਣ ਜਾ ਰਹੀ ਹੈ। ਇਹ ਘੋੜਾ ਹੈ ਇਹ ਕਬੱਡੀ ਵਾਲਾ ਘੋੜਾ ਹੈ ਜਿਹੜੇ ਘੋੜੇ ਮੇਲਿਆਂ ਦੇ ਨੱਚਦੇ ਹੋਣ ਉਹ ਜੰਗ ਨੂੰ ਨਹੀਂ ਜਾਂਦੇ ਇਹ ਜੰਗ ਜਿੱਤਣ ਵਾਲਾ ਘੋੜਾ ਕਹਿੰਦੇ ਕਬੱਡੀ ਇਹ ਆਸ ਵਿਦੇਸ਼ਾ ਮਾਣ ਕਰਦਾ ਜੀ ਖੇਡ ਉੱਤੇ ਆ ਪੈਂਦੀ ਰੇੜੇ ਹਾਜੀ ਸਲਮਾਨ ਮੁਗਲੇ ਇਹ ਨੁਕਰਾ ਘੋੜਾ ਹੈ ਇਹ ਮੁੰਡਾ ਵੀ ਕਹਿੰਦੇ ਬਹਿਰੀਨ ਵਿੱਚ ਤਗੜਾ ਖੇਡਿਆ ਪਰ ਆਇਆ ਮੀਆਂ ਮੁਕੱਦਸ ਕਿ ਮੁਕੱਦਸ ਤੂੰ ਤੇ ਸ਼ਰੀਆਮ ਧੱਕਾ ਕਰਦਾ ਸਾਡਾ ਚੱਲਦਾ ਆ ਧੱਕਾ ਕਹਿੰਦਾ ਸੀ ਤਾਂ ਕਰਦੇ ਓਏ ਜਿਹੜੇ ਜਿਹੜੇ ਮੁਕੱਦਸ ਨੂੰ ਪਿਆਰ ਕਰਦੇ ਇੱਕ ਵਾਰੀ ਤਾੜੀ ਮਾਰ ਕੇ ਦੱਸ ਦਿਓ ਆਓ ਤਾੜੀ ਮਾਰ ਦਿਓ ਮੇਰੇ ਵੀਰੋ ਆਓ ਕਬੱਡੀ ਬਣ ਵਾਸਤੇ ਕਹਿੰਦੇ ਰੋਣਾ ਆਉਂਦਾ ਹੈ ਉਧਰਲੇ ਪਾਸੇ ਲੱਗਾ ਮੁੰਡਾ ਆਓ ਵੇਖ ਬੱਲੇ ਬੱਲੇ ਕਰਾਉਂਦਾ ਹੋਇਆ ਆ ਕਹਿੰਦੇ ਮੱਛੋ ਜਾਦੂਗਰ ਦਾ ਛੋਟਾ ਵੀਰ ਆ ਬੱਲੇ ਬੱਲੇ ਕਰਾਉਂਦਾ ਹੋਇਆ ਔਰ ਪੁਆਇੰਟ ਰੇਡਰ ਦਾ ਹੋ ਗਿਆ ਪੁਆਇੰਟ ਰੇਡਰ ਦਾ ਹੋ ਗਿਆ ਇਧਰ ਆ ਮੀਆਂ ਮੁਕੱਦਸ ਇਧਰ ਓਏ ਮੀਆਂ ਮੁਕੱਦਸ ਇੱਧਰ ਆ ਜਾ ਕੋਚ ਸਾਹਿਬ ਵੈਸੇ ਕਿ ਯਾਰ ਖਿਲਾ ਲਈਏ ਜਮੈਂਦਾ ਮੀਆਂ ਮੁਕੱਦਸ ਦਾ ਨਾਮ ਲੈ ਜਾਈਏ ਆਓ ਕੱਪ ਗੁਜਰਾਂ ਦਾ ਕਹਿੰਦੇ ਚੱਲ ਰਿਹਾ ਹੈ ਅੰਜ ਸ਼ੀਨਾ ਜੀ ਇੱਕ ਮੁੰਡਾ ਆਪਾਂ ਜ਼ਰੂਰ ਖਿਲਾ ਲਈਏ ਸਟੇਜ ਵੱਲ ਨੂੰ ਆਓ ਪੈਂਦੀ ਰੇੜੇ ਇਹ ਭੂਪਾ ਵਾਲਾ ਪੰਜ ਕਮਾਲਪੁਰੀਆ ਕਬੱਡੀ ਪਾ ਰਿਹਾ ਹੈ ਆਓ ਟੱਕਰ ਕਹਿੰਦੇ ਹੋ ਗਈ ਹੈ ਆਇਆ ਕਹਿੰਦੇ ਮਹਿਰੀ ਮੁੰਡਾ 40 ਵਾਲਾ 40 ਵਾਲਾ 40 ਵਾਲਾ 40 ਵਾਲਾ ਇਹ ਆ ਕਹਿੰਦੇ ਮਹਿਰੀ 40 ਵਾਲਾ ਇਹ ਆਇਆ ਕਹਿੰਦੇ ਆਓ ਮਹਿਰੀ ਦੇ ਕਹਿੰਦੇ ਚੋਟੀ ਦਾ ਜੋ ਫਲ ਆਇਆ ਇਧਰੋਂ ਕਹਿੰਦੇ ਚੋਰੀ ਲਮਾਸ ਗੁੱਜਰ ਜੀ ਉਹਨਾਂ ਵੱਲੋਂ ਵੱਡੇ ਨਾਮ ਦਿੱਤੇ ਆ ਰਹੇ ਆ ਸੋ ਸਾਡੇ ਸਟੇਜ ਤੇ ਮਹਿਰੀ ਇਧਰਲੇ ਪਾਸੇ ਤੂੰ ਵੀ ਆਇਆ ਸਟੇਜ ਤੇ ਸੋ ਸਾਡੇ ਸਾਰੇ ਪ੍ਰਧਾਨਾਂ ਵੱਲੋਂ ਕਹਿੰਦੇ ਆ ਗੁੱਜਰਾਂ ਵੱਲੋਂ ਹਰ ਜੱਫੇ ਦੇ ਕਹਿੰਦੇ ਮਾਣਦਾ ਨੇ ਉਧਰ ਕਹਿੰਦੇ ਮੰਜ਼ਰ ਗੁੱਜਰ ਉਧਰੋਂ ਵੀ ਉਧਰੋਂ ਮੀਆਂ ਕਹਿੰਦਾ ਉਧਰੋਂ ਵੀ
ਅੱਜ ਬਾਈ ਜੀ ਕਹਿੰਦੇ ਪੂਰਾ ਗੁੱਜਰ ਪਰਿਵਾਰ ਆਇਆ ਹੈ। ਅੱਜ ਕਹਿੰਦੇ ਆ ਯੂਐਸਐਲ ਨੇ ਵੱਡਾ ਕਬੱਡੀ ਕੱਪ ਕਰਾਇਆ ਹੈ। ਅੱਜ ਉਮਰ ਗੁੱਜਰ ਗੌਰ ਸੀ ਕਹਿੰਦਾ ਅੱਜ ਬੱਲੇ ਬੱਲੇ ਹੋਣੀ ਹੈ। ਅੱਜ ਬਿਨਾ ਚੁੱਲ੍ਹਿਓਂ ਅੱਗ ਬਣਨੀ ਹੈ ਔਰ ਦੁਨੀਆ ਪੱਪਾ ਭਾਰ ਹੋਣੀ ਹੈ। ਉਧਰਲੇ ਪਾਸੇ ਕਬੱਡੀ ਸ਼ਜਾਦੀ ਹੈ ਔਰ ਉਧਰਲੇ ਪਾਸੇ ਰਾਣਾ ਮੈਰੀ ਹੈ। ਆ ਮੈਰੀ 40 ਵਾਲਾ ਹੈ ਪਰ ਪੁਆਇੰਟ ਰੇਡਰ ਦਾ ਹੋ ਗਿਆ ਔਰ ਬਾਈ ਜੀ ਉੱਪਰਲੇ ਮੈਚ ਦੀਆਂ ਛੋਟੀਆਂ ਟੀਮਾਂ ਆ ਜੀਆਂ ਗਰਾਊਂਡ ਦੇ ਵਿੱਚ। ਆਓ ਪੈਂਦੀ ਰੇਡ ਕਹਿੰਦੇ ਖੇਡ ਦੇ ਮੈਦਾਨ ਵਿੱਚ ਆਇਆ ਕਹਿੰਦੇ ਆਓ ਰਾਣਾ ਚਾਂਦ ਕਬੱਡੀ ਪਾ ਰਹੇ ਹੈ। ਹੁਰੇ ਕਹਿੰਦੇ ਵੀ ਅੰਬਰ ਸੰਧੂ ਵਰਗੇ ਆ ਮੱਛੋ ਵਰਗੇ ਆ ਆਇਆ ਕਹਿੰਦੇ ਬਸਰਾ ਕਰਦਾ ਹੈ ਟਰਾਈ ਦਾ ਕਮਾਉਣ ਦੀ ਬਸਰਿਆ ਚਾਂਦ ਦੀ ਭਾਜ ਵੱਖਰੀ ਹੈ। ਇਹ ਆ ਕਹਿੰਦੇ ਰਾਣਾ ਚਾਂਦ ਪਰ ਨੰਬਰ ਕਹਿੰਦੇ ਹੋ ਗਿਆ ਮੇਂਬਰ ਬੂਟਾ ਰਾਇਲ ਕਿੰਗ ਕਬੱਡੀ ਕਲੱਬ ਆਹ ਚੋਰੀ ਇਮਰਾਨ ਇਹ ਉਹਨਾਂ ਦੀ ਟੀਮ ਦਾ ਨੰਬਰ ਹੋ ਗਿਆ। ਪੈਂਦੀ ਰੇੜੇ ਹਸਨੈਨ ਤੈਯਬ ਮੁੱਲਾਪੁਰੀਆ ਕਬੱਡੀ ਪਾ ਰਹੇ ਹੈ ਕਿ ਔਖੇ ਰੁਕਣੇ ਤੂਫਾਨ ਪਾਣੀ ਨੇਰੀਆਂ ਔਖੇ ਰੁਕਣੇ ਖਿਡਾਰੀ ਸਾਧਾ ਵਰਗੇ ਔਖਾ ਕੁਝ ਨਹੀਂ ਪ੍ਰੀਤ ਪੁੱਟੇ ਵਾਲਿਆ ਬੰਦਾ ਚਾਹੇ ਤਾਂ ਹਲਾ ਕੇ ਜੱਗ ਧਰ ਦੇ। ਉਧਰਲੇ ਪਾਸੇ ਕਬੱਡੀ ਬਣ ਵਾਸਤੇ ਕਹਿੰਦੇ ਹਸਨੈਨ ਤੈਯਬ ਮੀਆਂ ਮੁਕੱਦਸ ਕਿ ਰੱਬਾ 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 ਸਾਨੂੰ ਮਾਹੀ ਦੀ ਉਡੀਕ ਚੱਲਦਾ ਕੇਸ ਨਾਲ ਆਖਰੀ ਤਰੀਕ ਫੁੱਲ ਸੁੱਕ ਕੇ ਘਰਾਂ ਨੂੰ ਨਾ ਆਏ ਮਾਲੀ। ਆਓ ਸੱਜਣਾ ਨੂੰ ਕੈਦ ਬੋਲ ਪਈ ਜੀਪਾਂ ਮੂੜੀਆਂ ਕਚਹਿਰੀਆਂ ਖਾਲੀ। ਆਓ ਸੱਜਣਾ ਨੂੰ ਕੈਦ ਬੋਲ ਗਈ ਜੀਪਾਂ ਮੁੜੀਆਂ ਕਚਹਿਰੀਆਂ ਖਾਲੀ। ਮੀਆਂ ਮੁਕੱਦਸ ਸਿੱਧਰਲੇ ਪਾਸੇ ਸੋ ਸਟੇਜ ਤੇ ਜਨਾਬ ਚੋਰੀ ਅਯੂਬ ਗੁੱਜਰ ਸੋ ਜਨਾਬ ਚਾਚਾ ਰਮਜ਼ਾਨ ਗੁੱਜਰ ਪਰਿਵਾਰ ਦੇ ਉੱਪਰ ਸ਼ੇਰ ਉਹਨਾਂ ਵੱਲੋਂ ਵੱਡੇ ਸਨਮਾਨ ਕੀਤੇ ਜਾ ਰਹੇ ਹੈ। ਪੈਂਦੀ ਰੇੜੇ ਇਹ ਰਾਣਾ ਤਾ ਆਹ ਕਮਾਲ ਦਾ ਨੰਬਰ ਜੋੜ ਗਿਆ ਹੈ। ਅਮਜਦ ਸੀਨਾ ਜੀ ਤੁਸੀਂ ਨਾ ਫੜ ਲਈਏ ਜਾਂ ਕੋਈ ਇੱਕ ਮੁੰਡਾ ਘਲਾ ਦਈਏ ਇਧਰ ਨੂੰ ਕਹਿੰਦੇ ਗੁੱਜਰ ਪਰਿਵਾਰ ਦੇ ਉੱਪਰ ਸ਼ੇਰ ਉਹਨਾਂ ਵੱਲੋਂ ਸਟੇਜ ਤੇ ਨਾਮ ਦਿੱਤੇ ਜਾ ਰਹੇ ਹੈ। ਪੈਂਦੀ ਰੇੜੇ ਇਹ ਸ਼ਹਜ਼ਾਦ ਬਾਂਗਾ ਕਬੱਡੀ ਪਾ ਰਿਹਾ ਹੈ। ਆ ਬਾਈ ਜੀ ਇਹ ਜਿਹੜਾ ਰੋਡ ਆ ਨਾ ਬਿਲਕੁਲ ਬਾਈ ਕਲੀਅਰ ਕਰ ਦਿਓ ਯਾਰ ਮਸਲਾ ਬਣਦਾ ਪਿਆ ਆ। ਸੋ ਕਿਸੇ ਦੀ ਮੋਟਰਸਾਈਕਲ ਨੂੰ ਕੋਈ ਮਸਲਾ ਬਣ ਗਿਆ ਨਾ ਤਾਂ ਫਿਰ ਨਹੀਂ ਕਹਿਣਾ। ਆਓ ਕਹਿੰਦੇ ਪੁਆਇੰਟ ਜੁੜਦਾ ਹੋਇਆ ਉਸਤਾਦ ਅਮਜਦ ਜੀ ਅੱਜ ਭਾਗਾਂ ਵਾਲੀ ਧਰਤੀ ਹੈ 28 ਚੱਕ ਕੇ ਅੱਜ ਬੱਲੇ ਬੱਲੇ ਹੁੰਦੀ ਹੋਈ। ਉਧਰ ਜਨਾਬ ਚੌਰੀ ਅਯੂਬ ਗੁੱਜਰ ਜੀ ਕਹਿੰਦੇ ਆ ਵੱਡੇ ਮਾਣ ਸਨਮਾਨ ਹੋਣਗੇ ਆ ਵੱਡੀ ਮਾਣ ਸੇਵਾ ਹੋਏਗੀ ਅੱਜ ਆ ਬਿਨਾ ਚੁੱਲ੍ਹਿਆਂ ਦੇ ਅੱਗ ਬਲੇਗੀ। ਉਧਰਲੇ ਪਾਸੇ ਕਬੱਡੀ ਕਹਿੰਦੇ ਆ ਕਸਾਈ ਪਰਿਵਾਰ ਦੇ ਨੌਜਵਾਨ ਦੀ ਹੈ ਔਰ ਲੱਗਾ ਸੰਘੇੜਾ। ਓਏ ਉਧਰ ਵੇਖ ਲਈਏ ਮੈਨੂੰ ਲੱਗਦਾ ਓਏ ਬੈਦੁੱਲਾ ਹਰਖ ਪਿਆ ਓਏ ਬੈਦੁੱਲਾ ਅੱਜ ਗਰਮੀ ਦੇ ਵਿੱਚ ਇੱਧਰ ਆਇਆ ਬੈਦੁੱਲਾ ਚੋਰੀ ਆਰਸ ਗੁੱਜਰ ਜੀ ਯੂਐਸਏ ਵਾਲੇ ਇਧਰਲੇ ਪਾਸੇ ਬੈਦੁੱਲਾ ਸੰਘੇੜੇ ਆਪਣਾ ਕੇ ਨਾਮ ਲੈ ਜਾਈਏ ਚੋਰੀ ਆਰਸ ਗੁੱਜਰ ਜੀ ਉਹਨਾਂ ਵੱਲੋਂ ਅੱਜ ਕਹਿੰਦੇ ਆ ਬੈਦੁੱਲਾ ਸੰਘੇੜਾ ਆਈ ਤੇ ਆਇਆ ਹੋਇਆ ਹੈ। ਅੱਜ ਹਰਖਿਆ ਫਿਰਦਾ ਹਰਖਿਆ ਮਤਲਬ ਅੱਜ ਗੁੱਸੇ ਵਿੱਚ ਫਿਰਦਾ ਹੈ। ਇਹ ਕਮਾਲ ਦਾ ਨੰਬਰ ਜੋੜ ਗਿਆ। ਉਧਰ ਮੀਆਂ ਮੁਕੱਦਸ ਖੇਚੇ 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 ਆ ਇਹ ਇੱਕ ਹੋਰ ਮੀਆਂ ਇੱਕ ਹੋਰ ਆਓ ਨੰਬਰ ਕਹਿੰਦੇ ਮੀਆਂ सब बड़ी मेहरबानी शुक्रिया जिंदाबाद। चल भी कबड्डी केड़ा मुंडा पाएगा और चोरी हारस गुजर कहते आप बड़े मान सम्मान कर दिया आप बड़ी मान सेवा कर दी है और पॉइंट राणे अद्धे दा हो गया और पॉइंट राणे अद्धे दा हो गया। अगली कबड्डी कहते सजाद भांगे दी कबड्डी है। आओ कहते सजाद भांगा ਵੱਧ ਗਿਆ ਰੇਡ ਪਾਉਣ ਲਈ ਖੇਡਦੇ ਮੈਦਾਨ ਵਿੱਚ ਪਈ ਹੋ ਰੇਡ। ਆਓ ਕਹਿੰਦੇ ਹਲਕਾ ਜਿਹਾ ਫੁੱਲ ਵਰਗਾ ਮਾਰਿਆ ਟੱਚ ਤੇ ਨੰਬਰ ਕਹਿੰਦੇ ਸ਼ਹਜ਼ਾਦ ਬਾਂਗੇ ਨੇ ਆਪਣੀ ਟੀਮ ਦੇ ਖਾਤੇ ਇੱਕ ਨੰਬਰ ਦਾ ਵਾਧਾ ਕਰ ਦਿੱਤਾ ਹੈ। ਅਗਲੀ ਰੇਡ ਪਾਉਣ ਲਈ ਕਹਿੰਦੇ ਰਾਣਾ ਚਾਂਦ ਵੱਧ ਚੁੱਕਿਆ ਰੇਡ ਪਾਉਣ ਲਈ ਖੇਡਦੇ ਮੈਦਾਨ ਵਿੱਚ ਉਧਰ ਲੱਗ ਗਿਆ ਮੁਜ਼ੰਮਲ ਸੰਧੂ ਤੇ ਰਾਣਾ ਚਾਂਦ ਪਰ ਆਓ ਚਾਂਦ ਕਹਿੰਦੇ ਵਾਟਾ ਵੜਦਾ ਤੁਰਿਆ ਜਾਂਦਾ ਹੈ। ਨੰਬਰ ਆਪਣੀ ਟੀਮ ਦੇ ਖਾਤੇ ਰੇਡ ਤੇ ਹਾਜੀ ਸਲਮਾਨ ਮੁਗਲ ਆ ਗਿਆ ਹੈ। ਚੱਲ ਵੀ ਕਬੱਡੀ ਕਹਿੰਦੇ ਨੁਕਰੇ ਘੋੜੇ ਦੀ ਹੈ ਆ ਪਿੰਡ ਮੁੰਡਾ ਦਾ ਕਹਿੰਦੇ ਨੰਜਾ ਜੀਪੇ ਮੁੰਡਾ ਪਿੰਡ ਹੈ ਔਰ ਬੱਲੇ ਬੱਲੇ ਕਰਾਉਂਦਾ ਹੈ। ਆਓ ਲਗਾਈ ਰਾਣਾ ਕਾਮੀ ਅਲਮਾਸ ਗੁਜਰ ਆ ਤੇਰਾ ਫੇਵਰਟ ਜਾਫੀ ਹੈ ਅਲਮਾਸ ਗੁਜਰ ਦਾ ਫੇਵਰਟ ਜਾਫੀ ਪੱਲੇ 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 ਰਾਣਾ ਕਾਮੀ ਤੇ ਨੁਕਰਾ ਘੋੜਾ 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 ਜੇ ਤਾਲੀ ਬਣਦੀ ਤੇ ਮਾਰ ਦਿਓ ਬਾਈ ਜੀ। ਉਹ 28 ਚੱਕ ਵਾਲਿਓ ਕੀ ਹਾਲ ਚਾਲ ਆ
ਇਹ ਆ ਸਵਾਦ ਆ ਕਬੱਡੀ ਦਾ। ਆਜੀ ਸਲਮਾਨ ਇੱਧਰ ਆ ਜੀ ਆਪਾਂ। ਆ ਚੋਰੀ ਹਾਰਿਸ ਗੁੱਜਰ ਜੀ ਅਲੀ ਗੁੱਜਰ ਵੱਲੋਂ 2000 ਆ ਹਾਜੀ ਸਲਮਾਨ ਮੁਗਲ ਦਾ ਨੰਬਰ ਆ। ਔਰ ਚੱਲਦੇ ਹੋਏ ਮੈਚ ਦੇ ਵਿੱਚ 51 ਸਜਾਦਾਂ ਦੇ ਪੁਆਇੰਟ ਜਿਹੜੇ 27.5 ਤੇ ਮੁਜ਼ੰਮਲ ਬੂਟਾ ਰਾਇਲ ਕਿੰਗ ਦੇ ਪੁਆਇੰਟ 30। ਇਹ ਕਹਿੰਦੇ ਮੁਜ਼ੰਮਲ ਬੂਟਾ ਕਬੱਡੀ ਕਲੱਬ ਰਾਇਲ ਕਿੰਗ ਜਿੱਤ ਗਈ ਹੈ। ਫਾਰੀ ਗੁੱਜਰ ਹੋਣਾ ਦੀ ਟੀਮ ਆ, ਅਮਰਾਨ ਭਾਈ ਗੁੱਜਰ ਹੋਣਾ ਦੀ ਟੀਮ ਆ। ਸ਼ੋ ਮੈਚ ਵਾਲੀਆਂ ਟੀਮਾਂ ਆ ਜੀ ਆਪਾਂ ਦੋਵੇਂ। ਉਹ ਭਾਈ ਉਧਰ ਤੇ ਦੇਖ ਲੈ ਯਾਰ, ਹਾਫ ਹੋਇਆ। ਉਹ ਹਾਫ ਕਹਿੰਦੇ ਆ ਜੀ, ਵਾਟਰ ਬ੍ਰੇਕ। ਆ ਜਾਓ ਯਾਰ, ਛੋਟੀ ਛੱਪੀ ਔਰ ਬਾ ਮੁਕਾਬਲਾ ਕਹਿੰਦੇ ਸ਼ੇਰੇ ਜਦਰਾਲ ਕਬੱਡੀ ਕਲੱਬ। ਸੋ ਮਿਹਰਬਾਨੀ ਕਰਕੇ ਦੋਹੇ ਟੀਮਾਂ ਗਰਾਊਂਡੇ ਆ ਜਾਓ, ਦੋਵੇਂ ਟੀਮਾਂ ਗਰਾਊਂਡੇ ਆ ਜਾਓ ਜੀ। ਫਰੂਕ ਭਾਈ ਆ ਭਾਈ ਸਾਡਾ ਕਸੂਰੋਂ ਆਇਆ ਹੈ, ਸੋਈ ਦਾ ਐਲਾਨ ਵੀ ਕਰਨਾ ਹੈ। ਇਹ ਪਾਣੀ ਵਾਲਾ ਭਰਾ ਆ, ਪਾਣੀ ਵਾਲਾ। ਇਹ ਕਹਿੰਦੇ ਬੜਾ ਲੰਮਾ ਪੈਂਡਾ ਤੈਅ ਕਰਕੇ ਆਇਆ ਸਾਰੇ ਭਰਾਵਾਂ ਨੇ। ਆਪਾਂ ਇਹਦੇ ਨਾਲ ਵੀ ਪਿਆਰ ਕਰਨਾ ਆ। ਇਹ ਕਹਿੰਦੇ ਕਬੱਡੀ ਦੇ ਹਰ ਗਰਾਊਂਡ ਦੇ ਵਿੱਚ ਹਾਜ਼ਰੀ ਦਿੰਦਾ ਹੈ ਭਰਾ। ਕਹਿੰਦੇ ਕਸੂਰੋਂ ਚੱਲ ਕੇ ਆਇਆ। ਇਹ ਕਹਿੰਦੇ ਪਾਣੀ, ਜਦੋਂ ਪਾਣੀ ਪੁੱਛਿਆ ਗਿਆ ਨਾ ਵੀ ਪਾਣੀ ਕਿੱਥੇ ਆ, ਦੱਸਿਆ ਗਿਆ ਵੀ ਪਾਣੀ ਘੜੇ 'ਚ ਆ। ਘੜਾ ਕਿੱਥੇ ਆ? ਘੜਾ ਰਸੋਈ 'ਚ ਆ। ਰਸੋਈ ਕਿੱਥੇ? ਪਰ ਰੇਡ ਪੈ ਗਈ ਖੇਡ ਦੇ ਮੈਦਾਨ ਦੇ ਵਿੱਚ। ਇਹ ਕਹਿੰਦੇ ਰਾਣੇ ਅੱਤੇ ਦੀ ਪਈ ਹੋ ਰੇਡ। ਪੂਰੇ 4 ਆਇਆ ਕਹਿੰਦੇ ਵਿਕਾਸ ਬਸਰਾ 51 ਸਜਾਦਾ ਵਾਲਾ। ਬਸਰਾ ਤੇ ਅੱਤਾ ਤੇ ਬਸਰਾ ਆਓ ਖੇਡ ਦੇ ਮੈਦਾਨ ਦੇ ਵਿੱਚ। ਬੱਲੇ ਬੱਲੇ ਬੱਲੇ, ਪਰ ਨੰਬਰ ਅੱਤੇ ਦਾ ਆ। ਨੰਬਰ ਕਹਿੰਦੇ ਅੱਤੇ ਦਾ ਹੋ ਗਿਆ। ਰੇਡ ਤੇ ਸ਼ਹਜ਼ਾਦ ਬਾਂਗਾ ਆ ਗਿਆ ਆ। ਮੀਆਂ ਮੁਬਸ਼ਰ ਭਾਈ ਜਿੱਥੇ ਵੀ ਹੈ ਨਾ, ਰਜ਼ਮਾਨ ਕਾਕਾ ਕਹਿ ਰਿਹਾ ਸਟੇਜ ਦੇ ਕੋਲ ਆ ਜਾ। ਮੀਆਂ ਮੁਬਸ਼ਰ ਭਾਈ ਜਿੱਥੇ ਵੀ ਹੈ, ਰਜ਼ਮਾਨ ਕਾਕਾ ਬੁਲਾ ਰਿਹਾ। ਹੁਣ ਕਬੱਡੀ ਦੇ ਨਾਲ ਜੁੜਦੇ ਆ। ਆਹ ਕਬੱਡੀ ਕਹਿੰਦੇ ਆ ਪੱਲੇ ਪੱਲੇ ਕਰਾਉਂਦਾ ਹੋਇਆ ਸ਼ਹਜ਼ਾਦ ਬਾਂਗਾ। ਆਓ ਲਗਾਈ ਮੀਆਂ ਮੁਕੱਦਸ, ਆਓ ਲਗਾਈ ਕਹਿੰਦੇ ਆਹ ਸਿੱਧੂਪੁਰੀਏ ਦਾ ਮਾਣ। ਆ ਕਹਿੰਦੇ ਚੱਲ ਆਇਆ, ਪਰ ਕਹਿੰਦੇ ਪੁਆਇੰਟ ਸ਼ਹਜ਼ਾਦ ਬਾਂਗੇ ਦਾ ਹੋ ਗਿਆ। ਆਓ ਪੁਆਇੰਟ ਕਹਿੰਦੇ ਸ਼ਹਜ਼ਾਦ ਬਾਂਗੇ ਨੇ ਜੋੜਿਆ ਆ। ਅਗਲੀ ਰੇਡ ਕਹਿੰਦੇ ਰਾਣੇ ਚਾਲ ਦੇ ਕੇਵਲ ਵੱਧ ਕੇ ਪਾ ਦਿੱਤੀ ਖੇਡ ਦੇ ਮੈਦਾਨ ਦੇ ਵਿੱਚ ਕਿ ਇੱਥੇ ਹੁਣ ਸਲਾਮਾਂ ਜੁਰਤਾਂ ਨੂੰ ਕੋਈ ਕਦਰ ਨਾ ਪੈਂਦੀ ਜੰਮਦੀ ਏ। ਇਹ ਧਰਤ ਸਾਡੇ ਪੰਜਾਬ ਦੀ, ਬੰਦੇ ਅੱਤ ਕਰੋੜੇ ਜੰਮਦੀ ਏ। ਹਾਲੇ ਤਾਂ ਦੱਬੇ ਨਹੀਂ, ਕੋਸ਼ਿਸ਼ ਤਾਂ ਚੱਲਦੀ ਦੱਬਣ ਦੀ। ਔਰ ਸਾਡੀ ਰੱਬ ਨੇ ਡਿਊਟੀ ਲਾਈ ਆ ਧੌਣਾ ਚੋ ਕੀਲੇ ਕੱਢਣ ਦੀ। ਆਇਆ ਕਹਿੰਦੇ ਧੌਣਾ ਚੋ ਕੀਲੇ ਕੱਢਦਾ। ਇੱਕ ਵਾਰੀ ਤਾੜੀਆਂ ਮਾਰਦੀਆਂ ਮੇਰੇ ਪੰਜਾਬੀ ਵੀਰੋ। ਇਹ ਆ ਕਹਿੰਦੇ ਬੈਦੁੱਲਾ ਸੰਘੇੜਾ ਇੱਧਰ ਆ ਜੀ ਆਪਾਂ। ਆਇਆ ਕਹਿੰਦੇ ਹਾਰਿਸ ਗੁੱਜਰ ਜੀ ਨਾਲ ਕਹਿੰਦੇ ਅਲਮਾਸ ਗੁੱਜਰ ਜੀ, ਚੌਰੀ ਉਮਰ ਗੁੱਜਰ ਗੋਰਸੀ। ਉਹਨਾਂ ਵੱਲੋਂ ਵੱਡੇ ਮਾਣ ਤਾਣ ਕੀਤੇ ਜਾ ਰਿਹਾ। ਰੇਡ ਤੇ ਕਹਿੰਦੇ ਭੂਪਾ ਬਾਲਾ 5 ਚੱਕੀ ਆ ਗਿਆ ਆ ਤੇ ਟੱਕਰ ਕਾਮੀ ਦੇ ਨਾਲ ਹੋਈ ਹੈ। ਪਰ ਨੰਬਰ ਕਹਿੰਦੇ ਭੂਪੇ ਵਾਲੇ ਨੇ ਜੋੜਿਆ ਆਪਣੀ ਟੀਮ ਦੇ ਖਾਤੇ। ਔਰ ਪੁਆਇੰਟ ਹੋ ਗਿਆ ਭੂਪੇ ਵਾਲੇ ਦੇ ਖਾਤੇ। ਆ ਜਾਓ ਯਾਰ ਭਾਈ ਛੋਟੀ ਛੱਪੀ ਵਾਲਿਓ, ਉਹ 28 ਵਾਲਿਓ ਭਾਈ ਮੈਚ ਖੇਡਣਾ ਦੇ ਅੰਦਰ ਆ ਜਾਓ, ਨਹੀਂ ਤਾਂ ਫਾਈਨਲ ਕਰਾ ਦੇਣਾ ਆ। ਫਾਈਨਲ ਕਹਿੰਦੇ ਕਰਾ ਦੇਣਾ। ਕਮੇਟੀ ਕਹਿੰਦੀ 5 ਮਿੰਟ ਦਾ ਟਾਈਮ ਆ ਦੋਵਾਂ ਟੀਮਾਂ ਅੱਗੇ। ਅਗਰ ਨਾ ਆਈਆਂ ਤੇ ਫਾਈਨਲ ਕਰਾ ਦੇਣਾ ਆ। ਹੁਣ ਕਬੱਡੀ ਕਹਿੰਦੇ ਵੱਡੀ ਹੋ ਗਈ ਹੈ। ਆਓ ਪਰੇਡ ਉੱਤੇ ਕਹਿੰਦੇ ਰਾਣਾ ਆਤਾ ਹੈ ਔਰ ਪੁਆਇੰਟ ਕਹਿੰਦੇ ਖਾਤੇ ਜੁੜੇਗਾ। ਔਰ ਉਸਤਾਦ ਖਾਲੇ ਪਤਲ ਦੀ ਵਿਸਲ ਦਾ ਇਸ਼ਾਰਾ। ਆ ਪੁਆਇੰਟ ਕਹਿੰਦੇ ਹੋ ਗਿਆ ਜਾਂ ਫਲਣ ਦੇ ਖਾਤੇ। ਇਹ ਕਹਿੰਦੇ ਤਨਵੀਰ ਢਿੱਲੋਂ ਆ ਜਿਹਨੇ ਨੰਬਰ ਜੋੜਿਆ। ਕਹਿੰਦੇ ਮੱਛੋ ਦਾ ਨਿੱਕਾ ਵੀਰਾ ਆ ਜਿਹਨੇ ਨੰਬਰ ਜੋੜਿਆ। ਰੇਡ ਪਾਉਣ ਲਈ ਕਹਿੰਦੇ ਸ਼ਹਜ਼ਾਦ ਬਾਂਗਾ। ਇਹ ਕਹਿੰਦੇ 26 ਚੱਕ ਵਾਲਾ ਅੱਗੇ ਵੱਲ ਵੱਧ ਕੇ ਰੇਡ ਪਾਈ ਹੋਈ ਹੈ। ਪੂਰੇ 4 ਆਇਆ ਕਹਿੰਦੇ ਮਹਿਰੀ 40 ਵਾਲਾ, ਪਰ ਨੰਬਰ ਕਹਿੰਦੇ 26 ਵਾਲਾ ਬਾਂਗਾ ਆਪਣੀ ਟੀਮ ਦੇ ਖਾਤੇ। ਇੱਕ ਚੋਟੀ ਦਾ ਸਿਰੇ ਦਾ ਨੰਬਰ ਜੋੜ ਗਿਆ ਹੈ। ਅਗਲੀ ਰੇਡ ਪਾਉਣ ਲਈ ਆ ਕਹਿੰਦੇ ਰਾਣਾ ਚਾਂਦ ਵੱਧ ਗਿਆ। ਰੇਡ ਪਾਉਣ ਲਈ ਖੇਡਦੇ ਮੈਦਾਨ ਵਿੱਚ ਕਹਿੰਦੇ ਰਾਣੇ ਚਾਂਦ ਦੀ ਪਈ ਹੋ ਰੇਡ ਕਿ ਬਹੁਤਾ ਸੌਣਾ ਨਹੀਂ ਚੰਗਾ, ਬਹੁਤਾ ਜਾਗਣਾ ਨਹੀਂ ਚੰਗਾ। ਮੁੱਠੀ ਬੰਦ ਰਵੇ ਚੰਗੀ, ਖੁੱਲੀ ਅੱਖ ਰਵੇ ਚੰਗੀ। ਮੁੱਠੀ ਬੰਦ ਖੁੱਲ ਗਈ ਤਾਂ ਪਵਾੜੇ ਪਾਉਗੀ। ਰੱਖ ਸਾਂਭ ਕੇ ਜਵਾਨੀ ਤੇਰੇ ਕੰਮ ਆਊਗੀ। ਆ ਜਾਦੂਗਰ ਦਾ ਜਾਦੂ ਚੱਲੂਗੇ ਨਹੀਂ। ਇਹ ਕਹਿੰਦੇ ਮਦਸਰ ਮੱਛੋ ਜਾਦੂਗਰ ਤੇ ਰਾਣਾ ਚਾਂਦ। ਪਰ ਆਓ ਕਹਿੰਦੇ
ਸਮਾਂ ਬੀਤ ਗਿਆ। ਆਓ ਮੱਛੋ ਇੱਧਰ ਆ ਜਾਈਏ, ਮੱਛੋ ਜਾਦੂਗਰ ਨੰਬਰ ਕਹਿੰਦੇ ਹੋ ਗਿਆ ਬਾਈ ਜੀ ਜਾਫਲੈਂਡ ਦੇ ਖਾਤੇ। ਆ ਜਾ ਮੱਛੋ ਬਾਈ ਆ ਜਾ। ਚੋਰੀ ਹਾਰਸ ਗੁੱਜਰ ਕਹਿੰਦਾ ਇੱਧਰ ਆ, ਤੇਰੀ ਕਹਿੰਦੇ ਕਬੱਡੀ ਦਾ ਮੁੱਲ ਪਾਣਾ ਆ। ਉਧਰਲੇ ਪਾਸੇ ਇੱਕ ਵਾਰੀ ਫੇਰ ਆਓ ਆ ਗਿਆ ਕਹਿੰਦੇ ਛੋਟੀ ਛੱਪੀ ਵਾਲਾ। ਆਓ ਸ਼ੇਪੂ ਆ ਗਿਆ। ਆ ਕਹਿੰਦੇ ਭੁਖੜੀ ਦੇ ਵਿੱਚ ਕਹਿੰਦੇ ਟੌਪ ਲੈਵਲ ਦੀਆਂ ਰੇਡਾਂ ਪਾਈਆਂ ਮੁੰਡੇ ਨੇ। ਸੋ ਚੜ ਕੇ ਕਬੱਡੀ ਪਾਉਂਦਾ ਹੈ। ਸੋ ਅਗਲੀ ਕਬੱਡੀ ਪਾਏਗਾ ਰਾਣਾ ਅੱਧਾ। ਔਰ ਰੇਡ ਪਾਉਣ ਲਈ ਕਹਿੰਦੇ ਰਾਣਾ ਅੱਧਾ ਵੱਧ ਚੁੱਕਿਆ। ਖੇਡ ਦੇ ਮੈਦਾਨ ਦੇ ਵਿੱਚ ਰੇਡ ਪਾਉਣ ਲਈ ਕਹਿੰਦੇ ਰਾਣਾ ਅੱਧਾ ਵਧਿਆ ਹੋਇਆ। ਆਨ ਕਹਿੰਦੇ ਮੁਸ਼ਕੀ ਜਿਹਾ ਰੰਗ ਹੈ, ਚੜ ਰੇਡਾਂ ਪਾਉਂਦਾ। ਪੂਰੇ 4 ਸ਼ੇਰੇ ਪੰਜਾਬ 51 ਸਜਾਦਾਂ ਦੇ ਤੇ ਚਾਰੇ ਦੇ ਚਾਰੇ ਤਿਆਰ। ਡਬਲ ਟੱਚ ਸਾਰਾ ਟੱਬਰ ਟੁੱਟ ਪੈਂਦਾ ਆ ਕਿ ਕੀੜੇ ਪੈਣਗੇ, ਮਰੇਗੀ ਸੱਪ ਲੜ ਕੇ। ਸੱਜਣਾ ਨੂੰ ਧੋਖਾ ਦੇਣੀਏ, ਆਹ ਸੱਜਣਾ ਨੂੰ ਧੋਖਾ ਦੇਣੀਏ। ਡਬਲ ਟੱਚ ਤੇ ਨੰਬਰ ਕਹਿੰਦੇ ਅੱਧੇ ਦਾ ਹੋ ਗਿਆ ਆ। ਨੰਬਰ ਕਹਿੰਦੇ ਅੱਧੇ ਦਾ ਹੋ ਗਿਆ ਜਨਾਬ, ਬੜੀ ਮਿਹਰਬਾਨੀ ਸ਼ੁਕਰੀਆ। ਆਓ ਆਏ ਕਹਿੰਦੇ ਡਾਕਟਰ ਨਈਮ ਗੁੱਜਰ ਗੌਰਸੀ, ਵੈਲਕਮ ਜ਼ਿੰਦਾਬਾਦ ਜੀ ਆਇਆਂ ਨੂੰ। ਇਧਰਲੇ ਪਾਸੇ ਕਹਿੰਦੇ ਸ਼ਜਾਦ ਬਾਗਾ ਆਇਆ। ਆਓ ਲੱਗਾ ਮੁੰਡਾ ਕੇ ਵੱਧ ਕੇ ਔਰ ਰਾਣਾ ਕਾਮੀ ਆਓ ਵੇ ਪੁਆਇੰਟ ਆ ਰੇਡਰ ਦਾ ਹੋ ਗਿਆ। ਆਓ ਪੁਆਇੰਟ ਕਹਿੰਦੇ ਬਾਂਗੇ ਨੇ ਜੋੜਿਆ ਆਪਣੀ ਟੀਮ ਦੇ ਖਾਤੇ। ਆ ਰੇਡ ਪਾਉਣ ਲਈ ਕਹਿੰਦੇ ਐਸਨ ਕਸਾਈ ਹੈ। ਇਹ ਕਹਿੰਦੇ ਧਾਨਾ ਗਿਰੇਵਾਲ ਇਹਦੀ ਖੇਡ ਉੱਤੇ ਮਾਣ ਕਰਦਾ। ਜਿਹੜਾ ਗਿਰੇਵਾਲਾਂ ਦਾ ਕੱਪ ਕਰਾਇਆ ਜਾਣਾ ਨਾ 22 ਮਾਰਚ ਨੂੰ, ਉਹਦੇ ਤੇ ਕਹਿੰਦੇ ਝੋਟਾ 1-2 ਦਿੱਤਾ ਜਾਣਾ ਹੈ। ਇਹ ਕਹਿੰਦੇ ਐਸਨ ਕਸਾਈ ਦੀ ਪਈ ਹੋ ਰੇਡ ਤੇ ਟੱਕਰ ਬਸਰੇ ਦੇ ਨਾਲ। ਬਸਰਾ ਤੇ ਕਸਾਈ, ਕਸਾਈ ਤੇ ਬਸਰਾ, ਬਸਰਾ ਤੇ ਕਸਾਈ, ਬਸਰਾ ਤੇ ਕਸਾਈ। ਪਰ ਨੰਬਰ ਆਹ ਕਸਾਈ ਦਾ ਹੋ ਗਿਆ ਆ। ਇਹ ਕਹਿੰਦੇ ਧਾਨੇ ਗਿਰੇਵਾਲ ਦਾ ਚਹੇਤਾ ਆ ਜਿਹਨੇ ਨੰਬਰ ਜੋੜਿਆ ਰੇਡ ਪਾਉਣ ਲਈ। ਆ ਕਹਿੰਦੇ ਹਾਜੀ ਸਲਮਾਨ ਮੁਗਲ ਕਿ ਫਿਰੇ ਕੰਧਾਂ ਕੋਲੇ ਥਾਪੀਆਂ ਤੂੰ ਮਾਰਦਾ, ਲੱਗ ਜੂਗਾ ਪਤਾ ਤੋਲੇ ਹੋਏ ਭਾਰ ਦਾ। ਐਦੋਂ ਕੋਈ ਟੱਕਰਿਆ ਭੈੜੇ ਪਰਿਵਾਰ ਦਾ, ਫਿਰ ਕਿਤੇ ਵੀ ਨਹੀਂ ਜੀ ਲੱਗਦਾ। ਘੋੜਿਆਂ 'ਚ ਭਜਾ ਕੇ ਦੇਖੀ ਘਰੇ ਪਤਾ ਕੀ ਲੱਗਦਾ। ਇਹ ਕਹਿੰਦੇ ਮਹਿਰੀ 40 ਵਾਲਾ ਆ ਜਿਹਨੇ ਜਫਾ ਚੋਟੀ ਦਾ ਲਾਇਆ। ਖੇਡ ਦੇ ਮੈਦਾਨ ਵਿੱਚ ਰੇਡ ਤੇ ਰਾਣਾ ਅੱਧਾ ਆ ਗਿਆ ਆ। ਲੋ ਜੀ ਹੁਣ ਵੇਖਾਂਗੇ ਆਓ ਕਬੱਡੀ ਕਿਹੜਾ ਪਾਏਗਾ। ਆ ਬੱਲੇ ਬੱਲੇ ਹੁਣ ਹੀ ਆ ਰਹੀ ਹੈ। ਆਹ ਕਬੱਡੀ ਕਹਿੰਦੇ ਰਾਣੇ ਅੱਧੇ ਦੀ ਹੈ। ਚੋਰੀ ਉਮਰ ਗੁੱਜਰ ਗੌਰਸੀ ਜੀ ਆ ਮੁੰਡੇ ਦੀ ਕਬੱਡੀ ਦੇਖੋ। ਆ ਬੱਲੇ ਬੱਲੇ ਕਰਾਉਂਦਾ ਹੈ। ਆ ਨਾਨ ਸਟਾਪ ਰੇਡਰ ਹੈ। ਆਓ ਵੇਖੇਂਦਾ ਕੋਈ ਫਾਇਦਾ ਨਹੀਂ ਕਾਰਤੂ ਚੱਲੇ ਦਾ। ਖੇਡਾਂ ਵਿੱਚੋਂ ਖੇਡ ਕਬੱਡੀ ਤੇ ਜੱਫਾ ਕੱਲੇ ਦਾ। ਖੇਡਾਂ ਵਿੱਚੋਂ ਖੇਡ ਕਬੱਡੀ ਤੇ ਜੱਫਾ ਕੱਲੇ ਦਾ। ਮੈਚ ਸਮਾਪਤ ਹੈ, ਮੈਚ ਸਮਾਪਤ ਹੈ। ਪੁਆਇੰਟਾਂ ਵਾਲਾ ਵੀਰ ਆ ਜੇ, ਆਪਾਂ ਪੁਆਇੰਟ ਸਾਂਝੇ ਕਰ ਦਈਏ। ਸਾਹਿਬ ਸੰਧੂ ਸਾਹਿਬ ਆਪਾਂ ਆ ਜਾਈਏ, ਪੁਆਇੰਟ ਆਪਾਂ ਸਾਂਝੇ ਕਰ ਦਈਏ। ਚੱਲਦੇ ਹੋਏ ਮੈਚ ਦੇ ਕੀ ਰਹੇ ਨੇ, ਕਿਹੜੀ ਟੀਮ ਜੇਤੂ ਰਹੀ ਹੈ। ਟੀਮ भाई जी क्लियर कर दो जरा, टीम नो आंदा रास्ता दो। बड़ी मेहरबानी शुक्रिया जनाब राणा हमायूं पटवारी साहब और जनाब राणा शकील, बड़ी मेहरबानी शुक्रिया प्यार मोहब्बत दा। आओ आई शेरे जंदराल कबड्डी क्लब 28 जिम्बे। आओ आया शब्दों के अब्दुल रहमान जट, आओ आया राणा म्यारी, आओ आया जट, आओ कहते टाइगर जट, आओ आया मुंडा कहते नत्ती वाला, आया कहते मियां एहसान खोखर ज़ोहेब और कहते उमर पल्ले पल्ले करांदा होया। इस समय टॉप लेवल दा है। आ कहते बलाल गुज्जर। हेलो मैच शुरू करा दिए। संदून गुज्जर यूएसए वाले बहुत बहुत बड़ा धन्यवाद उन्होंने भरावां दा। ते जनाब उमर गुज्जर 14 वाला। सो सारे जिन्ने भी साडे यार भरा उपड़े है बहुत बहुत बड़ा धन्यवाद है। मैच सिरे दा होया है। अलमास गुज्जर वड्डा भरा चोरी आरस गुज्जर जी जेड़ा लोड़ पई ते पिछे हट जे। ऐसे यारां तो असीं पुरबाशा जेड़े प्यार नूं पैसे दी भुख होवे, ऐसे प्यार तो मित्रा असीं पुरबाशा मतलब कट के जेड़ा छड़ जावे। ऐसे दोगले बंदियां तो असीं पुरबाशा
ਹੱਥ ਮਿਲਾ ਕੇ ਹਾਰਸ ਗੁੱਜਰ ਜੀ ਇੱਥੇ ਦੱਸ ਲੈਂਦੇ ਐਸੇ ਯਾਰ ਮਰੋ ਦੋਸੀ ਪੁਰਬਾਸ਼ਾ ਹੱਥ ਮਿਲਾ ਕੇ ਲਮਾਸ ਗੁੱਜਰ ਇੱਥੇ ਦੱਸ ਲੈਂਦੇ ਐਸੇ ਯਾਰ ਮਰੋ ਦੋਸੀ ਪੁਰਬਾਸ਼ਾ ਮੈਚ ਜਲਦ ਤੋਂ ਜਲਦ ਸ਼ੁਰੂ ਕਰਾ ਦਈਏ ਆਪਾਂ ਸੋ ਸ਼ੋ ਮੈਚ ਫਾਈਨਲ ਤੋਂ ਪਹਿਲੇ ਉਹ ਆਪਾਂ ਜਲਦੀ ਸ਼ੁਰੂ ਕਰਾ ਦਈਏ ਹੁਣ ਮੈਚ ਬਾਈ ਜੀ ਜਲਦਾ ਜਲਦ ਸ਼ੁਰੂ ਕਰਾ ਦਈਏ ਹੁਣ ਬੱਲੇ ਬੱਲੇ ਹੁਣ ਜਾ ਰਹੀ ਹੈ ਰਾਮਸ਼ ਮੱਟੂ ਜੀ ਹੁਣ ਪਟਾਕੇ ਪੈਣੇ ਐ ਹੁਣ ਕਹਿੰਦੇ ਉਮਰ ਗੁੱਜਰ 14 ਨਾ ਆ ਬੱਲੇ ਬੱਲੇ ਹੋਣੀ ਐ ਆ ਜੋਰੀ ਉਮਰ ਗੁੱਜਰ ਗੌਰਸੀ ਜੀ ਅੱਜ ਬੱਲੇ ਬੱਲੇ ਹੁਣ ਜਾ ਰਹੀ ਐ ਅੱਜ 14 ਸੰਧੂ ਸਾਹਿਬ ਸੰਧੂ ਸਾਹਿਬ ਆਪਾਂ ਆਈਏ ਪੁਆਇੰਟ ਰੀਪਲੇ ਹੈ ਕੋਈ ਰੀਪਲੇ ਰਹਿੰਦਾ ਚੱਲਦੇ ਹੋਏ ਮੈਚਾਂ ਦੇ ਰਾਮਸ਼ ਭਰਾ ਤੈਨੂੰ ਕੀ ਤੂੰ ਨਹੀਂ ਖੇਡਣਾ ਮੈਚ ਫਿੱਟ ਨਹੀਂ ਕਾਕਾ ਵੀ ਨਹੀਂ ਨਜ਼ਰ ਆ ਰਿਹਾ ਕਾਕਾ ਇਹ ਕਹਿੰਦੇ ਇਸੇ ਪਿੰਡ ਦੇ ਮਾਣ ਆ ਕਹਿੰਦੇ ਰਿਜ਼ਵਾਨ ਕਾਕਾ ਜਦੋਂ 55 ਬੁਰਜ ਦੇ ਵਿੱਚ ਮੈਚ ਖੇਡਿਆ ਗਿਆ ਨਾ ਉੱਥੇ ਰਿਜ਼ਵਾਨ ਕਾਕੇ ਨੇ ਰੇਡਾਂ ਪਾਈਆਂ ਜਦੋਂ ਟੱਕਰ ਕਹਿੰਦੇ ਬੈਦੁੱਲਾ ਰਾਜਪੂਤ ਦੇ ਨਾਲ ਹੋਈ ਫਿਰ ਲੋਕਾਂ ਨੇ ਪੁੱਛਿਆ ਵੀ ਆਹ ਨਵਾਂ ਜਿਹਾ ਮੁੰਡਾ ਕਿੱਥੋਂ ਦਾ ਆ ਇਹ ਕਿੱਥੋਂ ਆਇਆ ਤੇ ਉੱਥੇ ਦੱਸਿਆ ਗਿਆ ਆ ਵੀ ਇਹ ਕਹਿੰਦੇ 28 ਚੱਕ ਵਾਲਾ ਰਿਜ਼ਵਾਨ ਕਾਕਾ ਆਇਆ ਇਹਦੀ ਫੁੱਲ ਚਰਚਾ ਆ ਕਹਿੰਦੇ ਲੈਂਦੇ ਪੰਜਾਬ ਦੇ ਵੱਡੇ ਵੱਡੇ ਕਬੱਡੀ ਕੱਪਾਂ ਦੇ ਰਿਜ਼ਵਾਨ ਕਾਕਾ ਤੁਹਾਡੇ ਆਪਣੇ ਪਿੰਡ ਦਾ ਮਾਣ ਆ ਰਾਮਸ਼ ਬੱਟੂ ਵਰਗੇ ਐਨ ਕਹਿੰਦੇ ਚੋਟੀ ਚੋਟੀ ਦੇ ਖਿਡਾਰੀ ਆ 28 ਚੱਕ ਸ਼ੇਰੇ ਚਿਤਰਾਲ ਕਬੱਡੀ ਕਲੱਬ ਤੇ ਦੂਜੇ ਬੰਨੇ ਛੋਟੀ ਛੱਪੀ ਦੋਵਾਂ ਟੀਮਾਂ ਵਿਚਕਾਰ ਸਿਰੇ ਦਾ ਮੈਚ ਸ਼ੁਰੂ ਹੋਣ ਜਾ ਰਿਹਾ ਸੋ ਬੱਲੇ ਬੱਲੇ ਹੋਣੀ ਹੈ ਬਾਈ ਜੀ ਪੁਆਇੰਟ ਦਾ ਫੈਸਲਾ ਹੋ ਰਿਹਾ ਪੁਆਇੰਟ ਜਿਹਦੇ ਨਾਲ ਹੋਇਆ ਮੈਚ ਉਹਦੇ ਨਾਲ ਹੋਣਾ ਆ ਪੁਆਇੰਟ ਦਾ ਫੈਸਲਾ ਕੀਤਾ ਜਾ ਰਿਹਾ ਹੈ ਹਲੋ ਮੈਚ ਸ਼ੋ ਮੈਚ ਆਪਾਂ ਜਲਦੀ ਸ਼ੁਰੂ ਕਰਾ ਦਈਏ ਜਨਾਬ ਚੋਰੀ ਹਰਸ ਗੁੱਜਰ ਜੀ ਲਮਾਸ ਗੁੱਜਰ ਜੀ ਸੋਨਾ ਦੇ ਮਾਮਾ ਜੀ ਚੋਰੀ ਵਸੀਮ ਗੁੱਜਰ ਜੀ ਉਪੜੇ ਆ ਬਹੁਤ ਵੱਡਾ ਧੰਨਵਾਦ ਹੈ ਮਾਮਿਆਂ ਨੂੰ ਅੱਜ ਕਹਿੰਦੇ ਭਾਣਜਿਆਂ ਦੇ ਮਾਣ ਹੋਣਾ ਚਾਹੀਦਾ ਵੱਡਾ ਕੱਪ ਕਰਾ ਗਏ ਐ ਚੋਰੀ ਉਮਰ ਗੁੱਜਰੇ ਗੋਰਸੀ ਯੂਐਸਏ ਵਾਲੇ ਚੋਰੀ ਸਰਦੂਤ ਗੁੱਜਰੇ ਯੂਐਸਏ ਵਾਲੇ ਜਿਨ੍ਹਾਂ ਨਾਲ ਯਾਰੀ ਆ ਚੋਰੀ ਉਮਰ ਗੁੱਜਰ ਦੀ ਫੱਟੇ ਚ ਗੱਡੇ ਕਿਲ ਵਰਗੀ ਬਹੁਤ ਵੱਡਾ ਧੰਨਵਾਦ ਕਰਦੇ ਆ ਚੋਰੀ ਉਮਰ ਗੁੱਜਰੇ ਗੋਰਸੀ ਯੂਐਸਏ ਵਾਲੇ ਸਾਡੇ ਆਫਏ ਸਪੋਰਟਸ ਵਾਲੇ ਆਫਜ਼ ਮਜ਼ੰਬਲ ਜੀ ਉਪੜੇ ਆ ਬਹੁਤ ਵੱਡਾ ਧੰਨਵਾਦ ਉਹਨਾਂ ਭਰਾਵਾਂ ਦਾ ਜੋ 27 ਤਰੀਕ ਨੂੰ ਵੱਡਾ ਕਬੱਡੀ ਕੱਪ ਵੱਡੀ ਲੀਗ ਦੇ ਕਰਾ ਰਿਹਾ ਹੈ 63 ਜੀਬੇ ਸੁਧਾਰ ਦੇ ਵਿੱਚ ਔਰ ਬੱਲੇ ਬੱਲੇ ਹੋਣੀ ਜਾ ਰਹੀ ਹੈ ਜੀ ਬੜੀ ਮਿਹਰਬਾਨੀ ਸ਼ੁਕਰੀਆ ਜ਼ਿੰਦਾਬਾਦ ਜਨਾਬ ਚੋਰੀ ਉਮਰ ਗੁੱਜਰ ਗੌਰਸੀ ਜੀ ਤੁਹਾਡੇ ਵਾਸਤੇ ਸਪੈਸ਼ਲ ਸ਼ੇਰ ਬਾਈ ਜੀ ਕਿ ਕਹਿੰਦਾ ਸੱਪ ਹੁੰਦਾ ਏ ਇੰਨੇ ਡੰਗਣਾ ਹੁੰਦਾ ਜਰਾ ਪੈਰ ਸੰਭਾਲ ਕੇ ਰੱਖੀਏ ਤੇ ਅੱਜ ਕੱਲ ਵਿਸਣਾ ਕਿਸੇ 'ਚ ਮਨਾਸਬ ਨਹੀਂ ਗੁੱਜਰ ਜੀ ਝੁੱਗਾ ਆਪਣਾ ਬਾਲ ਕੇ ਸੇਕੀਏ ਤੇ ਜੇ ਹੋਵੇ ਨੀਤਾਂ ਵਿੱਚ ਫਰਕ ਤੇ ਭਾਂਡਾ ਰੋਜ਼ ਹੰਗਾਲ ਕੇ ਰੱਖੀਏ ਬਦ ਨਸਲੇ ਯਾਰ ਤੋਂ ਚੰਗਾ ਗੁੱਜਰ ਜੀ ਕੁੱਤਾ ਨਸਲੀ ਪਾਲ ਕੇ ਰੱਖੀਏ ਬਦ ਨਸਲੇ ਯਾਰ ਤੋਂ ਚੰਗਾ ਏ ਕੁੱਤਾ ਨਸਲੀ ਪਾਲ ਕੇ ਰੱਖੀਏ ਬੜੀ ਮਿਹਰਬਾਨੀ ਸ਼ੁਕਰੀਆ ਜ਼ਿੰਦਾਬਾਦ ਜੀ ਆਇਆਂ ਨੂੰ ਤੁਹਾਡੇ ਪਿਆਰ ਸਤਿਕਾਰ ਦਾ ਜਨਾਬ ਚੌਧਰੀ ਨਦੀਮ ਗੁੱਜਰ ਡੇਰੀ ਫਾਰਮ ਵਾਲੇ ਔਰ ਜਨਾਬ ਸਾਡੇ ਵੀਰ ਮੁਜਾਹਦ ਅਲੀ ਛੱਪੀ ਵਾਲੇ ਔਰ ਬੱਲੇ ਬੱਲੇ ਰਾਣਾ ਸਾਹਿਬ ਜੀ ਅੱਜ ਪਟਾਕੇ ਪੈਣੇ ਆ ਅੱਜ ਬਿਨਾ ਚੁੱਲ੍ਹੇ ਅੱਗ ਬਲਣੀ ਹੈ ਔਰ ਦੁਨੀਆ ਪੱਪਾ ਭਾਰ ਹੋਣੀ ਹੈ ਔਰ ਰਾਣਾ ਸ਼ਕੀਲ ਜੀ ਅੱਜ ਪੂਰੀ ਬੱਲੇ 28 ਚੱਕ ਦੇ ਵਿੱਚ ਹੋ ਰਹੀ ਹੈ ਔਰ ਰਾਣਾ ਹਮਈਓ ਪਟਵਾਰੀ ਸਾਹਿਬ ਬੜੀ ਮਿਹਰਬਾਨੀ ਸ਼ੁਕਰੀਆ ਜ਼ਿੰਦਾਬਾਦ ਤੁਹਾਡੇ ਸਤਿਕਾਰ ਦਾ ਪਿਆਰ ਮੁਹੱਬਤ ਪ੍ਰੀਤ ਦਾ ਭਾਜੀ ਜਿਹੜਾ ਵੀ ਰੌਲਾ ਨਾ ਕਲੀਅਰ ਕਰੋ ਮੈਚ ਸ਼ੁਰੂ ਕਰਾਈਏ ਜਿਹੜਾ ਵੀ ਰੌਲਾ ਹੈ ਕਲੀਅਰ ਕਰ ਦਿਓ ਮੈਚ ਸ਼ੁਰੂ ਕਰਾਈਏ ਜੀ ਫਰੂਕ ਭਾਈ ਜੀ ਰੌਲਾ ਕਲੀਅਰ ਕਰਾ ਕੇ ਮੈਚ ਸ਼ੁਰੂ ਕਰਾ ਦਈਏ ਮੈਚ ਆਪਾਂ ਸ਼ੁਰੂ ਕਰਾ ਦਈਏ ਜਲਦ ਤੋਂ ਜਲਦ ਟੀਮਾਂ ਦੋਵੇਂ ਆ ਗਈਆਂ ਖੇਡ ਦੇ ਮੈਦਾਨ ਦੇ ਵਿੱਚ ਜਿਹੜੇ ਨੰਬਰ ਦਾ ਰਿਵਿਊ ਹੈ ਉਹ ਵੀ ਆਪਾਂ ਕਲੀਅਰ ਕਰਕੇ ਅਨਾਉਂਸ ਕਰ ਦਈਏ ਵੀ ਕਿਹੜੀ ਟੀਮ ਜੇਤੂ ਬਣੀ ਹੈ ਕਿਹੜੀ ਟੀਮ ਫਾਈਨਲ ਦੇ ਵਿੱਚ ਗਈ ਹੈ ਆਪਾਂ ਜ਼ਰੂਰ ਜਿਹੜਾ ਉਹ ਰੀਪਲੇ ਵਾਲਾ ਨੰਬਰ ਹੈ ਉਹਦਾ ਵੀ ਆਪਾਂ ਦੱਸ ਦਈਏ ਵੀ ਨੰਬਰ ਕਿਹਦਾ ਆਇਆ ਨੰਬਰ ਕਲੀਅਰ ਕਰਕੇ ਆਪਾਂ ਜਿਹੜਾ ਰਿਜ਼ਲਟ ਅਨਾਉਂਸ ਕਰੀਏ ਵੀ ਕਿਹੜੀ ਟੀਮ ਜੇਤੂ ਬਣੀ ਹੈ ਹੁਣ ਸ਼ੋਅ ਮੈਚ ਖੇਡਿਆ ਜਾਣਾ ਹੈ ਇੱਕ ਪਾਸੇ ਟੀਮ ਕਹਿੰਦੇ ਛੋਟੀ ਛੱਪੀ ਦੀ ਹੈ ਦੂਜੇ ਬੰਨੇ ਟੀਮ ਕਹਿੰਦੇ ਸ਼ੇਰੇ ਚਿਤਰਾਲ ਕਬੱਡੀ ਕਲੱਬ 28 ਚੱਕ ਹੈ ਇਹਨਾਂ ਦੋਵਾਂ ਟੀਮਾਂ ਦੇ ਵਿਚਕਾਰ ਕਿਤੇ ਸ਼ੋਅ ਮੈਚ ਖੇਡਿਆ ਜਾਣਾ ਹੈ ਕਿ ਜਿੱਥੇ ਪੰਜਾਂ ਪਾਣੀਆਂ ਨੇ ਜਾਲ ਬੰਨਿਆ ਉਸ ਧਰਤੀ ਦੀ ਕੁੱਖ ਵਿੱਚੋਂ ਮੈਂ ਜੰਮਿਆ ਜਿੱਥੇ ਗਾਉਂਦੀ ਹੈ ਸੋਨਾ ਨੀ ਜ਼ਮੀਨ ਜੱਟੀਏ ਮੈਂ ਵੀ ਪੁੱਤ ਹਾਂ ਪੰਜਾਬ ਦਾ ਸ਼ੌਕੀਨ ਜੱਟੀਏ ਇਹ ਗੋਰੀ ਚਿੱਟੀ ਇਹਦਾ ਰੰਗ ਸੰਧੂਰੀ ਏ ਇਹ ਮੈਲੀ ਨਾ ਕਰਿਓ ਮੇਰੇ
ਪੰਜਾਬ ਦੀ ਮਿੱਟੀ ਏ, ਇਹ ਮੈਲੀ ਨਾ ਕਰੇ ਮੇਰੇ ਪੰਜਾਬ ਦੀ ਮਿੱਟੀ ਏ, ਇਹ ਮੈਲੀ ਨਾ ਕਰਿਓ ਮੇਰੇ ਪੰਜਾਬ ਦੀ ਮਿੱਟੀ ਏ। ਹਲੋ ਮੈਂ ਜਿਹੜਾ ਆਪਾਂ ਸ਼ੋਅ ਸ਼ੁਰੂ ਕਰਾ ਦਈਏ। ਚੋਰੀ ਉਮਰ ਗੁੱਜਰ ਜੀ ਤੁਹਾਡੇ ਕੱਪ ਦੇ ਚਰਚੇ ਤੁਹਾਨੂੰ ਦੱਸਾਂ ਜੀ ਕਿੱਦਾਂ ਦੇ ਹੋਏ ਐ। ਆ ਜਿਹੜਾ ਮੈਚ ਹੋਇਆ ਨਾ 1 ਨੰਬਰ ਰਿਵਿਊ ਲਿਆ ਗਿਆ ਜਿਹਦਾ, ਜੇ ਇੱਧਰ ਦਿੱਤਾ ਜਾਂਦਾ ਆ ਇੱਧਰਲੀ ਟੀਮ ਅੱਧੇ ਨੰਬਰ ਤੋਂ ਜਿੱਤਦੀ ਆ, ਜੇ ਇੱਧਰ ਦਿੱਤਾ ਜਾਂਦਾ ਤੇ ਇੱਧਰਲੀ ਅੱਧੇ ਤੋਂ ਜਿੱਤਦੀ ਆ। ਜੇ ਕੱਪ ਵਧੀਆ ਲੱਗਾ ਗੁੱਜਰਾਂ ਦਾ ਇੱਕ ਵਾਰੀ ਤਾੜੀ ਮਾਰ ਕੇ ਦੱਸ ਦਿਓ ਮੇਰੇ ਪੰਜਾਬੀ ਵੀਰੋ। ਜਿਨ੍ਹਾਂ ਨੂੰ ਵੀ ਨੰਬਰ ਲੱਭੇ ਅੱਧੇ ਨੰਬਰ ਤੋਂ ਜਿੱਤ ਹੋਣੀ ਹੈ। ਉਹ ਫੈਸਲਾ ਜਿਹੜਾ ਚੱਲ ਰਿਹਾ ਹੈ, ਜਿੱਦਾਂ ਹੀ ਫੈਸਲਾ ਲੱਭਦਾ ਹੈ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ ਕਿ ਫਾਈਨਲ ਵਿੱਚ ਕਿਹੜੀ ਟੀਮ ਉੱਪੜਦੀ ਆ। ਜੀ ਬੜੀ ਮਿਹਰਬਾਨੀ, ਸ਼ੁਕਰੀਆ ਸੰਦੂਨ ਗੁੱਜਰ ਜੀ ਔਰ ਅਲੀ ਗੁੱਜਰ ਜੀ। ਭਾਜੀ ਤੁਹਾਡੇ ਵਾਸਤੇ ਸਪੈਸ਼ਲ ਸ਼ੇਰ ਏ ਕਿ ਕਿੰਨਾ ਕੁਝ ਖਿਲਰੇ ਹੋਏ ਸੀ ਖਾ ਮੇਰੇ, ਹੁਣ ਮਿਹਨਤ ਦੇ ਨਾਲ ਬੰਨਾਂਗੇ। ਤੂੰ ਗੱਲ ਕਰਦਾ ਜਿਹੜੀਆਂ ਆੜੀਆਂ ਦੀ, ਅਸੀਂ ਰੀਝਾ ਲਾਲਾ ਭੰਨਾਂਗੇ। ਹਜੇ ਹੋਰ ਤੂਫਾਨ ਵੀ ਆਣੇ ਨੇ। ਅਲੀ ਗੁੱਜਰ ਕਹਿੰਦਾ ਠੱਲ ਉਹਨਾਂ ਨੂੰ ਪਾਣੀ ਏ, ਇਹ ਦੁਨੀਆ ਮੰਨਦੀ ਨਹੀਂ, ਮੈਂ ਧੱਕੇ ਨਾਲ ਬਣਾਉਣੀ ਏ, ਇਹ ਦੁਨੀਆ ਮੰਨਦੀ ਨਹੀਂ। ਸੰਦੂਨ ਗੁੱਜਰ ਕਹਿੰਦਾ ਮੈਂ ਧੱਕੇ ਨਾਲ ਬਣਾਉਣੀ ਏ। ਭਾਈ ਇਹ ਜਿਹੜੇ ਪਲੇਅਰ ਬੈਠੇ ਆ ਨਾ ਵੱਡੀਆਂ ਟੀਮਾਂ ਵਾਲੇ, ਸੋ ਮਿਹਰਬਾਨੀ ਕਰਕੇ ਥੋੜੇ ਥੋੜੇ ਪਿੱਛੇ ਹੋ ਜਾਓ। ਛੋਟੀਆਂ ਟੀਮਾਂ ਦਾ ਮੈਚ ਕਰਾ ਲਈਏ, ਛੋਟੀਆਂ ਟੀਮਾਂ ਦਾ ਮੈਚ ਕਰਾ ਲਈਏ। ਮਜ਼ੱਬਲ ਭਾਜੀ, ਮਜ਼ੱਬਲ ਸੰਧੂ ਜੀ ਥੋੜੇ ਥੋੜੇ ਪਿੱਛੇ ਹੋ ਜਾਈਏ ਬਾਈ ਜੀ, ਮੈਚ ਸ਼ੁਰੂ ਕਰਾ ਦਈਏ। ਗਰਾਊਂਡ ਆਪਾਂ ਕਲੀਅਰ ਕਰ ਦਈਏ। ਮੈਚ ਆਪਾਂ ਸ਼ੁਰੂ ਕਰਾ ਦਈਏ। ਹਾਂਜੀ ਸਲਮਾਨ ਮੁਗਲ ਭਰਾ ਬਣਿਆ, ਆਪਾਂ ਥੋੜਾ ਜਿਹਾ ਬਾਹਰ ਹੋ ਜਾਈਏ। ਮੈਚ ਜਿਹੜਾ ਆਪਾਂ ਸ਼ੁਰੂ ਕਰਾ ਦਈਏ। ਮੈਚ ਦੋਵਾਂ ਟੀਮਾਂ ਦਰਮਿਆਨ ਕਹਿੰਦੇ ਸ਼ੋਅ ਮੈਚ ਖੇਡਿਆ ਜਾਣਾ। ਇਹ ਕੱਪ ਕਹਿੰਦੇ ਗੁੱਜਰਾਂ ਦਾ ਖੇਡਿਆ ਜਾ ਰਿਹਾ। ਅੱਜ ਕਹਿੰਦੇ 28 ਚੱਕ ਦੇ ਵਿੱਚ ਰੌਣਕਾਂ ਲੱਗੀਆਂ ਨੇ। ਪੰਜਾਬੀਆਂ ਦੀ ਮਹਿਬੂਬ ਖੇਡ ਕਬੱਡੀ, ਪੰਜਾਬੀਆਂ ਦੀ ਮਾਂ ਖੇਡ ਕਬੱਡੀ ਹੈ। ਇਹ ਮਾਵਾਂ ਦੇ ਬੱਲੀ ਪੁੱਤ, ਮਾਵਾਂ ਦੇ ਬਲਵਾਨ ਯੋਧੇ, ਨਸ਼ਿਆਂ ਤੋਂ ਪਾਕ ਜਵਾਨੀਆਂ ਖੇਡ ਦੇ ਮੈਦਾਨ ਦਾ ਸ਼ਿਕਾਰ ਬਣੀਆਂ ਹੋਈਆਂ ਨੇ। ਇਹ ਗੱਭਰੂ ਦੇਸ਼ ਪੰਜਾਬ ਦੇ, ਦੇਖੋ ਜੁੱਸਿਆਂ ਦੇ ਵਿੱਚ ਜਾਨ, ਗੱਜ ਗੱਜ ਚੌੜੀਆਂ ਛਾਤੀਆਂ। ਮੈਚ ਆਪਾਂ ਸ਼ੁਰੂ ਕਰਾ ਦਈਏ। ਮੈਚ ਉਸਤਾਦ ਖਾਲਾ ਬਦਲ ਜੀ, ਮੌਸਮ ਖਰਾਬ ਆ, ਮੈਚ ਆਪਾਂ ਸ਼ੁਰੂ ਕਰਾ ਦਈਏ। ਕਿਤੇ ਇਹ ਨਾ ਹੋਵੇ ਫਾਈਨਲ ਤੋਂ ਪਹਿਲਾਂ ਮੀਂਹ ਆ ਜੇ, ਪਰ ਮਾਲਕ ਮਿਹਰ ਰੱਖੇ, ਮੌਸਮ ਠੀਕ ਰਵੇ। ਆਪਾਂ ਮੈਚ ਜਲਦ ਤੋਂ ਜਲਦ ਸ਼ੁਰੂ ਕਰਾ ਦਈਏ। ਲੈ ਵੀ ਆਸ਼ਰ ਭਰਾ ਚੱਕ ਬੈਕ ਦੇ ਆ ਜਾ, ਉੱਥੇ ਹੀ ਰੇਡ ਪੈਣ ਲੱਗੀ ਖੇਡ ਦੇ ਮੈਦਾਨ ਦੇ ਵਿੱਚ। ਚੱਲ ਵੀ ਪਹਿਲੀ ਕਬੱਡੀ ਪਾਉਣ ਵਾਸਤੇ ਸ਼ੇਰੇ ਚਤਰਾਲ ਕਬੱਡੀ ਕਲੱਬ ਦਾ ਨੌਜਵਾਨ ਸੁਹੇਬ ਆਉ ਲੱਗੇ ਛੋਟੀ ਛੱਪੀ ਵਾਲਾ ਆ 2 ਨੰਬਰ ਤੋਂ ਆ ਪੱਲੇ ਪੱਲੇ ਕਰਾਉਂਦਾ ਹੋਇਆ। ਆਓ ਵੇ ਗਲਦ ਵਾਲੇ ਬਾਵਾ ਔਖੀਆਂ ਕਰਦੀਆਂ ਰਾਵਾਂ ਔਰ ਪੁਆਇੰਟ ਜਾਫਲੈਂਡ ਦਾ ਹੋ ਗਿਆ। ਆ ਪੁਆਇੰਟ ਜਾਫਲੈਂਡ ਦਾ ਹੋ ਗਿਆ ਫਰੂਕ ਭਾਈ। ਇਹ ਕਹਿੰਦੇ ਸ਼ਾਨਾ ਆਇਆ ਮੁੰਡਾ ਜਿਹਨੇ ਜਫਾ ਲਾਇਆ। ਅਗਲੀ ਰੇਡ ਇਹ ਕਹਿੰਦੇ ਕਾਕਾ ਆ ਛੋਟੀ ਛੱਬੀ ਵਾਲਾ। ਕਾਕਾ ਰੇਡ ਪਾਉਣ ਲਈ ਵੱਧ ਚੁੱਕਿਆ ਖੇਡ ਦੇ ਮੈਦਾਨ ਦੇ ਵਿੱਚ। ਪੂਰੇ 4 28 ਚੱਕ ਦੇ ਚਾਰੇ ਤਿਆਰ ਨੇ ਤੇ ਚੌਹਾਂ ਦੇ ਵਿੱਚੋਂ ਦੇਖਾਂਗੇ। ਆ ਆਇਆ ਕਾਕੇ ਦੇ ਨਾਲ ਕਹਿੰਦੇ ਟੱਕਰ। ਇਹ ਕਹਿੰਦੇ ਜਮਾਲਪੁਰੀਆ ਮੁੰਡਾ, ਆ ਕਹਿੰਦੇ ਕਾਕਾ ਜਮਾਲਪੁਰੀਆ ਗੁੱਜਰ ਵੇਰ ਗਿਆ। ਇਹ ਆਇਆ ਜਮਾਲਪੁਰੀਆ ਗੁੱਜਰ ਜਿਹਨੇ ਜਫਾ ਚੋਟੀ ਦਾ ਲਾਇਆ ਤੇ ਰੇਡ ਆ ਗਿਆ। ਕਹਿੰਦੇ ਉਮਰ ਗੁੱਜਰ 14 ਵਾਲਾ ਆ ਗਿਆ ਇਸ ਪਿੰਡ ਦਾ ਭਾਣਜਾ। ਉਧਰ ਲੈ ਕੇ ਆ ਪੱਲੇ ਪੱਲੇ ਕਰਾਉਂਦਾ ਹੋਇਆ। ਉਧਰ ਲੱਗਦੇ ਹੋਏ ਯੋਰੇ ਭੱਜਦੇ ਹੋਏ ਧੱਕੇ ਔਰ ਪੁਆਇੰਟ ਜਾਫਲੈਂਡ ਦਾ ਹੋ ਗਿਆ। ਤਾਲੀ ਮਾਰ ਦਿਓ ਭਾਈ, ਤਾਲੀ ਮਾਰ ਦਿਓ। ਇਹ ਕਹਿੰਦੇ ਕਾਸਮ ਰਿਆੜ ਆ ਜਿਹਨੇ ਜਫਾ ਚੋਟੀ ਦਾ ਸਿਰੇ ਤੇ ਲਾਇਆ ਆਪਣੀ ਟੀਮ ਦੇ ਖਾਤੇ। ਅਗਲੀ ਰੇਡ ਪੌਲੀ ਕਹਿੰਦੇ ਸ਼ੀਫੂ ਵੱਧ ਚੁੱਕਿਆ। ਇਹ ਸ਼ੀਫੂ ਦੀ ਪਈ ਹੋ ਰੇਡ। ਪੂਰੇ 4 ਦੇ ਚਾਰੇ ਤਿਆਰ ਨੇ। 28 ਚੱਕ ਵਾਲਿਓ ਉਹਨਾਂ ਨੇ ਤੁਹਾਡਾ ਭਾਈ ਫੜਿਆ, ਭਾਜੀ ਮੋੜਨੀ ਪੈਣੀ ਹੈ। ਇਧਰ ਟੱਕਰ ਪਰ ਆਓ ਕਹਿੰਦੇ ਸ਼ੀਫੂ ਬਾਟਾ ਪੜਦਾ ਤੁਰਿਆ ਜਾ ਰਿਹਾ ਆ। ਨੰਬਰ ਆਪਣੀ ਟੀਮ ਦੇ ਖਾਤੇ। ਰੇਡ 28 ਚੱਕ ਵੱਲੋਂ ਕਬੱਡੀ ਪਾਉਣ ਵਾਸਤੇ ਮੀਆਂ ਬੱਲਾਲ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਾਉਂਦਾ ਹੋਇਆ। ਚੋਰੀ ਹਾਰਿਸ ਗੁੱਜਰ ਜੀ ਮੁੰਡੇ ਦੀ ਕਬੱਡੀ ਦੇਖਣੀ ਆ। ਆਓ ਵੇਖ ਬੱਲੇ ਬੱਲੇ ਕਰਾਉਂਦਾ ਹੋਇਆ। ਆ ਵੇਖ ਕਹਿੰਦੇ ਚੋਰੀ ਉਮਰ ਗੁੱਜਰ ਗੌਰ ਸੀ ਜੀ ਆ
ਬੱਲੇ ਬੱਲੇ ਹੈ ਆ ਕਹਿੰਦੇ ਸ਼ੇਰੇ ਜਦਰਾਲ ਕਬੱਡੀ ਕਲੱਬ ਦਾ ਸੁਪਰਸਟਾਰ ਰੇਡਰ ਹੈ ਆਓ ਵੇ ਪੁਆਇੰਟ ਜੋੜਦਾ ਹੋਇਆ ਆਪਣੇ ਖਾਤੇ ਇੱਕ ਹੋਰ ਰਣਕਦਾ ਕਰਦਾ ਹੋਇਆ ਵਾਧਾ ਲੈ ਫਰੂਕ ਭਰਾ ਆ ਚੁੱਕ ਮੈਕ ਤੇ ਗੱਲ ਕਰੇ ਆਓ ਰੇਡਰ ਇਹ ਕਹਿੰਦੇ ਮਜਾਹਦ ਡੋਗਰ ਰਿਹਾ ਜਿਹਨੇ ਪਾਈ ਹੋ ਰੇਡ ਖੇਡਦੇ ਮੈਦਾਨ ਵਿੱਚ ਪਰ ਆਓ ਟੱਕਰ ਕਹਿੰਦੇ ਕੰਨੀ ਵਾਲੇ ਹੋਈ ਤੇ ਨੰਬਰ ਕਹਿੰਦੇ ਡੋਗਰ ਨੇ ਜੋੜਿਆ ਆਪਣੀ ਟੀਮ ਦੇ ਖਾਤੇ। ਹੁਣ ਬਾਈ ਜੀ ਗੱਲ ਹੋ ਗਈ ਵੱਡੀ ਬਾਈ ਜੀ ਆ ਜਿਹੜਾ ਮੈਚ ਹੋਇਆ ਹੈ ਨਾ ਆ ਰਾਇਲ ਕਿੰਗ ਮੁਜ਼ੱਫਲ ਬੂਟਾ ਔਰ 51 ਸੁਜਾਤਾ ਰੈਫਰੀਆਂ ਨੇ ਬਾਈ ਜੀ ਫੈਸਲਾ ਕੀਤਾ ਹੈ ਔਰ ਨੰਬਰ ਉਹ ਦਿੱਤਾ ਗਿਆ ਹੈ ਰਾਇਲ ਕਿੰਗ ਮੁਜ਼ੱਫਲ ਬੂਟੇ ਨੂੰ ਔਰ ਕਮੇਟੀ ਨੇ ਫੈਸਲਾ ਕੀਤਾ ਹੈ ਕਿ ਬਾਈ ਜੀ ਰਾਇਲ ਕਿੰਗ ਜਿੱਤ ਗਈ ਤਾਲੀ ਮਾਰ ਦਿਓ ਇਹ ਬਾਈ ਜੀ ਨੇ ਜੀ ਬਾਈ ਜੀ ਇਧਰਲੇ ਪਾਸੇ ਕਬੱਡੀ ਕਹਿੰਦੇ ਜ਼ੋਹੇਬ ਦੀ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਾਉਂਦਾ ਹੋਇਆ ਉਧਰਲੇ ਪਾਸੇ ਮੁੰਡਾ ਲਗਾਈ ਆਓ ਵੇਖ ਬੱਲੇ ਬੱਲੇ ਕਰਾਉਂਦਾ ਹੋਇਆ ਆ ਗੁੱਟ ਫੜਿਆ ਆਓ ਮਾਰਿਆ ਛੱਡ ਕੇ ਔਰ ਪੁਆਇੰਟ ਕਹਿੰਦੇ ਰੇਡਰ ਦੇ ਖਾਤੇ। ਆਓ ਹੱਲਾ ਗੁੱਲਾ ਹੋ ਗਿਆ ਪਰ ਸ਼ੀਫੂ ਨੰਬਰ ਆਓ ਲੈ ਗਿਆ ਹੈ ਅਗਲੀ ਰੇਡ ਪਾਉਣ ਲਈ ਉਮਰ ਗੁਜਰਿਆ ਇਹ ਕਹਿੰਦੇ ਉਮਰ ਗੁਜਰਿਆ ਮੁੰਡਾ ਇਹ ਕਹਿੰਦੇ ਭਾਣਜਾ ਆ ਇਸ ਪਿੰਡ ਦਾ ਜਿਹਨੇ ਪਾਈ ਹੋ ਰੇਡ ਖੇਡਦੇ ਮੈਦਾਨ ਦੇ ਵਿੱਚ ਇਹ ਕਹਿੰਦੇ ਨਾਨਕਿਆਂ ਦੇ ਪਿੰਡ ਕੱਪ ਚੱਲਦਾ ਤੇ ਰੇਡ ਪਈ ਹੋਈ ਕਿ ਮਾਰੀ ਛਾਣ ਲਾ ਕੇ ਯੋਰ ਪੱਟਾ ਨਾਲ ਅੱਖ ਦੀ ਝਮਕ ਨਾਲ ਕਮਾਲ ਜਿਹਾ ਹੋ ਗਿਆ ਇਹ ਆ ਉਮਰ ਗੁਜਰ ਨੰਬਰ ਔਰ ਪੁਆਇੰਟ ਕਹਿੰਦੇ ਉਮਰ ਗੁਜਰ 14 ਵਾਲੇ ਦੇ ਖਾਤੇ ਉਮਰ ਗੁਜਰ ਇੱਧਰ ਆ ਤੇਰਾ ਵੱਡਾ ਮਾਣ ਸਨਮਾਨ ਏ ਕਹਿੰਦੇ ਉਮਰ ਗੁਜਰ ਗੌਰਸੀ ਕਹਿੰਦਾ ਇੱਧਰ ਸਟੇਜ ਤੇ ਆ ਉਧਰ ਜਾ ਬਾਈ ਉੱਤੇ ਆ ਵੇਖ 5000 ਆ ਕਹਿੰਦੇ ਆ ਬੱਲੇ ਬੱਲੇ ਐ ਉਮਰ ਗੁਜਰ ਗੌਰਸੀ ਵੱਲੋਂ 5000 ਰੁਪਏ ਦੇ ਨਾਲ ਉਹ ਕਹਿੰਦੇ 5000 ਦਿੱਤੇ ਜਾ ਰਹੇ ਨੇ ਇਹ ਕਹਿੰਦੇ ਉਮਰ ਗੁਜਰ ਗੌਰਸੀ ਜੀ ਇਹ ਕਹਿੰਦੇ ਮਹਾਨ ਇਨਸਾਨ ਆ ਇਹਨਾਂ ਦਾ ਦਿਲ ਕਹਿੰਦੇ ਹਾਥੀ ਦੇ ਸਿਰ ਜਿੱਡਾ ਦਿਲ ਆ ਔਰ ਕਹਿੰਦੇ 5000 ਦਿੱਤੇ ਜਾ ਰਹੇ ਨੇ ਫਿਰ ਦੇ ਮੈਦਾਨ ਵਿੱਚ ਪਈ ਹੋ ਰੇਡ ਪੂਰੇ 4 ਤੇ ਆਇਆ ਮੁੰਡਾ ਕਹਿੰਦੇ ਮੁਸ਼ਰਫ ਪਰ ਨੰਬਰ ਕਹਿੰਦੇ ਰੇਡਰ ਦਾ ਨੰਬਰ 28 ਚੱਕ ਦੀ ਟੀਮ ਦੇ ਖਾਤੇ ਅਗਲੀ ਰੇਡ ਪਾਉਣ ਲਈ ਕਾਕਾ ਇਹ ਕਹਿੰਦੇ ਕਾਕਾ 28 ਚੱਕ ਵਾਲਾ ਅੱਗੇ ਬਲ ਵੱਧ ਕੇ ਰੇਡ ਖੇਡਦੇ ਮੈਦਾਨ ਵਿੱਚ ਪਾ ਦਿੱਤੀ ਹੈ ਪੂਰੇ 4 ਉਸਤਾਦ ਅਰਸ਼ਦ ਬਿਰਕਦੇ ਤੇ ਚਾਰੇ ਦੇ ਚਾਰੇ ਤਿਆਰ ਨੇ ਚਾਹਾਂ ਦੇ ਵਿੱਚੋਂ ਦੇਖਾਂਗੇ ਕਾਕੇ ਦੀ ਕਿਹਦੇ ਨਾਲ ਹੁੰਦੀ ਆ ਟੱਕਰ ਆ ਕਹਿੰਦੇ ਨੌਜਵਾਨ ਨੇ ਖੋਖਰਿਆ ਪਰ ਨੰਬਰ ਕਾਕੇ ਦਾ ਅਗਲੀ ਰੇਡ ਪਾਉਣ ਲਈ ਕੌਣ ਆ ਗਿਆ ਆਓ ਆ ਗਿਆ ਜ਼ੋਹੇਬ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਾਉਣੇ ਅਲੀ ਗੁਜਰ ਮੁੰਡੇ ਦੀ ਕਬੱਡੀ ਦੇਖ ਸੰਦੂੜ ਗੁਜਰ ਆ ਮੁੰਡੇ ਦੀ ਕਬੱਡੀ ਦੇਖ ਆ ਬੱਲੇ ਬੱਲੇ ਕਰਾਉਂਦਾ ਹੋਇਆ ਕਹਿੰਦੇ ਛਤਰੇ ਕਹਿੰਦੇ ਜਨਾਬ 28 ਚੱਕ ਕਲੱਬ ਕਬੱਡੀ ਕਲੱਬ ਦਾ ਆ ਸੁਪਰਸਟਾਰ ਰੇਡਰ ਆ ਵੇ ਸ਼ੇਰੇ ਜਦਰਾਲੇ ਆਓ ਬੱਲੇ ਬੱਲੇ ਕਰਾਉਂਦਾ ਹੋਇਆ ਆਓ ਲੱਗਾ ਕਹਿੰਦਾ ਸ਼ਾਨਾ ਤੇ ਜ਼ੋਹੇਬ ਬੱਲੇ ਬੱਲੇ ਆਓ ਵੇਖ ਪੁਆਇੰਟ ਰੇਡਰ ਦਾ ਆ ਪੁਆਇੰਟ ਰੇਡਰ ਦਾ ਤਾਲੀ ਮਾਰੋ ਰੇਡਰ ਵਾਸਤੇ ਇੱਧਰ ਆਈਏ ਇੱਧਰ ਆਇਆ ਕਹਿੰਦੇ ਗੁੱਜਰ ਪਰਿਵਾਰ ਦਾ ਪ੍ਰਧਾਨ ਪੁੱਤ ਬਣਿਆ ਹੋਇਆ ਇੱਧਰ ਆਇਆ ਵੀ ਰੇਡਰ ਇੱਧਰ ਆਈਏ ਉਮਰ ਗੁੱਜਰ ਗੌਰਸੀ ਜੀ ਜਿਨ੍ਹਾਂ ਵੱਲੋਂ ਨੋਟ ਕਹਿੰਦੇ ਪਤਾਸਿਆਂ ਵਾਂਗੂ ਵੰਡੇ ਜਾ ਰਹੇ ਆ ਇਹ ਕਹਿੰਦੇ ਨੋਟ
ਪਤਾਸਿਆਂ ਨੂੰ ਵੰਡੀ ਜਾ ਰਹੇ ਆ। ਵੱਡੇ ਮਾਣ ਸਤਿਕਾਰ ਖਿਡਾਰੀਆਂ ਦੇ ਨਾਲ ਕੀਤੇ ਜਾ ਰਹੇ ਜਨਾਬ। ਉਮਰ ਗੁੱਜਰ ਗੁਰਸੀ ਇੱਧਰ ਵੀ ਲੈ ਲਈਏ, ਇੱਧਰ ਵੀ ਆਪਾਂ ਲੈ ਲਈਏ, ਪੈਸੇ ਆਪਾਂ ਫੜ ਲਈਏ ਕਿਉਂਕਿ ਪੈਸੇ ਬਹੁਤ ਜ਼ਰੂਰੀ ਨੇ। ਅੱਜ ਕੱਲ ਦੌਰ ਪੈਸੇ ਦਾ ਹੈ, ਜਿਹਦੇ ਕੋਲ ਪੈਸੇ ਆ ਲੋਕ ਉਹਦੇ ਨੇ ਆਂਢ ਗੁਆਂਢ ਉਹਨਾਂ ਦਾ ਪੈਸਾ ਜਿਹੜਾ ਉਹ ਕਹਿੰਦੇ ਮੁੱਖ ਬਣ ਗਿਆ। ਆਇਆ ਉਮਰ ਗੁੱਜਰ, ਆਇਆ ਕਹਿੰਦੇ 14 ਵਾਲਾ, ਇੱਧਰ ਆ ਉਮਰ ਗੁੱਜਰ, ਇੱਧਰ ਆ ਉਮਰ ਗੁੱਜਰ। ਗੋਰਸੀ ਕਹਿੰਦੇ ਅੱਜ ਮੁੱਲ ਪਾਣਾ ਤੇਰੀ ਕਬੱਡੀ ਦਾ, ਅੱਜ ਕਹਿੰਦੇ ਪੱਲੇ ਪੱਲੇ ਹੋਣੀ ਹੈ। ਉਧਰ ਸਟੇਜ ਦੇ 5-5000 5-5000 पल्ले। उधर चोरी नदीम गुज्जर को भी पैसे लेना भाई, उधर लेना पैसे, उधर भी बाबा हैगा लेना पैसे। लो जी पॉइंट आ गुज्जर कहते पल्ले पल्ले करांदा आ जमालपुरिया गुज्जर है। जमालपुरिया गुज्जर वेर गया वेर गया वेर गया वेर गया। ये कहते जमालपुरिया ये मुंडा किना दा, मुंडा गुज्जरां दा है। जमालपुरिया इधर आ जा, जमालपुरिया इधर आ जा। ये हारस गुज्जर जी नाल कहते उमर गुज्जर गुरसी और कहते जिन्हां वालों बड़े मान दिते जा रहे ने। हारस गुज्जर जी नाल कहते उमर गुज्जर गुरसी जी जिन्हां वालों नोट कहते पतासियां को वंडे जा रहे हैं। उस्ताद फारी गुज्जर जी आपां ग्राउंड 'च आ जाइए। उस्ताद फारी गुज्जर कोच मुजम्मल बूटा रॉयल किंग आपां इधर आ जाइए ग्राउंड दे विच। आ कहते टक्कर सिरे दी चोटी दी पर नंबर रेडर दा हो गया है। अगली रेड ते काका आ गया अशरफराज चक मैक ते आ जा उत्थे ही। चल भाई उधरले पासे वेख बल्ले बल्ले होती हुई संदून गुज्जर जी आज बल्ले बल्ले है। अली गुज्जर जी आज बल्ले बल्ले है। आओ वेख सान खोखरे और पॉइंट रेडर दा हो गया और पॉइंट रेडर दा हो गया। रेडरा इधर आ इधर आ इधर आ काका इधर आ। चोरी ताज गुज्जर जी कहते आज कबड्डी दा मुੱਲ पाना है। आज गुज्जरां दा सजिया स्टेज आज पूरी बल्ले बल्ले है। उधरले पासे 14 वाला पर पॉइंट या फलन दा हो गया है। अब पॉइंट या फलन दा हो गया है। ये कहंदे नंबर उमर गुज्जर दा है। अगली रेड पाउण लई कहंदे शीफू वध चुकिया खेड दे मैदान विच जिन्हें पाई हो रेड 26 दी टीम दी तरफों हो गया जमालपुरिया जमालपुरिया जमालपुरिया। बल्ले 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 के कम कार तेरा दस की चोबरा अल्लाह गुल्ला रखीदा करा के पतलो। ये आ चार सफेरा गूंजन लाया जमालपुरिये ने। इधर आ जमालपुरिया गुज्जर इधर आ। चाचा रमजान कहंदा इधर आ इधर आ तेरा मुੱਲ पई है कबड्डी दा। चाचा रमजान यूएसए वाला कहंदा इधर आ और बल्ले बल्ले आ छोटा टाइगर आ बलाल गिल दा छोटा वीर आओ वेख बल्ले बल्ले करांदा होया छोटी उमरे वड्डियां मल्ला। आओ मुशर्रफ और पॉइंट उमर खिताब बिरकदे छोटे वीर दे मुशर्रफ है मुशर्रफ। ये कहंदे उमर खिताब बिरकदा बाई है जिन्हें ऐन जफा चोटी दा सिरे दा लाया खेड दे मैदान विच। अगली रेड आ पौली कहंदे 26 दी टीम दी तरफों वधिया होया। ये कहंदे मुजाहिद डोगर है पर टक्कर आओ कहंदे अगे बल वध के नौजवान ने कीती नंबर डोगर जोड़ गया है। अगली रेड कहंदे 28 चक दी टीम दी तरफों नौजवान ने अगे बल वध के पाई हुई है कि कौडी विच रेड खरी तां पैंदी जे पिंडे विच फुटदी होवे बाज वर्गी एक हत्थां दी पकड़ मजबूत होवे जवानी उड़दे परिंदियां नूं घेर फड़दी दुनिया अपनी थां तो हिलदी नहीं जद मैच देखण लई है आण खड़दी। सोहणी खेड कबड्डी चौहानियारा जिहड़ी पंजाबियां दे दिलां उत्ते राज करदी जिहड़ी पंजाबियां दे दिलां उत्ते राज करदी ਜਿਹੜੀ ਪੰਜਾਬੀਆਂ ਦੇ ਦਿਲਾਂ ਉੱਤੇ ਰਾਜ ਕਰਦੀ। ਅਲੀ ਗੁੱਜਰ ਜੀ ਇਟਸ ਓਕੇ ਲੋਕਾਂ ਨੂੰ 버ਗਰ ਪੀਜ਼ਾ ਸ਼ਵਾਰਮੇ ਸਾਡੇ ਲਈ ਚਾਹ ਦੇ ਖੋਖੇ। ਗੁੱਜਰ ਜੀ ਇਟਸ ਓਕੇ ਲੋਕਾਂ ਨੂੰ ਹਜ਼ਾਰ ਮੌਕੇ ਸਾਨੂੰ ਕੰਟੀਨਿਊ ਧੋਖੇ। ਇਟਸ ਓਕੇ ਕਿ ਅੱਜ ਕੱਲ ਦੀ ਮੁਹੱਬਤ ਪਰਸੋਂ ਚੌਥ ਹੋ ਗਈ ਏ ਰੱਬ ਦੀ ਕਸਮੇ ਬਹੁਤ ਹੋ ਗਈ ਏ। ਉਹਨੇ ਸਾਨੂੰ WhatsApp ਤੋਂ ਬਲਾਕ ਕੀ ਕੀਤਾ ਸਾਡੇ ਲਈ ਉਹ ਫੌਤ ਹੋ ਗਈ ਏ ਕਿ ਸਾਡੇ ਲਈ ਉਹ ਫੌਤ ਹੋ ਗਈ ਏ। आओ आ गया कहते गुज्जर 14 वाला 1 2 3 4 जे थोड़े ते दो के उधरों भी बुला लो। आओ पॉइंट कहते गुज्जर दा हो गया। इधर आ गुजरा इधर अमर गुज्जर आज 14 वाला हा तैयब गुज्जर दा वीर आ कहते गोरसी साहब आ मान सम्मान करदी है
ਔਰ ਪੂਰੀ ਬੱਲੇ ਬੱਲੇ ਕਰਾਉਂਦੇ ਹੋਏ ਆ ਭਾਈ ਫਰੂਕ ਇੱਧਰ ਕੀ ਬਣ ਗਿਆ। ਇਹ ਆਇਆ ਸ਼ੀਫੂ ਜਿਹਨੇ ਨੰਬਰ ਚੋਟੀ ਦਾ ਸਿਰੇ ਦਾ ਨੰਬਰ ਜੋੜਿਆ ਆਪਣੀ ਟੀਮ ਦੇ ਖਾਤੇ। ਅਗਲੀ ਰੇਡ ਪਾਉਣ ਲਈ ਆ ਕਹਿੰਦੇ 28 ਚੱਕ ਦੀ ਟੀਮ ਦੀ ਤਰਫੋਂ ਨੌਜਵਾਨ ਵੱਧ ਚੁੱਕਿਆ। ਪੋਲੇ ਪੋਲੇ ਭੱਬ ਧਰਦਾ ਹੋਇਆ ਪਰ ਮੂਰੇ 4-26 ਵਾਲੇ ਐਨ ਕਹਿੰਦੇ ਤਿਆਰ ਬਰ ਤਿਆਰ ਹੈ ਤੇ ਚੌਹਾਂ ਦੇ ਵਿੱਚੋਂ ਟੱਕਰ ਕਿਹਦੇ ਨਾਲ ਹੁੰਦੀ ਹੈ, ਕੌਣ ਅੱਗੇ ਬਲ ਵੱਧ ਕੇ ਰੇਡਰ ਨੂੰ ਡੱਕ ਪਾਏਗਾ। ਇਹ 30 ਸੈਕਿੰਡਾਂ ਦੀ ਰੇਡ ਹੈ ਪਰ ਆ ਮੁੰਡਾ ਕਹਿੰਦੇ ਭੱਟੀ ਹੈ, ਐਨ ਕਹਿੰਦੇ ਭੱਟੀ ਨੇ ਖੁੱਚ ਪੱਟੀ ਹੈ, ਢਾ ਕੇ ਹਿੱਕ ਤੇ ਬਹਿਣ ਵਾਲੀ ਗੱਲ ਕਰ ਗਿਆ। ਐਨ ਕਹਿੰਦੇ ਜ਼ੋਰ ਲੱਗਦਾ ਹੋਇਆ ਤੂੜ ਉੱਡੀ ਹੋਈ ਖੇਡ ਦੇ ਮੈਦਾਨ ਦੇ ਵਿੱਚ। ਇਹ ਆ ਸਵਾਦ ਖੇਡ ਕਬੱਡੀ ਦਾ। ਆ ਨੌਜਵਾਨ ਨੇ ਕਹਿੰਦੇ ਜਫਾ ਚੋਟੀ ਦਾ ਲਾ ਕੇ ਆਪਣੀ ਟੀਮ ਦੇ ਖਾਤੇ ਨੰਬਰ ਜੋ ਦਾ ਵਾਅਦਾ ਕਰ ਦਿੱਤਾ ਹੈ। ਅਗਲੀ ਰੇਡ ਤੇ ਡੋਗਰ ਆ ਗਿਆ ਹੈ। ਆ ਡੋਗਰ ਆ ਗਿਆ ਉਹ ਕਬੱਡੀ ਬਣ ਵਾਸਤੇ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਾਉਂਦਾ ਹੋਇਆ। ਉਧਰਲੇ ਪਾਸੇ ਲੱਗਾ ਅਬਦੁਰ ਰਹਿਮਾਨ ਆ ਜੱਟ ਲਗਾਈ ਆ ਜੱਟ ਹੈ ਜੱਫਾ ਕਰੇ ਤੇ ਗੁਜਰਾਂ ਦਾ ਇਨਾਮ ਹੋਣਾਇਆ। ਅਬਦੁਰ ਰਹਿਮਾਨ ਗੁੱਜਰ ਆ ਕਹਿੰਦੇ ਇੱਧਰ ਆ ਗੁੱਜਰ ਕਹਿੰਦੇ ਇੱਧਰ ਆ ਰਹਿਮਾਨ ਇੱਧਰ ਆ ਜੱਟਾ ਸਟੇਜ ਤੇ ਕਹਿੰਦੇ ਆ ਜੀ ਟੌਪ ਲੈਵਲ ਦਾ ਯਾਫ ਲੈਣ ਦੇ ਵਿੱਚ ਹੈ ਆ ਮਲਕਦਾਨੀਆਲ ਆ ਅਬਦੁਰ ਰਹਿਮਾਨ ਜੱਟ ਹੈ। ਉਧਰ ਤੇਰੇ ਬਾਣ ਸੇਵਾ ਉਸਤਾਦ ਅਯੂਬ ਵਾਲੋ ਉਸਤਾਦ ਅਯੂਬ ਗੁੱਜਰ ਵਾਲੋ ਔਰ ਜਨਾਬ ਸਾਡੇ ਚੇਚਾ ਪਰੋਣੇ ਜਨਾਬ ਇਫਤਕਾਰ ਗੁੱਜਰ USA ਵਾਲੇ ਔਰ ਉਮਰ ਗੁੱਜਰ ਗੋਰਸੀ ਔਰ ਨਦੀਮ ਗੁੱਜਰ ਡੇਰੀ ਫਾਰਮ ਵਾਲੇ ਬੜੀ ਮਿਹਰਬਾਨੀ ਸ਼ੁਕਰੀਆ। ਗੁੱਜਰ ਉਮਰ ਗੁੱਜਰ ਹੈ ਰੇਡ ਪਈ ਹੈ ਤੇ ਜਫਾ ਕਹਿੰਦੇ ਸ਼ਾਨੇ ਨੇ ਲਾਇਆ ਪਰ ਅੰਪਾਇਰ ਦੀ ਵਿਸਲ ਦੱਸਦੀ ਹੈ ਕਿ ਨੰਬਰ ਉਮਰ ਗੁੱਜਰ ਦਾ ਆ। ਪਿਆਰ ਨਾਲ ਇਹ ਪਿਆਰ ਦੀ ਖੇਡ ਹੈ। ਉਮਰ ਗੁੱਜਰ ਨੰਬਰ ਆਪਣੀ ਟੀਮ ਦੇ ਖਾਤੇ ਜੋੜ ਗਿਆ ਹੈ। ਅਗਲੀ ਰੇਡ ਪਾਉਣ ਲਈ ਆ ਕਹਿੰਦੇ ਕਾਕਾ ਵੱਧ ਗਿਆ ਖੇਡ ਦੇ ਮੈਦਾਨ ਦੇ ਵਿੱਚ। ਐਨ ਕਹਿੰਦੇ ਮੁੰਡੇ ਦਾ ਗੁੰਦਵਾ ਸਰੀਰ ਹੈ ਭੋਰਾ ਵੀ ਬਾਸ ਵਾਧੂ ਨਹੀਂ ਹੈ। ਕਾਕੇ ਦੀ ਪਈ ਹੋ ਰੇਡ ਮੂਰੇ 4 ਜਮਾਲਪੁਰੀਏ ਵਰਗੇ ਇਹ ਆ ਜਮਾਲਪੁਰੀਆ ਆ। ਜਮਾਲਪੁਰੀਆ ਬਚ ਕੇ ਚੱਲ ਨਹੀਂ ਤੇ ਲੋਕਾਂ ਨੇ ਕੱਟ ਕੇ ਟਿਕਟੌਕ ਦੇ ਪਾ ਦੇਣਾ ਆ ਵੀ ਫਲਾਨਾ ਤੇ ਜਮਾਲਪੁਰੀਏ ਤੋਂ ਲੋਟ ਨਹੀਂ ਆਇਆ। ਘਰ ਦਾ ਮੇਲਾ ਆ ਜੱਫੇ ਲਾਉਣੇ ਪੈਣੇ ਨੇ ਨਹੀਂ ਤੇ ਲੋਕਾਂ ਨੇ ਕਹਿਣਾ ਵੀ 26 ਵਾਲੇ ਘਰੇ ਆ ਕੇ ਹਰਾ ਗਏ ਆ। ਜੱਫੇ ਲਾਉਣੇ ਪੈਣੇ ਨੇ ਜੇ ਟੀਮ ਜਿਤਾਉਣੀ ਆ ਨਾ ਤੇ ਜੱਫੇ ਲਾਉਣੇ ਪੈਣੇ ਆ। ਟੱਕਰ ਕਹਿੰਦੇ ਸ਼ਾਨੇ ਦੇ ਨਾਲ ਹੋ ਗਈ ਸ਼ਾਨੇ ਦੇ ਨਾਲ ਪਰ ਨੰਬਰ ਕਹਿੰਦੇ ਰੇਡਰ ਦਾ ਨੰਬਰ 28 ਚੱਕ ਦਾ ਤੇ ਰੇਡ ਤੇ ਸ਼ੀਫੂ ਆ ਗਿਆ। ਆਸ਼ਰ ਭਰਾ ਜੱਗ ਮੈਕ ਦੇ ਆ ਜਾ ਉੱਥੇ ਹੀ ਉਧਰਲੇ ਪਾਸੇ ਕਬੱਡੀ ਸ਼ੀਫੂ ਦੀ ਹੈ। ਅਲੀ ਗੁਜਰ ਜੀ ਆ ਮੁੰਡਾ ਬੱਲੇ ਬੱਲੇ ਕਰਾਉਂਦਾ ਆ ਵੇਖ ਕਹਿੰਦੇ ਆ ਮੁੰਡਾ ਬੱਲੇ ਬੱਲੇ ਕਰਾਉਂਦਾ ਆ। ਉਧਰਲੇ ਪਾਸੇ ਲੱਗਾ ਮੁੰਡਾ ਆਓ ਵੇਖ ਬੱਲੇ ਬੱਲੇ ਕਰਾਉਂਦਾ ਹੋਇਆ ਆ। ਸ਼ੀਫੂ ਕਹਿੰਦਾ ਪਰੇ ਹੈ ਕਿ ਬਹਿ ਜਾਣੀ ਫੁੱਲ ਚੜੀਏ ਛੱਟ ਦੀਆਂ ਹੋ ਗਈਆਂ ਬ੍ਰੇਕਾਂ ਫੇਲਨੀ जी। बड़ी मेहरबानी शुक्रिया जनाब इनाम लाइटिंग डेकोरेशन और मासूम लाइटिंग डेकोरेशन वेलकम जिंदाबाद जी आए नो। और भाई पॉइंट साझे करते हैं हाफ ते पॉइंट साझे करते हैं। अली गुजर जी के कहता कल साडे नाल बताया अज चेता भी ना आया सानू वेखदे आ सार अख घुम गई ते मत्थे वट पाए होए है। इंज बदले सज्जन रातों रात जिवें किसे दे सिखाए होए है। इंज बदले सज्जन रातों रात जिवें किसे दे सिखाए होए है। बड़ी मेहरबानी शुक्रिया। मैच ਆਪਾਂ ਸ਼ੁਰੂ ਕਰਾ ਦਈਏ ਜਲਦ ਤੋਂ ਜਲਦ ਖੇਡਦੇ ਮੈਦਾਨ ਦੇ ਵਿੱਚ ਮੈਚ ਕਹਿੰਦੇ ਸ਼ੋਅ ਮੈਚ ਖੇਡਿਆ ਜਾ ਰਿਹਾ ਹੈ। ਆ ਰੇਡ ਪਾਉਣ ਲਈ ਕਹਿੰਦੇ ਡੋਗਰ ਮੁੰਡਾ ਆ ਜਿਹੜਾ ਖੇਡਦੇ ਮੈਦਾਨ ਦੇ ਵਿੱਚ ਵੱਧ ਚੁੱਕਿਆ। ਰੇਡ ਪਾਉਣ ਲਈ ਮੂਰੇ 4 ਆ ਕਹਿੰਦੇ 28 ਚੱਕ ਦੇ ਤੇ ਚਾਰੇ ਦੇ ਚਾਰੇ ਤਿਆਰ ਆ। ਡੋਗਰ ਦੀ ਪਈ ਹੋ ਰੇਡ ਖੇਡਦੇ ਮੈਦਾਨ ਦੇ ਵਿੱਚ ਟੱਕਰ ਕਿਹਦੇ ਨਾਲ ਹੁੰਦੀ ਹੈ। ਆ ਕਹਿੰਦੇ ਉੱਚੇ ਲੰਬੇ ਕੱਦ ਵਾਲੇ ਜਾਫੀ ਨਾਲ ਹੋ ਗਈ ਪਰ ਨੰਬਰ ਆ ਕਹਿੰਦੇ ਡੋਗਰ ਨੇ ਜੋੜਿਆ ਆਪਣੀ ਟੀਮ ਦੇ ਖਾਤੇ। अगली कबड्डी पढ़ वास्ते कहते आमर गुजर 14 वाला आ तैयब गुजर 14 वाले दा भरा इस पिंड दा कहते भाणजा आया आ नानके पिंड कहते कबड्डी खेडदा ताली मारो मुंडे वास्ते यार। इधर आ 14 वाले इधर आ गुजरा आया उमर गुजर आ कम्मा करके उमर गुजर जानिया जाता है। ਇਹਨੇ ਕਹਿੰਦੇ ਗਿਣ ਕੇ 3 ਥਾਪੀਆਂ ਮਾਰੀਆਂ ਪੱਟ ਤੇ ਜਿੱਦਾਂ ਪੰਜਾਬ ਪੁਲਿਸ ਵਾਲੇ ਚਪੇੜਾ ਮਾਰਦੇ ਹੁੰਦੇ ਆ ਨਾ ਉਦਾਂ ਥਾੜ ਦੀ ਆਵਾਜ਼ ਆਉਂਦੀ ਹੈ। ਉਧਰ ਪਈ ਹੋ ਰੇਡ ਕਾਕੇ ਦੀ ਪਰ ਮੂਰਿਓ ਵੀ ਜਾਫੀ ਕਹਿੰਦੇ ਚੋਟੀ ਦਾ ਮੰਨਿਆ ਪਰ ਨੰਬਰ ਕਾਕਾ ਜੋੜ ਗਿਆ ਹੈ।
ਪੁਆਇੰਟ ਕਹਿੰਦੇ ਕਾਕਾ ਜੋੜ ਗਿਆ ਹੈ ਤਾਪਸ਼ ਭਾਈ ਜੀ ਮੀਆਂ ਦੀਲ ਜੀ ਔਰ ਰਾਣਾ ਸ਼ਹਿਰਾਮੇ ਅੱਜ ਬੱਲੇ ਬੱਲੇ ਹੁੰਦੀ ਹੋਈ ਔਰ ਕਹਿੰਦੇ ਆਓ ਕਾਸ਼ੀ ਮੰਜ ਡਰਾਈਵਰ ਹੈ ਆਓ ਬੱਲੇ ਬੱਲੇ ਕਰਾਉਣ ਵਾਲਾ ਉਸਤਾਦ ਅਯੂਬ ਜੀ ਆਓ ਕਾਸ਼ੀ ਮੰਜ ਹੈ ਆਓ ਕਹਿੰਦੇ ਬੱਲੇ ਬੱਲੇ ਕਰਾਉਣ ਵਾਲਾ ਸਤਿਕਾਰ ਹੈ ਤੁਹਾਡੇ ਆ ਕਹਿੰਦੇ ਉੱਚੀ ਜਗ੍ਹਾ ਬਹਿ ਕੇ ਦੇਖਦੇ ਕਬੱਡੀ ਆਓ ਵੇਖ ਬੱਲੇ ਬੱਲੇ ਕਰਾਉਂਦਾ ਹੋਇਆ ਆਓ ਕਹਿੰਦੇ ਕਾਸਮ ਹੈ ਆ ਕਾਸਮ ਤਾਲੀ ਮਾਰ ਦਿਓ ਇਹ ਕਹਿੰਦੇ ਕਾਸਮ ਨੇ ਜਫਾ ਲਾ ਕੇ ਐਨ ਕਹਿੰਦੇ ਪੱਟ ਦੇ ਮਾਰੀ ਥਾਪੀ ਕਿ ਮੈਂ ਵੀ ਪੁੱਤਾਂ ਜੜਦਾ ਅਰਜਨ ਵਰਗਾ ਨਹੀਂ ਅੱਖਾਂ ਬੰਦ ਕੇ ਤੀਰ ਟਿਕਾਣੇ ਲਾ ਦੂੰਗਾ ਰੇਡ ਪੌਲੀ ਕਹਿੰਦੇ ਸ਼ੀਫੂ ਫਿਰ ਦੇ ਮੈਦਾਨ ਵਿੱਚ ਵੱਧ ਚੁੱਕਿਆ ਜਮਾਲਪੁਰੀਆ ਹੋਤਾ ਮੂਰੇ ਲਾਤਾ ਜਫਾ ਹੋ ਗਿਆ ਜਮਾਲਪੁਰੀਆ ਮੂਰੇ ਇਹ ਕਹਿੰਦੇ ਤੁਹਾਡੇ ਆਪਣੇ ਪਿੰਡ ਵਾਲਾ ਜਮਾਲਪੁਰੀਆ ਗੁੱਜਰ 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 ਪਰ ਨੰਬਰ ਸ਼ੀਫੂ ਨੇ ਜੋੜਿਆ ਹੈ ਨੰਬਰ ਸ਼ੀਫੂ ਨੇ ਜੋੜਿਆ ਹੈ ਨਦੀਮ ਗੁੱਜਰ ਜੀ ਭਾਈ ਜੀ ਕੇ ਕਹਿੰਦਾ ਸਜਣਾ ਜੇ ਤੂੰ ਹਾਸੇ ਦਿੱਤੇ ਦੁੱਖ ਵੀ ਅੱਛੇ ਖਾਸੇ ਦਿੱਤੇ ਲੋਕਾਂ ਨੇ ਤੇ ਗੱਲ ਹੀ ਕੀਤੀ ਤੂੰ ਤੇ ਖੋਲ ਖਲਾਸੇ ਦਿੱਤੇ ਕਿ ਲੋਕਾਂ ਨੇ ਤੇ ਗੱਲ ਹੀ ਕੀਤੀ ਤੂੰ ਤੇ ਖੋਲ ਖਲਾਸੇ ਦਿੱਤੇ ਅੱਜ ਬੱਲੇ ਬੱਲੇ ਅੱਜ ਚੋਰੀ ਉਮਰ ਗੁੱਜਰ ਗੌਰ ਸੀ ਕਹਿੰਦਾ ਅੱਜ ਬੱਲੇ ਬੱਲੇ ਹੈ ਅੱਜ 28 ਚੱਕ ਦੇ ਵਿੱਚ ਟੌਪ ਲੈਵਲ ਕਬੱਡੀ ਕੱਪ ਹੈ ਜੋ ਕਹਿੰਦੇ ਗੁੱਜਰਾਂ ਨੇ ਕਰਾਇਆ ਜੋ ਗੁੱਜਰ ਪਰਿਵਾਰ ਨੇ ਕਰਾਇਆ ਔਰ ਲਗਾਈ ਜੱਟ ਆ ਤਨਹਾ ਜੱਟ ਦਾ ਵੀਰ ਔਰ ਪੁਆਇੰਟ ਕਹਿੰਦੇ 26 ਚੱਕ ਦੇ ਖਾਤੇ ਹੈ ਪੁਆਇੰਟ ਕਹਿੰਦੇ ਡੋਗਰ ਨੇ ਜੋੜਿਆ ਆ ਅਗਲੀ ਰੇਡ ਉਮਰ ਗੁੱਜਰ ਆ ਗਿਆ ਇਹ ਕਹਿੰਦੇ ਬਾਪ ਰੋਣਾ ਆ ਖੇਡ ਕਬੱਡੀ ਦਾ ਇਹ ਖੇਡ ਕਬੱਡੀ ਦਾ ਟੋਰਨਾਡੋ ਹੈ ਉਮਰ ਗੁੱਜਰ ਇੱਧਰ ਆ ਜਾ ਇੱਧਰ ਆ ਜਾਈਏ ਚੌਰੀ ਉਮਰ ਗੁੱਜਰ ਗੋਰਸੀ ਜੀ ਉਹਨਾਂ ਵੱਲੋਂ ਤੇਰੇ ਲਈ ਵੱਡੇ ਮਾਣ ਸਤਿਕਾਰ ਹੈ ਇਹ ਕਹਿੰਦੇ ਮੁੰਡਾ ਉਮਰ ਗੁੱਜਰ ਹੈ ਕਿ ਸਾਰਾ ਮੇਲਾ ਤੂੰ ਲੁੱਟਿਆ ਤੈਨੂੰ ਕਿਸੇ ਗੱਭਰੂ ਨੇ ਲੁੱਟ ਲੈਣਾ ਇਹ ਸਾਰਾ ਮੇਲਾ ਤੂੰ ਲੁੱਟਿਆ ਇਹ ਮੁੰਡਾ ਕਹਿੰਦੇ ਉਮਰ ਗੁੱਜਰ ਆ ਜਿਹੜੀਆਂ ਟੌਪ ਦੀਆਂ ਰੇਡਾਂ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ ਇਹਦੀਆਂ ਰੇਡਾਂ ਦੇ ਵੱਡੇ ਮਾਣ ਸਤਿਕਾਰ ਦਿੱਤੇ ਜਾ ਰਹੇ ਨੇ ਜਨਾਬ ਚੌਰੀ ਉਮਰ ਗੁੱਜਰ ਜੀ ਗੋਰਸੀ ਸਾਹਿਬ ਉਹਨਾਂ ਵੱਲੋਂ ਕਹਿੰਦੇ ਵੱਡੇ ਮਾਣ ਦਿੱਤੇ ਜਾ ਰਹੇ ਨੇ ਖਿਡਾਰੀਆਂ ਨੂੰ ਰੇਡ ਪਈ ਹੋਈ ਆ ਖੇਡ ਦੇ ਮੈਦਾਨ ਦੇ ਵਿੱਚ ਆ ਟੱਕਰ ਕਹਿੰਦੇ ਕਾਸਮ ਦੇ ਨਾਲ ਪਰ ਨੰਬਰ ਰੇਡਰ ਦਾ ਹੈ ਆ ਤਲਹਾ ਜੱਟ ਜੀ ਤੇ ਕਹਿੰਦੇ ਭਾਈ ਤੇਰਾ ਬਹੁਤ ਵਧੀਆ ਕਬੱਡੀ ਖੇਡਦਾ ਆ ਪਰ ਉਸਮਾਨ ਜੱਟ ਜੀ ਆ ਕਬੱਡੀ ਟਾਈਮ ਮੰਗਦੀ ਆ ਇੱਕ ਸਮਾਂ ਮੰਗਦੀ ਆ ਕਿ ਕਹਿੰਦੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮੁੰਡੇ ਨੇ ਸਿਰਾ ਕਰਾਉਣਾ ਹੈ ਇਸ ਮੁੰਡੇ ਤੋਂ ਬਹੁਤ ਉਮੀਦਾਂ ਨੇ ਕਾਸ਼ਮ ਮੰਜ ਜੀ ਇਸ ਮੁੰਡੇ ਤੋਂ ਬਹੁਤ ਉਮੀਦਾਂ ਨੇ ਬਹੁਤ ਆਸਾਂ ਨੇ ਇਸ ਮੁੰਡੇ ਤੋਂ ਅਬਦਰ ਰਹਿਮਾਨ ਲਗਾਈ ਅਬਦਰ ਰਹਿਮਾਨ ਜੱਟ ਔਰ ਪੁਆਇੰਟ 26 ਦੇ ਖਾਤੇ ਜੁੜਦਾ ਮੁੰਡੇ ਤੋਂ ਆਸਾਂ ਨੇ ਇਹ ਮੁੰਡੇ ਤੋਂ ਉਮੀਦਾਂ ਨੇ ਜੇ ਮਿਹਨਤ ਕਰਦਾ ਰਿਹਾ ਤੇ ਵੱਡਾ ਖਿਡਾਰੀ ਬਣੂਗਾ ਇਹ ਮੁੰਡੇ ਤੋਂ ਆਸਾਂ ਨੇ ਪਰ ਆ ਟੱਕਰ ਕਹਿੰਦੇ ਸਿਰੇ ਦੀ ਚੋਟੀ ਦੀ ਟੱਕਰ ਆ ਪਰ ਨੰਬਰ ਕਹਿੰਦੇ ਰੇਡਰ ਦਾ ਹੋ ਗਿਆ ਨੰਬਰ 28 ਚੱਕ ਦੀ ਟੀਮ ਦੇ ਖਾਤੇ ਅਗਲੀ ਰੇਡ ਪੌਲੀ ਕਹਿੰਦੇ ਡੋਗਰ ਵੱਧ ਗਿਆ ਕਿ ਬੱਲੀਏ ਬਣਾਂਗੇ ਝਾਂਜਰ ਤੇਰੀ ਨਾਲ ਨਾਲ ਤੇਰੇ ਤੁਰਨਾ ਜਾਂ ਮਿੱਤਰਾਂ ਨੇ ਕੋਕਾ ਬਣਨਾ ਜਾਂ ਬਣ ਜਾਣਾ ਸੁਰਮਾ ਨਹੀਂ ਤੇ ਫਿਰ ਪੱਕੇ ਬਣ ਜਾਣਾ ਏ ਗਾਨੀ ਤੇਰੀ ਦੇ ਬਣ ਕੇ ਅੱਜ ਤੈਨੂੰ ਟੱਕਰਾਂਗੇ ਆਓ ਸੱਜਰੇ ਸ਼ਰੀਕ ਤੇਰੇ ਬਣ ਕੇ ਅੱਜ ਤੈਨੂੰ ਟੱਕਰਾਂਗੇ ਆਓ ਸੱਜਰੇ ਸ਼ਰੀਕ ਤੇਰੇ ਬਣ ਕੇ ਆਓ ਬੱਲੇ ਬੱਲੇ ਕਰਾਉਂਦਾ ਹੋਇਆ ਕਿ ਸਾਡਾ ਕੰਮ ਹੈ ਚੁੱਪ ਕਰਾਣਾ ਜੋ ਹੱਲਾ ਬਹੁਤ ਮਚਾਉਂਦੇ ਨੇ ਆ ਖਾਰ ਖਾਂਦੇ ਨੇ ਅੰਦਰੋਂ ਅੰਦਰੀ ਮੂੰਹ ਤੇ ਝੂਠਾ ਪਿਆਰ ਜਤਾਉਂਦੇ ਨੇ ਆ ਔਖੇ ਵੇਲੇ ਗੁਜਰਾ ਜਿੰਨਾ ਕਦੇ ਹਾਲ ਨਹੀਂ ਸੀ ਪੁੱਛਿਆ ਆ ਵੇਖ ਸੌਖੇ ਵੇਲੇ ਆਣ ਕੇ ਉਹੀ ਜੱਫੀਆਂ ਪਾਉਂਦੇ ਨੇ ਉਹੀ ਜੱਫੀਆਂ ਪਾਉਂਦੇ ਨੇ ਫਰੂਕ ਭਰਾ ਜੀ ਚੁੱਕ ਮੈਕ ਤੇ ਕਰ ਲੈ ਗੱਲ ਆਹ ਨੰਬਰ ਕਹਿੰਦੇ 26 ਦੀ ਟੀਮ ਦੇ ਖਾਤੇ ਹੋਇਆ ਆ ਅਗਲੀ ਰੇਡ ਪਾਉਣ ਲਈ ਕਹਿੰਦੇ ਕਾਕਾ ਵੱਧ ਗਿਆ ਖੇਡ ਦੇ ਮੈਦਾਨ ਦੇ ਵਿੱਚ ਇਹ ਕਹਿੰਦੇ ਕਾਕੇ ਦੀ ਪਈ ਰੇਡ 26 ਦੀ ਟੀਮ ਦੀ ਤਰਫੋਂ ਮੂਰੇ 4-28 ਚੱਕ ਦੇ ਅਰਸ਼ਦ ਮੇਰੇ ਕਹਿੰਦੇ ਚੇਲੇ ਚਾਰੇ ਦੇ ਚਾਰੇ ਤਿਆਰ ਨੇ ਤੇ ਜਹਾਨ ਵਿੱਚੋਂ ਦੇਖਾਂਗੇ ਕਿਹਦੇ ਨਾਲ ਹੁੰਦੀ ਹੈ ਟੱਕਰ ਆ ਕਹਿੰਦੇ ਫੁੱਲ ਵਰਗਾ ਮਾਰਿਆ ਟੱਚ ਤੇ ਨੰਬਰ ਕਹਿੰਦੇ
ਕਾਕਾ ਆਪਣੀ ਟੀਮ ਦੇ ਖਾਤੇ ਜੋੜ ਗਿਆ ਹੈ। ਅਗਲੀ ਰੇਡ ਪਾਉਣ ਲਈ 28 ਚੱਕ ਵੱਲੋਂ ਆ ਨੌਜਵਾਨ ਕਹਿੰਦੇ ਫਿਰ ਖੇਡ ਦੇ ਮੈਦਾਨ ਦੇ ਵਿੱਚ ਵੱਧ ਚੁੱਕਿਆ ਪਈ ਹੁਣ ਰੇਡ ਪੂਰੇ 4 ਮੁਸ਼ਰਫ ਵਰਗੇ ਆ ਕਹਿੰਦੇ ਮੁਸ਼ਰਫ ਹੈ ਇਹਨੇ ਫੜ ਗੁੱਟ ਲਾਈ ਹੋਈ ਕੈਂਚੀ ਖੇਡ ਦੇ ਮੈਦਾਨ ਦੇ ਵਿੱਚ ਆਣ ਕਹਿੰਦੇ ਜੱਫਾ ਲੱਗਣ ਜਾ ਰਿਹਾ ਚੋਟੀ ਦਾ ਸਿਰੇ ਦਾ ਆ ਕਹਿੰਦੇ ਮੁੰਡਾ ਢਾ ਕੇ ਹਿੱਕ ਤੇ ਬਹਿ ਗਿਆ ਆਓ ਪੱਟਾਂ ਤੇ ਮਾਰਦਾ ਥਾਪੀਆਂ ਕਿ ਨੰਬਰ ਸਾਡੀ ਟੀਮ ਦਾ ਸਾਡੇ ਪਿੰਡ ਦਾ ਹੈ ਨੰਬਰ 26 ਦਾ ਹੋ ਗਿਆ। ਉਸਤਾਦ ਅਰਸ਼ਦ ਜੀ ਰੌਲਾ ਕਲੀਅਰ ਕਰਾ ਕੇ ਮੈਚ ਸ਼ੁਰੂ ਕਰਾ ਦਈਏ। ਸੋ ਭਾਈ ਹੱਥ ਜੋੜ ਕੇ ਬੇਨਤੀ ਹੈ ਸਾਡੇ ਕਬੱਡੀ ਪ੍ਰਮੋਟਰ ਆ ਨਾ ਜਿਹੜੇ ਕਈਆਂ ਬੰਦੇ ਨੇ ਜਾ ਕੇ ਅਜੇ ਧਾਰਾਂ ਕੱਢਣੀਆਂ ਤੇ ਭਾਈ ਜੀ ਮੈਂ ਜਲਦੀ ਸ਼ੁਰੂ ਕਰਾ ਦਈਏ। ਸੋ ਬੜੀ ਮਿਹਰਬਾਨੀ ਸ਼ੁਕਰੀਆ ਜ਼ਿੰਦਾਬਾਦ ਜਨਾਬ ਸਾਡੇ ਲੈਂਦੇ ਪੰਜਾਬ ਦੇ ਵਿੱਚ ਅੱਜ ਦੇ ਮਹਿਮਾਨ ਨੇ ਖਸੂਸੀ बड़ी मेहरबानी शुक्रिया जनाब चौरी उमर गुजर गौरसी यूएसए वाले और जनाब चाचा रमजान यूएसए वाले और जनाब चौरी इफ्तिकार गुजर यूएसए वाले और जनाब चौरी अयूब गुजर जनाब बड़ी मेहरबानी शुक्रिया। और उधरले पासे कहते आ गुजर उमर शिफू इधर आ शिफू इधर आ शिफू आजा आ मैं वेख्या भुखड़ी दे विच तेरे बहुत चर्चे है तेरे बहुत चर्चे है ਹੁਣ ਕਬੱਡੀ ਪਾਉਣ ਵਾਸਤੇ ਕਹਿੰਦੇ ਆ 26 ਦਾ ਮੁੰਡਾ ਹੈ ਆ ਕਹਿੰਦੇ ਡੋਗਰ ਆ ਗਿਆ ਖੇਡ ਦੇ ਮੈਦਾਨ ਦੇ ਵਿੱਚ ਰੇਡ ਪਾਉਣ ਲਈ ਇਹ ਕਹਿੰਦੇ ਡੋਗਰ ਪਰਿਵਾਰ ਦਾ ਬੱਬਰ ਸ਼ੇਰੀਆ ਇਹ 26 ਦੀ ਟੀਮ ਦੀ ਤਰਫੋਂ ਅੱਗੇ ਵੱਧ ਕੇ ਰੇਡ ਪਾਈ ਹੋਈ ਖੇਡ ਦੇ ਮੈਦਾਨ ਦੇ ਵਿੱਚ ਇਹ ਕਹਿੰਦੇ ਮੁੰਡਾ ਡੋਗਰਾਂ ਦਾ ਹੈ ਡਬਲ ਟੱਚ ਤੇ ਨੰਬਰ ਰੇਡਰ ਦਾ ਹੈ। ਅਗਲੀ ਰੇਡ ਕਹਿੰਦੇ 28 ਚੱਕ ਦੀ ਟੀਮ ਦੀ ਤਰਫੋਂ ਆ ਨੌਜਵਾਨ ਨੇ ਕਹਿੰਦੇ ਅੱਗੇ ਵੱਧ ਕੇ ਪਾ ਦਿੱਤੀ ਹੈ ਕਿ ਕਰਨ ਖੁਰਾਕਾਂ ਉੱਤੇ ਖੁੱਲੇ ਖਰਚੇ ਐਵੇਂ ਨਹੀਂ ਉਹ ਜੋਧਿਆ ਹੁੰਦੇ ਚਰਚੇ ਚੁੰਗੜੀਆਂ ਬੂਰੀਆਂ ਤੇ ਬਦਾਮ ਚੱਪੜੇ ਡੌਲਿਆਂ ਨੇ ਜਿਮ ਦਾ ਸ਼ਿਕਾਰ ਬਣਨਾ ਪੈਂਦੀ ਆ ਜਵਾਈਆਂ ਵਾਂਗੂ ਜਾਨ ਸਾਂਭਣੀ ਤੇ ਸੌਖਾ ਨਹੀਂ ਉਹ ਕੌਡੀ ਦਾ ਸਟਾਰ ਬਣਨਾ ਸੌਖਾ ਨਹੀਂ ਉਹ ਕੋਟੀ ਦਾ ਸਟਾਰ ਬਣਨਾ। ਬਾਈ ਚੌਰੀ ਮੁਜਾਹਿਦ ਅਲੀ 26 ਵਾਲੇ ਬਾਈ ਜੀ ਤੁਹਾਡੇ ਵਾਸਤੇ ਸਪੈਸ਼ਲ ਕਿ ਕਹਿੰਦਾ ਅਸੀਂ ਸੋਚਿਆ ਸੀ ਸਾਡੇ ਘਰੇ ਆਉਣਗੇ ਸਾਡੀ ਕੁੱਲੀ 'ਚ ਜ਼ਰੂਰ ਫੇਰਾ ਪਾਉਣਗੇ ਅਸੀਂ ਕੱਚਾ ਦੁੱਧ ਰੱਖਿਆ ਸੀ ਕਾੜ ਕੇ ਤੇ ਸੱਜਣ ਗਵਾਂਢੋਂ ਮੁੜ ਗਏ ਅਸੀਂ ਚਾਦਰਾਂ ਵਿਛਾਉਂਦੇ ਰਹਿ ਗਏ ਝਾੜ ਕੇ ਅਸੀਂ ਚਾਦਰਾਂ ਵਿਛਾਉਂਦੇ ਰਹੇ ਝਾੜ ਕੇ ਬਈ ਮੁਜਾਹਿਦ ਜੀ ਬੜੀ ਮਿਹਰਬਾਨੀ ਸ਼ੁਕਰੀਆ ਕਹਿੰਦੇ ਛੱਪੀਆਂ ਆਏ ਆ ਧੰਨਵਾਦ ਹੈ ਤੁਹਾਡੀ ਮੁਹੱਬਤ ਦਾ ਤੁਹਾਡੇ ਸਤਿਕਾਰ ਦਾ। ਔਰ ਰੇਡ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਆ ਮੁੰਡਾ ਕਹਿੰਦੇ 28 ਚੱਕ ਵਾਲਾ ਆ ਜਿਹਨੇ ਹੁਣ ਅੱਗੇ ਵੱਧ ਕੇ ਰੇਡ ਪਾਈ ਹੋਈ ਹੈ ਐਨ ਕਹਿੰਦੇ ਮੁੰਡੇ ਦਾ ਸਰੀਰ ਦੇਖਣ ਯੋਗ ਆ ਪਰ ਮੂਰਿਓਂ ਵੀ ਜਾਫੀ ਕਹਿੰਦੇ ਮੰਨਿਆ ਪਰ ਮੰਨਿਆ ਝੋਟੀ ਦਾ ਜਾਫੀ ਇਹ ਕਹਿੰਦੇ ਸਲਮਾਨ ਵੜੈਜ ਦੇ ਨਾਲ ਟੱਕਰਿਆ ਪਰ ਨੰਬਰ ਕਹਿੰਦੇ ਰੇਡਰ ਦਾ ਨੰਬਰ 28 ਚੱਕ ਦਾ ਆ ਹਾਲੇ ਤੱਕ ਫੈਸਲਾ ਨਹੀਂ ਹੋਇਆ ਮੈਨੂੰ ਲੱਗਦਾ ਵੀ ਜਿਹੜਾ ਪੁਆਇੰਟ ਇੱਕ ਹੋਲਡ ਸੀ ਆਪਾਂ ਫੈਸਲਾ ਕਰ ਦਈਏ ਕਿਉਂਕਿ ਮੌਸਮ ਵੀ ਖਰਾਬ ਆ ਸ਼ਾਮਾਂ ਢਲਦੀਆਂ ਜਾ ਰਹੀਆਂ ਨੇ ਆਪਾਂ ਜਿਹੜਾ ਫਾਈਨਲ ਆ ਉਹ ਜਲਦ ਤੋਂ ਜਲਦ ਕਰਾ ਦਈਏ ਫਾਈਨਲ ਜਲਦ ਕਰਾ ਦਈਏ। ਆਓ ਕਹਿੰਦੇ ਆ ਕਬੱਡੀ ਕਹਿੰਦੇ ਉਸਤਾਦ ਪੁੰਨੂ ਦੇ ਭਤੀਜੇ ਦੀ ਆ ਕਬੱਡੀ ਉਸਤਾਦ ਪੁੰਨੂ ਦੇ ਭਤੀਜੇ ਦੀ ਹੈ। ਆਓ ਵੇਖ ਪੁਆਇੰਟ ਜੋੜਦਾ ਹੋਇਆ ਹੁਣ ਕਬੱਡੀ ਪਾਉਣ ਵਾਸਤੇ ਕਹਿੰਦੇ ਆ ਵੇਖ ਮੁੰਡਾ ਅਗਲੇ ਵੱਲ ਵੱਧਦਾ ਹੋਇਆ ਆ ਪੱਲੇ ਕਰਾਉਂਦਾ ਹੋਇਆ ਅੱਜ ਕਹਿੰਦੇ ਬਿਨਾ ਚੁੱਲ੍ਹੇ ਅੱਗ ਬਾਲਦੀ ਹੈ ਅੱਜ ਕਹਿੰਦੇ ਸ਼ਬਾਜ ਗੁੱਜਰ ਜੀ ਅੱਜ ਪੂਰੀ ਪੱਲੇ ਹੈ असद गौर सी जी आज पूरी पल्ले है अब्दुल्ला गुजर जी आज पल्ले है आज कहते टॉप लेवल का कबड्डी कप जो 28 चक विच हो रहा है और उमर गुजर 14 वालिया आ तेनू मान होना चाहिए आज तेरे नानके पिंड पट्टा कबड्डी कप हो रहा है और जो गुजर प्रदान करा रहा है और मंजर गुजर जी पल्ले होंदी होई आओ वे की बन गया जी ਭਰਾ ਫਰੂਕ ਚੁੱਕ ਮੈਕ ਤੇ ਕਰ ਗੱਲ ਆੜਿਆ ਹੋਇਆ ਗੋਟੀਆਂ ਖੇਡ ਦੇ ਮੈਦਾਨ ਵਿੱਚ ਲੱਗਾ ਹੋਇਆ ਰੋਪੜੀਆਂ ਜਿੰਦਾ ਪਰ ਆਹ ਮੁੰਡਾ ਕਹਿੰਦੇ ਡੋਗਰ ਗਰਾਊਂਡ ਆਪਾਂ ਕਲੀਅਰ ਕਰ ਦਈਏ ਮਿਹਰਬਾਨੀ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਗਰਾਊਂਡ ਆਪਾਂ ਕਲੀਅਰ ਕਰ ਦਈਏ ਆੜੀ ਲਾਈਨ ਲੱਗੀ ਹੋਏ ਨਾ ਇਹ ਤੋਂ ਆਪਾਂ ਪਿੱਛੇ ਹਟ ਕੇ ਖੜ ਜੀਏ ਮਿਹਰਬਾਨੀ ਹੈ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਵੀ ਲਾਈਨ ਜਿਹੜੀ ਆਪਾਂ ਕਲੀਅਰ ਕਰ ਦਈਏ ਇਹ ਕੱਪ ਕਹਿੰਦੇ ਤੁਹਾਡਾ ਕਰਕੇ ਕਰਾਇਆ ਗਿਆ ਆ ਇੰਨਾ ਖਰਚਾ ਤੁਹਾਡਾ ਕਰਕੇ ਕੀਤਾ ਗਿਆ ਆ ਗਰਾਊਂਡ ਕਲੀਅਰ ਕਰ ਦਈਏ ਆਪਾਂ ਗਰਾਊਂਡ ਕਲੀਅਰ ਕਰ ਦਈਏ ਆਪਾਂ ਬਾਈ ਜੀ ਅਲੀ ਗੁੱਜਰ ਸੰਦੂਨ ਗੁੱਜਰ ਨਹੀਂ ਨਜ਼ਰ ਆ ਰਿਹਾ ਕਿੱਧਰ ਗਿਆ ਸਾਡਾ ਗੁੱਜਰ ਵੀਰ ਜ਼ਰਾ ਧੰਨਵਾਦ ਹੈ ਪਿਆਰ ਮੁਹੱਬਤ ਪ੍ਰੀਤ ਸਾਂਝੀ ਹੈ ਔਰ ਭਾਨੂ ਆ ਜੇ 55 ਬਾਬੇ ਬਕਾਲੇ ਵਾਲਾ ਲੰਬੀਲ ਉਹਨੂੰ ਰੱਬ ਲਿਆ ਇਧਰ ਸਟੇਜ ਵਾਲੇ ਪਾਸੇ ਆ ਜਾਈਏ
ਵਾਲਾ ਕਬੱਡੀ ਕਲੱਬ 8 ਚੱਕ 5 ਗਰਾਈਆਂ। ਆਪਾਂ ਜਲਦ ਤੋਂ ਜਲਦ ਖੇਡ ਦੇ ਮੈਦਾਨ ਦੇ ਵਿੱਚ ਆ ਜਾਈਏ। ਬਾਬਾ ਖਾਨ ਵਾਲਾ ਜੀ, ਚੋਰੀ ਸੁਫਿਆਨ ਗਿੱਲ ਤੇ ਚੋਰੀ ਤਾਰਕ ਵਾਲਾ ਸਾਹਿਬ ਟੀਮ ਆਪਾਂ ਜਲਦ ਤੋਂ ਜਲਦ ਖੇਡ ਦੇ ਮੈਦਾਨ ਦੇ ਵਿੱਚ ਲੈ ਆਈਏ। ਵਾਲਾ ਕਬੱਡੀ ਕਲੱਬ 8 ਚੱਕ 5 ਗਰਾਈਆਂ, ਬਾਬਾ ਖਾਨ ਵਾਲਾ ਜੀ ਟੀਮ ਆਪਾਂ ਜਲਦ ਤੋਂ ਜਲਦ ਖੇਡ ਦੇ ਮੈਦਾਨ ਦੇ ਵਿੱਚ ਲੈ ਆਈਏ। ਭਾਈ ਉਮਰ ਗੁਜਰ ਕੌਰ ਸੀ ਜੀ, ਪੱਲੇ ਪੱਲੇ ਹੁੰਦੀ ਹੋਈ ਤੁਹਾਡੇ ਵਾਸਤੇ ਸਪੈਸ਼ਲ ਸ਼ੇਰ ਕਿ ਕਹਿੰਦਾ ਖਾਬ ਪੂਰੇ ਕਰਨੇ ਆ ਜ਼ਿੰਦਗੀ ਅਧੂਰੀ ਦੇ, ਬੋਲੇ ਅਸੀਂ ਮੋੜਨੇ ਆ ਮਾਪਿਆਂ ਦੀ ਚੂਰੀ ਦੇ। ਆ ਗੁੱਡੀ ਦੱਸਾਂਗੇ ਯੂਐਸਏ ਵਾਲੇ ਕਹਿੰਦੇ ਅੰਬਰਾਂ ਦੇ ਚੜ ਕੇ ਰੱਖ ਦਾਂਗੇ ਕਈਆਂ ਦੇ ਕਲੇਜੇ ਅਸੀਂ ਸਾੜ ਕੇ, ਰੱਖ ਦਾਂਗੇ ਕਈਆਂ ਦੇ ਕਲੇਜੇ ਅਸੀਂ ਸਾੜ ਕੇ। ਉਮਰ ਗੁਜਰ ਕੌਰ ਸੀ ਪੱਲੇ ਪੱਲੇ ਬਾਜੀ ਆ ਜਾਓ ਯਾਰ। 8 ਚੱਕ 5 ਕਰਾਈਆਂ, ਸੋ ਮਿਹਰਬਾਨੀ ਕਰਕੇ ਭਾਈ ਜੀ ਟੀਮ ਗਰਾਉਂਡੇ ਚਾਹੀਦੀ, ਫਾਈਨਲ ਦੀ ਟੀਮ ਗਰਾਉਂਡੇ ਆ ਜੇ। ਟੀਮ ਆ ਜੀ ਆਪਾਂ ਵਾਲਾ ਕਬੱਡੀ ਕਲੱਬ 8 ਚੱਕ 5 ਕਰਾਈਆਂ, ਬਾਬਾ ਖਾਲਦ ਵਾਲਾ ਜੀ। ਆ ਇੰਤਜ਼ਾਮੀਆਂ ਵਾਲੇ ਕਿੱਥੇ ਆ ਭਰਾ ਜੀ? ਇੰਤਜ਼ਾਮੀਆਂ ਐਕਟਿਵ ਹੋ ਜੇ। ਗਰਾਊਂਡ ਮਾਹੌਲ ਭਾਈ ਸਮਾਂ ਬਹੁਤ ਗੁਜ਼ਰ ਗਿਆ ਤੇ ਹੁਣ 8 ਚੱਕ 5 ਕਰਾਈਆਂ, ਮਿਹਰਬਾਨੀ ਕਰਕੇ ਟੀਮ ਫਾਈਨਲ ਦੀ ਗਰਾਉਂਡੇ ਵਾੜੋ। ਹੁਣ ਭਾਈ ਗਰਾਊਂਡ ਕਲੀਅਰ ਕਰਾ ਦਿਓ। ਹੁਣ ਸਖਤ ਫੈਸਲੇ। ਕਮੇਟੀ ਕਹਿੰਦੀ ਅਸੀਂ ਇਸ ਕਬੱਡੀ ਕੱਪ 'ਚ ਮਾਇਆ ਖਰਚੀ ਹੈ ਤੇ ਕੋਈ ਬੰਦਾ ਵੀ ਇਸ ਮੇਲੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਨਾ ਕਰੇ। ਮਿਹਰਬਾਨੀ ਹੈ ਭਾਈ, ਪਿੰਡ ਵਾਲਿਓ ਤੁਹਾਡਾ ਮੋਢਾ ਚਾਹੀਦਾ ਹੈ, ਜਿੰਨੀ ਦੇਰ ਮੋਢੇ ਦੇ ਨਾਲ ਮੋਢਾ ਨਾ ਲੱਗੇ। ਔਰ ਭਾਈ ਲਾਈਟਿੰਗ ਵਾਲਿਆ ਲਾਈਟਾਂ ਚਲਾ ਦੇ ਬਾਈ ਜੀ, ਲਾਈਟਿੰਗ ਵਾਲਿਆ ਲਾਈਟਾਂ ਚਲਾ ਦਿਓ। ਜਵੇਦ ਬਾਠ ਸਾਊਂਡ ਸਿਸਟਮ ਜਵੇਦ ਬਾਠ ਜੀ ਆਪਾਂ ਲਾਈਟਾਂ ਚਲਾ ਦਈਏ। ਜਵੇਦ ਬਾਠ ਟੀਮਾਂ ਆ ਜੀ ਆਪਾਂ ਫਾਈਨਲ ਵਾਲੀਆਂ। ਵਾਲਾ ਕਬੱਡੀ ਕਲੱਬ 8 ਚੱਕ 5 ਕਰਾਈਆਂ। ਟੀਮਾਂ ਆ ਜੀ ਫਾਈਨਲ ਵਾਲੀਆਂ ਆਪਾਂ। ਭਾਈ ਫਾਈਨਲ ਮੈਚ ਹੋਣਾ ਜੇ, ਫਾਈਨਲ ਮੈਚ ਹੋਣਾ ਆ, ਫਾਈਨਲ ਮੈਚ ਹੋਣਾ। ਲਾਈਟਿੰਗ ਦਾ ਇੰਤਜ਼ਾਮ ਕੀਤਾ ਗਿਆ ਭਾਈ ਜੀ, ਲਾਈਟਾਂ ਚਲਾ ਦਿਓ ਭਾਜੀ, ਲਾਈਟਾਂ ਚਲਾ ਦਿਓ। ਮੈਚ ਫਾਈਨਲ ਸ਼ੁਰੂ ਹੋਣ ਲੱਗਾ। ਜਿਹੜੇ ਕਬੱਡੀ ਪ੍ਰਮੋਟਰ ਆ ਭਾਈ ਜੀ ਕਬੱਡੀ ਦੇਖ ਕੇ ਜਾਇਓ, ਫਾਈਨਲ ਹੋਏਗਾ। आजो भाई जी रॉयल किंग मुजफ्फल बूटा, आजे भाई जी कबड्डी क्लब और 8 चक 5 कराइया। आजो भाई जी आजो, आजो भाई जी रॉयल किंग मुजफ्फल बूटा,
ਆਜੋ ਯਾਰ ਆਜੋ ਬਾਈ ਜੀ ਫਾਈਨਲ ਮੈਚ ਹੋਣਾ ਫਾਈਨਲ ਮੈਚ ਕਰਾਈਏ ਭਾਈ ਲਾਈਟਾਂ ਵਾਲਿਆਂ ਲਾਈਟਾਂ ਚਲਾਦੇ ਯਾਰ ਬਾਠਾਂ ਵਾਲਿਆਂ ਆਜੋ ਬਾਈ ਜੀ 8 ਚੱਕ 5 ਕਰਾਈਆਂ ਔਰ ਬਾਈ ਗਰਾਊਂਡ ਕਲੀਅਰ ਕਰ ਦਿਓ ਗਰਾਊਂਡ ਕਲੀਅਰ ਕਰ ਦਿਓ ਬਾਈ ਜੀ ਗਰਾਊਂਡ ਕਮੇਟੀ ਵਾਲੇ ਗਰਾਊਂਡ ਕਲੀਅਰ ਕਰਾਓ ਯਾਰ ਗਰਾਊਂਡ ਕਲੀਅਰ ਕਰਾ ਦਿਓ ਔਰ ਰਾਇਲ ਕਿੰਗ ਮਸੰਬਲ ਬੂਟਾ ਔਰ ਬਾਈ 8 ਚੱਕ 5 ਕਰਾਈਆਂ ਦੋਵੇਂ ਟੀਮਾਂ ਕਿੱਟਾ ਕਰਕੇ ਗਰਾਊਂਡੇ ਆ ਜਾਓ ਰਾਇਲ ਕਿੰਗ ਮਸੰਬਲ ਬੂਟਾ ਔਰ 8 ਚੱਕ 5 ਕਰਾਈਆਂ अठाई वाले जिन्ने भी प्लेयर खेडे ना भाई ग्राउंड च आ जाओ 28 वाले जिन्ने भी प्लेयर खेड के गए ग्राउंड आ जाओ जल्दा जल्द ग्राउंड आ जाओ भाई जी आ ग्राउंड क्लियर कर दो यार भाई जी ग्राउंड क्लियर करा दो हादर गिल ग्राउंड क्लियर करा दो यार भाई जी ग्राउंड क्लियर करा दियो मेहरबानी शुक्रिया हरस गुजर जी कहता ग्राउंड क्लियर कर दियो ग्राउंड क्लियर कर दियो दोवें टीमां किट्ठा करके ग्राउंडे आ जाओ भाई जी फरूक भरा चक मैक दे कर गल और दोवां टीमां नूं बुला ला भाई जी टीमां आ रही आप फाइनल वालियां दोवें टीमां आ रही जल्द तो जल्द खेड दे मैदान विच फाइनल वालियां दोवें टीमां आ रही जी भाई बहुत मेहरबानी शुक्रिया जिंदाबाद साडे चेचा परौणियां दे विच नाम प्यार मोहब्बत प्रीत साझी सो मेहरबानी करके भाई जी फाइनल जल्द शुरू करा दिए बलोच भाई ये ग्राउंड क्लियर करा दिए यार ग्राउंड हुण क्लियर करा दिए वड्डा फाइनल होण जा रहा है
ਹਲੋ ਟੀਮਾਂ ਆਪਾਂ ਆ ਜਾਈਏ ਫਾਈਨਲ ਵਾਲੀਆਂ ਦੋਵੇਂ ਟੀਮਾਂ ਆਪਾਂ ਜਲਦ ਤੋਂ ਜਲਦ ਆ ਜਾਈਏ ਖੇਡ ਦੇ ਮੈਦਾਨ ਦੇ ਵਿੱਚ। ਸਨੈਨ ਇੱਧਰ ਆ ਜਾਈਏ ਆਪਾਂ ਸਨੈਨ ਟੀਮਾਂ ਫਾਈਨਲ ਵਾਲੀਆਂ ਆਪਾਂ ਦੋਵੇਂ ਆ ਜਾਈਏ ਜਲਦ ਤੋਂ ਜਲਦ ਕਿ ਕਬੱਡੀ ਮਿੱਤਰੋ ਅੱਜ ਕੱਲ ਬੜੇ ਸਵਾਲ ਪੁੱਛਦੀ ਮੈਨੂੰ ਖੇਡਣ ਜਾਂਦੇ ਜਾ ਕੇ ਭੱਜ ਜਾਂਦੇ ਜੋ ਕੈਨੇਡਾ ਮਾਵਾਂ ਦੇ ਲਾਲ ਪੁੱਛਦੀ ਟੀਮਾਂ ਟਾਈਮ ਤੇ ਕਿਉਂ ਨਹੀਂ ਆਉਂਦੀਆਂ ਗਰਾਊਂਡ ਦੇ ਅੰਦਰ ਕਰ ਤੋਂ ਹੋਇਆ ਇੰਨਾ ਬੁਰਾ ਹਾਲ ਪੁੱਛਦੀ ਮੈਂ ਦੁੱਧ ਘਿਓ ਬਦਾਮ ਖਾ ਕੇ ਖੇਡ ਹੋਵਾਂ ਮੇਰਾ ਤਲਕ ਕੀ ਹੈ ਮੈਡੀਸਨ ਨਾਲ ਪੁੱਛਦੀ ਟੀਮਾਂ ਟਾਈਮ ਤੇ ਕਿਉਂ ਨਹੀਂ ਆਉਂਦੀਆਂ ਗਰਾਊਂਡ ਦੇ ਅੰਦਰ ਕਰ ਤੋਂ ਹੋਇਆ ਇੰਨਾ ਬੁਰਾ ਹਾਲ ਪੁੱਛਦੀ ਮੈਂ ਪਵਿੱਤਰ ਖੇਡ ਹਾਂ ਪੰਜਾਬ ਦੀ ਮੈਨੂੰ ਬੇਅਦਗੀ ਦੇ ਵਹਿਣੀ ਨਾ ਵਹਿਣ ਦਿਓ ਮੈਨੂੰ ਹੋਰ ਬਦਨਾਮ ਨਾ ਕਰੋ ਐਵੇਂ ਬੇਸ਼ੱਕ ਪਿੰਡਾਂ ਵਿੱਚ ਰਹਿਣ ਦਿਓ ਮੈਨੂੰ ਹੋਰ ਬਦਨਾਮ ਨਾ ਕਰੋ ਐਵੇਂ ਬੇਸ਼ੱਕ ਪਿੰਡਾਂ ਵਿੱਚ ਰਹਿਣ ਦਿਓ। ਆਫਰ ਸਪੋਰਟਸ ਵੱਲੋਂ ਜਿਹੜੇ ਅੱਜ ਦੇ ਇਸ ਕੱਪ ਦੇ ਬੈਸਟ ਰੇਡਰ ਤੇ ਬੈਸਟ ਜਾਫੀ ਬਣਨਗੇ ਉਹਨਾਂ ਨੂੰ ਕਿੱਟਾਂ ਦੇ ਨਾਲ ਸਨਮਾਨ ਕੀਤਾ ਜਾਏਗਾ ਤੇ ਜਿਹੜਾ ਸਧਾਰ ਦੇ ਵਿੱਚ ਲੀਗ ਹੋ ਰਹੀ ਹੈ ਉਹਦੇ ਵਿੱਚ 3 ਟੀਮਾਂ ਨੂੰ ਮੁਕੰਮਲ ਕਿੱਟ ਕਹਿੰਦੇ ਆਫਰ ਸਪੋਰਟਸ ਵਾਲੇ ਮਲਕ ਮੁਜ਼ੰਮਲ ਜੀ ਉਹਨਾਂ ਵੱਲੋਂ 3 ਟੀਮਾਂ ਨੂੰ ਮੁਕੰਮਲ ਕਿੱਟ ਦਿੱਤੀ ਜਾ ਰਹੀ ਹੈ ਤੇ ਅੱਜ ਜਿਹੜੇ ਇੱਥੋਂ ਬੈਸਟ ਨਿਕਲਣਗੇ ਬੈਸਟ ਰੇਡਰ ਤੇ ਬੈਸਟ ਜਾਫੀ ਉਹਨਾਂ ਦੋਵਾਂ ਨੂੰ ਵੀ ਕਿੱਟ ਦੇ ਨਾਲ ਸਨਮਾਨ ਆਫਰ ਸਪੋਰਟਸ ਵੱਲੋਂ ਕੀਤਾ ਜਾਏਗਾ। ਸੋ ਮਿਹਰਬਾਨੀ ਕਰਕੇ ਭਾਈ ਜੀ ਗਰਾਊਂਡ ਕਲੀਅਰ ਕਰ ਦਈਏ ਕਮੇਟੀ ਵਾਲਿਓ ਗਰਾਊਂਡ ਕਲੀਅਰ ਕਰਾ ਦਿਓ। ਰਾਣਾ ਬਲਾਲ ਜੀ ਅਲਮਰੂ ਭਾਲੀ वेलकम जिंदाबाद जी आए नो जनाब मासूम लैटिंग मियां आसम प्यार मोहब्बत प्रीत सदकारे और कहने इनाम डेकोरेशन तापश सो वेलकम जिंदाबाद जी आए नो और भाई जी ग्राउंड क्लियर करा दिए हुणे आ जाओ यार 8 चक 5 कराइयां सो रॉयल किंग मुजम्मल बूटा सो मेहरबानी करके दोवें टीमां ग्राउंडे चाहिए भाई जी फाइनल करना है फाइनल वड्डा होना है सो मेहरबानी करके ਤੁਹਾਡੇ ਸਤਿਕਾਰ ਦਾ ਪਿਆਰ ਮੁਹੱਬਤ ਪ੍ਰੀਤ ਹੈ ਸੋ ਧੰਨਵਾਦ ਕਰਦੇ ਆਂ ਸੋ ਜਿੰਨੇ ਵੀ ਸੱਜਣ ਮਿੱਤਰ ਆਏ ਐ ਸੋ ਬੜੀ ਮਿਹਰਬਾਨੀ ਸ਼ੁਕਰੀਆ ਜ਼ਿੰਦਾਬਾਦ ਕਿ ਕਹਿੰਦਾ ਉਮਰ ਹੋਈ 5 ਉਮਰ ਹੋਈ 5 ਮੁੰਡਾ ਲੁੱਟਣ ਲੱਗ ਪਿਆ ਜੰਜ ਉਮਰ ਹੋਈ 10 ਮੁੰਡੇ ਨੂੰ ਖਾਣ ਦਾ ਪੈ ਗਿਆ ਝੱਸ ਉਮਰ ਹੋਈ 15 ਮੁੰਡਾ ਵੜਵੜ ਬੈਠਾ ਵੇ ਚੰਦਰਾ ਉਮਰ ਹੋਈ 20 ਮੁੰਡੇ ਦਾ ਕੱਲਿਆ ਨਾ ਲੱਗੇ ਜੀ ਉਮਰ ਹੋਈ 25 ਨਾ ਛੱਡੇ ਦੁੱਧ ਨਾ ਛੱਡੇ ਲੱਸੀ ਉਮਰ ਹੋਈ 30 ਮੁੰਡਾ ਕੰਮ ਨੂੰ ਦਿੰਦਾ ਪੀ ਉਮਰ ਹੋਈ 35 ਹੱਥ 'ਚ ਕਈ ਤੇ ਮੋਢੇ 'ਚ ਗੈਂਤੀ ਉਮਰ ਹੋਈ 40 ਗਲ ਪੈ ਗਈ ਕੰਮਾਂ ਵਾਲੀ ਪਜਾਲੀ ਉਮਰ ਹੋਈ 45 ਕਮਾਂਡੋ ਜੀ ਹੁਣ ਲੜਦੀ ਘਰ ਵਾਲੀ ਉਮਰ ਹੋਈ 50 ਲੋਕੀ ਕਰਨ ਹਿਆ ਉਮਰ ਹੋਈ 55 ਤੇ ਬੰਦਾ ਸਿਰੋਂ ਹੋ ਗਿਆ ਗੰਜਾ ਉਮਰ ਹੋਈ 60 ਜਿਵੇਂ ਕੋਲੂ 'ਚ ਫਿਰਦੀ ਆ ਲੱਥ ਉਮਰ ਹੋਈ 65 ਨਾ ਹੋਵੇ ਸਿੱਟ ਤੇ ਨਾ ਹੋਵੇ ਸਟੈਂਡ ਉਮਰ ਹੋਈ 70 ਬਾਬਾ ਗਿਣਦਾ 71 72 ਉਮਰ ਹੋਈ 75 ਜ਼ਿੰਦਗੀ ਹੋ ਗਈ ਬੇਵੱਤਰ ਆਜੋ ਬਈ ਟੀਮਾਂ ਹੱਥ ਜੋੜ ਕੇ ਬੇਨਤੀ ਆ ਬਈ ਦੋਵੇਂ ਟੀਮਾਂ ਗਰਾਊਂਡੇ ਚਾਹੀਦੀਆਂ ਬੱਦਲ ਬੜਾ ਆ ਗਿਆ ਬਾਈ ਜੀ ਬਾਰਿਸ਼ ਵੀ ਆ ਹੀ ਜਾਣੀ ਹੈ ਸੋ ਮਿਹਰਬਾਨੀ ਕਰਕੇ ਦੋਵੇਂ ਟੀਮਾਂ ਗਰਾਊਂਡੇ ਆ ਜਾਓ ਕਿ ਉਮਰ ਹੋਈ 80 ਮੰਗੇ ਦੁੱਧ ਤੇ ਮਿਲਦੀ ਹੈ ਲੱਸੀ ਉਮਰ ਹੋਈ 85 ਹੁਣ ਯਾਦ ਆਂਦੀ ਮਰੀ ਹੋਈ ਮਾਸੀ ਉਮਰ ਹੋਈ 90 ਮੂੰਹੋਂ ਗੱਲ ਕੋਈ ਨਾ ਫੱਬੇ ਉਮਰ ਹੋਈ 95 ਯਾਦ ਆਂਦੀਆਂ ਮਸੀਤਾਂ ਭੁੱਲ ਗਏ ਸਲਮੇ ਉਮਰ ਹੋਈ 100 ਬਾਬਾ ਜੀ ਹੁਣ ਰੋ ਜਾਂ ਨਾ ਰੋ ਤਾਲੀ ਮਾਰੋ ਨਜ਼ਮ ਚੰਗੀ ਲੱਗੀ ਹੈ ਚੌਧਰੀ ਮੁਹੰਮਦ ਅਲੀ ਜੀ ਮੁਹੰਮਦ ਖਾਨ ਜੀ ਅਮਰਤਸਰੀ 29 ਚੱਕ ਵਾਲੇ ਰਾਣੇ ਅਸਦ ਫਲੋਰ ਮੇਲ ਵਾਲੇ ਦੇ ਨਾਲ ਕਹਿੰਦੇ ਗੂੜੀਆਂ ਮੁਹੱਬਤਾਂ ਐ ਪਿਆਰ ਬਹੁਤ ਸਾਂਝੇ ਐ ਔਰ ਮੁਹੱਬਤਾਂ ਬਹੁਤ ਸਾਂਝੀਆਂ ਆਜੋ ਯਾਰ 8 ਚੱਕ 5 ਕਰਾਈਆਂ ਔਰ ਰਾਇਲ ਕਿੰਗ ਮੁਜ਼ੰਮਲ ਬੂਟਾ 8 ਚੱਕ ਵਾਲਿਓ ਆਜੋ ਯਾਰ ਮਿਹਰਬਾਨੀ ਆ ਬਈ ਬਾਰ-ਬਾਰ ਐਲਾਨ ਕੀਤੇ ਵੀ ਉਹੀ ਗੱਲ ਹੁੰਦੀ ਐ ਇੱਕ ਵਾਰੀ ਐਲਾਨ ਕੀਤੇ ਵੀ ਉਹੀ ਗੱਲ ਹੁੰਦੀ ਐ ਚੋਰੀ ਸਫਿਆਨ ਗਿੱਲ ਜੀ ਟੀਮ ਗਰਾਊਂਡੇ ਲੈ ਕੇ ਆਓ ਚੋਰੀ ਸਫਿਆਨ ਗਿੱਲ ਜੀ ਟੀਮ ਗਰਾਊਂਡੇ ਲੈ ਕੇ ਆਓ ਨਜੀਉੱਲਾ ਕਲੀਮੁੱਲਾ ਬਾਈ ਜੀ ਉਹ ਗੋਲਗੱਪੇ ਵਾਲੀ ਰੇੜੀ ਕੋਲ ਪਹੁੰਚੋ ਬੰਦੇ ਤੁਹਾਨੂੰ ਡੀਕਦੇ ਜਾਣਾ ਆ ਆਜੋ ਯਾਰ 8 ਚੱਕ 5 ਕਰਾਈਆਂ ਭਾਈ ਚੋਰੀ ਸਫਿਆਨ ਗਿੱਲ ਜੀ ਟੀਮ ਗਰਾਊਂਡੇ ਚਾਹੀਦੀ ਆ ਟੀਮਾਂ ਆ ਜੀ ਆਪਾਂ ਫਾਈਨਲ ਵਾਲੀਆਂ ਵਾਲਾ ਕਬੱਡੀ ਕਲੱਬ 8 ਚੱਕ ਬਾਬਾ ਖਾਲਦ ਵਾਲਾ ਜੀ ਟੀਮ ਕਿੱਥੇ ਰਹਿ ਗਈ ਹੈ ਟੀਮ ਆਪਾਂ ਲੈ ਆਈਏ ਜਲਦ ਤੋਂ ਜਲਦ ਖੇਡਦੇ ਮੈਦਾਨ ਦੇ ਵਿੱਚ ਆ ਲੋਕ ਜਿਹੜੇ ਇਹ ਆਪਣੇ ਕੰਮਕਾਰ ਛੱਡ ਕੇ ਆਏ ਆ
ਇਹ ਕਬੱਡੀ ਦੇਖਣ ਲਈ ਆਏ ਆ ਸੋ ਆਪਾਂ ਇਹਨਾਂ ਨੂੰ ਕਬੱਡੀ ਦਿਖਾਈਏ ਇਹਨਾਂ ਪੁਜਾਰਿਆਂ ਦਾ ਕੋਈ ਕਸੂਰ ਨਹੀਂ ਸੋ ਹੁਣ ਆਪਾਂ ਟੀਮਾਂ ਆ ਜਾਈਏ ਫਾਈਨਲ ਵਾਲੀਆਂ ਵਾਲਾ ਕਬੱਡੀ ਕਲੱਬ 8 ਚੱਕ 5 ਕਰਾਈਆਂ ਬਾਬਾ ਖਾਲਦ ਵਾਲਾ ਜੀ ਟੀਮ ਆਪਾਂ ਲੈ ਆਈਏ ਜਲਦ ਤੋਂ ਜਲਦ ਆ ਜਾਓ ਬਾਈ ਜੀ ਫਾਈਨਲ 8 ਚੱਕ 5 ਕਰਾਈਆਂ ਵਾਲਾ ਕਬੱਡੀ ਕਲੱਬ और रॉयल किंग मजम्बल बूटा कबड्डी क्लब ਟੀਮਾਂ ਇਹ ਫਾਈਨਲ ਵਾਲੀਆਂ ਆਪਾਂ ਮਜ਼ੰਬਲ ਬੂਟਾ ਰਾਇਲ ਕਿੰਗ ਤੇ ਨਾਲ ਕਹਿੰਦੇ ਵਾਲਾ ਕਬੱਡੀ ਕਲੱਬ 8 ਚੱਕ 5 ਕਰਾਈਆਂ ਟੀਮਾਂ ਆਪਾਂ ਇਹ ਫਾਈਨਲ ਵਾਲੀਆਂ ਦੋਵੇਂ ਜਲਦ ਤੋਂ ਜਲਦ ਖੇਡ ਦੇ ਮੈਦਾਨ ਦੇ ਵਿੱਚ ਆਈਏ ਫਾਈਨਲ ਵਾਲੀਆਂ ਟੀਮਾਂ ਵਾਲਾ ਕਬੱਡੀ ਕਲੱਬ 8 ਚੱਕ 5 ਕਰਾਈਆਂ ਤੇ ਨਾਲ ਕਹਿੰਦੇ ਮਜ਼ੰਬਲ ਬੂਟਾ ਰਾਇਲ ਕਿੰਗ ਕਬੱਡੀ ਕਲੱਬ ਫਾਰੀ ਗੁੱਜਰ ਜੀ ਆਪਾਂ ਟੀਮ ਜਲਦ ਤੋਂ ਜਲਦ ਲੈ ਆਈਏ ਖੇਡ ਦੇ ਮੈਦਾਨ ਦੇ ਵਿੱਚ ਹਲੋ ਭਾਈ ਜੀ ਗਰਾਊਂਡ ਆਪਾਂ ਕਲੀਅਰ ਕਰ ਦਈਏ ਸ਼ਾਕਰ ਸ਼ੇਰਦੇਲ ਜੀ ਸੋ ਬਹੁਤ ਵੱਡਾ ਧੰਨਵਾਦ ਹੈ ਤੁਸੀਂ ਆਪਣੇ ਇਲਾਕੇ ਦੇ ਵਿੱਚ ਬਹੁਤ ਵੱਡਾ ਦਿਲ ਕੱਢਿਆ ਉਹਨਾਂ ਨੇ ਆਖਿਆ ਵੀ ਇਹ ਟੂਰਨਾਮੈਂਟ ਇਹ ਵੀ ਸਾਡਾ ਆ ਕਾਮਯਾਬ ਹੋ ਜਾਵੇ ਸਾਨੂੰ ਸਭ ਤੋਂ ਵੱਡੀ ਖੁਸ਼ੀ ਹੈ ਇੱਕ ਵਾਰੀ ਸ਼ਾਕਰ ਸ਼ੇਰਦੇਲ ਦੇ ਨਾਂ ਦੀ ਤਾੜੀ ਮਾਰ ਦਈਏ ਮੇਰੇ ਪੰਜਾਬੀ ਵੀਰੋ ਇਹ ਪਿਆਰ ਆ ਸ਼ਾਕਰ ਸ਼ੇਰਦੇਲ ਜੋ ਸਾਡੇ ਵੱਡੇ ਕੋਚ ਆ ਲੈਂਦੇ ਪੰਜਾਬ ਦੇ ਬਹੁਤ ਬਹੁਤ ਵੱਡਾ ਧੰਨਵਾਦ ਹੈ ਜਿਨੇ ਵੈਸ ਕਿੰਗਣੇ ਆਪਣੇ ਛੀਨੇ ਜੱਟ ਉਹਨਾਂ ਦੇ ਗੱਲ ਤੇ ਫੁੱਲ ਪਾਏ ਐ ਕਹਿੰਦਾ ਜਿੱਦਾਂ ਮੇਰੇ ਵੱਡੇ ਆਖਣਗੇ ਮੈਂ ਉਦਾਂ ਹੀ ਕਰ ਲੂੰਗਾ ਸੋ ਟੀਮ ਆ ਜਾਵੇ ਗਰਾਊਂਡ ਦੇ ਵਿੱਚ ਜਲਦ ਤੋਂ ਜਲਦ ਆ ਜਾਵੇ ਬਾਬਾ ਖਾਲਦ ਵਾਲਾ ਜੀ ਤੇ ਦੂਸਰੇ ਪਾਸੇ ਉਸਤਾਦ ਫਾਰੀ ਗੁੱਜਰ ਜੀ ਟੀਮ ਲੈ ਕੇ ਜਲਦੀ ਗਰਾਊਂਡ ਵਿੱਚ ਆ ਜਾਈਏ ਫਾਈਨਲ ਮੈਚ ਆਪਾਂ ਜਲਦੀ ਤੋਂ ਜਲਦੀ ਸ਼ੁਰੂ ਕਰਾ ਦਈਏ ਫਾਰੀ ਗੁੱਜਰ ਕਬੱਡੀ ਕਲੱਬ ਗਰਾਊਂਡ ਵਿੱਚ ਆ ਗਈ ਆ 8 ਚੱਕ 5 ਗਰਾਈ ਟੀਮ ਜਲਦੀ ਗਰਾਊਂਡ ਦੇ ਜੀ ਆ ਜਾਵੇ ਆਇਓ ਬਾਈ ਜੀ 8 ਚੱਕ 5 ਗਰਾਈਆਂ ਔਰ ਸਾਡੇ ਜਿੰਨੇ ਵੀ ਕੈਮਰਾਮੈਨ ਆ ਬਾਈ ਜੀ ਬਾਰ-ਬਾਰ ਵਿਦੇਸ਼ਾਂ ਦੇ ਉੱਤੇ ਇਹ ਵਿਖਾਉਂਦੇ ਆ ਲਾਈਵ ਚਲਾਉਂਦੇ ਆ ਰਾਣਾ ਹਮਾਇਓ ਪਟਵਾਰੀ ਜੀ ਇਹ ਲਾਈਵ ਚਲਾਉਂਦੇ ਆ ਔਰ ਇਹਨਾਂ ਦੇ ਵੀ ਅਸੀਂ ਸਤਿਕਾਰ ਕਰਾਂਗੇ ਔਰ ਬਾਈ ਜੀ ਇਹ ਬਾਹਰ ਦੇ ਮੁਲਕਾਂ ਦੇ ਵਿੱਚ ਇਹ ਵੀਡੀਓ ਵਿਖਾਉਂਦੇ ਆ ਔਰ ਜਿਹੜੇ ਸਾਡੇ ਬ੍ਰਾਂਡ ਰੈਫਰੀ ਆ ਨਾ ਸੋ ਇਹਨਾਂ ਦਾ ਵੀ ਅਸੀਂ ਮਾਣ ਸਨਮਾਨ ਕਰਾਂਗੇ ਦਾਨਿਸ਼ ਭਰਾ ਫਾਈਨਲ ਮੈਚ ਆ ਸ਼ੁਰੂ ਹੋਣ ਲੱਗਾ ਕਿਹੜਾ ਜਿੱਤਦਾ ਤੇ ਕਿਹੜਾ ਹਾਰਦਾ ਜੀ ਚਰਚਾ ਕੁਝ ਹੀ ਪਲਾਂ ਵਿੱਚ ਹੋ ਜਾਣੀ ਧਿਆਨ ਉਤਰਿਆ ਕੁੱਲ ਸੰਸਾਰ ਦਾ ਜੀ ਕਿਹੜੇ ਗੱਭਰੂ ਨੇ ਕਿੰਨੇ ਦਮ ਪਾਏ ਕਿਹੜਾ ਜੱਫਿਆਂ ਵਿੱਚ ਮੱਲਾ ਮਾਰਦਾ ਜੀ ਰਾਜੇ ਖੇਲੇ ਦੀ ਕਲਮ ਵਿੱਚੋਂ ਸ਼ਬਦ ਨਿਕਲੇ ਤੇ ਦਾਨਿਸ਼ ਅੰਸਾਰੀ ਸੱਚ ਵਿਚਾਰ ਦਾ ਜੀ ਮੈਚ ਚੋਰੀ ਉਮਰ ਗੁੱਜਰ ਗਰੋੜਸੀ USA ਵਾਲੇ ਇੱਕ ਵੱਡਾ ਨਾਮ ਹੈ ਚੋਰੀ ਉਮਰ ਗੁੱਜਰ ਗੋਰਸੀ ਵਾਲੇ ਸੋ ਸਾਡੇ ਲੈਂਦੇ ਪੰਜਾਬ ਦਾ ਮਾਣ ਹੈ ਯਾਰੀ ਜਿਨ੍ਹਾਂ ਦੀ ਕਹਿੰਦੇ ਫੱਟੇ ਚ ਕਹਿੰਦੇ ਕਿਲ ਵਰਗੀ ਚੋਰੀ ਆਰਸ ਗੁੱਜਰ ਜੀ ਉਹਨਾਂ ਨਾਲ ਫਾਈਨਲ ਮੈਚ ਟੱਕਰ ਸਿਰੇ ਦੀ ਟੱਕਰ ਕਹਿੰਦੇ ਸਿਰੇ ਦੀ ਹੈ ਔਰ ਬਾਈ ਜੀ ਜਿਸ ਬਾਈ ਦੇ ਕੋਲ ਚੂਨਾ ਹੈ ਨਾ ਇੱਥੇ ਆ ਜਾਓ ਕੜਾਈਆ ਲੈ ਕੇ ਔਰ ਜਨਾਬ ਬਨਿਆਮੀਨ ਗੁੱਜਰ तैयब गुज्जर और भाई उमर गुज्जर 14 वाला जब बहुत चोटी दा रेडर है सो लैंदे पंजाब दे कहंदे टॉप लेवल दी कबड्डी पाउंदा है और नानके पिंडां च कहंदे आ पल्ले पल्ले कराई है कराम गुज्जर जी आज पल्ले पल्ले होई है आज ताज गुज्जर जी आज बड़ा कबड्डी कप है और चोरी उमर गुज्जर गौरसी जी आज कहंदे पल्ले पल्ले होई है आ जाओ यारे भाई जी टीमा ग्राउंडे लेके आओ वो चूने वाले भाई जिथे भी इत्थे आ जा चूना जिस भाई को ना कढ़ाई है जिथे इत्थे आ जाओ मेहरबानी है आओ वेख बैठे सब बड़ी मेहरबानी शुक्रिया जिंदाबाद जी आए नो अली गुजर जी अलमास गुजर जी के कहता कि तेरी खातर सजना होए असी हर एक बंदे दा हया कीता गल कोई भी मोड़ी नहीं काम हर एक करके विखा दिता भावें तंग रहे भावें नंग रहे तेरा एक एक पूरा चा कीता तू रल के सजना गैरा नाल सानू चूना ला दिता तू रल के सजना गैरा नाल सानू चूना ला दिता बड़ी मेहरबानी शुक्रिया जी जी बलाल गुजर 14 वाला भाई जी हुण टीम जेडी जल्द वेले ग्राउंड दे विच आ जावे आज दा कबड्डी कप ग्राउंड दे बहुत बड़ा जोर लगिया मैं शीना जर जी अवैस किंग के जेड़ा
ਉਸਤਾਦ ਅਰਸ਼ਦ ਜੀ ਨਾਲ ਕਹਿੰਦੇ ਜਨਾਬੇ ਸੋ ਉਸਤਾਦ ਵੱਡੇ ਅਰਬ ਜੀ ਉਹਨਾਂ ਦਾ ਕਹਿੰਦੇ ਬਹੁਤ ਵੱਡਾ ਜ਼ੋਰ ਲੱਗਾ ਅਰਸ ਗੁੱਜਰ ਜੀ ਸੋ ਉਹਨਾਂ ਭਰਾਵਾਂ ਦਾ ਅੱਜ ਦਾ ਕਬੱਡੀ ਕੱਪ ਗਰਾਊਂਡ ਦੇ ਵਿੱਚ ਬਹੁਤ ਵੱਡਾ ਰੋਲ ਹੈ ਟੀਮਾਂ ਜਿਹੜੀਆਂ ਇੱਕ ਆ ਗਈ ਗਰਾਊਂਡ ਦੇ ਵਿੱਚ ਉਸਤਾਦ ਫਾਰੀ ਉਹਨਾਂ ਦੀ ਟੀਮ ਮੁਜ਼ੰਮਲ ਬੂਟਾ ਰਾਇਲ ਕਿੰਗ ਕਬੱਡੀ ਕਲੱਬ ਹੁਣ ਟੀਮ ਜਿਹੜੀ ਵਾਲਾ ਕਬੱਡੀ ਕਲੱਬ ਤਾਰਕ ਵਾਲਾ ਜੀ ਬਾਬਾ ਖਾਲ ਵਾਲਾ ਜੀ ਚੁਰ ਸੁਫਿਆਨ ਗੇਲੇ 54 ਢੋਟੀਆਂ ਦੀ ਟੀਮ ਲੈ ਕੇ ਜਲਦੀ ਗਰਾਊਂਡ ਵਿੱਚ ਆ ਜਾਈਏ ਤਾਂ ਕਿ ਫਾਈਨਲ ਮੈਚ ਜਲਦੀ ਤੋਂ ਜਲਦੀ ਸ਼ੁਰੂ ਕਰਾ ਦਈਏ ਜਾਜੀ ਰਜਵਾਨ ਭਲਾਲ ਬਹੁਤ ਵੱਡਾ ਧੰਨਵਾਦ ਹੈ ਅਲਮਾਸ ਗੁੱਜਰ ਭਰਾ ਵੱਲੋਂ ਸੋ ਜਿੰਨੇ ਵੀ ਉਹਦੇ ਯਾਰ ਬੇਲੀ ਉਪੜੇ ਹੋਏ ਐ ਸਾਰੇ ਯਾਰਾਂ ਬੇਲੀਆਂ ਦਾ ਕਹਿੰਦੇ ਸਾਡਾ ਦਿਲ ਤਹਿ ਦਿਲ ਤੋਂ ਕਹਿੰਦੇ ਅਸੀਂ ਧੰਨਵਾਦ ਕਰਦੇ ਆਂ ਸੋ ਜਿੰਨੇ ਵੀ ਅਲਮਾਸ ਗੁੱਜਰ ਦੇ ਯਾਰ ਬੇਲੀ ਉਪੜੇ ਹੋਏ ਐ ਹੁਣ ਮੈਚ ਆਪਾਂ ਜਲਦ ਤੋਂ ਜਲਦ ਫਾਈਨਲ ਸ਼ੁਰੂ ਕਰਾ ਦਈਏ ਟੀਮ ਮੈਚ ਫਾਈਨਲ ਸ਼ੁਰੂ ਕਰਾ ਦਈਏ ਬਾਜੀ ਜਿਹੜੇ ਸਾਡੇ ਪ੍ਰਮੋਟਰ ਆ ਨਾ ਇਹ ਕੀਮਤੀ ਵਕਤ ਦੇ ਵਿੱਚੋਂ ਚੰਦ ਘੜੀਆਂ ਕੱਢ ਕੇ ਇੱਥੇ ਪਹੁੰਚੇ ਐ ਸੋ ਬੜੀ ਮਿਹਰਬਾਨੀ ਸ਼ੁਕਰੀਆ ਜ਼ਿੰਦਾਬਾਦ ਜੀ ਆਇਆਂ ਨੂੰ ਤੁਹਾਡੇ ਸਤਿਕਾਰ ਦਾ ਪਿਆਰ ਮੁਹੱਬਤ ਪ੍ਰੀਤ ਦਾ ਸੋ ਧੰਨਵਾਦ ਕਰਦੇ ਆ ਆਓ ਪੱਲੇ ਪੱਲੇ ਔਰ ਮੀਆਂ ਸਮਝੀ ਕਹਿੰਦੇ ਆ ਪੱਲੇ ਪੱਲੇ ਹੋਣੀ ਐ ਔਰ ਮੀਆਂ ਸਮਝੋ ਮੇਰੇ ਵਾਸਤੇ 500 ਰੁਪਇਆ ਮਾਨ ਸਨਮਾਨ ਹੈ ਪਿਆਰ ਮੁਹੱਬਤ ਪ੍ਰੀਤ ਸਾਂਝੀ ਕੀਤੀ ਹੈ ਸੋ ਬੜੀ ਮਿਹਰਬਾਨੀ ਸ਼ੁਕਰੀਆ ਭਾਈ ਜੀ ਹੁਣ ਫਾਈਨਲ ਸ਼ੁਰੂ ਕਰਾ ਦਈਏ ਆਓ ਫਾਈਨਲ ਮੈਚ ਆਪਾਂ ਜਲਦੀ ਜਲਦੀ ਸ਼ੁਰੂ ਕਰਾ ਦਈਏ ਅੱਜ ਦੇ ਦਿਨ ਦਾ ਵੱਡਾ ਫਾਈਨਲ ਹੈ ਕੋਈ ਕਹਿੰਦਾ ਵੀ ਮੈਰੀ ਬੈਸਟ ਨਿਕਲੂ ਕੋਈ ਕਹਿੰਦਾ ਸਾਡੇ ਵਾਲਾ ਮੀਆਂ ਮੁਕੱਦਸ ਕਿਸੇ ਗੱਲੋਂ ਘਟ ਨਹੀਂ मैच आप जल्दी जल्दी शुरू करा दिए काका भरा दिलमास गुजरे कहते भाई म्यारी जेड़ा साडा फेवरेट है कि मुंडा उठिया नहीं होली जी बरेस दा चक चक अंडियां दी मेला जिन्हों वेखदा उस्ताद जिदा नहीं मिलेगे गल्ला हुण पासे चारे निक्की जी उमरे राणे म्यारी ने पंजाब विच रिकॉर्ड तोड़ दिते आ सारे आओ निक्की जी उमरे म्यारी ने रिकॉर्ड तोड़ दिते आ सारे मैच जल्दी जल्दी बाबा वाह खाल वाला जी टीम लैके जल्दी फाइनल वाली ग्राउंड दे आ जाइए बाबा खाल वाला जी फाइनल वाली टीम जेहड़ी है जल्दी जल्दी ग्राउंड दे लैके एंटर हो जाइए भाजी टीम ग्राउंड चाहिए फाइनल दी 8 छक 5 कराइयां सो मेहरबानी करके हाथ जोड़ के बेनती है सो मेहरबानी करो भाई जी टीम ग्राउंड चाहिए है टीम जल्दी तो जल्दी ग्राउंड दे आ जाइए सो साडे महान प्रमोटर या हीरा प्रमोटर या चौरी सलमान फियाज वड़ैच के नीता सिट नोटां उत्ते आपां किरदार नहीं बदले अज भी आ ओही बल्लिया नंबर ते बस यार नहीं बदले चौरी सलमान फियाज वड़ैच बहुत बड़ा धन्यवाद है भरा दा आ सेल्फी वाले बाहर हो जाइए टीम आ गई वाला कबड्डी आ गई कहते वाला कबड्डी क्लब ताली मार दियो आओ आ गया हसन आओ आ गया किने सिद्धपुरिया दा शागिर्द मुंडा आओ पल्ले पल्ले करांदा होया आओ आ गया कहते सुलकरनैन टोकर आओ आ गया फजैन आओ आ गया मुंडा कहते उमर खताब के आ गया आओ अभी आप मुकद्दस आप पल्ले पल्ले होनी है एक पासे गल्ला होण गया आओ पल्ले पल्ले दिया और कहते आज गल्ला होण गया कहते हुसैन तैयब दिया और ऊपर खताब लिख दिया और कहते आ पल्ले पल्ले कराने वाला मुंडा मियां मुकद्दस है जेड़ा कनेडा दे विच बेस्ट होया है और वेस्ट किंग दे नाल तैयारियां है मैच ਆਪਾਂ जल्दी जल्दी शुरू करा दिए एक पासे कहते टीम चोटी दी खेल रही है उस्ताद फारी गुजरे
ਸੋ ਯਾਰ ਸਾਡਾ ਗੁਲਾਮ ਅब्बास ਬੱਟ ਨਾਲ ਪਿਆਰ ਹੈ ਜਿਨ੍ਹਾਂ ਦਾ, ਤੇ ਦੂਸਰੇ ਪਾਸੇ ਟੀਮ ਵਾਲਾ ਕਬੱਡੀ ਕਲੱਬ। ਮਿੱਠੂ ਭਾਈ ਅਮਰਾਨ ਭਾਈ ਕਹਿੰਦੇ ਜਿੱਥੇ ਵੀ ਹੈਗਾ ਸਟੇਜ ਕੋਲ ਆ ਜਾ। ਮਿੱਠੂ ਪੱਤੀ ਪੋਲ ਵਾਲਾ ਯਾਰ ਸੈਲਫੀਆਂ ਵਾਲੇ ਭਰਾ ਬਾਅਦ ਵਿੱਚ ਉਹ ਮੈਚ ਜੋ ਸੈਲਫੀਆਂ ਲੈ ਲਾਂਗੇ। ਆਸ਼ਰ ਯਾਰ ਸੈਲਫੀਆਂ ਵਾਲੇ ਭਰਾ ਜਿਹੜੇ ਆਪਾਂ ਥੋੜੇ ਜਿਹੇ ਬਾਹਰ ਕੱਢੀਏ। ਓ ਭਾਈ ਗਰਾਊਂਡ ਕਲੀਅਰ ਕਰ ਦਿਓ ਯਾਰ, ਕਮੇਟੀ ਵਾਲਿਓ ਗਰਾਊਂਡ ਕਲੀਅਰ ਕਰ ਦਿਓ। ਆ ਜ਼ੁਲਕਰਨੈਨ ਭਾਈ ਇੱਥੇ ਹੀ ਆ, ਹਰ ਬੰਦੇ ਨਾਲ ਤਸਵੀਰ ਖਿਚਾ ਕੇ ਜਾਏਗਾ ਔਰ 10 ਸੈਕਿੰਡ ਦੀ ਵੀਡੀਓ ਵੀ ਬਣਾਏਗਾ। ਹੁਣ ਤੁਸੀਂ ਹੌਸਲਾ ਕਰਨਾ ਹੈ, ਸਬਰ ਕਰਨਾ ਹੈ ਜੀ। ਬੜੀ ਮਿਹਰਬਾਨੀ, ਸ਼ੁਕਰੀਆ ਭਾਈ ਏਲੀਆ। ਮੈਚ ਆਪਾਂ ਜਲਦੀ ਸ਼ੁਰੂ ਕਰਾ ਦਈਏ। ਕਾਕਿਆਂ ਕੇ ਸਿੱਖਦੇ ਵੀ ਆੜੇ ਬਾਹਰੋਂ ਸਪੇਅਰ ਬੰਦੀ ਆਏ ਅੰਦਰ ਬਾਹਰ ਕੱਢ ਦਈਏ। ਔਰ ਭਾਈ ਜੀ ਗਰਾਊਂਡ ਕਲੀਅਰ ਕਰ ਦਿਓ ਯਾਰ। ਰਜ਼ਵਾਨ ਕਾਕਾ ਭਰਾ ਗਰਾਊਂਡ ਕਲੀਅਰ ਕਰ ਦਈਏ। ਰਜ਼ਵਾਨ ਭਰਾ ਜੀ ਗਰਾਊਂਡ ਕਲੀਅਰ ਕਰਾ ਦਈਏ। ਮੁਬਸ਼ਰ ਗਰਾਊਂਡ ਕਲੀਅਰ ਕਰਾ ਦਈਏ। ਅਰਸ਼ਦ ਗੁਜਰ ਜੀ, ਬਾਬਰ ਮੱਟੂ ਜੀ ਗਰਾਊਂਡ ਕਲੀਅਰ ਕਰਾ ਦਈਏ। ਭਾਈ ਜੀ ਗਰਾਊਂਡ ਕਲੀਅਰ ਕਰ ਦਿਓ। ਸਮਿਰਮਾਨੀ ਫਾਈਨਲ ਵੱਡਾ ਹੋਣ ਜਾ ਰਿਹਾ ਹੈ। ਹੁਣ ਕਹਿੰਦੇ ਆ ਬੱਲੇ ਬੱਲੇ ਹੋਣੀ ਦਾਨਿਸ਼ ਭਰਾ ਜੀ। ਕਹਿੰਦੇ ਡੋਗਰ ਦੇ ਫੈਨ ਬੜੇ ਆਏ ਐ, ਫੈਨ ਆਏ ਨਹੀਂ ਬਣਾਏ ਗਏ ਆ। ਔਰ ਵੱਡੀ ਗੱਲ ਅੱਜ ਕਹਿੰਦੇ ਲਹਿੰਦਾ ਪੰਜਾਬ ਦੇ ਵਿੱਚ 28 ਚੱਕ ਭਾਗਾਂ ਦੀ ਧਰਤੀ ਹੋਈ ਆ, ਜਿੱਥੇ ਕਹਿੰਦੇ ਅੱਜ ਵੇਖ ਰਹੇ ਅਸੀਂ ਬੱਬਰ ਸ਼ੇਰ ਆਉ ਦੇਖ ਰਹੇ ਕਹਿੰਦੇ ਜ਼ੁਲਕਰਨੈਨ ਡੋਗਰ ਮੁਜ਼ੰਮਲ ਸੰਧੂ ਵੀ ਵੇਖਿਆ ਅੱਜ ਗਰਾਊਂਡ ਦੇ ਵਿੱਚ। ਉਸਤਾਦ ਜੀ ਮੈਚ ਸ਼ੁਰੂ ਕਰਾ ਦਈਏ। ਉਸਤਾਦ ਖਾਲਾ ਬੱਦਲ ਜੀ ਮੈਚ ਸ਼ੁਰੂ ਕਰਾ ਦਈਏ। ਉਸਤਾਦ ਅਰਸ਼ਦ ਵਿਰਕ ਜੀ ਮੈਚ ਸ਼ੁਰੂ ਕਰਾ ਦਈਏ। ਉਸਤਾਦ ਆਰਫ ਜੀ ਮੈਚ ਸ਼ੁਰੂ ਕਰਾ ਦਈਏ। ਹਾਂਜੀ ਦੀਮਾ ਗੁਜਰ ਬ੍ਰਾਂਡ ਹੈ, ਸੋ ਬ੍ਰਾਂਡਾਂ ਦੇ ਵਿੱਚ ਨਾਮ ਬੋਲਦਾ ਹੈ। ਸੋ ਨਦੀਮ ਗੁਜਰ ਡੇਰੀ ਫਾਰਮ ਵਾਲੇ, ਸੋ ਬੜੀ ਮਿਹਰਬਾਨੀ, ਸ਼ੁਕਰੀਆ, ਜ਼ਿੰਦਾਬਾਦ। ਔਰ ਭਾਈ ਸਾਡਾ ਵੀਰ ਮੁਜਾਹਿਦ ਅਲੀ ਜ਼ਿੰਦਾਬਾਦ ਜੀ ਆਇਨੋ। ਅਬਦੁੱਲਾ ਗੁਜਰ ਅਸਦ ਗੋਰਸੀ ਹਲੋ ਚੌਥੇ ਮਹੀਨੇ ਦੀ ਕਹਿੰਦੇ 4 ਤਰੀਕ ਨੂੰ 50 ਜੀਬੇ ਸਠਿਆਲੇ ਵਿੱਚ ਵੱਡਾ ਕਬੱਡੀ ਕੱਪ ਸੋਨੀ ਰੰਧਾਵਾ ਜੀ ਚੋਰੀ ਆਸਫ ਪਦੇਸ਼ਾ ਜੀ। ਵੱਡਾ ਕਬੱਡੀ ਕੱਪ ਕਹਿੰਦੇ ਜਿੱਥੇ ਵੱਡੇ ਬੈਠ ਦੀਆਂ ਟੀਮਾਂ ਉਪੜਨਗੀਆਂ, ਜਿਹਦਾ ਪਹਿਲਾ ਪ੍ਰਾਈਜ਼ 1 ਲੱਖ ਤੇ ਸੈਕਿੰਡ ਪ੍ਰਾਈਜ਼ 70,000 ਆ। ਆਪ ਸਭ ਨੂੰ ਸੱਦੇ ਦਿੱਤੇ ਜਾਂਦੇ ਉਸ ਕਬੱਡੀ ਕੱਪ ਦੇ ਉਪੜੀਏ। ਇਹ ਕਾਕਾ ਸ਼ਹੀਦ ਮੈਮੋਰੀਅਲ ਕਬੱਡੀ ਟੂਰਨਾਮੈਂਟ ਜੋ 50 ਜੀਬੇ ਸਠਿਆਲੇ ਵਿੱਚ ਸਾਡੇ ਸੋਨੀ ਰੰਧਾਵਾ ਜੀ ਤੇ ਨਾਲ ਉਸਤਾਦ ਆਸਫ ਪਦੇਸ਼ਾ ਜੀ ਕਰਾ ਰਹੇ। ਬਾਹਰ ਸਾਊਂਡ ਸਿਸਟਮ ਦਾ ਵੀ ਉੱਥੇ ਬਹੁਤ ਵੱਡਾ ਸਹਿਯੋਗ ਹੋਊਗਾ। ਆਪਾਂ ਸਾਰੇ ਉਪੜੀਏ। फाइनल मैच शुरू करा दिए रजवान भरा, मैच शुरू करा दिए भाई। हनेरा बहुत हो रहा है और बारिश बिल्कुल तैयार पर तैयार है, बारिश बिल्कुल तैयार है। ते मेहरबानी करनी भाई फाइनल असी कराना है। सो हुण ग्राउंड क्लियर करा दिए सिंगा भरा जी और नोनी गुजर जी जिंदाबाद भाई जी। किंग भरा जी मैच शुरू करा दिए। अवैस किंग जी मैच शुरू करा दिए। उस्ताद अमजद जी मैच शुरू करा दिए, मैच शुरू करा दिए। हारिस गुजर भरा जी मैच शुरू करा दो, सो मेहरबानी है। ओ मैच अपा जल्द तो जल्द शुरू करा दिए। फाइनल मैच है, रात पै गई, लाइटां जग गईयां, तारे छुपे होए आ, कुछ टावे टावे निकले भी होए है। हुण ते बस अग निकलनी बाकी आ। ओ आ खिडारियां जेहड़ी अग कढ देनी है अज दे ग्राउंड दे विच। भाई लैन छड़ दिए ने साडे कबड्डी देखने वाले भरा आ, लैन थोड़ी जी छड़ दईए, आपां थोड़ा जिहा पिछे होके बह जाइए यार। डब्बियां नाल छेड़खानी ना करिए भरा बनिया। आशरे ਚੱਕ ਮੈਚ ਦੇ ਕਰਦੇ ਗੱਲ ਫਾਈਨਲ ਮੈਚ। ਹੁਣ ਫਾਈਨਲ ਦੀਆਂ ਗੱਲਾਂ ਹੋਣਗੀਆਂ ਔਰ ਗੱਲਾਂ ਹੋਣਗੀਆਂ ਕਹਿੰਦੇ ਪੱਲੇ ਪੱਲੇ ਦੀਆਂ। ਔਰ ਕਹਿੰਦੇ ਆ ਮੀਆਂ ਮੁਕੱਦਸ ਹੈ, ਆ ਪਿੰਡ ਕਹਿੰਦੇ ਦਾ ਮੁੰਡੇ ਦੇ ਆ ਬੱਲੇ ਬੱਲੇ ਕਰਾਉਂਦਾ ਹੋਇਆ। आओ जी उस्ताद आरफ जी मैच शुरू करा दिए। उस्ताद आरफ जी मैच शुरू करा दिए। उस्ताद अरशद विरक जी मैच शुरू करा दिए। फाइनल मैच चलता है। अरमास गुजर जी आज सारी कबड्डी कप दी और पल्ले पल्ले हो रही है जी। भाई मैच शुरू करा दो यार, भाई जी फाइनल मैच शुरू करा दो।
ਅੱਜ ਬੱਲੇ ਬੱਲੇ ਹੋਣੀ ਆ ਰਹੀ ਹੈ ਭਾਈ ਜੀ ਫਾਈਨਲ ਮੈਚ ਸ਼ੁਰੂ ਹੋਣ ਲੱਗਾ ਹੈ। ਆਪਾਂ ਗੱਲ ਜਿਹੜੀ ਆ ਕਬੱਡੀ ਦੀ ਕਰਨੀ ਆ, ਨੋਟ ਕਰ ਲਈਏ। ਖਿਡਾਰੀ ਖੇਡਦੇ ਆ, ਗੱਲ ਕਬੱਡੀ ਦੀ ਹੋਣੀ ਹੈ। ਆਓ ਜ਼ੁਲਕਰਨੈਨ ਡੋਗਰ ਕਹਿੰਦੇ ਆਪਸ ਸਿਗੜੇ ਨਾਲ ਪਿਆਰ ਸੀ ਜਿਸ ਭਰਾ ਦਾ, ਆਓ ਕਹਿੰਦੇ ਸ਼ਾਨੇ ਡੋਗਰ, ਸ਼ਾਨਾ ਡੋਗਰ ਹੁਣ ਕੈਨੇਡਾ ਵਾਲਾ ਹੋ ਗਿਆ, ਅਸੀਂ ਉਹਦਾ ਹੀ ਭਰਾ ਆਖਾਂਗੇ। ਇਹ ਨੱਤੀਆਂ ਦਾ ਡੋਗਰ ਹੈ, ਗੱਲਾਂ ਕਰਦਾ ਪੱਕੀਆਂ ਤੇ ਸੱਚੀਆਂ, ਡੋਗਰ ਦੇ ਕੰਨਾਂ ਵਿੱਚ ਪਾਈਆਂ ਆ ਨੱਤੀਆਂ। ਇਹ ਨੱਤੀਆਂ ਦਾ ਸਰਦਾਰ ਜ਼ੁਲਕਰਨੈਨ ਡੋਗਰ, ਪਹਿਲੀ ਰੇਡ ਫਾਈਨਲ ਵਾਲੀ। ਵੱਡੇ ਬਾਈ ਚੱਕ ਮੈਕ ਦੇ ਆ ਜਾ ਉੱਥੇ ਹੀ। ਆਓ ਆ ਗਿਆ ਕਹਿੰਦੇ ਅਮਜਦ ਹਰਲ, ਪਹਿਲੀ ਕਬੱਡੀ ਪਾਉਣ ਵਾਸਤੇ ਬਿਲਕੁਲ ਤਿਆਰ ਪਰ ਤਿਆਰ। ਉਧਰਲੇ ਪਾਸੇ ਚੌਰੀ ਉਮਰ ਗੁੱਜਰ ਗੌਰ ਸੀ ਜੀ, ਆ ਮੁੰਡੇ ਦੀ ਕਬੱਡੀ ਦੇਖਣੀ ਆ। ਆ ਕਹਿੰਦੇ ਅਮਜਦ ਹਰਲ ਹੈ, ਆ 237 ਲਗਰਾਣੇ ਦੀ ਧਰਤੀ ਦਾ ਆ ਰੇਡਰ ਹੈ, ਔਰ ਪੁਆਇੰਟ ਕਹਿੰਦੇ ਅਮਜਦ ਹਰਲ ਦੇ ਖਾਤੇ ਜੁੜਿਆ ਹੈ। ਆਓ ਡਬਲ ਟੱਚ ਸਾਰਾ ਟੱਬਰ ਟੁੱਟ ਪੈਂਦਾ ਹੈ। ਅੱਜ ਕਹਿੰਦੇ 28 ਵਿੱਚ ਫਾਈਨਲ ਚੱਲ ਰਿਹਾ ਹੈ। ਹਾਰਸ ਗੁੱਜਰ ਭਰਾ ਬਣਿਆ, ਇਕੱਠ ਵੱਡਾ, ਲੋਕ ਜੁੜੇ ਹੋਏ ਆ। ਪੈਂਦੀ ਰੇਡ, ਆਓ ਰਾਣੇ ਚਾਂਦ ਦੀ ਕਬੱਡੀ ਪੈ ਗਈ। ਆਸ਼ਰ ਚੱਕ ਮੈਕ ਤੇ ਕਰਦੇ ਗੱਲ। ਸੋ ਬੜੀ ਮਿਹਰਬਾਨੀ, ਸ਼ੁਕਰੀਆ। ਅੱਜ ਬੱਲੇ ਬੱਲੇ ਕਰਾਈ ਕਹਿੰਦੇ ਆ ਚੋਰੀ ਉਮਰ ਗੁੱਜਰ ਗੌਰ ਸੀ ਨੇ, ਆ ਯੂਐਸਏ ਵਾਲੇ ਨੇ, ਆ ਰਾਣਾ ਚਾਂਦ ਕਹਿੰਦਾ ਆ ਪੁਆਇੰਟ ਮੇਰੇ ਖਾਤੇ ਜੁੜਦਾ ਹੋਇਆ, ਆ ਪੁਆਇੰਟ ਮੇਰੇ ਖਾਤੇ ਜੁੜਦਾ ਹੋਇਆ। ਆਓ ਨੰਬਰ ਕਿਹੜੇ ਰਾਣੇ ਚਾਂਦ ਦਾ ਹੋਗਾ, ਨੰਬਰ ਕਿਹੜੇ ਚਾਂਦ ਦਾ ਹੋ ਗਿਆ। ਪੈਂਦੀ ਰੇੜੇ ਉਮਰ ਕਿਤਾਬ ਫਿਰ ਕੇ, ਓਏ ਜੱਜੀ ਕਿੱਥੇ ਰਹਿ ਗਿਆ, ਤੁਹਾਡੇ ਵਾਲਾ ਕਹਿਣ ਆ ਗਿਆ ਕਬੱਡੀ ਪਾਉਣ ਨੂੰ। ਜੱਜੀ ਵੀ ਕਹਿੰਦੇ ਇੱਕ ਲਹਿੰਦੇ ਪੰਜਾਬ ਦੇ ਭਾਰਤੀ ਕਬੱਡੀ ਕੱਪ ਦੇ ਰਾਜ ਕਰਨ ਵਾਲਾ ਰੇਡਰ, ਇਹ ਉਹਦਾ ਕਹਿੰਦੇ ਆ ਜਿਹੜਾ ਰੇਡ ਪਾਉਣ ਨੂੰ ਵਧਿਆ ਹੋਇਆ। ਆਹ ਪੈਂਦੀ ਰੇਡ ਉਮਰ ਕਿਤਾਬ ਬਿਰਕ ਕਬੱਡੀ ਪਾ ਰਿਹਾ ਹੈ ਕਿ ਮੁੱਲ 65 ਸਰੀਰਾਂ ਦੇ, ਜਿਨ੍ਹਾਂ ਲਾਈਆਂ ਮਿਹਨਤ ਉੱਠ ਕੇ ਧੰਨ ਜੋਰ ਜਵਾਨਾਂ ਦਾ। ਆਓ ਲਾਇਣ ਭਰਿਆ ਮੇਲਾ ਲੁੱਟ ਕੇ ਇਹ ਅੜੀਅਲ ਘੋੜੇ ਨੇ, ਆਓ ਕਰਹੀ ਜਾਂਦੇ ਨੇ ਮਨਮਾਨੀ। ਰਾਜੇ ਖਿੱਲ ਜੱਟ ਪਿੱਛੇ ਲੁੱਟੀਆਂ ਪਾਉਂਦੀ ਵੇਖ ਜਵਾਨੀ। ਨੰਬਰ ਰੈਫਰੀ ਦਾ ਫੈਸਲਾ ਕਿ ਨੰਬਰ ਜਾਫੀਆਂ ਦਾ। ਆਓ ਨੰਬਰ ਕਿਹੜੇ ਰਾਣੇ ਮਹਿਰੀ ਦਿੱਤਾ ਗਿਆ ਹੈ। ਹੁਣ ਕਬੱਡੀ ਕਿਹੜਾ ਮੁੰਡਾ ਪਾਏਗਾ, ਆ ਕਬੱਡੀ ਰਾਣੇ ਅੱਧੇ ਦੀ ਹੈ। ਹੁਣ ਕਹਿੰਦੇ ਬਿਲਕੁਲ ਤਿਆਰ ਪਰ ਤਿਆਰ ਹੈ, ਸੋਦਰਲੇ ਪਾਸੇ ਚਾਰ ਹੈ, ਚਾਰੇ ਤਿਆਰ ਹੈ। ਆਓ ਵੇ ਕਹਿੰਦੇ ਜ਼ੁਲਕਰਨੈਨ ਡੋਗਰ ਹੈ, और कहते हाफिज जैनी राजा है, और कहते आप बल्ले बल्ले कराने वाला है, और शर शमील वाला आप बल्ले बल्ले कराउंदा है। सो भाई टाइम आउट की मांग ना कीती जावे, सो टाइम की पाबंदी करनी है, समा बहुत घट है साडे कोल, समय की पाबंदी करनी है। और जनाब चौरी उमर गुजर गौर सी यूएसए वाले आप पल्ले पल्ले वाला कबड्डी कप करा रहे हैं। इंशाअल्लाह रब चढ़दी कला दे विच रखे, रब तंदुरुस्तियां बख्शे। सब बड़ी मेहरबानी, शुक्रिया दानिश भरा जी। हुण कबड्डी पुआ दिए मैच ਆਪਾਂ ਜਲਦੀ ਸ਼ੁਰੂ ਰੱਖੀਏ। ਮੈਚ ਇਹ ਸਿਰੇ ਦਾ ਖੇਡਿਆ ਜਾ ਰਿਹਾ ਅੱਜ ਦੇ ਦਿਨ ਦਾ, ਕਹਿੰਦੇ ਫਾਈਨਲ ਮੈਚ। ਚੋਰੀ ਉਮਰ ਗੁੱਜਰੇ ਗੋਰਸੀ ਯੂਐਸਏ ਵਾਲੇ ਬਹੁਤ ਵੱਡਾ ਕਹਿੰਦੇ ਕਿਰਦਾਰ ਹੈ ਅੱਜ ਦੇ ਕਬੱਡੀ ਕੱਪ ਦੇ ਵਿੱਚ, ਜਿਨ੍ਹਾਂ ਵੱਲੋਂ ਬਹੁਤ ਵੱਡੇ ਸਹਿਯੋਗ ਅੱਜ ਦੇ ਕਬੱਡੀ ਕੱਪ ਦੇ ਵਿੱਚ ਹੈ। ਯੂਐਸਏ ਇਹ ਨਾਲ ਲਾਉਣਾ ਸੌਖੀ ਗੱਲ ਨਹੀਂ, ਇਹ ਵੱਡਾ ਜਿਗਰਾ ਚਾਹੀਦਾ ਹੈ। ਆਓ ਮੈਚ ਜਲਦ ਤੋਂ जल्दी शुरू करा दिए। हुण कहते भाई जी कबड्डी पाण वास्ते बिल्कुल तैयार पर तैयार है। हुण ग्राउंड क्लीयर करा दिए। हुण जिन्ने बंदे विच होने ना भाई मसला उन्ना ही बनना है। सो कबड्डी वालिओ ग्राउंड क्लीयर करा दिए, फिर कबड्डी पवाने आपां। सो मेहरबानी करनी है भाई जी, समय की पाबंदी करनी है, समा बहुत घट है, और कबड्डी शुरू करा दिए। सो कबड्डी पाण वास्ते आ वेख मुंडा कहते राजपूतां दा, चल वे कबड्डी कहते राणे अद्धे दी। उधरले पासे वेख मुंडा आ ज़ैन है, ज़ुल्करनैन डोगर है। आओ लगा मुंडा अगे बध के कामी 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 ਕਾਮੀ ਨੇ ਇਬਰਾਰ ਹੈ, ਇਹ ਇਬਰਾਰ ਖਰਲੇ ਜਿਹਨੇ ਵੱਧ ਕੇ ਕੀਤੀ ਟਰਾਈ ਡੱਕ ਪਾਉਣ ਦੀ, ਪਰ ਨੰਬਰ ਕਿਹਦੇ ਰਾਣੇ ਅੱਤੇ ਨੇ ਜੋੜਿਆ ਆਪਣੀ ਟੀਮ ਲਈ। खरली सो खरला दा पुत्र शेर पोतिया। सो लो जी आ कप कहते आ कोठे जिड्डे है, आ कहते जेडे मान सम्मान करने हैं। और कहते चोरी उमर गुजर गौर सी कहते अज कहते डॉलर चलने हैं, अज
ਡਾਲਰ ਚੱਲਨੇ ਆ ਔਰ ਪੱਟੀ ਮਾਨ ਸੇਵਾ ਹੋਣੀ ਹੈ ਔਰ ਵੱਡੇ ਮਾਨਯੋਗ ਹੋਣੇ ਹੈ ਜੋ ਲੈਂਦੇ ਪੰਜਾਬ ਦੇ ਵਿੱਚ ਹੋ ਰਿਹਾ ਹੈ। ਸੋ ਬੜੀ ਮਿਹਰਬਾਨੀ, ਸ਼ੁਕਰੀਆ, ਜ਼ਿੰਦਾਬਾਦ, ਜੀ ਆਇਆਂ ਨੂੰ। और भाई जी मेहरबानी करो यार, रौले क्लियर रखो। यार अपना रौला जेड़ा जल्दी जल्दी क्लियर करिए, मैच शुरू करा दिए। मैच रैफ का फैसला भाई जी कहते किसी प्लेयर नूं कसम चुकन की कोई जरूरत नहीं, जो नपैर ने कहना जाना होना होई आ, मन्नी नपैर दी जानी आ। हाँ जी अगे भी कई दिन पैरों के फैसले ते फाइनल होया और नबील बंदेशा आओ पॉइंट जोड़दा होया अपने खाते। आओ नंबर कहने नबील बंदेशा कहने जोड़ गया है पैंदी रेड़े और रातां नूं सौंदे जिन्होंने दिने अग लाउणियां डरदे नहीं हो, जिन्होंने दुनिया डराउणियां अखां उत्ते बंद पट्टियां ताके सूई वाले नक्के जो नगाउने पैंदे आ। आओ चंगे दिन जिंदगी च नहीं आउंदे ये ते लियाउने पैंदे आ। आओ लग गया बसवेड़े ना कहने यार इहदा प्यार भी बना रहा है, इस लुकनैन डोगर ये शाने डोगर का कहते बड़ा वीर आ, पर नंबर कहते ऐ सनक साई ने जोड़िया अपनी टीम लई पैंदी रेड बंदे भाई। आओ वे कहते कबड्डी कहते अमजद हरल दी है आप पाकिस्तान आर्मी दे नाल तल्लक है। आओ लगा मुंडा अगे बढ़ के आ मियां मुकद्दस है आ सिद्धूपुरी दे शागिर्द मुंडा और पॉइंट अमजद हरल दे खाते और फानमान ने जड़ दे शागिर्द दे खाते अजाज दे खाते अजाज दे शागिर्द दे खाते। आओ पैंदी रेड कहते आओ आ गया कहते आओ रेड के दौरान चांद की कबड्डी पै गई है। साडे रेफरी जेडे उन्होंने फैसला दा है वो टल होना है, ये आपां नोट कर लिए। सो किसी भी खिडारी जेड़ा है रेफरी दे फैसले ते सो आपां बहस नहीं करनी। आओ हसैन राजा राजा दे राणा चांदे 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 और शबाज अली बंदे शेदा चेला अज जफा 28 विच ला गया पहला जफा। आओ ला गया या नंबर आओ कहते हफज़ैन राजे ने जोड़िया अपनी टीम ली पैंदी रेड़े ते बोल आशर दे। चल भी कबड्डी केड़ा मुंडा पाएगा उधरले पासे कबड्डी कहंदे उमर खताब पिरकदी है आ कहंदे पिंड मुड़दा 26 जी पे है आ लेंदे पंजाब दी धरती दा इधर आ गया अपना नाम ले आजिए। आओ वे कहंदे आओ कबड्डी बड़ वास्ते उमर खताब पिर गया उधरले पासे आ राणा मैरी है आ मियां मुकद्दस है आओ लगा मुंडा 2 नंबर तो पर पॉइंट आ जोड़दा होया अपना खताब पिर के अपने खाते जी दानिश भरा जी। आओ नंबर कहते सिर दा जोड़िया है थोड़े बाहर देखने वाले भरा है हारस गुजर जी कहते जे चाहते हो अगला कप भी असी तगड़ा कराइए फिर थोड़ा जिहा थोड़ा दावत भी चाहिए थोड़ा जिहा पिछे होइए ग्राउंड तो। आ पैंदी रेड़े ए रणाता ते जानी जट ना होइए टक्करे। मोहसन रियासत दा भरा साडा वीर मोहसन रिजवान काके नाल राबता करे। लो जी कबड्डी कबड्डी पढ़ वास्ते इस समय खेड मैदान दे विच बल्ले बल्ले करांदा होया आओ वेख मुंडा आ कहंदे नबील बंदेशा है आ पॉइंट जोड़दा होया अपने खाते सो लखां जा पॉइंट जोड़दा होया सो बड़ी मेहरबानी शुक्रिया जिंदाबाद। आओ रेड के दे पाउंड आ गया
ਆ ਸੀਜ਼ਨ ਵਿੱਚ ਜਿੰਨੇ ਆ ਧੁੰਮ ਮਚਾਈ ਮਿੱਤਰੋ, ਆਇਆ ਸਿਰਕ ਸਾਈ ਮਿੱਤਰੋ, ਜਿਹਨੇ ਧੁੰਮ ਆ ਸੀਜ਼ਨ 'ਚ ਮਚਾਈ ਮਿੱਤਰੋ, ਇਹ ਸਿਰਕ ਸਾਈ ਹੈ। ਇਹ ਮੁੰਡਾ ਛੋਟੀ ਉਮਰ ਦਾ, ਇਹ ਬਹੁਤ ਚੋਟੀ ਦਾ ਰੇਡਰ ਹੈ, ਇਹ ਮੰਨੇ ਪਰਵਨੇ ਰੇਡਰਾਂ ਦੇ ਵਿੱਚ ਨਾਮ ਆਉਂਦਾ, ਪਰ ਆਇਆ ਕਹਿੰਦੇ ਹਾਫਿਜ਼ ਜ਼ੈਨ ਰਾਜਾ ਨੰਬਰ ਆਹ ਕਿੰਨਾ ਰਾਜਾ ਹੈ। ਆਓ ਵੇਖ ਜੋੜਦਾ ਹੋਇਆ ਆਪਣੇ ਖਾਤੇ ਪੁਆਇੰਟ, ਸੋ ਕਹਿੰਦੇ ਇੱਕ ਹੋਰ ਪੁਆਇੰਟ ਦਾ ਕਰਦਾ ਹੋਇਆ ਵਾਧਾ, ਸੇ ਸਮੇਂ ਪੱਲੇ ਪੱਲੇ ਹੁੰਦੀ ਹੋਈ। ਆਓ ਵੇ ਕਹਿੰਦੇ ਕਬੱਡੀ ਪੈ ਗਈ ਅਮਜਦ ਹਰਲ ਦੀ, ਚੱਲ ਵੀ ਮੁੰਡਿਆ ਪਾ ਕਬੱਡੀ, ਉਧਰਲੇ ਪਾਸੇ ਜਾ ਰਿਹਾ, ਚਾਰੇ ਹੀ ਤਿਆਰ ਹੈ। ਆਓ ਲੱਗਾ ਕਹਿੰਦੇ ਕਾਮੀ ਪੱਲੇ ਪੱਲੇ ਗਰਾਊਂਡ ਵਾਲਾ ਰਾਣਾ ਕਾਮੀ, ਪਰ ਪੁਆਇੰਟ ਅਮਜਦ ਹਰਲ ਦੇ ਖਾਤੇ ਜੁੜਦਾ ਹੋਇਆ। ਆ ਪੁਆਇੰਟ ਕਹਿੰਦੇ ਤਾਰਕ ਵਾਲਾ ਜੀ, ਸਫਿਆਨ ਗਿੱਲ 54 ਢੋਟੀਆਂ ਨੇ, ਬਾਬਾ ਫਲ ਵਾਲਾ ਉਹਨਾਂ ਦੀ ਟੀਮ ਦਾ ਨੰਬਰ ਹੋ ਗਿਆ ਹੈ। ਪੈਂਦੀ ਰੇੜੇ ਆ ਰਾਣਾ ਚਾਂਦੇ, ਇਹ ਨਿੱਕੇ ਨਿੱਕੇ ਆਈ ਦੇ ਟਾਈਮ ਵਿੱਚ ਸਿਰਾ ਲਾਈ ਆ ਰਿਹਾ ਹੈ। ਆਇਆ ਜਾਨੀ ਜਾਟੇ, ਇਹ ਮੁੰਡਾ ਜੱਟਾਂ ਦਾ, ਡੱਬੀਆਂ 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 ਹੱਥਾਂ 'ਚ ਖੜਾਏ ਜੱਟ ਨੇ, ਛਾਲਾ ਮਾਰਦੇ ਜੋ ਅੱਜ ਕੱਲ ਵੱਡੀਆਂ। ਆਹ ਨੰਬਰ ਕਹਿੰਦੇ ਜਾਨੀ ਜੱਟ ਨੇ ਜੋੜਿਆ ਆਪਣੀ ਟੀਮ ਲਈ। ਪੈਂਦੀ ਰੇੜੇ ਇਹ ਝੱਜੀ ਕਹਿੰਦਾ ਕਜਨ ਕਬੱਡੀ ਪਾ ਰਿਹਾ, ਉਮਰ ਖਿਤਾਬ ਫਿਰਕੇ ਕਬੱਡੀ ਕਹਿੰਦੇ ਉਮਰ ਖਿਤਾਬ ਲਿਖਦੀ ਹੈ। ਆ ਪੱਲੇ ਪੱਲੇ ਕਰਾਉਂਦਾ ਹੈ, ਆ ਕਹਿੰਦੇ ਪਿੰਡ ਦਾ 26 ਜੀ ਪਿਆ, ਆ ਲੈਂਦਾ ਪੰਜਾਬ ਦੇ ਵਿੱਚ ਕਹਿੰਦਾ ਆ ਟੌਪ ਲੈਵਲ ਦਾ ਰੇਡਰ ਹੈ। ਉਧਰਲੇ ਪਾਸੇ ਮੀਆਂ ਮੁਕੱਦਸ ਲਗਾਈ, ਆ ਸਿੱਧੂਪੁਰੀਏ ਦਾ ਸ਼ਗਿਰਦ ਮੁੰਡਾ ਹੈ, ਪਰ ਪੁਆਇੰਟ ਉਮਰ ਖਿਤਾਬ ਦਾ ਹੋ ਗਿਆ। ਆ ਪੁਆਇੰਟ ਉਮਰ ਖਿਤਾਬ ਲਿਖਦਾ ਹੋ ਗਿਆ। ਆਓ ਆ ਗਿਆ ਰਾਣਾ ਅੱਤਾ, ਅੱਜ ਦੇ ਟਾਈਮ ਵਿੱਚ ਚੱਲਦਾ ਆ ਧੱਕਾ ਮਿੱਤਰੋ। ਆਓ ਰੇਲ ਸਿਰੇ ਦੀ ਪਾਉਂਦਾ ਹੁਣ ਪੰਜਾਬ ਦੇ ਕੱਪਾਂ ਦੇ ਰਾਣਾ ਅੱਤਾ ਮਿੱਤਰੋ। ਫੇਰ ਰਾਣਾ ਅੱਤਾ ਕਹਿੰਦੇ ਕਬੱਡੀ ਕਬੱਡੀ, ਇਮਰਾਨ ਖਰਲੇ, ਹਾਏ ਰੱਬਾ ਮੇਰਿਆ, ਹਾਏ ਰੱਬਾ ਮੇਰਿਆ, ਇਹ ਮੈਨੂੰ ਲੱਗਦਾ ਇਮਰਾਨ ਦੇ ਅੱਜ ਇਹ ਗੱਡਾ ਡਈਆਂ ਦੇ ਕਰਤਾ ਨੰਬਰ ਕਹਿੰਦੇ ਇਮਰਾਨ ਖਰਲੇ ਦਾ ਹੋ ਗਿਆ। ਆਹ ਨੰਬਰ ਕਹਿੰਦੇ 55 ਬੁਰਜ ਵਾਲਾ, ਇੱਕ ਲੱਖਾਂ ਜਿਹਾ ਕਰ ਗਿਆ ਵਾਧਾ। ਪੈਂਦੀ ਰੇੜੇ ਇਹ ਨਬੀਲ ਚੱਲਿਆ ਕਬੱਡੀ ਪਾਉਣ ਨੂੰ, ਚੱਲ ਵੀ ਕਬੱਡੀ ਕਹਿੰਦੇ ਨਬੀਲ ਬੰਦੇ ਛੇਦੀ। ਇਸ ਸਮੇਂ ਖੇਡ ਮੈਦਾਨ ਵਿੱਚ ਬੱਲੇ ਬੱਲੇ ਕਰਾਉਂਦਾ ਹੋਇਆ ਕਿ ਕਹਿੰਦਾ ਹੌਸਲਾ ਬੁਲੰਦ ਸੀਨਾ ਜੋੜਾ ਜੱਟ ਦਾ, ਐਵੇਂ ਨਹੀਂ ਉਹ ਪਿੰਡ ਪਿੰਡ ਰੌਲਾ ਜੱਟ ਦਾ, ਐਵੇਂ ਨਹੀਂ ਉਹ ਪਿੰਡ ਪਿੰਡ ਰੌਲਾ ਜੱਟ ਦਾ। ਇਧਰਲੇ ਪਾਸੇ ਵੇਖ ਆ ਮੁੰਡਾ ਲਗਾਈ ਪੱਲੇ ਪੱਲੇ ਕਰਾਉਣ ਵਾਲਾ, ਪਰ ਪੁਆਇੰਟ ਨਬੀਲ ਬੰਦੇ ਛੇਦੇ ਖਾਤੇ ਜੁੜਦਾ ਹੋਇਆ ਕਿ ਰਾਤੋਂ ਰਾਤ ਦੇ ਨਾਮ ਬਣੇ ਗਵਾਉਣੇ ਪੈਂਦੇ ਪਹਿਲੇ ਸਾਲ ਕੁੜੇ। ਨਬੀਲ ਬੰਦੇ ਸ਼ਾਹ ਲੰਮੀ ਰੇਸ ਦਾ ਘੋੜਾ ਆ, ਤਾਂਯੋ ਮੱਠੀ ਮੱਠੀ ਚਾਲ ਕੁੜੇ। ਵਾਟਰ ਬ੍ਰੇਕ ਤੇ ਵਾਟਰ ਬ੍ਰੇਕ ਦੇ ਸਕੋਰ 12 ਬੋਇਰਿਆ 8 ਚੱਕ ਵਾਲਾ ਕਬੱਡੀ ਕਲੱਬ ਦੇ ਤੇ 5 ਬੋਇਰਿਆ ਮੁਜ਼ੱਫਲ ਬੂਟਾ ਰਾਇਲ ਕਿੰਗ ਕਬੱਡੀ ਕਲੱਬ ਦੇ ਤੇ 12.5 ਆ ਕਹਿੰਦੇ ਵਾਲਾ ਕਬੱਡੀ ਕਲੱਬ ਚੋਰੀ ਸੁਫਿਆਨ ਗਿੱਲ, ਚੋਰੀ ਤਾਰਕ ਵਾਲਾ ਤੇ ਬਾਬਾ ਖਾਲਦ ਵਾਲਾ ਜੀ, ਉਹਨਾਂ ਦੀ ਟੀਮ ਦੇ ਪੁਆਇੰਟ 12.5 ਮੈਚ ਚੋਟੀ ਦਾ। ਔਰ ਲੱਗਦੇ ਹੋਈ ਹੋਰ ਅੱਜ ਬੱਲੇ ਬੱਲੇ ਹੁੰਦੀ ਹੋਈ ਅੱਜ 28 ਚੱਕ ਦੇ ਵਿੱਚ ਚੋਰੀ ਉਮਰ ਗੁੱਜਰ ਗੌਰ ਸੀ ਕਹਿੰਦਾ ਆ ਵੱਡਾ ਕਬੱਡੀ ਕੱਪ ਹੈ। ਸੋ ਲੈਂਦੇ ਪੰਜਾਬ ਦੇ ਵਿੱਚ ਮੰਨਿਆ ਪਰਵੰਨਿਆ ਕਬੱਡੀ ਕੱਪ, ਸੋ ਧੰਨ ਪਾ ਗਿਆ। ਹੁਣ ਕਬੱਡੀ ਕਹਿੰਦੇ ਪੈ ਗਈ ਹੈ, ਆ ਮੁੰਡਾ ਕਹਿੰਦੇ ਬੱਲੇ ਬੱਲੇ ਕਰਾਉਂਦਾ ਹੈ। ਔਰ ਉਧਰਲੇ ਪਾਸੇ ਵੇਖ ਆ ਕਸਾਈ ਪਰਿਵਾਰ ਦਾ ਨੌਜਵਾਨ ਹੈ, ਔਰ ਲੱਗਾ ਸੁਲਕਰ ਨੈਣ ਟੋਕਰੇ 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 ਟੋਕਰੇ। ਆਓ ਵੇਖੇ ਉਹ ਪੁਆਇੰਟ ਕਿਤੇ ਖਾਤੇ ਜੁੜਦਾ ਹੈ, ਇੱਕ ਪਾਸੇ ਕਸਾਈ ਹੈ ਔਰ ਇੱਕ ਪਾਸੇ ਆ ਜ਼ੁਲਕਰ ਨੈਣ ਟੋਕਰ ਹੈ, ਔਰ ਪੁਆਇੰਟ ਹੋ ਗਿਆ ਐਸਨ ਕਸਾਈ ਦੇ ਖਾਤੇ। ਆਓ ਪੁਆਇੰਟ ਕਹਿੰਦੇ ਅਸਰ ਕਸਾਈ ਦਾ ਹੋ ਗਿਆ। ਪੈਂਦੀ ਰੇੜੇ ਆਓ ਚੱਲਿਆ ਅਮਜਦ ਹਰਲ ਕਬੱਡੀ ਪਾਉਣ ਨੂੰ ਖੇਡ ਦੇ ਮੈਦਾਨ ਵਿੱਚ ਰੇਡ ਅਮਜਦ ਦੀ, ਪਰ ਅਮਜਦ ਵੀ ਕਹਿੰਦੇ ਅੱਜ ਕਮਾਲ ਕਰੀ ਆ ਰਿਹਾ। ਆਓ ਦੇਖ ਉਂਗਲ ਮੁੰਡੇ ਦੀ ਖੜੀ ਹੈ, ਆਹ ਮੁੰਡੇ ਦੀ ਉਂਗਲ ਖੜੀ ਹੈ, ਗੁੱਡੀ 28 ਦੇ ਵਿੱਚ ਨਹੀਂ ਪੰਜਾਬ ਦੇ ਕੱਪਾਂ ਦੇ ਚੜੀ ਹੈ। ਪੈਂਦੀ ਰੇਡ ਰਾਣੇ ਅੱਤੇ ਦੀ ਇਬਰਾਰ ਆਹ ਕੁਝ ਨਾ ਕੋਈ ਕਰਨਾ ਪੈਣਾ ਹੈ, ਜਾਂ ਕਹਿ ਜਾਨੀ ਜੱਟ ਨੂੰ ਅੱਜ ਜੱਫੇ ਲਾਉਣੇ ਪੈਣੇ ਹੈ। ਇਹ ਜਾਫੀ 4 ਬੰਦੇ ਪਰਵੰਦੇ ਤਿਆਰ ਹੈ। ਆਓ ਦੇਖਣਾ ਟੱਕਰ ਕਿਹਦੀ ਕਿੰਨਾ ਹੋਣੀ ਹੈ। ਆਓ ਲੱਗ ਗਿਆ ਕਹਿੰਦੇ ਫੇਰੇ, ਇਹ ਟਰਾਈ ਕਹਿੰਦੇ ਤਗੜੀ ਹੋਈ ਹੈ ਤੇ ਨੰਬਰ ਰੈਫਰੀ ਦਾ ਫੈਸਲਾ, ਨੰਬਰ ਰੇਡਰ ਦਾ
ਨੰਬਰ ਅੱਤੇ ਦਾ ਨੰਬਰ ਕਹਿੰਦੇ ਰੇਡਰ ਦਾ। ਸੋ ਬਈ ਰੈਫਰੀ ਦਾ ਫੈਸਲਾ ਮੰਨਿਆ ਜਾਏਗਾ। ਗੱਲ ਅੱਗੇ ਵੀ ਹੋਈ ਹੈ ਕਿ ਨਪੈਰ ਨੇ ਜੋ ਫੈਸਲਾ ਕਰਨਾ ਹੈ ਉਹੀ ਅਟਲ ਹੋਣਾ ਹੈ। ਔਰ ਕਬੱਡੀ ਕਹਿੰਦੇ ਉਮਰ ਖਤਾਬ ਬਿਲਕਦੀ ਹੈ। ਔਰ ਧੰਨਵਾਦ ਕਰਦੇ ਹਾਂ ਜਨਾਬ ਚੌਰੀ ਉਮਰ ਗੁੱਜਰ ਗੌਰ ਸੀ ਜੀ ਤੁਹਾਡਾ ਕਿ ਜੋ ਤੁਸੀਂ ਇਹ 28 ਚੱਕ ਦੇ ਵਿੱਚ ਟੌਪ ਲੈਵਲ ਦਾ ਕਬੱਡੀ ਕੱਪ ਕਰਾਇਆ ਹੈ। ਸੋ ਧੰਨਵਾਦ ਹੈ ਤੁਹਾਡੇ, ਵੱਡਾ ਜਿਗਰਾ ਹੈ, ਸਭ ਵੱਡਾ ਧੰਨਵਾਦ ਹੈ। ਸੋ ਰੱਬ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੁਹਾਨੂੰ USA ਵਾਲਿਓ। ਉਧਰਲੇ ਪਾਸੇ ਆ ਮੀਆਂ ਮੁਕੱਦਸ ਔਰ ਕਹਿੰਦੇ ਉਮਰ ਖਤਾਬ ਮਿਲ ਗਈ ਹੈ। ਆਓ ਬੱਲੇ ਬੱਲੇ ਕਰਾਉਂਦਾ ਹੋਇਆ ਔਰ ਚੋਟੀ ਦਾ ਰੇਡਰ ਹੈ ਔਰ ਚੋਟੀ ਦਾ ਜਾਫੀ ਹੈ। ਆਓ ਵੇਖ ਪੁਆਇੰਟ ਮੀਆਂ ਮੁਕੱਦਸ ਦਾ ਹੋ ਗਿਆ, ਤਾਲੀ ਮਾਰੋ ਯਾਰ। ਆਓ ਨੰਬਰ ਕਿਹਦੇ ਮੀਆਂ ਮੁਕੱਦਸ ਦਾ ਹੋ ਗਿਆ ਹੈ। ਇਹ ਬੱਸ ਤੇ ਕਈਆਂ ਨੇ ਵੇਖੀ ਆ ਪਰ ਬੱਸ ਹੁੰਦੀ ਕਿਵੇਂ ਅੱਜ 28 ਦੇ ਵਿੱਚ ਵੇਖ ਲਓ। ਆਹ ਪੈਂਦੀ ਰੇੜੇ ਆ ਰਾਣਾ ਚਾਂਦ ਕੇ ਰਾਣੇ ਪਰਿਵਾਰ ਦਾ ਬੱਬਰ ਸ਼ੇਰ ਕਬੱਡੀ ਪਾ ਰਿਹਾ ਹੈ। ਰੱਖੀਏ ਯਕੀਨ ਸਦਾ ਰੱਬ ਤੇ, ਗੱਲਾਂ ਨਾ ਕਰੀਏ ਕਦੇ ਵੀ ਵੱਧ ਕੇ। ਰੱਬ ਚਾਹੇ ਤੇ ਗੁੱਡੀ ਅਮਰੀ ਚੜਾ ਸਕਦਾ, ਜੇ ਨਾ ਚਾਵੇ ਤੇ ਚੜੀ ਹੋਈ ਵੀ ਨਾ ਸਕਦਾ। ਆਓ ਨੰਬਰ ਕਿਹਦੇ ਇਬਰਾਰ ਖਰਲੇ 55 ਬੁਰਜ ਵਾਲਾ ਜਿੰਨੇ ਇਸ ਸਾਲ 55 ਬੁਰਜ ਤੇ ਵੀ ਵੱਡਾ ਕੱਪ ਕਰਾ ਕੇ ਰਿਕਾਰਡ ਲਾਇਆ। ਪੈਂਦੀ ਰੇੜੇ ਆ ਕਹਿੰਦੇ ਨਬੀਲ ਬੰਦੇ ਛੇਦੀ ਹੈ। ਉਧਰਲੇ ਪਾਸੇ ਵੇਖੇ ਆ ਕਹਿੰਦੇ ਮੈਰੀ 40 ਵਾਲਾ। ਆਓ ਲੱਗਾ ਮੁੰਡਾ ਮੀਆਂ ਮੁਕੱਦਸ ਪਰ ਪੁਆਇੰਟ ਕਹਿੰਦੇ ਨਬੀਲ ਬੰਦੇਸ਼ੇ ਦੇ ਖਾਤੇ ਜੁੜਦਾ ਹੋਇਆ ਔਰ ਪੁਆਇੰਟ ਨਬੀਲ ਬੰਦੇਸ਼ੇ ਦੇ ਖਾਤੇ ਜੁੜਦਾ ਹੋਇਆ। ਭਾਈ ਥੋੜੇ ਥੋੜੇ ਪਿੱਛੇ ਹੋ ਜਾਓ ਯਾਰ। ਆਓ ਪੈਂਦੀ ਰੇਡ ਕਿਹੜੇ ਅਸਲ ਕਸਾਈ ਕਬੱਡੀ ਪਾ ਰਿਹਾ ਹੈ। ਫਾਈਨਲ ਮੈਚ ਆ ਕਿ ਜਿੱਤ ਦੇ ਨਾ ਫੈਸਲੇ ਅਧੂਰੇ ਰਹਿਣਗੇ। ਫਾਈਨਲ ਮੈਚ ਆ ਮਿੱਤਰੋ, ਪੜਾਕੇ ਪੈਣਗੇ। ਆਓ ਪੈਂਦੀ ਰੇਡ ਕਹਿੰਦੇ ਖੇਡ ਦੇ ਮੈਦਾਨ ਵਿੱਚ ਆਇਆ ਜ਼ੁਲਕਰਨੈਨ ਡੋਗਰੇ ਹੋਇਆ ਮੁਸਗੜੇ ਦਾ ਕਹਿੰਦੇ ਯਾਰ ਹਾਏ ਰੱਬਾ ਮੇਰਿਆ ਬੱਲੇ ਸਿਰਾ। ਆਓ ਕਹਿੰਦੇ ਪੁਆਇੰਟ ਅੰਸ਼ ਕਸਾਈ ਦੇ ਖਾਤੇ। ਇਧਰ ਆ ਰੇਡਰਾ, ਇਧਰ ਆ ਬਾਈ ਜੀ, ਇਧਰ ਆ ਤੇਰਾ ਮਾਨ ਸਨਮਾਨ ਕਰੀਏ। ਇਧਰ ਆ ਰੇਡਰਾ, ਇਧਰ ਆ। ਉਧਰਲੇ ਪਾਸੇ ਚੋਰੀ ਨਾਜ਼ਰ ਕਹਿੰਦਾ ਇਧਰ ਆ ਉਸਤਾਦ ਆਰਫ ਜੀ ਅੱਜ ਬੱਲੇ ਬੱਲੇ ਆ। ਉਧਰਲੇ ਪਾਸੇ ਵੇਖ ਲੱਗਦੇ ਹੋਈ ਔਰ ਆ ਕਹਿੰਦੇ ਮੈਰੀ ਆਓ 40 ਵਾਲਾ ਆ ਟੌਪ ਲੈਵਲ ਦਾ ਯਾਫੀ ਪਰ ਆ ਰੇਡਰ ਵੀ ਕਮਾਲ ਦਾ ਹੈ। ਆ ਰੇਡਰ ਵੀ ਕਮਾਲ ਦਾ ਹੈ। ਸੋ ਭਾਈ ਸਾਡੇ ਕਿ ਕਹਿੰਦੇ ਮਾਣ ਸਨਮਾਨ ਕਰਦੇ ਹੋਏ ਆਓ ਕਹਿੰਦੇ 1000 ਰੁਪਏ ਦੇ ਨਾਲ ਚੋਰੀ ਨਜ਼ਰ ਸੋ ਮਾਣ ਸੇਵਾ ਕਰਦੇ ਹੋਏ ਉਧਰਲੇ ਪਾਸੇ ਤਨਜ ਭਰਾ ਜੀ। ਆਓ ਪੈਂਦੀ ਰੇਡ ਦੇ ਨਾਲ ਅੱਧਾ ਕਬੱਡੀ ਪਾ ਰਿਹਾ ਪਰ ਕਹਿੰਦੇ ਅੱਤੇ ਨੂੰ ਫੜਨਾ ਮਜ਼ਾਕ ਥੋੜੀ ਹੈ। ਆਓ ਤਾਂ ਨਹੀਂ ਫੜਿਆ ਜਾਂਦਾ। ਨੰਬਰ ਕਹਿੰਦੇ ਅੱਤੇ ਨੇ ਚੋਟੀ ਦਾ ਜੋੜਿਆ ਹੈ। ਅੱਜ ਕਹਿੰਦੇ ਟੀਮਾਂ ਦੋਵੇਂ ਸਿਰੇ ਦੀਆਂ ਹੈ। ਇੱਕ ਪਾਸੇ ਮੁਜ਼ੰਮਲ ਬੂਟਾ ਕਬੱਡੀ ਕਲੱਬ ਹੈ। ਸੋ ਵਿਕਾਸ ਬੂਟੇ ਦਾ ਕਹਿੰਦੇ ਵੱਡਾ ਭਰਾ ਨਹੀਂ ਰਿਹਾ ਪਰ ਉਹਦੀਆਂ ਯਾਦਾਂ ਅੱਜ ਵੀ ਗਰਾਊਂਡ ਵਿੱਚ ਆ। ਮੁਜ਼ੰਮਲ ਬੂਟੇ ਵਰਗੇ ਖਿਡਾਰੀ ਨਿਤ ਨਹੀਂ ਮਾਵਾਂ ਜੰਮਦੀਆਂ। ਸੋ ਖਿਡਾਰੀ ਜਿਹੜਾ ਹੈ ਹਮੇਸ਼ਾ ਦੀ ਗਰਾਊਂਡ ਛੱਡ ਕੇ ਜਾਂ ਸਮਾਨ ਦੇ ਤਾਰ ਨਾਲ ਜੁੜ ਗਿਆ ਹੈ। ਇਹਨਾਂ ਖੇਡ ਮੈਦਾਨਾਂ ਨੂੰ ਛੱਡ ਕੇ ਜਾਂ ਸਮਾਨ ਦੇ ਤਾਰ ਨਾਲ ਜੁੜ ਗਿਆ ਮੁਜ਼ੰਮਲ ਬੂਟਾ ਭਰਾ ਸਾਡਾ। ਪੈਂਦੀ ਰੇੜੇ ਤੇ ਬੋਲ ਆਸ਼ਰ ਦੇ। जी बड़ी मेहरबानी शुक्रिया जनाब चौरी उमर गुजर गौर सी के वीरा वर्गे यार ने साडे जिगरे वांग पहाड़ा दे यार खलोते चंगे लगदे यार हमेशा यारां दे। आओ यार खलोते चंगे लगदे यार हमेशा यारां दे। उमर गुजर गौर सी USA एक बड़ा नाम है। हाँ पैंदी रेड खेड दे मैदान विच आओ लग गया कहने अदनान गरेवाल अदनान लग गया फिर मुंडा पर कहने उमर खिताब बिरक भी किसे गल्लों घट नहीं। हाँ नंबर कहने उमर खिताब बिरकदा हो गया है। पैंदी रेड ਐਸਰ ਕਸਾਈ ਕਬੱਡੀ ਪਾ ਰਿਹਾ ਹੈ। ਕਬੱਡੀ ਪਣ ਵਾਸਤੇ ਕਸਾਈ ਪਰਿਵਾਰ ਦਾ ਨੌਜਵਾਨ ਹੈ ਉਸਤਾਦ ਅਰਸ਼ਦ ਜੀ ਅੱਜ ਬੱਲੇ ਬੱਲੇ ਹੈ। ਅੱਜ 28 ਚੱਕ ਵਿੱਚ ਕਹਿੰਦੇ ਆ ਸ਼ੇਰੇ ਜਤਰਾਲ ਨੇ ਵੱਡਾ ਕਬੱਡੀ ਕੱਪ ਕਰਾਇਆ ਹੈ। ਉਹ ਜੇ 28 ਚੱਕ ਭਾਗਾਂ ਵਾਲੀ ਧਰਤੀ ਹੈ। ਉਧਰਲੇ ਪਾਸੇ ਵੇਖ ਲੱਗਾ ਮੁੰਡਾ ਆ ਕਹਿੰਦੇ ਜ਼ੈਨ ਲੱਗਾ ਹੈ ਪਰ ਪੁਆਇੰਟ ਆ ਕਸਾਈ ਦੇ ਖਾਤੇ ਜੁੜਦਾ ਹੋਇਆ ਹੈ। ਆਹ ਨੰਬਰ ਕਹਿੰਦੇ ਕਸਾਈ ਨੇ ਜੋੜਿਆ ਹੈ। ਪੈਂਦੀ ਰੇੜੇ ਆ ਨਬੀਲ ਮਧੇਸ਼ਾ ਕਿਤੇ ਚੱਲਿਆ ਹੈ। ਸਫਿਆਨ ਗਿੱਲ ਕਹਿੰਦਾ ਤੇ ਝੋਟੇ ਜਿੰਨਾ ਮਾਰਿਆ ਸਾਨੂੰ ਇਸ ਰੇਡਰ ਤੇ। ਇਹ ਮੁੰਡਾ ਕਹਿੰਦੇ ਇਹ ਕੰਕਲ ਵਾਲੇ ਕੱਪ ਦਾ ਬੈਸਟ ਹੋਇਆ ਹੈ। ਉੱਥੇ
ਨੇ ਝੋਟਾ 125 ਤੇ 1 ਲੱਖ ਬੈਸਟ ਹੁਣ ਦੇ ਮਿਲਿਆ ਇਹਨੂੰ। ਹਾਂ ਪੈਂਦੀ ਰੇੜੇ, ਹਾਂ ਲੱਗ ਗਿਆ ਮੂਰੇ ਕਹਿੰਦੇ ਫੇਰੇ, ਕਰਦਾ ਟਰਾਈ ਤੱਕ ਪਾਉਣ ਦੀ, ਇਹ ਕਹਿੰਦੇ ਕਰਦੇ ਆ ਟਰਾਈ, ਇਹ ਕਾਮੀ ਹੈ ਮੁੰਡਾ ਕਾਮੀ 10 ਹੋਣਾ, ਇਹ ਵੀ ਸ਼ਾਨ ਬਜਾਜਾਂ ਵਾਲਾ ਕਹਿੰਦੇ ਚੇਲਾ ਆ ਕਾਮੀ ਹੈ। ਆਹ ਨੰਬਰ ਕਰ ਗਿਆ ਵਾਦਾ ਤੇ ਪੈਂਦੀ ਰੇੜੇ। ਇਧਰ ਆ ਕਾਮੀ, ਇਧਰ ਆ ਉਸਤਾਦ ਆਰਫ ਕਹਿੰਦਾ ਇਧਰ ਆ ਤੇਰਾ ਮੁੱਲ ਪਾਈਏ। ਇਧਰ ਆ ਉਧਰਲੇ ਪਾਸੇ ਕਬੱਡੀ ਰਾਣੇ ਅੱਧੇ ਦੀ ਹੈ ਔਰ ਕਹਿੰਦੇ ਆ ਪੁਆਇੰਟ रेडर का ये और पॉइंट रेडर का हो गया है। सोगली कबड्डी बनने वास्ते अब बिल्कुल तैयार पर तैयार है। सब बड़ी मेहरबानी शुक्रिया जनाब चाचा रमजान यूएसए वाले आज बल्ले बल्ले कराते हुए और जनाब बड़ी मेहरबानी शुक्रिया जिंदाबाद। हाँ पैनी रेड करे अमजद कबड्डी पा रहे हैं। आ मुंडा फाइनल मैच में लगातार कबड्डियां पा गए। हाँ लोगों का दिल जिंदा होया पर वो टक्कर के ने हाँ यार राणा मैरी 40 ओए मैरी होई पैया होई नहीं मैरी ने कराई हुई है। ये मैरी कहते 40 वाला ये कहते नहीं मलकदा कहते चेला 1 ਲੱਖਾ जे करके वधिया ते पैनी रेड़े ते बोल वड्डे भरा दे। चल भी कबड्डी बन वास्ते कीते इस समय खेल मैदान दे विच बल्ले बल्ले करांदा होया जनाब बड़ी मेहरबानी शुक्रिया चौरी इफ्तिकार गुजर जी। आ यूएसए वाले कहते अज बल्ले बल्ले होई 28 जग दे विच आओ कहंदे कि साई परिवार दा नौजवान है उधर वे केड़ा टच करदा है आओ लगा ही कहंदे आ कहंदे हाफिज दैन राजा है पर पॉइंट आ कसाई दे खाते जुड़दा आओ पॉइंट कहंदे कसाई दा हो गया है। साडा भरा राणा अली आ मियां मजाहद कहंदे कुवैत वाले दा चेला भी आज बड़ी सेवा कहंदे ग्राउंड विच कर रहा है। पैंदी रेड़े आओ खेड दे मैदान विच या फिच आ रहा है मन्ने परवने तैयार पर तैयार है। ये चोटी दे है पर टक्कर के दे होई है। आओ कामी नाल दे नंबर चाके कहता पॉइंट मेरे खाते है। चोरी अब्दुल सार गिल जी आ वेखो बल्ले बल्ले होंदी होई चोरी हबीब गिल जी आज बल्ले बल्ले है आज लैंदे पंजाब दे विच टॉप लेवल दा कबड्डी कप। आओ कप कहंदे सिर दा है केड़ी टीम ने जितना ते केड़ी ने हारना शक ते रहनी है। आओ कबड्डी कप चोरी उमर गुजरे गोरसी वाले ताके ताके ते पैनी है। आज बल्ले बल्ले होनी है और कबड्डी बन वास्ते नबील बंदे शाह इस समय खेल मैदान में बल्ले बल्ले करांदा होया और पॉइंट जोड़दा होया अपने खाते। आओ पॉइंट हो गया नबील बंदे शे दा और चोरी ताज गुजर जी आज कहंदे आप भागां वाली धरती होई है। आप सभा जी फरूक भाई पॉइंट जेड़े है 8 चक वाला कबड्डी क्लब दे पॉइंट है 20.5 मेंबर बूटा कबड्डी क्लब दे पॉइंट 16 ते 20.5 फरूक फाइनल मैच चल रहा ਇਹ ਕਹਿੰਦੇ 28 ਚੱਕ ਦੇ ਕੱਪ ਦਾ ਫਾਈਨਲ ਖੇਡਿਆ ਜਾ ਰਿਹਾ ਹੈ। ਟੀਮਾਂ ਲਾਈਨ ਅਪ ਹੋਈਏ ਉਸਤਾਦ ਖਾਲਾ ਬੱਦਲ ਜੀ ਟੀਮਾਂ ਆਪਾਂ ਲਾਈਨ ਅਪ ਕਰ ਲਈਏ ਦੋਵੇਂ ਤੇ ਜਿਹੜੇ ਕਿਸੇ ਭਰਾ ਦੀ ਡਿਊਟੀ ਨਹੀਂ ਮਿਹਰਬਾਨੀ ਆਪਾਂ ਗਰਾਊਂਡ 'ਚੋਂ ਬਾਹਰ ਆਈਏ ਟੀਮਾਂ ਆਪਾਂ ਦੋਵੇਂ ਲਾਈਨ ਅਪ ਕਰ ਲਈਏ ਟੀਮਾਂ ਦੋਵੇਂ 20 ਤੇ 16 ਦਾ ਖੇਡਿਆ ਜਾ ਰਿਹਾ ਫਾਈਨਲ ਹੈ। ਟੀਮਾਂ ਦੋਵੇਂ ਆਪਾਂ ਲਾਈਨ ਅਪ ਕਰ ਲਈਏ खेड दे मैदान दे विच ये कहते 2.5 लाख का फाइनल खेडिया जा रहा है। ये 2.5 लाख वाला फाइनल खेडिया जा रहा है 28 चक दे विच ते टीमां आपां लाइन अप दोवें कर लईए। ये कहते ऐन दो चोटी दियां सिरे दियां टीमां दरम्यान ऐन कहते बड़ी टक्कर खेडी जा रही 20-16 का मुकाबला है। पहले हाफ की खेड है एक पासे टीम बाला कबड्डी क्लब 8 चक 5 कराइयां टीमां लाइन अप कर दिए टीमां आपां दोवें लाइन अप कर दिए टीमां दोवें लाइन अप जनाब चौरी उमर गुजर गोरसी यूएसए वाले
ਨਾਲ ਕਹਿੰਦੇ ਸਾਡੇ ਜਨਾਬ ਚੋਰੀ ਉਮਰ ਗੁੱਜਰੇ ਗੋਰਸੀ USA ਵਾਲੇ, ਸੋ ਨਾਲ ਕਹਿੰਦੇ ਸਾਡੇ ਚੋਰੀ ਯੂ ਗੁੱਜਰ ਸਾਹਿਬ ਤੇ ਨਾਲ ਕਹਿੰਦੇ ਜਨਾਬ ਚਾਚਾ ਰਮਜ਼ਾਨ ਗੁੱਜਰ ਜੀ USA ਵਾਲੇ, ਫੁੱਲਾਂ ਦੀਆਂ ਪੱਤੀਆਂ ਦੇ ਕਹਿੰਦੇ ਸੋ ਸਾਡੇ ਮਹਿਮਾਨਾਂ ਦਾ ਪ੍ਰਧਾਨਾਂ ਦਾ ਕਹਿੰਦੇ ਤਾਰਫ ਕਰਾਇਆ ਜਾਣਾ ਹੈ। ਸੋ ਦੋਹਾਂ ਟੀਮਾਂ ਨਾਲ ਹੱਥਬੰਦੀ ਕਰਾਈ ਜਾਣੀ ਹੈ। ਇਹ ਕਹਿੰਦੇ ਚੋਰੀ ਉਮਰ ਗੁੱਜਰ ਗੋਰਸੀ ਤੇ ਨਾਲ ਕਹਿੰਦੇ ਆਰਐਸ ਗੁੱਜਰ ਆ, ਇਹ ਸਾਡੇ ਪ੍ਰਧਾਨਾਂ ਦਾ ਕਹਿੰਦੇ ਗੁਲਾਬ ਦੀਆਂ ਪੱਤੀਆਂ ਦੇ ਨਾਲ ਵੱਡਾ ਕਹਿੰਦੇ ਇਸਤਕਬਾਲ ਕੀਤਾ ਜਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ। ਇਹ ਅੱਜ ਦਾ ਕੱਪ ਕਹਿੰਦੇ ਚੋਰੀ ਉਮਰ ਗੁੱਜਰ ਗੋਰਸੀ USA ਵਾਲੇ, ਉਹਨਾਂ ਦਾ ਬਹੁਤ ਵੱਡਾ ਰੋਲ ਹੈ ਅੱਜ ਦਾ ਕਬੱਡੀ ਕੱਪ ਕਰਾਉਣ ਦੇ ਵਿੱਚ। ਇਹ USA ਵਾਲੇ ਗੁੱਜਰ ਸੋ ਸਾਡੇ ਪ੍ਰਧਾਨ ਸੋ ਇਹਨਾਂ ਦਾ ਅੱਜ ਦੇ ਕਬੱਡੀ ਕੱਪ ਕਰਾਉਣ ਦੇ ਵਿੱਚ ਬਹੁਤ ਬਹੁਤ ਵੱਡਾ ਰੋਲ ਹੈ। ਇਹ ਸਾਡੇ ਪ੍ਰਧਾਨ ਆ ਜਨਾਬ ਚੋਰੀ ਉਮਰ ਗੁੱਜਰ ਗੋਰਸੀ, ਨਾਲ ਕਹਿੰਦੇ ਹਾਰਸ ਗੁੱਜਰ ਆ। ਇਹ ਕਹਿੰਦੇ ਮਹਾਨ ਕੱਪ ਆ, ਮਹਾਨ ਕਬੱਡੀ ਦਾ ਕੱਪ ਜਿਹੜਾ ਅੱਜ ਕਰਾਇਆ ਜਾ ਰਿਹਾ 28 ਚੱਕ ਦੇ ਵਿੱਚ, ਚਿਤਰਾਲ ਕਬੱਡੀ ਕੱਪ 28 ਚੱਕ। ਇਹ ਕਹਿੰਦੇ ਗੁੱਜਰ ਭਰਾ ਇੱਕ ਹੋ ਕੇ ਅੱਜ ਦਾ ਜਿਹੜਾ ਵੱਡਾ ਕਬੱਡੀ ਕੱਪ ਕਹਿੰਦੇ 28 ਚੱਕ ਦੇ ਵਿੱਚ ਕਰਾ ਰਹੇ ਆ ਜਨਾਬ ਚੋਰੀ ਉਮਰ ਗੁੱਜਰ ਗੋਰਸੀ, ਨਾਲ ਕਹਿੰਦੇ ਹਾਰਸ ਗੁੱਜਰ ਆ। ਇਹ ਕਹਿੰਦੇ ਸਾਡੇ ਪ੍ਰਧਾਨ ਆ ਅੱਜ ਦੇ ਇਸ ਕਬੱਡੀ ਕੱਪ ਦੇ। ਟੀਮਾਂ ਲਾਈਨ ਅਪ ਉਮਰ ਗੁੱਜਰ ਉਮਰ ਗੁੱਜਰ ਜੀ, ਨਾਲ ਕਹਿੰਦੇ ਹਾਰਸ ਗੁੱਜਰ ਆ, ਅਲਮਾਸ ਗੁੱਜਰ ਆ। ਟੀਮਾਂ ਲਾਈਨ ਅਪ ਹੋ ਜੀਏ ਦੋਵੇਂ ਆਪਾਂ ਟੀਮਾਂ ਆਪਾਂ ਦੋਵੇਂ ਲਾਈਨ ਅਪ ਕਰ ਲਈਏ। ਇਹ ਕਹਿੰਦੇ ਫਾਈਨਲ ਖੇਡਿਆ ਜਾ ਰਿਹਾ ਆ 28 ਚੱਕ ਦੇ ਵੱਡੇ ਕਬੱਡੀ ਕੱਪ ਦਾ। ਟੀਮਾਂ ਆਪਾਂ ਲਾਈਨ ਅਪ ਕਰ ਲਈਏ, ਟੀਮਾਂ ਦੋਵੇਂ ਆਪਾਂ ਲਾਈਨ ਅਪ ਕਰ ਲਈਏ। ਹਾਰਸ ਗੁੱਜਰ ਯਾਰ ਮਹਿਮਾਨਾਂ ਨੂੰ ਆਪਾਂ ਅੱਗੇ ਗਰਾਊਂਡ 'ਚ ਲੈ ਜਾਈਏ। ਟੀਮਾਂ ਆਪਾਂ ਦੋਵੇਂ ਲਾਈਨ ਅਪ ਹੋ ਜੀਏ। ਟੀਮਾਂ ਇਹ ਕਹਿੰਦੇ ਸਾਡੇ ਪ੍ਰਧਾਨ ਆ ਜਨਾਬ ਚੌਰੀ ਉਮਰ ਗੁੱਜਰ ਗੋਰਸੀ, ਨਾਲ ਕਹਿੰਦੇ ਹਾਰਸ ਗੁੱਜਰ। ਇਹ ਕਹਿੰਦੇ ਗੁੱਜਰ ਪਰਿਵਾਰ ਦੇ ਬੱਬਰ ਸ਼ੇਰ। ਇਹ ਕਹਿੰਦੇ ਵੱਡਾ ਕਬੱਡੀ ਕੱਪ ਕਰਾ ਰਹੇ ਨੇ ਅੱਜ, ਇਹਦਾ ਫਾਈਨਲ ਖੇਡਿਆ ਜਾ ਰਿਹਾ ਦੋ ਚੋਟੀ ਦੀਆਂ ਸਿਰੇ ਦੀਆਂ ਟੀਮਾਂ ਦੇ ਵਿਚਕਾਰ। ਵਾਲਾ ਕਬੱਡੀ ਕਲੱਬ 8 ਚੱਕ 5 ਕਰਾਈਆਂ ਤੇ ਨਾਲ ਕਹਿੰਦੇ ਮੁਜ਼ੱਫਲ ਬੂਟਾ ਰਾਇਲ ਕਿੰਗ ਕਬੱਡੀ ਕਲੱਬ। ਕਾਕਾ ਜੀ ਇੱਧਰ ਆ ਜਾਈਏ ਆਪਾਂ, ਰਜ਼ਵਾਨ ਕਾਕਾ ਆਪਾਂ ਇੱਧਰ ਆ ਜਾਈਏ। ਬਾਈ ਜਵੇਦ ਬਾਟ ਸਾਊਂਡ ਸਿਸਟਮ ਵਾਲੇ, ਇਹਨਾਂ ਦੀ ਕਹਿੰਦੇ ਅੱਜ ਸਾਊਂਡ ਲੱਗੀ ਹੋਈ ਹੈ, ਬਹੁਤ ਵਧੀਆ ਆਵਾਜ਼ ਹੈ। ਐਨ ਕਹਿੰਦੇ ਜਵੇਦ ਬਾਟ ਸਾਊਂਡ ਸਿਸਟਮ ਦੀ ਆਵਾਜ਼ 28 ਚੱਕ ਦੀਆਂ ਗਲੀਆਂ 'ਚ ਅੱਜ ਠਾੜ ਗੂੰਜਦੀ ਹੈ। ਇਹ ਕਹਿੰਦੇ ਬਾਟ ਸਾਊਂਡ ਸਿਸਟਮ ਲੱਗਾ ਹੋਇਆ ਹੈ। ਆ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਨੋਟਾਂ ਦੀ ਬਰਸਾਤ ਕੀਤੀ ਜਾ ਰਹੀ ਹੈ। ਚੋਰੀ ਹਾਰਿਸ ਗੁੱਜਰ, ਚੋਰੀ ਉਮਰ ਗੁੱਜਰ ਸਾਡੇ ਪ੍ਰਧਾਨਾਂ ਦਾ ਕਹਿੰਦੇ ਜਾਣ ਪਹਿਚਾਣ ਇੰਟਰੋਡਕਸ਼ਨ ਜਿਹੜੀ ਖੇਡ ਦੇ ਮੈਦਾਨ ਦੇ ਵਿੱਚ ਦੋਵਾਂ ਟੀਮਾਂ ਦੇ ਨਾਲ ਕਰਾਈ ਜਾ ਰਹੀ ਹੈ। ਜਦੋਂ ਸਾਡੇ ਪ੍ਰਧਾਨ ਨੇ ਅੱਜ ਦੇ ਇਸ ਕਬੱਡੀ ਕੱਪ ਦੇ ਜਨਾਬ ਚੋਰੀ ਉਮਰ ਗੁੱਜਰ ਗੋਰਸੀ, ਨਾਲ ਕਹਿੰਦੇ ਹਾਰਿਸ ਗੁੱਜਰ ਜੀ। ਇਹ ਕਹਿੰਦੇ ਗੁੱਜਰ ਪਰਿਵਾਰ ਦੇ ਬੱਬਰ ਸ਼ੇਰ ਹੈ, ਜਿਨ੍ਹਾਂ ਵੱਲੋਂ ਅੱਜ ਵੱਡਾ ਕਬੱਡੀ ਕੱਪ ਕਹਿੰਦੇ 28 ਚੱਕ ਦੇ ਵਿੱਚ ਕਰਾਇਆ ਗਿਆ ਹੈ। ਲੈਂਦੇ ਪੰਜਾਬ ਦੇ ਕਹਿੰਦੇ ਵੱਡੇ ਮੱਲ ਸੱਦੇ ਆ, ਲੈਂਦੇ ਪੰਜਾਬ ਦੀ ਕਬੱਡੀ ਦੀ ਕਰੀਮ ਜਿਹੜੀ ਅੱਜ ਕਹਿੰਦੇ 28 ਚੱਕ ਦੇ ਵਿੱਚ ਇਕੱਠੀ ਹੋਈ ਹੈ। ਇਹ ਕਹਿੰਦੇ ਚੋਰੀ ਉਮਰ ਗੁੱਜਰ ਗੋਰਸੀ, ਨਾਲ ਕਹਿੰਦੇ ਹਾਰਿਸ ਗੁੱਜਰ ਜੀ, ਉਹਨਾਂ ਦੇ ਸਾਥ ਦੇ ਨਾਲ ਅੱਜ ਵੱਡਾ ਕਬੱਡੀ ਕੱਪ ਕਹਿੰਦੇ 28 ਚੱਕ ਦੇ ਵਿੱਚ ਕਰਾਇਆ ਗਿਆ ਹੈ। ਔਰ ਕਹਿੰਦੇ ਦੁਨੀਆ ਵੱਖ ਪਿੰਡਾਂ ਦੇ ਵਿੱਚੋਂ ਆਈ ਹੈ, ਔਰ ਕਹਿੰਦੇ ਬੱਲੇ ਹੋਈ ਹੈ। ਔਰ ਜਨਾਬ ਮੀਆਂ ਸਾਮਾ ਦਵਾਈ ਵਾਲਾ ਸਾਡਾ ਯਾਰ ਏ, ਮੀਆਂ ਸਾਮਾ ਦਵਾਈ ਵਾਲਿਆ ਆ ਬੱਲੇ ਹੁੰਦੀ ਹੈ। ਆ ਕਹਿੰਦੇ ਚੋਰੀ ਉਮਰ ਗੁੱਜਰ ਗੋਰਸੀ ਵਾਲੇ ਦਾ ਕੱਪ ਹੈ,
ਆ ਕਹਿੰਦੇ USA ਦੇ ਕੱਪ ਹੈ, ਆ ਕਹਿੰਦੇ ਉਸਤਾਦ ਅਯੂਬ ਗੁਜਰ ਦਾ ਕਹਿੰਦੇ ਕੱਪ ਹੈ, ਆ ਕਹਿੰਦੇ ਬੱਲੇ ਬੱਲੇ ਹੁੰਦੀ ਹੋਈ, ਆ ਕਹਿੰਦੇ ਉਸਤਾਦ ਤਾਜ ਗੁਜਰ ਦਾ ਕੱਪ ਹੈ, ਆ ਕਹਿੰਦੇ ਬੱਲੇ ਬੱਲੇ ਹੋਈ, ਆ ਕਹਿੰਦੇ ਚੌਰੀ ਹਾਰਿਸ ਗੁਜਰ ਦਾ ਕੱਪ ਹੈ, ਆ ਬੱਲੇ ਬੱਲੇ ਕਰਾਉਂਦਾ ਹੋਇਆ ਜੋ ਡਾਲਰਾਂ ਦੇ ਵਿੱਚ ਮਾਣ ਸਨਮਾਨ ਕਰਦਾ ਹੈ, ਔਰ USA ਤੋਂ ਕਹਿੰਦੇ ਆ ਡਾਲਰਾਂ ਦੇ ਵਿੱਚ ਮਾਣ ਸਨਮਾਨ ਕਰਦਾ ਹੈ ਸਾਡਾ ਵੀਰ ਉਮਰ ਗੁਜਰ ਗੋਰਸੀ ਔਰ ਪਿਆਰ ਮੁਹੱਬਤ ਪ੍ਰੀਤ ਦਾ ਸਤਿਕਾਰ ਦਾ ਜੀ ਹੋਊਗਾ। ਉਸਤਾਦ ਖਾਲਾ ਬਦਲ ਜੀ ਸਾਰਾ ਕੁਝ ਹੋਊਗਾ, ਸਾਰਾ ਕੁਝ ਹੋਊਗਾ ਉਸਤਾਦ ਜੀ। ਜੀ ਬੜੀ ਮਿਹਰਬਾਨੀ, ਸ਼ੁਕਰੀਆ ਭਾਈ ਜੀ। ਯਾਰ ਆਪਾਂ ਗਰਾਊਂਡ ਕਲੀਅਰ ਕਰ ਦਈਏ, ਗਰਾਊਂਡ ਆਪਾਂ ਕਲੀਅਰ ਕਰ ਦਈਏ। ਗਰਾਊਂਡ ਇਹ ਫਾਈਨਲ ਖੇਡਿਆ ਜਾ ਰਿਹਾ ਅੱਜ ਦੇ ਇਸ ਵੱਡੇ ਕਬੱਡੀ ਕੱਪ ਦਾ ਗਰਾਊਂਡ। ਆਹ ਗਰਾਊਂਡ ਕਲੀਅਰ ਕਰ ਦਈਏ। ਸੋ ਜਨਾਬ ਸਾਡੇ ਚੋਰੀ ਉਮਰ ਗੁੱਜਰ ਗੋਰਸੀ USA ਵਾਲੇ, ਚੋਰੀ ਅਯੂਬ ਗੁੱਜਰ, ਚੋਰੀ ਮੰਜ਼ਰ ਗੁੱਜਰ, ਚੋਰੀ ਚਾਚਾ ਰਮਜ਼ਾਨ ਗੁੱਜਰ USA ਵਾਲੇ, ਬਹੁਤ ਬਹੁਤ ਵੱਡਾ ਧੰਨਵਾਦ ਹੈ। ਚੋਰੀ ਉਮਰ ਗੁੱਜਰ ਗੋਰਸੀ USA ਵਾਲੇ ਇੱਕ ਵੱਡਾ ਨਾਮ ਹੈ। ਸੋ ਸਾਡੇ ਜਿੰਨੇ ਪ੍ਰਧਾਨ ਹੈ ਚਾਚਾ ਰਮਜ਼ਾਨ ਗੁੱਜਰ ਜੀ, ਬਹੁਤ ਬਹੁਤ ਵੱਡਾ ਧੰਨਵਾਦ ਹੈ। ਸੋ ਸਾਰਿਆਂ ਪ੍ਰਧਾਨਾਂ ਦਾ, ਸੋ ਜਿੰਨੇ ਵੀ ਸਾਡੇ ਯਾਰ ਬੇਲੀ ਆਏ ਹੋਏ ਹੈ। ਗਰਾਊਂਡ ਆਪਾਂ ਕਲੀਅਰ ਕਰ ਦਈਏ। ਗਰਾਊਂਡ ਰੇਡ ਖੇਡਦੇ ਮੈਦਾਨ ਵਿੱਚ ਪੈ ਗਈ ਹੈ। ਇਹ ਕਹਿੰਦੇ ਰਾਣੇ ਅੱਤੇ ਦੀ ਪਈ ਹੋ ਰੇਡ ਤੇ ਟੱਕਰ ਕਿਹਦੇ ਨਾਲ ਆ? ਇਹ ਕਹਿੰਦੇ ਜ਼ੈਨ ਰਾਜਾ ਆ, ਪਰ ਨੰਬਰ ਕਹਿੰਦੇ ਰਾਣੇ ਅੱਤੇ ਨੇ ਜੋੜਿਆ ਆ। ਅਗਲੀ ਰੇਡ ਪਾਉਣ ਲਈ ਕਹਿੰਦੇ ਬਰਾਰ ਇਹ ਮੁੰਡਾ ਕਹਿੰਦੇ ਹਰ ਲਿਆ, ਇਹ ਅਮਜਦ ਹਰ ਲਿਆ ਜਿਹਨੇ ਪਾਈ ਹੋ ਰੇਡ। ਮੂਰਿਓ ਕਹਿੰਦੇ ਮੀਆਂ ਮੁਕੱਦਰ 56 ਛੋਟੇ ਘਿਆਲੇ ਵਾਲਾ ਹੋ ਗਿਆ ਮੂਰੇ, ਟੱਕਰ ਸਿਰੇ ਦੀ ਹੈ, ਪਰ ਨੰਬਰ ਕਹਿੰਦੇ ਹਰਲ ਨੇ ਆਪਣੀ ਟੀਮ ਦੇ ਖਾਤੇ ਜੋੜਿਆ ਹੈ। ਅਗਲੀ ਰੇਡ ਐਸਨ ਕਸਾਈ ਆ ਗਿਆ ਹੈ। ਆਹ ਪੈਂਦੀ ਰੇਡ ਕਹਿੰਦੇ ਐਸਨ ਕਸਾਈ ਕਬੱਡੀ ਪਾ ਰਿਹਾ ਹੈ। ਜਾਫੀ ਚਾਰੇ ਬੰਦੇ ਪਰਵਨੇ ਤਿਆਰ ਪਰ ਤਿਆਰ ਹੈ। ਆਹ ਚੋਟੀ ਚੋਟੀ ਦੀ ਹੈ, ਵਿੱਚ ਬਰਾਰ ਖਰਲ ਖੜਾ ਹੈ ਤੇ ਆਹ ਕਹਿੰਦੇ ਟੋਪਰਿਆ ਮੁੰਡਾ ਅੱਜ ਦੇ ਟਾਈਮ ਦਾ ਕਹਿੰਦੇ ਮੁੰਡਾ ਚੋਟੀ ਦਾ ਜਾਫੀ ਹੈ। ਆਹ ਨੰਬਰ ਕਹਿੰਦੇ ਆਹ ਸਿਰ ਦਾ ਜੋੜਿਆ ਮੁੰਡੇ ਨੇ ਆਪਣੀ ਟੀਮ ਲਈ। ਪੈਂਦੀ ਰੇਡ ਆ ਕਹਿੰਦੇ ਝੱਜੀ ਕਹਿੰਦਾ ਕਜਨ ਆ ਗਿਆ ਹੈ, ਕਹਿੰਦੇ ਝੱਜੀ ਹੁਣਾ ਵਾਲਾ ਉਮਰ ਖਿਤਾਬ ਆ ਗਿਆ ਹੈ ਕਿ ਬੱਲੀਏ ਬਣਾਂਗੇ ਝਾਂਜਰ ਤੇਰੀ। ਆਓ ਨਾਲ ਨਾਲ ਤੇਰੇ ਤੁਰਨਾ ਜਾ ਮਿੱਤਰਾਂ ਨੇ ਕੋਕਾ ਬਣਨਾ, ਜਾ ਬਣ ਜਾਣਾ ਸੁਰਮਾ, ਔਰ ਨਹੀਂ ਤੇ ਫਿਰ ਪੱਕੇ ਬਣ ਜਾਗੇ। ਅਸੀਂ ਗਾਨੀ ਦਰੀ ਦੇ ਬਣ ਕੇ ਅੱਜ ਤੈਨੂੰ ਟੱਕਰਾਂਗੇ। ਓਏ ਮੈਰੀ ਕਹਿੰਦਾ ਸੱਜਰੇ ਸ਼ਰੀਕ ਤੇਰੇ ਬਣ ਕੇ ਅੱਜ ਤੈਨੂੰ ਟੱਕਰਾਂਗੇ। ਆਓ ਮੈਰੀ ਕਹਿੰਦੇ ਥਾਪੀਆਂ ਗੁੱਸੇ ਵਿੱਚ ਮਾਰ ਗਿਆ। ਆਓ ਨੰਬਰ ਕਹਿੰਦੇ ਮੈਰੀ ਦਾ ਤੇ ਪੈਂਦੀ ਰੇਡ। ਆਹ ਰੇਡ ਪਾਉਣ ਲਈ ਕਹਿੰਦੇ ਰਾਣਾ ਚਾਂਦ ਹੈ। ਰਾਣੇ ਚਾਂਦ ਦੀ ਪਈ ਹੋ ਰੇਡ ਖੇਡਦੇ ਮੈਦਾਨ ਦੇ ਵਿੱਚ ਪੂਰੇ 4 ਚੋਟੀ ਦੇ ਬੰਦੇ ਪਰ ਬੰਦੇ ਤੇ ਚੌਹਾਨ ਵਿੱਚੋਂ ਟੱਕਰ ਟੱਕਰ ਜਾਨੀ ਜੱਟ ਜਾਨੀ ਜੱਟ ਇਹ ਦਿਲਾਂ ਦਾ ਜਾਨੀ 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 ਤੇ ਚਾਂਦ ਚਾਂਦ ਤੇ ਜਾਨੀ, ਪਰ ਚਾਂਦ ਭੱਜ ਗਿਆ ਹੈ। ਆਓ ਚਾਂਦ ਕਹਿੰਦੇ ਭੱਜਿਆ ਨਹੀਂ, ਇਹ ਜਾਨੀ ਨੇ ਭਜਾ ਦਿੱਤਾ ਹੈ। ਆਓ ਨੰਬਰ ਕਹਿੰਦੇ ਰਾਣੇ ਚਾਂਦ ਨੇ ਜੋੜਿਆ ਆਪਣੀ ਟੀਮ ਲਈ। ਪੈਂਦੀ ਰੇਡ ਨਬੀਲ ਮਧੇਸ਼ਾ ਕਬੱਡੀ ਪਾ ਰਿਹਾ ਹੈ। ਇਹ ਸੁਫਿਆਨ ਗਿੱਲ ਕਹਿੰਦਾ ਝੋਟੇ ਜਿੰਨਾ ਮਾਣਿਆ ਆ ਰੇਡਰ ਦੇ, ਇਹ ਕਹਿੰਦੇ ਬਾਬਾ ਖਲ ਵਾਲਾ ਮਾਣ ਕਰਦਾ ਮੁੰਡੇ ਦੀ ਖੇਡ ਤੇ। ਪੈਂਦੀ ਰੇਡ ਆਓ ਲੱਗ ਗਿਆ ਫਿਰ ਕਹਿੰਦੇ ਮੈਰੀ, ਪਰ ਕਹਿੰਦੇ ਨੰਬਰ ਇਹ ਨਬੀਲ ਮਧੇਸ਼ਾ ਕਹਿੰਦੇ ਜੋੜ ਲਾਇਆ। ਪੈਂਦੀ ਰੇਡ ਇਹ ਰਾਣਾ ਅੱਧਾ ਕਬੱਡੀ ਪਾ ਗਿਆ, ਜਿਵੇਂ ਤਾਸ਼ ਵਿੱਚੋਂ ਕਹਿੰਦੇ ਮੇਨ ਮੰਨਿਆ ਜਾਂਦਾ ਯੱਕਾ ਮਿੱਤਰੋ ਸਿਰੇ ਦਾ ਰੇਡਰ ਆ ਪੰਜਾਬ ਵਿੱਚ ਜੰਮਿਆ ਜਿਹਨੂੰ ਕਹਿੰਦੇ ਆ ਰਾਣਾ ਅੱਤਾ ਮਿੱਤਰੋ। ਇਹ ਆ ਰਾਣਾ ਅੱਤਾ ਜਿਹਨੇ ਨੰਬਰ ਚੋਟੀ ਦਾ ਜੋੜਿਆ ਹੈ। ਅਗਲੀ ਰੇਡ ਪਾਉਣ ਲਈ ਕਹਿੰਦੇ ਅਮਜਦ ਹਰ ਲਿਆ, ਅੱਗੇ ਵੱਲ ਵੱਧ ਕੇ ਰੇਡ ਪਾਉਣ ਲਈ ਵੱਧ ਚੁੱਕਿਆ ਖੇਡ ਦੇ ਮੈਦਾਨ ਦੇ ਵਿੱਚ। ਇਹ ਕਹਿੰਦੇ ਇਰਫਾਨ ਮਾਨੇ ਦਾ ਚੇਲਾ ਆਇਆ। ਆਹ ਕੱਪ ਕਹਿੰਦੇ ਗੁੱਜਰਾਂ ਦਾ ਚੱਲ ਰਿਹਾ ਹੈ। ਉਮਰ ਗੁੱਜਰ ਆਹ ਗੋਰਸੀ USA ਵਾਲੇ ਕੱਪ ਕਹਿੰਦੇ ਗੁਜਰਾਂ ਦਾ ਚੱਲਦਾ ਆ। ਇਹ ਕਹਿੰਦੇ ਗੁਜਰਾਂ ਦਾ ਅੱਜ ਤੇ ਗੁੱਜਰ ਹੁੰਦੀ 28
ਦਿਖਾਈ ਚੱਕ ਵਿੱਚ ਅੱਜ ਡਾਲਰ ਚੱਲਦੇ ਆ ਨਾ ਚੱਲਦੇ ਆ ਪਾਉਂਡ ਅੱਜ ਤੇ ਕੱਪ ਗੁਜਰਾਂ ਦਾ ਚੱਲਦਾ ਗੁਜਰਾਂ ਦਾ ਚੱਲਦਾ ਆਓ ਕੱਪ ਕਹਿੰਦੇ ਗੁਜਰਾਂ ਦਾ ਚੱਲਦਾ ਹੈ ਚੋਰੀ ਉਮਰ ਗੁੱਜਰ ਗੋਲਸੀ USA ਵਾਲੇ ਕੱਪ ਉਹਨਾਂ ਦਾ ਪੈਂਦੀ ਰੇਡ ਆ ਐਸਰ ਕਸਾਈ ਕਹਿੰਦੇ ਕਬੱਡੀ ਪਾਉਂਡ ਵਧਿਆ ਹੋਇਆ ਤੇ ਟੱਕਰ ਆ ਕਹਿੰਦੇ ਜੁਲਕਰ ਦਾ ਡੋਗਰ ਨੱਤੀ ਵਾਲਾ ਡੋਗਰ ਕਿ ਸਾਡੀ ਮੁੱਢ ਤੋਂ ਫਿਤਰਤ ਹਾਰ ਦੀਏ ਬੱਜ ਬਰਾਬਰ ਕੱਢਣ ਦੀ ਸਾਡੀ ਰੱਬ ਨੇ ਡਿਊਟੀ ਲਾਈ ਆ ਧੌਣਾ ਤੋਂ ਕਿੱਲੇ ਕੱਢਣ ਦੀ ਆ ਨੰਬਰ ਕਹਿੰਦੇ ਆ ਸਰ ਕਸਾਈ ਮੈਂ ਪਹਿਲੇ ਗੱਲ ਕੀਤੀ ਆ ਟੋਪਰ ਆ ਅੱਜ ਦੇ ਟਾਈਮ ਦਾ ਆ ਪੈਂਦੀ ਰੇਡ ਇਹ ਉਮਰ ਖਿਤਾਬ ਬਿਰਕ ਕਬੱਡੀ ਪਾ ਗਿਆ ਆਓ ਕਹਿੰਦੇ ਉਮਰ ਖਿਤਾਬ ਬਿਰਕ ਦੀ ਰੇਡ ਪੈ ਗਈ ਖੇਡ ਦੇ ਮੈਦਾਨ ਵਿੱਚ ਪਈ ਹੋ ਰੇਡ ਇਹ ਉਮਰ ਖਿਤਾਬ ਬਿਰਕ ਆ ਕਿ ਐਵੇਂ ਇਸ਼ਕ ਨਾ ਕਰਿਆ ਕਰਨੀ ਵੇਖ ਇਸ਼ਕ ਦੇ ਕਾਰੇ ਇਸ ਇਸ਼ਕ ਦੇ ਕਈ ਘਰ ਪੱਟੇ ਕਈਆਂ ਦੇ ਘਰ ਸਾੜੇ ਇਸ਼ਕ ਜਮਾਉਣ ਆਏ ਜਿਹੜੇ ਨੈਣਾ ਦੇ ਵਣਜਾਰੇ ਜੱਟਾਂ ਦੇ ਪੁੱਤ ਜੋਗੀ ਹੋ ਗਏ ਛੱਡ ਕੇ ਤਖਤ ਹਜ਼ਾਰੇ ਆਓ ਜੱਟਾਂ ਦੇ ਪੁੱਤ ਜੋਗੀ ਹੋ ਗਏ ਆਓ ਛੱਡ ਕੇ ਤਖਤ ਹਜ਼ਾਰੇ ਆਇਆ ਕਹਿੰਦੇ ਆਓ ਰਣਾ ਕਾਮੀ ਕਹਿੰਦੇ 10 ਵਾਲਾ ਚੱਕੇ ਆਓ ਮੈਂ ਤੇ ਪਹਿਲੇ ਗੱਲ ਕੀਤੀ ਮੁੰਡੇ ਕੱਬੇ ਤੋਂ ਕੱਬੇ ਐ ਕਾਮੀ ਬੱਸ ਕਰ ਹੁਣ ਤੇ 28 ਦੀਆਂ ਗਲੀਆਂ ਵਿੱਚੋਂ ਵੀ ਤੇਰੀ ਥਾਪੀ ਦੀਆਂ ਆਵਾਜ਼ ਆ ਰਹੀ ਐ ਪੈਂਦੀ ਰੇਡ ਰਾਣੇ ਅੱਤੇ ਦੀ ਤੇ ਬੋਲ ਵੱਡੇ ਬਾਈ ਦੇ ਇਹ ਕਹਿੰਦੇ ਰਾਣਾ ਅੱਤਾ ਆਇਆ ਜਿਹਨੇ ਹੁਣ ਪਾਈ ਹੋ ਰੇਡ ਇਹ ਪਤੰਦਰ ਕਹਿੰਦੇ ਡਾਕਟਰਾਂ ਦੀ ਲਿਖਾਈ ਅਰਗੂ ਜਾਫੀਆਂ ਨੂੰ ਸਮਝ ਨਹੀਂ ਆਈ ਇਹਦੀ ਕਹਿੰਦੇ ਡਾਕਟਰਾਂ ਦੀ ਲਿਖਾਈ ਅਰਗੂ ਜਾਫੀਆਂ ਨੂੰ ਸਮਝ ਨਹੀਂ ਆਈ ਰੈਨ ਰਾਜਾ ਤੇ ਅੱਤਾ ਤੇ ਰਾਜਾ ਪਰ ਨੰਬਰ ਕਹਿੰਦੇ ਰਾਣੇ ਅੱਤੇ ਦਾ ਹੋ ਗਿਆ ਆ ਆ ਪੈਂਦੀ ਰੇਡ ਖੇਡ ਦੇ ਮੈਦਾਨ ਵਿੱਚ ਜੀ ਭਾਈ ਜੀ ਬੜੀ ਮਿਹਰਬਾਨੀ ਸ਼ੁਕਰੀਆ ਜ਼ਿੰਦਾਬਾਦ ਅੱਜ ਕਹਿੰਦੇ ਲਹਿੰਦੇ ਪੰਜਾਬ ਦੇ ਵਿੱਚ ਟੌਪ ਲੈਵਲ ਦਾ ਕਬੱਡੀ ਕੱਪ ਅੱਜ ਕਹਿੰਦੇ ਚੋਰੀ ਉਮਰ ਗੁੱਜਰ ਗੌਰ ਸੀ ਅੱਜ ਕਹਿੰਦੇ ਟੌਪ ਲੈਵਲ ਦਾ ਕਬੱਡੀ ਕੱਪ ਕਰਾਇਆ ਅੱਜ ਕਹਿੰਦੇ ਜਿਹੜੇ ਵੱਖ-ਵੱਖ ਪਿੰਡਾਂ ਤੋਂ ਆਏ ਆ ਅੱਜ ਕਹਿੰਦੇ ਵੱਖ-ਵੱਖ ਪਿੰਡਾਂ ਤੋਂ ਆਏ ਆ ਔਰ ਕਹਿੰਦੇ ਅੱਜ ਬੱਲੇ ਕਰਾਈ ਹੈ ਅੱਜ ਕਹਿੰਦੇ ਚੋਰੀ ਉਮਰ ਗੁੱਜਰ ਗੌਰ ਸੀ ਜੀ ਅੱਜ ਕਹਿੰਦੇ ਬੱਲੇ ਕਰਾਉਂਦੇ ਹੋਏ ਆ ਬੜੀ ਧੰਨਵਾਦ ਹੈ ਜਨਾਬ ਚੋਰੀ ਉਮਰ ਗੁੱਜਰ ਗੌਰ ਸੀ ਸੋ ਲਹਿੰਦੇ ਪੰਜਾਬ ਵਾਲੇ ਕਹਿੰਦੇ ਆ USA ਤੋਂ ਆਏ ਆ ਔਰ ਇਸ ਵੱਡੇ ਕਬੱਡੀ ਕੱਪ ਕਰਾਉਣ ਤੇ ਬਹੁਤ ਵੱਡਾ ਹੱਥ ਹੈ ਔਰ ਨਦੀਮ ਗੁੱਜਰ ਜੀ ਅੱਜ ਬੱਲੇ ਹੈ ਔਰ ਜਨਾਬ ਚੋਰੀ ਤਾਜ ਗੁੱਜਰ ਜੀ ਨੰਬਰ ਕਹਿੰਦੇ ਬੱਲੇ ਹੈ ਆਓ ਨੰਬਰ ਕਹਿੰਦੇ ਸਿਰ ਦਾ ਜੋੜਿਆ ਗੁਰਚਰਨ ਹੰਸ UK ਉਹਨਾਂ ਦੀ ਟੀਮ ਨੇ ਕਹਿੰਦੇ ਆਹ ਨੰਬਰ ਕਹਿੰਦੇ ਦਨਾਨ ਗਰੇਵਾਲੇ ਸੋ ਉਹਨਾਂ ਦੇ ਕਹਿੰਦੇ ਟੀਮ ਦਾ ਨੰਬਰ ਹੋ ਗਿਆ ਪੈਂਦੀ ਰੇਡ ਵੱਡੇ ਬਾਈ ਚੱਕ ਮੈਂ ਅੱਗੇ ਕਰਦੇ ਗੱਲ ਆਓ ਵੇ ਕਹਿੰਦੇ ਅਮਜਦ ਹਰਲੇ ਆਓ ਜੱਫੀ ਪਾਈ ਸਾਂਢੂ ਵਾਲੀ ਆਓ ਸਾਂਢੂ ਵਾਲੀ ਜੱਫੀ ਪਾਈ ਹੈ ਔਰ ਪੁਆਇੰਟ ਆਓ ਕਹਿੰਦੇ ਜੋੜਦਾ ਹੋਇਆ ਆਪਣੇ ਖਾਤੇ ਹਾਜੀ ਇਕਬਾਲ ਮੀਮਰ ਜੀ ਬੜੀ ਮਿਹਰਬਾਨੀ ਸ਼ੁਕਰੀਆ ਮੇਰੇ ਵਾਸਤੇ ਢੇਰਾ ਮਾਨ ਸਨਮਾਨ ਪਿਆਰ ਮੁਹੱਬਤ ਪ੍ਰੀਤ ਉਧਰਲੇ ਪਾਸੇ ਕਬੱਡੀ ਗਿਰੀ ਹੈ ਦਾਨਿਸ਼ ਭਰਾ ਜੀ ਆਓ ਪੈਂਦੀ ਰੇਡ ਕਹਿੰਦੇ ਨਾਲੇ ਚਾਂਦ ਦੀ ਕਬੱਡੀ ਪੈ ਗਈ ਹੈ ਯਾਰ ਇੱਥੋਂ ਆਪਾਂ ਥੋੜਾ ਜਿਹਾ ਗਰਾਊਂਡ ਕਲੀਅਰ ਕਰ ਦਈਏ ਪੈਂਦੀ ਰੇਡ ਹਰ ਨੇ ਚਾਂਦ ਦੀ ਕਬੱਡੀ ਪੈ ਗਈ ਹੈ ਆ ਜਾਫੀ ਚ ਆ ਰਿਹਾ ਚੋਰੀ ਉਮਰ ਗੁੱਜਰੇ ਗੋਰਸੀ USA ਵਾਲੇ ਕਹਿੰਦੇ ਜੇ ਕੱਪ ਸਫਲ ਹੋ ਗਿਆ ਤੇ ਉਹਦੇ ਸਾਲ ਨੂੰ ਬੰਦੇ ਦੇ ਬੰਦਾ ਵੱਜਣ ਵਾਲੀ ਗੱਲ ਹੋਊਗੀ ਔਰ ਬੱਲੇ ਹੋਏਗੀ ਔਰ ਉਮਰ ਗੁੱਜਰ ਗੌਰਸੀ ਕਹਿੰਦਾ ਹੁਣ ਵੱਡੇ ਮਾਨ ਸਨਮਾਨ ਹੋਣਗੇ ਉਦੋਂ ਕਹਿੰਦੇ ਗੱਲਾਂ ਹੋਣਗੀਆਂ ਮੋਟਰਸਾਈਕਲ ਮਾਨ ਸਨਮਾਨ ਹੋਣਗੇ ਔਰ ਪੂਰੀ ਬੱਲੇ ਹੋਏਗੀ ਉਧਰ ਕਬੱਡੀ ਕਹਿੰਦੇ ਨਬੀਲ ਬੰਦੇ ਸ਼ੇਦੀ ਹੈ ਉਧਰ ਕਹਿੰਦੇ ਆ ਕਬੱਡੀ ਨਬੀਲ ਬੰਦੇ ਸ਼ੇਦੀ ਹੈ ਔਰ ਮੀਆਂ ਸਾਮਾ ਸੌਦੀ ਵਾਲਿਆ ਆ ਕਬੱਡੀ ਕਹਿੰਦੇ ਆ ਨਬੀਲ ਬੰਦੇ ਸ਼ੇਦੀ ਹੈ ਔਰ ਕਬੱਡੀ ਨਬੀਲ ਬੰਦੇ ਸ਼ੇਦੀ ਆ ਪੈਂਦੀ ਰੇਡ ਖੇਡ ਦੇ ਮੈਦਾਨ ਵਿੱਚ ਆ ਰਾਣਾ ਅੱਤਾ ਕਬੱਡੀ ਪਾ ਰਿਹਾ ਆ ਮੁੰਡਾ ਨਵੇਂ ਰੇਡਰਾਂ ਦੇ ਵਿੱਚ ਕਹਿੰਦੇ ਛਾਇਆ ਹੋਇਆ ਹੈ ਇਹ ਟੌਪ ਤੇ ਆ ਰਿਹਾ ਇਹ ਰਾਣਾ ਅੱਤਾ ਕਹਿੰਦੇ ਨਹੀਂ ਮਲਕ ਪੰਜਾਬ ਪੁਲਿਸ ਵਾਲੇ ਇਹ ਉਹਦਾ ਕਹਿੰਦੇ ਚੇਲਾ ਕਬੱਡੀ ਪਾ ਰਿਹਾ ਜਿਹਨੂੰ ਕਹਿੰਦੇ ਝੋਟੇ ਨਾਲ ਸਨਮਾਨ ਹੋਇਆ ਇਹ ਰਾਣਾ ਅੱਤਾ ਤੇ ਬਰਾਰ ਖਰਲੇ ਪਰ ਨੰਬਰ ਆਓ ਬਰਾਰ ਖਰਲਣਾ ਇਹ ਨੰਬਰ ਆਓ ਜਾਫਲਣ ਦੇ ਖਾਤੇ ਜੁੜਦਾ ਹੋਇਆ
और हाजी इकबाल मींबर इधर आ याफिया इधर आ कर ले इधर साद आरफ कहंदा इधर आ तेरा मुल पाई है कबड्डी दा और कहंदे हाजी इकबाल मींबर कहंदा और जिन्ने जफे लगन ओने मान सन्मान होने ओनी मान सेवा होनी है उधर कहंदे अमजद हर लिया आ पाकिस्तान आर्मी नाल तले गए और पॉइंट जोड़दा होया अपने खाते और अगली रेड केड़ा मुंडा पाएगा चुक मैक दे भरा गल कर ले और रेड पॉली कहते एसन कसाई आ गया खेल के मैदान विच ये कहते सनी गिरेवाल आस्ट्रेलिया ते गुरुचर हंस यूके वाले ओना दा रेडर है इने पहियो रेड ये कहते एसन कसाई है एदी खेड उत्ते दादा गिरेवाल मान करदा है ए आ स्वाद खेड कबड्डी दा ਹੁਣ ਕਬੱਡੀ ਕਹਿੰਦੇ ਆ ਨਬੀਲ ਮੰਦੇਸ਼ੇ ਦੀ ਹੈ ਅੱਜ ਕਹਿੰਦੇ ਰਸਮਾਨ ਕਾਕੇ ਦੀਆਂ ਮਿਹਨਤਾਂ ਰੰਗ ਲਿਆਈਆਂ ਅੱਜ ਕਹਿੰਦੇ ਸਾਦਰ ਛਦਵਰਕ ਦੀਆਂ ਆ ਮਿਹਨਤਾਂ ਰੰਗ ਲਿਆਈਆਂ ਅੱਜ ਸਾਦਾ ਆਰਫ ਦੀਆਂ ਮਿਹਨਤਾਂ ਰੰਗ ਲਿਆਈਆਂ ਜੋ 28 ਚੱਕ ਦੇ ਵਿੱਚ ਉਮਰ ਗੁਜਰ ਗੌਰਸੀ ਦੀ ਬਦੌਲਤ ਆ ਵੱਡਾ ਕਬੱਡੀ ਕੱਪ ਹੋਇਆ ਆ ਵੱਡਾ ਕਬੱਡੀ ਕੱਪ ਹੋਇਆ ਆਓ ਨਬੀਲ ਮੰਦੇਸ਼ਾ ਸਮੇਂ ਖੇਡ ਬਣਾ ਇਹ ਛੇਤੀ ਨਹੀਂ ਫੜਿਆ ਜਾਂਦਾ ਆ ਪੈਂਦੀ ਰੇਡ ਕਿਧਰ ਨੇ ਚਾਂਦੀ ਵਾਟਰ ਬ੍ਰੇਕ ਤੇ ਸੈਫ ਸੰਧੂ ਭਾਜਿਆ ਵਾਟਰ ਬ੍ਰੇਕ ਦੇ ਆਪਾਂ ਸਕੋਰ ਦੱਸ ਦਈਏ ਵਾਟਰ ਬ੍ਰੇਕ भाई जी आवाम अगे ना आवे सो मेहरबानी करके भाई जी आवाम अगे ना आवे साढ़े 30 पॉइंट 8 ਚੱਕ ਮਾਲਾ ਕਬੱਡੀ ਕਲੱਬ ਦੇ 27 ਪॉइंट ਮੇਂਬਰ ਬੂਟਾ ਕਿੰਗ ਕਬੱਡੀ ਕਲੱਬ ਦੇ सताई ते 30.5 फाइनल खेडिया जा रहा कहते 28 ਚੱਕ ਦੇ ਕੱਪ ਦਾ ਇਹ ਕਹਿੰਦੇ 2.5 ਲੱਖ ਵਾਲਾ ਫਾਈਨਲ ਹੈ 2.5 ਲੱਖ ਦਾ ਫਾਈਨਲ ਖੇਡਿਆ ਜਾ ਰਿਹਾ ਹੈ ਇਹ 2.5 ਲੱਖ ਦਾ ਫਾਈਨਲ ਏ ਇਹ ਚੋਰੀ ਉਮਰ ਗੁੱਜਰ ਗੋਰਸੀ ਯੂਐਸਏ ਵਾਲੇ ਉਹਨਾਂ ਦੇ ਕੱਪ ਦਾ ਫਾਈਨਲ ਚੱਲ ਰਿਹਾ ਹੈ ਕੋਈ ਮਜ਼ਾਕ ਥੋੜੀ ਹੈ ਇਹ ਅੱਜ ਕਹਿੰਦੇ ਬਿਨਾ ਚੁੱਲ੍ਹਿਆਂ ਤੋਂ ਭਾਂਬੜ ਮਚ ਰਿਹਾ ਹੈ ਮੈਚ ਔਰ ਰੇਡ ਪਾਉਣ ਨੂੰ ਕਹਿੰਦੇ ਵੱਡੇ ਬਾਈ ਬੁੱਤੀਆਂ ਵਿੱਚ ਕੌਣ ਆ ਜਿਹਦਾ ਦੌਰ ਚੱਲਦਾ ਇਹਦੇ ਟਾਈਮ ਵਿੱਚ ਜਿਹਦਾ ਸਿੱਕਾ ਚੱਲਦਾ ਕਬੱਡੀ ਦੇ ਵਿੱਚ ਇਹ ਕਹਿੰਦੇ ਰਾਣਾ ਅੱਤਾ ਹੈ ਰਾਣੇ ਅੱਤੇ ਦੀ ਪਹਿਰ ਰੇਡ ਖੇਡਦੇ ਮੈਦਾਨ ਵਿੱਚ ਅੱਗੇ ਵੱਧ ਕੇ ਇਹ ਕਹਿੰਦੇ ਰਾਣੇ ਅੱਤੇ ਨੇ ਰੇਡ ਪਾ ਦਿੱਤੀ ਆ ਖੇਡਦੇ ਮੈਦਾਨ ਵਿੱਚ ਮੂਰੇ 4 ਤੇ ਚਾਰੇ ਦੇ ਚਾਰੇ ਤਿਆਰ ਨੇ ਤੇ ਜਹਾਨ ਵਿੱਚੋਂ ਟੱਕਰੇ ਆ ਕਹਿੰਦੇ ਬਰਾਰ ਕਰ ਲੈ ਇਹ ਫਰਿਆਦ ਚੱਠੇ ਹੋਣਾ ਦਾ ਚਹੇਤਾ ਆ ਇਹ ਕਹਿੰਦੇ ਹਾਜੀ ਤਕੀਰ ਗੋਸ਼ੇ ਖਰਲ ਹੋਣਾ ਦਾ ਚਹੇਤਾ ਆ ਜਿਹਨੇ ਜਫਾ ਸਿਰੇ ਦਾ ਲਾਇਆ ਬਰਾਰ ਖਰਲ 55 ਬੁਰਜ ਵਾਲਾ ਨੰਬਰ ਆਪਣੀ ਟੀਮ ਦੇ ਖਾਤੇ ਜੋੜ ਗਿਆ ਆ ਆਹ ਨੰਬਰ ਕਹਿੰਦੇ ਬਰਾਰ ਖਰਲੇ ਆਪਣੀ ਟੀਮ ਲਈ ਜੋੜ ਗਿਆ ਆ ਪੈਂਦੀ ਰੇਡ ਇਹ ਅਮਜਦ ਹਰਲ ਕਬੱਡੀ ਪਾ ਰਿਹਾ ਵੱਡੇ ਬਾਈ ਇਹ ਕਹਿੰਦੇ ਅਮਜਦ ਹਰ ਲਿਆ ਖੇਡ ਦੇ ਮੈਦਾਨ ਵਿੱਚ ਪਾਈ ਹੋ ਰੇਡ ਇਹ ਕਹਿੰਦੇ ਅਰਫਾਨ ਮਾਨੇ ਨੂੰ ਆਪਣਾ ਗੁਰੂ ਮੰਨਦਾ ਹੈ ਇਹ ਅਮਜਦ ਹਰਲੇ ਨੰਬਰ ਆਪਣੀ ਟੀਮ ਦੇ ਖਾਤੇ ਰੇਡ ਪਾਉਣ ਲਈ ਕਹਿੰਦੇ ਐਸਨ ਕਸਾਈ ਆ ਗਿਆ ਹੈ ਇਹ ਕਹਿੰਦੇ ਸਨੀ ਗੇਰੇਵਾਲ ਆਸਟ੍ਰੇਲੀਆ ਵਾਲੇ ਤੇ ਗੁਰੂਚਰਨ ਹੰਸ ਯੂਕੇ ਗੁਰਚਰਨ ਹੰਸ ਯੂਕੇ ਵਾਲੇ ਤੇ ਸਨੀ ਗਰੇਵਾਲ ਆਸਟ੍ਰੇਲੀਆ ਵਾਲੇ ਤੇ ਦਨਾਨ ਗਰੇਵਾਲ ਦਾ ਕਹਿੰਦੇ 76 ਰੇਡਰ ਪਾ ਰਿਹਾ ਕਬੱਡੀ ਆ ਜਾਫੀ ਜਾ ਰਿਹਾ ਮੰਨੇ ਪਰਵਨੇ ਤਿਆਰ ਬਰ ਤਿਆਰ ਹੈ ਅਕਬਾਰ ਮੈਂਬਰ ਜੀ 30 ਵਾਲੇ ਕਹਿੰਦੇ ਜਿੰਨੇ ਜਫੇ ਉਹਨੇ ਮਾਨਦਾਨ ਕੀਤੇ ਹਣੇ ਐ ਆਹ ਨੰਬਰ ਕਹਿੰਦੇ ਅਸਰ ਕਸਾਈ ਦਾ ਵੱਡੇ ਬਾਈ ਚੱਕ ਮੈਚ ਕਿੰਨਾ ਦਾ ਚੱਲ ਰਿਹਾ ਇਹ ਮੈਚ ਕਹਿੰਦੇ ਗੁਜਰਾਂ ਦਾ ਚੱਲਦਾ ਹੈ ਇਹ 2.5 ਲੱਖ ਵਾਲਾ ਫਾਈਨਲ ਖੇਡਿਆ ਜਾ ਰਿਹਾ ਹੈ ਰੇਡ ਪਾਉਣ ਲਈ ਇਹ ਕਹਿੰਦੇ ਨਬੀਲ ਮਧੇਸ਼ਾ ਆ ਅਣਜਾ ਮੁੰਡੇ ਪਿੰਡ ਵਾਲਾ ਇਹ ਕਹਿੰਦੇ ਸੁਫਿਆਨ ਗਿੱਲ ਹੁਣਾਂ ਦਾ ਚਹੇਤਾ ਆ ਜਿਹਨੇ ਪਹਿੋ ਰੇਡ ਜਿਹਨੂੰ ਕਹਿੰਦੇ ਕੰਗ ਕਲਾਂ ਦੇ ਕਬੱਡੀ ਕੱਪ ਦੇ ਸੁੱਖੇ ਮਾਨ ਹੁਣਾਂ ਨੇ ਝੋਟਾ 125 ਦਿੱਤਾ ਆ ਇਹ ਕਹਿੰਦੇ ਨਬੀਲ ਮਧੇਸ਼ਾ ਇਹਦਾ ਸਨਮਾਨ ਕਹਿੰਦੇ 125 ਦੇ ਨਾਲ ਵੱਡੇ ਪੱਧਰ ਤੇ ਕੰਗ ਕਲਾਂ ਦੇ ਕਬੱਡੀ ਕੱਪ ਦੇ ਸੁੱਖੇ ਮਾਨ ਵੱਲੋਂ ਕੀਤਾ ਗਿਆ ਆ ਨੰਬਰ ਨਬੀਲ ਮਧੇਸ਼ਾ ਜੋੜ ਗਿਆ ਆਹ ਨੰਬਰ ਕਹਿੰਦੇ ਨਬੀਲ ਮਧੇਸ਼ਾ ਜੋੜ ਗਿਆ ਪੈਂਦੀ ਰੇਡ ਆਹ ਰਾਣਾ ਕਹਿੰਦੇ ਅੱਤਾ ਕਬੱਡੀ ਪਾ ਰਿਹਾ ਹੈ ਰਾਣੇ ਅੱਤੇ ਦੀ ਰੇਡ ਹੈ ਆਹ ਮੁੰਡਾ ਕਹਿੰਦੇ ਪੰਜਾਬ ਦੇ ਕੱਪਾਂ ਦੇ ਛਾਇਆ ਹੈ ਪਰ ਉਧਰਲੇ ਪਾਸੇ
ਮੈਨੂੰ ਲੱਗਦਾ ਗੱਲ ਟਿਕਾਣੇ ਲੱਗ ਗਈ। ਇਹ ਮੈਨੂੰ ਲੱਗਦਾ ਜਾਨੀ ਜੱਟ ਕਿ ਮੁੰਡਾ ਜੱਟਾਂ ਦਾ ਬੜਾ ਹੀ ਟੁੱਟ ਪੈਣਾ। ਮੈਨੂੰ ਕਹਿੰਦਾ ਆ ਜਾ ਕੌਡੀ ਵਾਡੀ ਖੇਡ ਗਏ। ਆਹ ਜੱਟ ਕਹਿੰਦੇ ਗੇਮ ਚੇਂਜਰ ਆ। ਇੱਕ ਲੱਖਾਂ ਜਿਹਾ ਕਰ ਗਿਆ ਵਾਧਾ ਤੇ ਪੈਂਦੀ ਰੇਡ। ਇਹ ਰੇਡ ਪਾਉਣ ਲਈ ਕਹਿੰਦੇ ਅਮਜਦ ਹਰ ਲਿਆ, ਜਿੰਨੇ ਹੁਣ ਅੱਗੇ ਵੱਧ ਕੇ ਰੇਡ ਖੇਡ ਦੇ ਮੈਦਾਨ ਵਿੱਚ ਪਾ ਦਿੱਤੀ ਹੈ। ਅਮਜਦ ਹਰ ਲਈ ਪਈ ਹੋ ਰੇਡ। ਇਹ ਕਹਿੰਦੇ ਇਰਫਾਨ ਮਾਨੇ ਦਾ ਚੰਡਿਆ ਹੋਇਆ ਚੇਲਾ ਕਿ ਮਾਰ ਕਦੇ ਨਹੀਂ ਖਾਂਦੇ। ਇਰਫਾਨ ਮਾਨੇ ਦੇ ਚੰਡੇ ਚੇਲੇ ਤਾਈਓ ਤਾਂ ਅਮਜਦ ਖਰਲ ਵਰਗੇ ਆਓ ਕਹਿੰਦੇ ਲੁੱਟੀ ਫਿਰਦੇ ਆ। ਇਹ ਕਹਿੰਦੇ ਅਮਜਦ ਹਰਲ ਨੰਬਰ ਚੋਟੀ ਦਾ ਜੋੜ ਗਿਆ ਆਪਣੀ ਟੀਮ ਦੇ ਖਾਤੇ। ਨੰਬਰ ਕਹਿੰਦੇ ਚੋਟੀ ਦਾ ਜੁੜ ਗਿਆ। ਸੋਦਰਲੇ ਪਾਸੇ ਕਬੱਡੀ ਪਾਉਣ ਵਾਸਤੇ ਇੱਕ ਵਾਰੀ ਫੇਰ ਲੈਵਲ ਵੱਧ ਹੋਇਆ। ਆ ਕਹਿੰਦੇ ਰਾਣਾ ਚਾਹਦਿਆ, ਆ ਕਹਿੰਦੇ ਚਾਹਦਿਆ। ਆਓ ਲੱਗੇ ਮੁੰਡਾ ਕੇ ਵੱਧ ਕੇ ਆਓ ਪੱਲੇ ਪੱਲੇ ਕਰੋਦਾ ਹੋਇਆ। ਆ ਪਰ ਗੱਡੀ ਜੀਟੀ ਰੋਡ ਤੇ ਚੜ ਗਈ ਤੇ ਜੜ ਦੇ ਨਾਲ ਸਪੀਟਾ ਫੜ ਗਈ ਔਰ ਪੁਆਇੰਟ ਆ ਰੇਡਰ ਦਾ ਹੋ ਗਿਆ। ਪੁਆਇੰਟ ਰੇਡਰ ਦਾ ਹੋ ਗਿਆ। ਆਓ ਪੁਆਇੰਟ ਕਹਿੰਦੇ ਰਾਣੇ ਚਾਂਦ ਦਾ ਹੋ ਗਿਆ ਆ। ਅਗਲੀ ਰੇਡ ਪਾਉਣ ਲਈ ਆ ਕਹਿੰਦੇ ਉਮਰ ਖਿਤਾਬ ਬਿਰਕ। ਇਹ ਕਹਿੰਦੇ ਬਿਰਕਾਂ ਦੇ ਪੁੱਤ ਦੀ ਪਾਈ ਹੋ ਰੇਡ ਖੇਡਦੇ ਮੈਦਾਨ ਵਿੱਚ ਅੱਗੇ ਬਲ ਵੱਧ ਕੇ ਖੇਡਦੇ ਉਮਰ ਖਿਤਾਬ ਬਿਰਕ ਆ। ਪੂਰੇ 4 ਮੀਏ ਮੁਕੱਦਸ ਵਰਗੇ, ਧਾਨੇ ਵਰਗੇ, ਮਹਿਰੀ ਵਰਗੇ ਤੇ ਕਾਮੀ ਵਰਗੇ ਆ ਟੱਕਰ ਕਹਿੰਦੇ ਮਹਿਰੀ ਦੇ ਨਾਲ। ਪਰ ਨੰਬਰ ਇਹ ਕਹਿੰਦੇ ਉਮਰ ਖਿਤਾਬ ਬਿਰਕ ਨੰਬਰ ਜੋੜ ਗਿਆ ਆਪਣੀ ਟੀਮ ਦੇ ਖਾਤੇ। ਇੱਕ ਚੋਟੀ ਦਾ ਇੱਕ ਸਿਰੇ ਦਾ ਨੰਬਰ ਜੋੜਿਆ ਆ। ਰੇਡ ਪਾਉਣ ਲਈ ਕਹਿੰਦੇ ਰਾਣਾ ਤਾਂ ਆ ਗਿਆ। ਆ ਗਿਆ ਕਹਿੰਦੇ ਆ ਰਾਣਾ ਆ ਗਿਆ। ਆਓ ਆ ਗਿਆ ਕਹਿੰਦੇ ਰਾਜਪੂਤਾਂ ਦਾ ਪੁੱਤ। ਇਸ ਸਮੇਂ ਖੇਡ ਮੈਦਾਨ ਵਿੱਚ ਬੱਲੇ ਬੱਲੇ ਕਰਾਉਂਦਾ ਹੋਇਆ ਔਰ ਚੋਰੀ ਉਮਰ ਗੁਜਰ ਗੌਰ ਸੀ ਜੀ। ਰੱਬ ਨੇ ਛੋਟੀ ਉਮਰੇ ਭਾਗ ਲਾਇਆ ਔਰ ਕਹਿੰਦੇ ਸ਼ਿਮਲੇ ਦੀ ਪੱਗ ਵਾਲੇ ਆ ਔਰ ਰੱਬ ਨੇ ਆ ਕਹਿੰਦੇ ਛੋਟੀ ਉਮਰੇ ਭਾਗ ਲਾਇਆ ਔਰ ਪੁਆਇੰਟ ਜੋੜਦਾ ਹੋਇਆ ਆਪਣੇ ਖਾਤੇ। ਅਗਲੀ ਕਬੱਡੀ ਬਾਈ ਜੀ ਮੈਚ ਅਪ ਹੋ ਗਿਆ ਜੀ। ਬਾਬਾ ਖਾਲਦ ਵਾਲਾ ਬਾਹਾਂ ਦੀਆਂ ਖੜੀਆਂ ਕਰ ਗਿਆ। ਮੈਨੂੰ ਲੱਗਦਾ ਵੀ ਜਿੱਤ ਗਿਆ ਆ ਬਾਬਾ ਖਾਲਦ ਵਾਲਾ। ਬਾਬਾ ਜੀ ਖਾਲਦ ਵਾਲਾ ਸਾਹਿਬ ਦੀ ਟੀਮ ਮੈਨੂੰ ਲੱਗਦਾ ਜੇਤੂ ਬਣ ਗਈ ਹੈ। ਐਨ ਕਹਿੰਦੇ ਬੁੱਲਾਂ ਦੇ ਹਾਸੇ ਨੇ ਇਹ ਬਾਬਾ ਖਾਲਦ ਵਾਲਾ ਆਇਆ। ਵਾਲਾ ਕਬੱਡੀ ਕਲੱਬ 8 ਚੱਕ 5 ਗਰਾਈਆਂ ਔਰ ਚੌਰੀ ਸੁਫਿਆਨ ਗਿੱਲ ਜੀ ਮੁਬਾਰਕਬਾਦ ਆ ਕਿ ਤੁਹਾਡੀ ਟੀਮ ਜਿਹੜੀ ਉਹ ਜੇਤੂ ਬਣੀ ਹੈ। ਔਰ 38 ਪੁਆਇੰਟ ਮੁਜ਼ੱਫਰ ਬੂਟਾ ਰਾਇਲ ਕਿੰਗ ਦੇ ਤੇ ਵਾਲਾ ਕਬੱਡੀ ਕਲੱਬ 8 ਚੱਕ ਦੇ 37 ਪੁਆਇੰਟ ਆ। 37.5 ਕਹਿੰਦੇ ਬਾਬੇ ਖਾਲਦ ਵਾਲੇ ਹੁਣਾਂ ਦੀ ਟੀਮ ਚੌਰੀ ਸੁਫਿਆਨ ਗਿੱਲ ਹੁਣਾਂ ਦੀ, ਤਾਰਕ ਵਾਲੇ ਹੁਣਾਂ ਦੀ, ਆਮਰ ਭੱਟ ਹੁਣਾਂ ਦੀ ਟੀਮ ਜਿਹੜੀ ਉਹ ਚੈਂਪੀਅਨ ਬਣ ਗਈ ਹੈ। ਦੂਜੇ ਬੰਨੇ ਟੀਮ ਕਹਿੰਦੇ ਮੁਜ਼ੱਫਰ ਬੂਟਾ ਰਾਇਲ ਕਿੰਗ ਬਹੁਤ ਵਧੀਆ ਖੇਡੀ ਹੈ। ਟੀਮਾਂ ਆ ਰਹੀਆਂ ਆਪਾਂ ਦੋਵੇਂ ਇਧਰ ਸਟੇਜ ਵਾਲੇ ਪਾਸੇ ਆ ਜਾਈਏ। ਬਾਬਾ ਖਾਲਦ ਵਾਲਾ ਜੀ ਟੀਮ ਆਪਾਂ ਇੱਧਰ ਲੈ ਆਈਏ ਜਲਦ ਤੋਂ ਜਲਦ। ਔਰ ਫਾਰੀ ਗੁੱਜਰ ਜੀ ਆਪਾਂ ਵੀ ਟੀਮ ਇੱਧਰ ਜਲਦ ਤੋਂ ਜਲਦ ਲੈ ਆਈਏ ਸਟੇਜ ਵਾਲੇ ਪਾਸੇ। ਆਪਾਂ ਪ੍ਰਾਈਜ਼ ਦੇ ਲਈਏ ਅੱਜ ਦੇ ਇਸ ਕਬੱਡੀ ਕੱਪ ਦੇ। ਕਹਿੰਦੇ 2.5 ਲੱਖ ਦਾ ਫਾਈਨਲ ਖੇਡਿਆ ਗਿਆ ਹੈ ਅੱਜ ਕਹਿੰਦੇ 28 ਚੱਕ ਦੇ ਕੱਪ ਦਾ। ਸੋ ਟੀਮਾਂ ਆਪਾਂ ਦੋਵੇਂ ਇੱਧਰ ਸਟੇਜ ਵਾਲੇ ਪਾਸੇ ਆ ਜਾਈਏ। ਦੋਵੇਂ ਟੀਮਾਂ ਸਟੇਜ ਦੇ ਪਾਸੇ ਆ ਜਾਈਏ। ਅੱਜ ਕਹਿੰਦੇ 2.5 ਲੱਖ ਵਾਲੇ ਆ ਫਾਈਨਲ ਖੇਡਿਆ ਗਿਆ। ਕਹਿੰਦੇ ਚੌਰੀ ਉਮਰ ਗੁੱਜਰ ਗੌਰ ਸ੍ਰੀ ਤਰਫੋਂ ਕਹਿੰਦੇ ਔਰ ਕਹਿੰਦੇ ਦੀਮਾ ਗੁੱਜਰ ਜੀ ਅੱਜ 28 ਚੱਕ ਦੇ ਵਿੱਚ ਬੱਲੇ ਬੱਲੇ ਹੋਈ ਹੈ। ਔਰ ਚੋਰੀ ਹਾਰਿਸ ਗੁੱਜਰ ਜੀ ਅੱਜ ਰੱਬ ਨੇ ਕਹਿੰਦੇ ਭਾਗ ਲਾਇਆ 28 ਨੂੰ। ਉਸਤਾਦ ਆਰਫ ਜੀ ਅੱਜ ਭਾਗ ਲੱਗਿਆ 28 ਨੂੰ। ਉਸਤਾਦ ਅਰਸ਼ਦ ਵਿਰਕ ਜੀ ਅੱਜ ਭਾਗ ਲੱਗਿਆ 28 ਨੂੰ। ਬੜੀ ਮਿਹਰਬਾਨੀ ਸ਼ੁਕਰੀਆ ਜਿੰਨੇ ਵੀ ਸੱਜਣ ਮਿੱਤਰ ਆਏ ਹੈ। ਜਨਾਬ ਚਾਚਾ ਰਮਜ਼ਾਨ ਜੀ ਅੱਜ ਕਹਿੰਦੇ USA ਦੇ ਵਿੱਚ ਧੁੰਮਾਂ ਪੀਆਂ ਆ ਕਿ ਜੇ 28 ਚੱਕ ਦੇ ਵਿੱਚ ਕੱਪ ਹੋਇਆ ਹੈ ਇਹ ਬਾਹਰ ਦੇ ਮੁਲਕਾਂ ਦੇ ਵਿੱਚ ਵੀ ਲਾਈਵ ਵਿਖਾਇਆ ਗਿਆ ਹੈ। ਪੰਜਾਬੀ ਲਹਿਰ ਸਾਡਾ ਵੀਰ ਸਿਕੰਦਰ ਹੈ ਸੋ ਬੱਲੇ ਬੱਲੇ ਕਰਾਉਂਦਾ ਹੋਇਆ ਹੈ। ਫਾਈਨਲ ਸਿਰੇ ਦਾ ਖੇਡਿਆ ਗਿਆ, ਚੋਟੀ ਦਾ ਖੇਡਿਆ ਗਿਆ। ਕੱਪ ਕਹਿੰਦੇ 28 ਚੱਕ ਵਾਲਾ ਸਫਲ ਹੈ ਆਰਸ ਗੁੱਜਰ ਹੁਣਾਂ ਦਾ। ਚੌਰੀ ਉਮਰ ਗੁੱਜਰ ਗੌਰ ਸੀ ਜਿਨ੍ਹਾਂ ਦਾ ਕੱਪ ਕਹਿੰਦੇ ਸਫਲ ਹੈ। ਐਨ ਕਹਿੰਦੇ ਵੱਡਾ ਕਬੱਡੀ ਕੱਪ ਹੋਇਆ, ਕੱਪ ਸਫਲ ਹੈ। ਐਨ ਕਹਿੰਦੇ ਭਰਾਵਾਂ ਦੀ ਮਿਹਨਤ ਹੈ। ਇਹ ਕਹਿੰਦੇ ਪਿਛਲੇ 15-20 ਦਿਨਾਂ ਤੋਂ ਲੱਗੇ ਹੋਏ ਸੀ। ਇਹਨਾਂ ਨੇ ਪਾਣੀ ਦੀ ਘੁੱਟ ਤੱਕ ਨਹੀਂ ਪੀਤੀ ਵੀ ਸਾਡਾ ਕੱਪ ਸਫਲ ਹੋ ਜੇ, ਪਰ ਕੱਪ ਸਫਲ ਹੈ। ਚੌਰੀ ਉਮਰ ਗੁੱਜਰ ਗੌਰ ਸੀ ਤੇ ਨਾਲ ਕਹਿੰਦੇ ਹਾਰਿਸ ਗੁੱਜਰ ਜੀ ਹੈ ਜਿਨ੍ਹਾਂ ਦਾ ਕੱਪ ਸਫਲ ਹੈ।
ਔਰ ਬਾਈ ਜੀ ਇੱਕ ਬੇਨਤੀ ਹੈ, ਜਾਂਦਿਆਂ ਜਾਂਦਿਆਂ ਭਾਈ ਆਪਣੀ ਆਪਣੀ ਮੋਟਰਸਾਈਕਲ ਲੈ ਕੇ ਜਾਣੀ ਹੈ, ਕਿਸੇ ਬੰਦੇ ਨੇ ਕਿਸੇ ਹੋਰ ਦੀ ਮੋਟਰਸਾਈਕਲ ਨਹੀਂ ਲੈ ਕੇ ਜਾਣੀ। ਮਿਹਰਬਾਨੀ ਹੈ ਇਸ ਗੱਲ ਦਾ ਧਿਆਨ ਕਰਨਾ ਹੈ। ਸੋ ਮੋਟਰਸਾਈਕਲ ਆਪਣੀ ਆਪਣੀ ਲੈ ਕੇ ਜਾਣੀ ਹੈ। ਸੋ ਬੜੀ ਮਿਹਰਬਾਨੀ, ਸ਼ੁਕਰੀਆ, ਜ਼ਿੰਦਾਬਾਦ। ਅਲਮਾਸ ਗੁਜਰ ਜੀ, ਹਾਰਿਸ ਗੁਜਰ ਜੀ, ਔਰ ਛੋਟੇ ਮੈਚ ਜਿਹੜਾ ਖੇਡੇ ਗਿਆ ਸ਼ੋ ਮੈਚ, ਉਹਦਾ ਬੈਸਟ ਰੇਡਰ ਆ ਜੇ 14 ਵਾਲਾ ਉਮਰ ਗੁਜਰ ਆ ਜੇ ਬਈ, 14 ਵਾਲਾ ਉਮਰ ਗੁਜਰ ਆ ਜੇ। ਜਿਹੜਾ ਛੋਟਾ ਮੈਚ ਖੇਡਿਆ ਗਿਆ ਨਾ ਸ਼ੋ ਮੈਚ, ਉਹਦਾ ਬੈਸਟ ਰੇਡਰ 14 ਵਾਲਾ ਉਮਰ ਆ ਜੇ ਵੀ। ਆਓ ਆਜੇ ਕਹਿੰਦੇ ਉਮਰ ਗੁਜਰ 14 ਵਾਲਾ, ਕਿ ਕਹਿੰਦੇ ਨਾਨਕਾ ਪਿੰਡ ਆ ਮੁੰਡੇ ਦਾ। ਸੋ ਕਹਿੰਦੇ ਆ ਬੱਲੇ ਬੱਲੇ ਕਰਾਉਂਦਾ ਹੈ। ਰਜ਼ਵਾਨ ਕਾਕਾ ਇੱਧਰ ਆ ਯਾਰ, ਹਰਸ ਗੁਜਰ ਕਹਿੰਦਾ ਇੱਧਰ ਆ ਜੀ। ਫਰੂਕ ਭਰਾ ਕਾਕਾ ਜੀ ਇੱਧਰ ਆ ਜੀ, ਆਪਾਂ ਸਟੇਜ ਤੇ। ਕਾਕਾ ਜੀ ਇੱਧਰ ਆਪਾਂ ਸਟੇਜ ਤੇ ਆ ਜਾਈਏ।